So we are not going to miss that. Let's do it quickly. ਸੋ ਇਹਦੇ ਵਿੱਚੋਂ ਕੁਛ ਕੁ ਚੀਜ਼ਾਂ ਆਪਾਂ ਲਾਈਨਸ ਟਿਊਬਸ ਐਂਡ ਡਰੇਨਸ ਦੇ ਵਿੱਚ ਆਲਰੇਡੀ ਡਿਸਕਸ ਕਰ ਚੁੱਕੇ ਹਾਂ, ਸੋ ਉਹਦੇ ਉੱਤੇ ਮੈਂ ਜ਼ਿਆਦਾ ਟਾਈਮ ਨਹੀਂ ਵੇਸਟ ਕਰੂੰਗੀ। ਸੋ ਦਿਸ ਵਨ ਸੈਂਟਰਲ ਵੀਨਸ ਕੈਥੇਟਰ, ਜਿਹੜੀ ਆਪਣੀ CVC ਹੁੰਦੀ ਆ, ਹੈ ਨਾ। ਆਪਾਂ ਨੂੰ ਪਤਾ ਹੈਗਾ ਕਿ ਰਾਈਟ ਅਬਵ ਦਾ ਜਿਹੜਾ ਰਾਈਟ ਏਟਰੀਅਮ ਹੁੰਦਾ, ਦਿਸ ਇਜ਼ ਦਾ ਰਾਈਟ ਏਟਰੀਅਮ, ਐਂਡ ਉਹਦੇ ਰਾਈਟ ਅਬਵ ਹੁੰਦੀ ਆ, ਓਕੇ। ਸੋ ਰਾਈਟ ਹੀਅਰ, ਹੈ ਨਾ। ਅਤੇ ਪੋਰਟਸ ਹਰੇਕ ਦੇ ਡਿਫਰੈਂਟ ਹੁੰਦੇ ਨੇ, ਕਿਸੇ ਦੇ 2 ਪੋਰਟਸ ਹੁੰਦੇ ਨੇ, ਕਿਸੇ ਦੇ 3 ਪੋਰਟਸ ਹੁੰਦੇ ਨੇ। ਸੋ ਯੂ ਡੋਂਟ ਰੀਅਲੀ ਹੈਵ ਟੂ ਵਰੀ ਅਬਾਊਟ ਇਟ ਕਿ ਸਾਨੂੰ ਕੁਐਸਚਨ ਆਇਆ ਉਹਦੇ 'ਚ ਇੱਕੋ ਪੋਰਟ ਸੀਗਾ, 2 ਪੋਰਟ ਸੀਗੇ, 3 ਪੋਰਟ ਸੀਗੇ, ਇਟ ਡਜ਼ਨਟ ਮੈਟਰ। ਸੋ ਲੈਟਸ ਸੇ ਘਰ ਦਾ ਕੋਈ ਅਪਲਾਇੰਸ ਲੈਣਾ ਆ, ਜਿਹੜੀ ਮਰਜ਼ੀ ਕੰਪਨੀ ਦਾ ਲਓ, ਇਟਸ ਕੈਨ ਬੀ ਦ ਸੇਮ ਥਿੰਗ। ਸੋ ਇਟਸ ਜਸਟ ਲਿਟਲ ਬਿਟ ਆਫ ਡਿਫਰੈਂਟ, ਸਮ ਥਿੰਗਸ ਕਮਸ ਵਿਦ ਮੋਰ ਫੀਚਰਸ, ਇਟਸ ਜਸਟ ਅਬਾਊਟ ਦੈਟ। ਸੋ ਜਿਹੜੇ ਲੌਜਿਕਸ ਹੈਗੇ ਨੇ ਉਹ ਸੇਮ ਵਰਕ ਕਰਨਗੇ ਜਿਹੜੇ ਆਪਾਂ ਕੀਤੇ ਸੀਗੇ ਕਿ ਇਨਫੈਕਸ਼ਨ ਕਿੱਦਾਂ ਪ੍ਰੀਵੈਂਟ ਕਰਨੀ ਆ। ਜਿਹੜਾ ਕਹਿੰਦੇ ਸੀਗੇ ਕਿ ਸਕਰਬ ਦਾ ਹਬ, this is the hub, this one, this is opened, right? That's why I'm trying to show this one. ਜਿਹੜੇ ਆ ਹੈਗੇ ਨੇ ਕਲੋਜ਼ ਹੈਗੇ ਨੇ, ਸੋ ਕੈਪ ਨੂੰ ਵੀ ਆਲਵੇਜ਼ ਡਿਸਇਨਫੈਕਟ ਕਰਦੇ ਹੁੰਦੇ ਆ ਆਪਾਂ, ਅਤੇ ਇਹਨੂੰ ਓਪਨ ਕਰਕੇ ਲਾਈਕ ਵੀ ਟਰਾਈ ਟੂ ਸਕਰਬ ਦਾ ਹਬ ਫॉर 15 seconds in rotate motions। ਅਤੇ ਅਲਕੋਹਲ ਲੈ ਸਕਦੇ ਹੋ, 70% ਅਲਕੋਹਲ ਸਵਾਬਸ ਔਰ ਕਲੋਰਹੈਕਸੀਡਿਨ, ਹੈ ਨਾ। ਇਹਨਾਂ ਦੇ ਨਾਲ ਆਪਾਂ ਕਰ ਸਕਦੇ ਹਾਂ ਇਨਫੈਕਸ਼ਨ ਪ੍ਰੀਵੈਂਟ ਕਰਨ ਵਾਸਤੇ। ਅਤੇ ਆਲਵੇਜ਼ ਕੋਈ ਵੀ ਮੈਡੀਕੇਸ਼ਨ ਦੇਣੀ ਆ, 2 ਦੇਣੀਆਂ ਹੈਗੀਆਂ, ਇੱਕੋ ਪੋਰਟ 'ਚੋਂ ਦੇਣੀਆਂ ਹੈਗੀਆਂ। ਪਹਿਲਾਂ ਵੀ ਫਲੱਸ਼ ਕਰਨਾ, ਇਨ ਬਿਟਵੀਨ ਵੀ ਫਲੱਸ਼ ਕਰਨਾ, ਅਤੇ ਬਾਅਦ ਵਿੱਚ ਵੀ ਫਲੱਸ਼ ਕਰਨਾ, ਬਿਕਾਜ਼ ਯੂ ਡੋਂਟ ਵਾਂਟ ਯੂਰ ਮੈਡੀਕੇਸ਼ਨ ਟੂ ਸਟੇ ਹੀਅਰ ਇਨ ਦ ਟਿਊਬਿੰਗ। ਜੇ ਤੁਸੀਂ ਫਲੱਸ਼ ਨਹੀਂ ਕਰੋਗੇ, ਮੈਡੀਕੇਸ਼ਨ ਜਿਹੜੀ ਲਾਸਟ ਵਾਲੀ ਦਿੱਤੀ ਆ ਉਹ ਟਿਊਬਿੰਗ ਦੇ ਵਿੱਚ ਰਹਿ ਜਾਏਗੀ। ਸੋ ਦੈਟਸ ਸਮਥਿੰਗ ਯੂ ਵਾਂਟ ਅਵੋਇਡ। ਅਤੇ ਜਦੋਂ ਬਲੱਡ ਦਾ ਵੀ ਸੈਂਪਲ ਲੈਣੇ ਹੈਗੇ ਹੋ, ਉਦੋਂ ਵੀ ਫਲੱਸ਼ ਕਰਨਾ, ਬਾਅਦ ਵਿੱਚ ਵੀ ਅਤੇ ਪਹਿਲਾਂ ਵੀ, ਬਿਕਾਜ਼ ਓਬਵੀਅਸਲੀ ਜੇ ਇੱਥੇ ਬਲੱਡ ਰਹਿ ਜਾਏਗਾ, ਇਟ ਵਿਲ, ਬਲੱਡ ਨੇ ਤਾਂ ਕਲੌਟ ਹੋਣਾ ਹੀ ਹੈਗਾ, ਅਤੇ ਤੁਹਾਡੀ ਜਿਹੜੀ CVC ਹੈਗੀ ਉਹ ਬਲੌਕ ਹੋ ਜਾਏਗੀ, ਹੈ ਨਾ। ਸਾਰਾ ਜੇ ਆਪਾਂ ਸੋਚਿਆ ਜਾਵੇ, ਜੇ ਡੀਪਲੀ ਚੀਜ਼ਾਂ ਨੂੰ ਸੋਚੀਏ, ਇਟਸ ਆਲ ਕਾਮਨ ਸੈਂਸ। ਬਟ ਹਾਂਜੀ, ਆਪਾਂ ਨਰਸਿੰਗ ਕੀਤੀ ਹੈ, ਆਪਾਂ ਕਹਿ ਸਕਦੇ ਹਾਂ ਕਾਮਨ ਸੈਂਸ ਹੈ, ਬਿਕਾਜ਼ ਵੀ ਆਲਰੇਡੀ ਨੋ ਦ ਲਾਈਕ ਦ ਬੇਸਿਕਸ, ਦ ਫਾਊਂਡੇਸ਼ਨਸ। For other people it might not be a common sense, for us at least it's a common sense, right? So just about that. And ਜਿਹੜੀ dressing ਹੁੰਦੀ ਆ, this is the dressing, we call it Tegaderm. I believe Tegaderm is just a brand name, ਤੇ ਬਟ ਸੈਮੀ ਪਰਮੀਏਬਲ ਕਹਿ ਲਓ, ਟਰਾਂਸਪੇਰੈਂਟ ਕਹਿ ਲਓ, ਮਤਲਬ ਇਹ ਹੁੰਦਾ ਕਿ ਇੱਥੋਂ ਦਿਖਦਾ ਹੋਵੇ ਆਪਾਂ ਨੂੰ, ਇਟ ਸ਼ੁੱਡ ਬੀ ਵਿਜ਼ੀਬਲ ਕਿ ਇੱਥੇ ਕੋਈ ਹੈਮਾਟੋਮਾ ਤਾਂ ਨਹੀਂ ਫੋਰਮ ਹੋ ਰਿਹਾ, ਲੀਕ ਤਾਂ ਨਹੀਂ ਕਰ ਰਹੀ, ਹੈ ਨਾ। ਸੋ ਨਾਓ ਅਡੇਜ਼ ਥੀਸ ਜਿਹੜੀਆਂ ਇਹ ਵਾਲੀਆਂ ਡਰੈਸਿੰਗਸ ਹੁੰਦੀਆਂ ਨੇ ਟਰਾਂਸਪੇਰੈਂਟ ਵਾਲੀਆਂ, ਇਹ ਜ਼ਿਆਦਾ ਰੀਇਨਫੋਰਸ ਕੀਤੀਆਂ ਜਾਂਦੀਆਂ ਨੇ ਕਿ ਇਹ ਵਾਲੀਆਂ ਆਪਾਂ ਯੂਜ਼ ਕਰੀਏ। I've never seen any other dressing, just ਇਹੀ ਡਰੈਸਿੰਗ ਦੇਖੀ ਆਪਣੀ ਪ੍ਰੈਕਟਿਸ ਦੇ ਵਿੱਚ। ਅਤੇ ਆਪਾਂ ਇਹਦਾ ਸਾਰਾ ਡਿਸਕਸ ਕੀਤਾ ਸੀਗਾ ਕਿ ਆਪਾਂ ਕਿੱਦਾਂ, ਜੇ ਥੋੜ੍ਹੀ ਬਹੁਤੀ ਲਾਈਕ ਇੱਥੋਂ ਲੂਜ਼ ਹੈਗੀ ਆ, ਯੂ ਕੈਨ ਰੀਇਨਫੋਰਸ ਦੈਟ, ਦ ਵਰਡ ਦੈਟ ਵੀ ਯੂਜ਼ ਇਜ਼ ਰੀਇਨਫੋਰਸ। ਜਿਹੜਾ ਤੁਹਾਨੂੰ ਕੁਐਸਚਨਸ ਦੇ ਵਿੱਚ ਆ ਸਕਦਾ ਕਿ ਥੋੜ੍ਹੀ ਜਿਹੀ ਸਾਈਡ ਤੋਂ ਆਫ ਹੋਈ ਆ, ਐਂਡ ਲਾਈਕ ਵਟ ਇਜ਼ ਦ ਬੈਸਟ ਪ੍ਰੈਕਟਿਸ, ਸਲੈਕਟ ਆਲ ਦੈਟ ਅਪਲਾਈ, ਐਂਡ ਦੇਰ ਇਜ਼ ਐਨ ਆਪਸ਼ਨ ਦੈਟ ਯੂ ਕੈਨ reinforce the dressing, that would be the correct option. But ਜੇ soiled ਹੈਗੀ ਆ, you have to change it. So central line uses ਕੀ ਹੁੰਦੇ ਨੇ, obviously IV medications, long term chemotherapy, blood transfusion, ਕੁਛ ਵੀ ਚੀਜ਼ਾਂ ਦੇਣੀਆਂ ਹੈਗੀਆਂ ਨੇ ਜਿਹੜੀਆਂ ਆਪਣੇ normal IV ਦੇ ਵਿੱਚ hypertonic solutions ਹੋ ਗਏ, potassium ਦੇਣਾ ਹੁੰਦਾ ਜੋ ਕਿ ਇਰੀਟੇਟ ਕਰਦਾ ਆਪਣੀਆਂ veins ਨੂੰ, ਜਾਂ ਕਿਸੇ ਨੂੰ ਲੌਂਗ ਟਰਮ ਥੈਰੇਪੀ ਚੱਲਦੀ ਆ, ਉਹਦੇ ਵਾਸਤੇ ਆਪਾਂ ਸੈਂਟਰਲ ਲਾਈਨ ਪ੍ਰੈਫਰ ਕਰਦੇ ਹਾਂ। ਅਤੇ ਰਿਮੂਵਲ, ਪਲੇਸਮੈਂਟ, ਐਵਰੀਥਿੰਗ, ਜਦੋਂ ਓਕੇ ਬਿਗੈਸਟ ਚਾਂਸ ਕੀ ਹੁੰਦਾ ਜਦੋਂ ਰਿਮੂਵਲ ਕਰਦੇ ਹਾਂ ਅਤੇ ਪਲੇਸਮੈਂਟ ਕਰਦੇ ਹਾਂ, ਹੈ ਨਾ। ਨਿਊਮੋਥੋਰੈਕਸ ਜਿੱਦਾਂ ਏਅਰ, ਸੋ ਜਦੋਂ ਆਪਾਂ ਥੋਰਾਸੈਂਟਸਿਸ ਕਰਦੇ ਹਾਂ, ਇੱਕ ਕੁਐਸਚਨ ਦੇਖਿਆ ਸੀ, ਤੁਹਾਨੂੰ ਆਏਗਾ ਉਹ ਜਿਹੜਾ ਤੁਹਾਡਾ ਟੈਸਟ ਬਣਾਇਆ ਮੈਂ। ਸੋ ਜਦੋਂ ਥੋਰਾਸੈਂਟਸਿਸ ਕਰਦੇ ਹਾਂ, ਕੋਈ ਵੀ ਚੀਜ਼ ਜਿਹਦੇ ਵਿੱਚ ਆਪਾਂ ਕੋਈ ਓਪਨਿੰਗ ਬਣਾ ਕੇ ਬੋਡੀ ਦੇ ਵਿੱਚ ਉਹਦੇ ਅੰਦਰ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਲੈਟਸ ਸੇ CVC ਲਗਾ ਰਹੇ ਹਾਂ, ਇਨਸਰਟ ਕਰ ਰਹੇ ਹਾਂ, ਜਾਂ ਆਪਾਂ ਥੋਰਾਸੈਂਟਸਿਸ ਕਰ ਰਹੇ ਹਾਂ ਜਿਹਦੇ ਵਿੱਚ ਆਪਾਂ ਲੰਗਸ ਦੇ ਵਿੱਚੋਂ ਫਲੂਇਡ ਬਾਹਰ ਕੱਢਦੇ ਸੀਗੇ, ਹੈ ਨਾ। ਆਪਾਂ ਓਪਨਿੰਗ ਬਣਾ ਕੇ ਅੰਦਰ ਇਨਵੇਜ਼ਿਵ ਪ੍ਰੋਸੀਜਰ ਹੁੰਦਾ, ਇਹਦੇ ਵਿੱਚ ਏਅਰ ਅੰਦਰ ਜਾਣ ਦੇ ਚਾਂਸਿਸ ਹੁੰਦੇ ਨੇ। ਜਸਟ ਥਿੰਕ ਅਬਾਊਟ ਇਟ, ਤੁਸੀਂ ਓਪਨਿੰਗ ਬਣਾਈ ਉੱਥੇ ਐਂਡ ਯੂ ਆਰ ਟਰਾਈਂਗ ਟੂ ਐਕਚੁਅਲੀ ਗੋ ਇਨ ਟੂ ਦੈਟ ਓਪਨਿੰਗ, ਏਅਰ ਅੰਦਰ ਜਾ ਸਕਦੀ ਆ। ਸੋ ਰਿਸਕ ਆਫ ਏਅਰ ਐਂਬੂਲਾਈ ਰਿਮੂਵਲ ਅਤੇ ਪਲੇਸਮੈਂਟ ਦੇ ਵਿੱਚ ਸਭ ਤੋਂ ਜ਼ਿਆਦਾ ਹੁੰਦਾ। ਅਤੇ ਤੁਸੀਂ ਅਵੋਇਡ ਕਰਨ ਵਾਸਤੇ ਕਿਹੜੀ ਪੋਜੀਸ਼ਨ ਦੇ ਵਿੱਚ ਪੇਸ਼ੈਂਟ ਨੂੰ ਪਾਉਂਦੇ ਹੋ, ਟ੍ਰੈਂਡਲਨਬਰਗ ਪੋਜੀਸ਼ਨ ਕੀ ਹੁੰਦੀ ਆ, ਲਾਈਕ ਦਿਸ, ਹੈਡ ਇੱਧਰਲੇ ਪਾਸੇ, ਫੀਟ ਇੱਧਰਲੇ ਪਾਸੇ, ਦਿਸ ਇਜ਼ ਫੀਟ, ਦਿਸ ਇਜ਼ ਹੈਡ, ਐਂਡ ਰਿਵਰਸ ਟ੍ਰੈਂਡਲਨਬਰਗ ਹੁੰਦੀ ਆ ਦਿਸ ਵੇ, ਦਿਸ ਇਜ਼ ਹੈਡ ਐਂਡ ਦਿਸ ਇਜ਼ ਫੀਟ। So if somebody is in hypovolemic shock, I believe we will put this one, reverse Trendelenburg. Remember ਕਿ ਜਦੋਂ ਕਿਸੇ ਨੂੰ blood pressure ਘਟ ਜਾਂਦਾ ਸੀਗਾ ਜਾਂ ਕੁਛ, we just put the legs up, same thing, ਤਾਂ ਕਿ ਬ੍ਰੇਨ ਵੱਲ ਜ਼ਿਆਦਾ, ਹੈ ਨਾ, ਗ੍ਰੈਵਿਟੀ ਦੇ ਨਾਲ ਫਲੋ, ਬਲੱਡ ਦਾ ਫਲੋ ਹੋ ਸਕੇ। ਸੋ
Have client perform Valsalva maneuver or during removal or insertion to prevent air emboli. Valsalva maneuver ਕੀ ਹੁੰਦਾ, ਤੁਸੀਂ ਬਹੁਤ ਜਗ੍ਹਾ ਤੇ ਇਹ ਵਾਲਾ ਵਰਡ ਯੂਜ਼ ਹੁੰਦਾ ਦੇਖੋਗੇ, ਕਦੀ ਵੀ ਕਨਫਿਊਜ਼ ਨਹੀਂ ਹੋਣਾ ਹੈਗਾ। ਤੁਸੀਂ ਮੇਰੀ ਕਲਾਸ ਲਾਉਂਦੇ ਹੋ, ਦੇਖੋ ਮੈਂ ਹਰ ਇੱਕ ਚੀਜ਼ ਨੂੰ ਕਿੱਦਾਂ ਸਿੰਪਲ ਸਮਝ ਕੇ ਉਹਨੂੰ ਮਤਲਬ ਲਾਈਕ ਉਹਨੂੰ ਸਮਝ ਲੈਂਦੀ ਹਾਂ, ਤੁਹਾਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ, ਰਾਈਟ। ਤੁਸੀਂ ਇਹ ਚੀਜ਼ ਜੇ ਕੋਈ ਚੀਜ਼ ਮੇਰੇ ਤੋਂ ਸਿੱਖਣੀ ਹੋਵੇ ਤਾਂ ਪਲੀਜ਼ ਇਹ ਚੀਜ਼ ਸਿੱਖਿਓ, ਇਟ ਵਿਲ ਹੈਲਪ ਯੂ ਇਨ ਅ ਲੌਂਗ ਰਨ। ਚੀਜ਼ਾਂ ਦੇ ਵਰਡਸ ਦੇਖ ਕੇ ਕਨਫਿਊਜ਼ ਨਹੀਂ ਹੋਣਾ ਹੈਗਾ ਕਦੀ ਵੀ। ਵੈਲਸਾਲਵਾ ਮੈਨੂਵਰ ਕਹਿ ਲਓ ਜਾਂ ਆਪਾਂ ਬੀਅਰ ਡਾਊਨ ਕਹਿ ਲਓ। ਸੋ ਜੇ ਮੈਂ ਤੁਹਾਨੂੰ ਇਹ ਚੀਜ਼ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂ, ਵੈਲਸਾਲਵਾ ਮੈਨੂਵਰ ਜਾਂ ਬੀਅਰਿੰਗ ਡਾਊਨ, ਕੋਈ ਵੀ ਵਰਡ ਯੂਜ਼ ਕਰ ਸਕਦੇ ਆ NCLEX ਦੇ ਵਿੱਚ। ਜਦੋਂ ਕੋਈ ਪਰਸਨ ਕੌਨਸਟੀਪੇਟਡ ਹੁੰਦਾ ਐਂਡ ਹੀ ਨੀਡਸ ਟੂ ਰੀਅਲੀ ਪਾਸ ਦੈਟ ਸਟੂਲ ਆਊਟ, what would that person do? Enema or No, not the enema, not the artificial, inside the body. ਹਾਂਜੀ, ਉਹ ਚੀਜ਼ ਨੂੰ ਆਪਾਂ ਬੀਅਰ ਡਾਊਨ ਕਹਿੰਦੇ ਆ, ਜਾਂ ਆਪਾਂ ਉਹਨੂੰ ਕਹਿੰਦੇ ਆ ਵੈਲਸਾਲਵਾ ਮੈਨੂਵਰ, ਹੈ ਨਾ। ਤੇ ਹੁਣ ਇਹ ਜਿਹੜੀਆਂ ਸਾਰੀਆਂ ਦੁਬਾਰਾ ਦੱਸਿਓ। ਹਾਂਜੀ, ਜਦੋਂ ਕੋਈ ਪਰਸਨ ਕੌਨਸਟੀਪੇਟਡ ਹੁੰਦਾ ਐਂਡ ਹੀ ਰੀਅਲੀ ਨੀਡਸ ਟੂ ਗੈਟ ਦੈਟ ਸਟੂਲ ਆਊਟ, ਸੋ what the person will do actually, he will bear down. That means ਉਹ bear down ਜ਼ੋਰ ਲਗਾਏਗਾ, right? So that's what Valsalva maneuver or bearing down is. Bear down ਕਰਨਾ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਵੈਲਸਾਲਵਾ ਮੈਨੂਵਰ ਹੋ ਗਿਆ, ਬੀਅਰਿੰਗ ਡਾਊਨ ਹੋ ਗਿਆ, ਇਹ ਚੀਜ਼ਾਂ ਦੇਖੋ ਜਦੋਂ ਆਪਾਂ CVC ਇਨਸਰਟ ਕਰ ਰਹੇ ਹਾਂ, ਰਿਮੂਵ ਕਰ ਰਹੇ ਹਾਂ, ਆਪਾਂ ਆਪਣੇ ਪੇਸ਼ੈਂਟ ਨੂੰ ਕਹਿਣਾ ਕਿ ਬੀਅਰ ਡਾਊਨ, ਹੈ ਨਾ। ਜਦੋਂ ਆਪਣੀ ਚੈਸਟ ਟਿਊਬ ਜਿਹੜੀ ਸੀ ਇਨਸਰਟ ਕੀਤੀ ਸੀਗੀ ਜਾਂ ਰਿਮੂਵ ਕਰਨੀ ਸੀਗੀ, ਉਦੋਂ ਵੀ ਆਪਾਂ ਸੇਮ ਚੀਜ਼ ਬੋਲੀ ਪੇਸ਼ੈਂਟ ਨੂੰ ਕਿ ਵੈਲਸਾਲਵਾ ਮੈਨੂਵਰ ਪਰਫੋਰਮ ਕਰਨਾ ਜਾਂ ਬੀਅਰ ਡਾਊਨ ਕਰਨਾ, ਹੈ ਨਾ, ਦੋਨਾਂ ਵਿੱਚੋਂ ਕੋਈ ਵੀ ਚੀਜ਼। ਅਤੇ ਇਹੀ ਚੀਜ਼ ਜਦੋਂ ਆਪਣਾ ਕੋਈ ਇਨਕਰੀਜ਼ਡ ICP ਵਾਲਾ ਪੇਸ਼ੈਂਟ ਹੁੰਦਾ, ਜਿਹਦੀ ਕੋਈ ਬ੍ਰੇਨ ਇੰਜਰੀ ਹੋਈ ਆ, ਜਿਹਦਾ ICP ਇਨਕਰੀਜ਼ ਹੋਣ ਦੇ ਚਾਂਸਿਸ ਨੇ, ਅਤੇ ਜਾਂ ਉਹਦੀ ਐਬਡੋਮੀਨਲ ਸਰਜਰੀ ਹੋਈ ਆ ਕੋਈ ਵੀ, ਇਟ ਕੁਡ ਬੀ ਐਨੀ ਐਬਡੋਮੀਨਲ ਸਰਜਰੀ, ਕੋਈ ਵੀ ਐਬਡੋਮੀਨਲ ਸਰਜਰੀ ਹੋਈ ਆ, ਉਹਦੇ ਵਿੱਚ ਪੇਸ਼ੈਂਟ ਨੇ ਇਹ ਚੀਜ਼ਾਂ ਅਵੋਇਡ ਕਰਨੀਆਂ ਹੁੰਦੀਆਂ ਨੇ, ਬਿਕਾਜ਼ ਦੀਜ਼ ਥਿੰਗਸ ਕੈਨ ਇਨਕਰੀਜ਼ ਦਾ ICP। ਜੇ ਉਹਦਾ ICP ਇਨਕਰੀਜ਼ ਹੋਇਆ, ਜੇ ਉਹਦੀ ਐਬਡੋਮੀਨਲ ਸਰਜਰੀ ਹੋਈ ਆ, ਉਹਦੇ ਜਿਹੜੇ ਐਬਡੋਮਨ 'ਤੇ ਸਟਿਚਸ ਨੇ ਉਹਨਾਂ 'ਤੇ ਵੇਟ ਪੈ ਸਕਦਾ, ਅਤੇ ਇਹ ਸਟਿਚਸ ਕੈਨ ਕਮ ਅਪਾਰਟ। ਸਿੰਪਲ ਚੀਜ਼, ਜ਼ੋਰ ਨਹੀਂ ਲਗਾਉਣਾ ਉਸ ਟਾਈਮ। ਹਾਂਜੀ, ਬਟ ਉਹ ਕੀ NCLEX ਵਾਲੇ ਕੀ ਵਰਡ ਯੂਜ਼ ਕਰਨਗੇ, ਬੀਅਰ ਡਾਊਨ, ਔਰ ਮੇਬੀ ਦੇ ਵਿਲ ਟ੍ਰਿਕ ਯੂ, ਦੇ ਵਿਲ ਸੇ ਕਿ ਪੇਸ਼ੈਂਟ ਦੀ ਐਬਡੋਮੀਨਲ ਸਰਜਰੀ ਹੋਈ ਆ, ਵੈਨ ਦ ਨਰਸ ਵੁੱਡ ਇੰਟਰਵੀਨ। ਸੋ ਕਦੋਂ ਨਰਸ ਇੰਟਰਵੀਨ ਕਰੇਗੀ, ਅਤੇ ਉਹਦੇ ਵਿੱਚ ਕੋਈ ਨਾ ਕੋਈ ਆਪਸ਼ਨ ਹੋਏਗੀ ਜਿਹਦੇ ਵਿੱਚ ਪੇਸ਼ੈਂਟ ਨੌਜ਼ੀਆ ਹੋ ਰਿਹਾ ਹੋਏਗਾ ਪੇਸ਼ੈਂਟ ਨੂੰ। ਸੋ ਯੂ ਵਿਲ ਥਿੰਕ ਕਿ ਵਾਈ ਵੁੱਡ ਆਈ ਕੰਸਰਨ ਅਬਾਊਟ ਨਾਜ਼ੀਆ, ਲਾਈਕ ਰਾਈਟ, ਐਬਡੋਮੀਨਲ ਸਰਜਰੀ ਹੋਈ ਆ, ਇਟਸ ਕਾਮਨ, ਕਿਉਂਕਿ ਜਨਰਲ ਐਨਸਥੀਜ਼ੀਆ ਜਦੋਂ ਆਪਾਂ ਦਿੰਦੇ ਹਾਂ, ਬਾਅਦ ਵਿੱਚ ਨਾਜ਼ੀਆ ਹੋਣਾ ਇਜ਼ ਰੀਅਲੀ ਕਾਮਨ, ਇਟਸ ਰੀਅਲੀ ਕਾਮਨ। ਬਟ ਆਪਾਂ ਕੀ ਕਰਨਾ, ਆਪਾਂ ਦੂਰ ਦੀ ਸੋਚਣੀ ਹੁੰਦੀ ਹੈ ਐਜ਼ ਅ ਨਰਸਿਸ, ਦੈਟਸ ਵਾਟ ਦ ਕ੍ਰਿਟੀਕਲ ਥਿੰਕਿੰਗ ਇਜ਼। ਨਾਜ਼ੀਆ ਹੋਏਗਾ ਤਾਂ ਵੋਮਿਟ ਆਏਗੀ ਤਾਂ ਉਹ ਜ਼ੋਰ ਲਗਾਏਗਾ, ਉਹਦੀਆਂ ਜਿਹੜੀਆਂ ਅੰਦਰੋਂ ਇੰਟੈਸਟੀਨਸ ਨੇ, ਉਹਦਾ ਜਿਹੜਾ ਸਟਮਕ ਹੈ ਉਹਦਾ ਜ਼ੋਰ ਲੱਗੇਗਾ, ਦੈਟਸ ਵਾਟ ਵੀ ਆਰ ਪ੍ਰੀਵੈਂਟਿੰਗ। ਸੋ ਐਬਡੋਮੀਨਲ ਸਰਜਰੀ ਹੋਈ ਆ, ICP ਹੋਇਆ, ਇਹਨਾਂ ਚੀਜ਼ਾਂ ਦੇ ਵਿੱਚ ਪੇਸ਼ੈਂਟ ਨੂੰ ਨਾਜ਼ੀਆ ਹੋ ਰਿਹਾ, ਰੈੱਡ ਅਲਰਟ, ਸੋ ਇਟਸ ਅ ਸਾਈਨ, ਵੀ ਨੀਡ ਟੂ ਟਰੀਟ ਦੈਟ। ਸੋ ਇਹ ਜਿਹੜੇ ਸਾਈਨਸ ਨੇ ਆਪਾਂ ਚੂਜ਼ ਕਰਨੇ ਹੁੰਦੇ ਆ ਉੱਥੇ, ਡਿਪੈਂਡਿੰਗ ਅਪੋਨ, ਲਾਈਕ ਇੱਦਾਂ ਨਹੀਂ ਹੈਗਾ ਕਿ ਉੱਥੇ ਰੋਂਗ ਸਟੇਟਮੈਂਟ ਲਿਖੀ ਹੈ ਤਾਂ ਤੁਸੀਂ ਇਹ ਚੂਜ਼ ਕਰ ਦਿਓ, ਬਟ ਜਸਟ ਸਮਝਣ ਲਈ ਤੁਹਾਡੇ ਵਾਸਤੇ। ਐਂਡ ਉਹ ਦੂਸਰੀ ਚੀਜ਼ ਇਹ ਹੈਗੀ ਆ ਕਿ ਜੇ ਨੌਜ਼ੀਆ ਹੋ ਗਿਆ, ਤਾਂ ਪੇਸ਼ੈਂਟ ਨੂੰ ਆਪਾਂ ਕੌਨਸਟੀਪੇਟਡ ਬਿਲਕੁਲ ਨਹੀਂ ਹੋਣ ਦੇਣਾ ਹੈਗਾ, ਕਿਉਂਕਿ ਜੇ ਕੌਨਸਟੀਪੇਟ ਹੋਏਗਾ, ਜੇ ਵੋਮਿਟ ਕਰੇਗਾ ਤਾਂ ਵੀ ਸੇਮ ਚੀਜ਼ ਹੋਣੀ ਹੈ, ਜੇ ਕੌਨਸਟੀਪੇਟ ਹੋਏਗਾ ਤਾਂ ਵੀ, ਤਾਂ ਆਪਾਂ ਉਹਨੂੰ ਸਟੂਲ ਸੌਫਟਨਰਸ ਜਾਂ ਲੈਗਜ਼ੇਟਿਵਸ 'ਤੇ ਪਾਉਣਾ ਆ ਆਫਟਰ ਸਰਜਰੀ ਥੋੜ੍ਹੇ ਦਿਨਾਂ ਵਾਸਤੇ। ਅਤੇ ਜੇ ICP ਵੀ ਇਨਕਰੀਜ਼ ਹੋਇਆ, ਸੇਮ ਚੀਜ਼ ਫੋਲੋ ਹੋਏਗੀ। ਸੋ ਚਲੋ ਆਪਾਂ ਕਿਹੜਾ ਟੌਪਿਕ ਡਿਸਕਸ ਕਰ ਰਹੇ ਸੀ, ਬਟ ਕਿੱਥੇ ਆ ਗਏ ਹੁਣ, ਲੈਟਸ ਗੋ ਬੈਕ। ਚਲੋ ਰਿਮੂਵਲ ਜਦੋਂ ਕਰਨੀ ਆ, ਅਤੇ ਇਨਸਰਟ ਕਰਨਾ ਆ ਸੈਂਟਰਲ ਲਾਈਨ 'ਤੇ ਜਾਂ ਚੈਸਟ ਟਿਊਬ, ਕੁਛ ਵੀ ਆਪਾਂ ਏਅਰ ਐਂਬੋਲਾਈ ਤੋਂ ਬਚਣ ਦੇ ਵਾਸਤੇ ਉਹਨੂੰ ਕਹਿਣਾ ਪਰਫੋਰਮ ਵੈਲਸਾਲਵਾ ਮੈਨੂਵਰ। ਇਨਫੈਕਸ਼ਨ ਰਿਸਕ ਦੇ ਚਾਂਸਿਸ ਬਹੁਤ ਹੁੰਦੇ ਨੇ, ਜਿੱਦਾਂ ਪਹਿਲਾਂ ਦੱਸਿਆ। ਤੁਸੀਂ ਉਹ ਵਾਲੀ ਸਲਾਈਡ 'ਤੇ ਪਲੀਜ਼ ਚਲੇ ਜਾਓ ਵਾਪਸ, ਅਤੇ ਉੱਥੋਂ ਦੁਬਾਰਾ ਉਹਨੂੰ ਰੀਡ ਕਰ ਲਿਓ, ਜਿਹੜੀ ਲਾਈਨਸ, ਟਿਊਬਸ ਐਂਡ ਡਰੇਨਸ ਦੀ ਸੀਗੀ, ਉਹ ਸਪੈਸੀਫਿਕਲੀ ਇਹਨਾਂ ਚੀਜ਼ਾਂ 'ਤੇ ਸੀਗੀ। ਤੇ every 2 days, so it's not actually every 2 days, it's 96 hours, or per facility protocol,
ਤੇ ਜਿਹੜੀ ਪਲੇਸਮੈਂਟ ਤੇ ਡਰੈਸਿੰਗ ਹੈਗੀ ਆ ਮਸਟ ਬੀ ਸਟੇਰਾਈਲ, ਆਲਵੇਜ਼ ਸਟੇਰਾਈਲ ਪ੍ਰੋਸੀਜਰਸ ਹੁੰਦੇ ਨੇ ਜਦੋਂ ਵੀ ਕਿਤੇ ਇਨਸਾਈਡ ਆਪਾਂ ਮਤਲਬ ਇਨਵੇਸਿਵ ਪ੍ਰੋਸੀਜਰ ਕਰਦੇ ਆ ਜਾਂ ਬਾਡੀ ਦੀ ਕਿਸੇ ਕੈਵਿਟੀ ਦੇ ਵਿੱਚ ਜਾਂਦੇ ਆ, ਜਿੱਦਾਂ ਕੈਥੇਟਰਾਈਜੇਸ਼ਨ ਕਰਦੇ ਆ, ਹੈ ਨਾ, ਪ੍ਰੋਸੀਜਰ ਜਿਹੜੇ ਹੁੰਦੇ ਨੇ ਸਟੇਰਾਈਲ ਹੁੰਦੇ ਨੇ ਆਲਵੇਜ਼। Prevent CLABSI, it's the same thing. Scrub the hub, uriclar hexidine or alcohol swab. ਤੇ 15 seconds ਲਈ ਕਰਨਾ and 15 seconds to dry. Transparent dressing use ਕਰਨੀ ਹੈ so that we can actually see what's going inside. ਡਰੈਸਿੰਗ ਜਿਹੜੀ ਹੈਗੀ ਆ ਐਵਰੀ 7 days ਚੇਂਜ ਕਰਨੀ ਹੀ ਕਰਨੀ ਆ, ਜ਼ਰੂਰ ਕਰਨੀ ਆ, ਚਾਹੇ ਉਹ ਸੋਇਲਡ ਨਹੀਂ ਹੈਗੀ, ਬਟ ਇਫ ਇਟਸ ਸੋਇਲਡ ਦੈਨ ਯੂ ਕੈਨ ਚੇਂਜ ਇਟ। ਬਟ ਜਿਹੜੀ ਗੌਜ਼ ਡਰੈਸਿੰਗ ਹੁੰਦੀ ਆ, ਇਨ ਸਮ ਫੈਸਿਲਿਟੀਜ਼ ਦੇ ਸਟਿਲ ਯੂਜ਼ ਦ ਗੌਜ਼ 4x4 ਐਂਡ ਟੇਪ ਇਟ ਔਨ। ਸੋ ਉਹ ਜਿਹੜੀ ਹੈਗੀ ਆ ਬਿਕਾਜ਼ ਇਟ ਜਸਟ ਕਮ ਅਪਾਰਟ really easily, you change it after 2 days. Aseptic techniques use ਕਰਨੀਆਂ always dressing change ਕਰਨ ਵੇਲੇ। flush the line is really important ਤਾਂ ਕਿ ਜਿਹੜੀ catheter ਦੀ patency ਆ ਉਹ always intact ਰਵੇ। ਕਦੋਂ ਕਰਨੀ ਆਪਾਂ ਯੂਜੂਅਲੀ ਜਸਟ ਥਿੰਕ ਅਬਾਊਟ ਇਟ, ਜਦੋਂ ਵੀ ਤੁਸੀਂ ਕੁਝ ਕਰਨਾ ਉੱਥੇ ਤਾਂ ਯੂ ਵਿਲ ਫਲਸ਼ ਦ ਲਾਈਨ, ਬਿਕਾਜ਼ ਜੇ ਤੁਸੀਂ IV ਮੈਡੀਕੇਸ਼ਨ ਦੇ ਰਹੇ ਹੋ ਤਾਂ ਵੀ ਕਰੋਗੇ, 2 ਮੈਡੀਕੇਸ਼ਨਸ ਦੇਣੀਆਂ ਨੇ ਇੱਕੋ ਪੋਰਟ ਦੇ ਵਿੱਚ ਦੇਣੀਆਂ ਨੇ ਤਾਂ ਵੀ ਕਰੋਗੇ, ਇਨ ਬਿਟਵੀਨ ਵੀ ਕਰੋਗੇ, ਬਾਅਦ ਵਿੱਚ ਵੀ ਕਰੋਗੇ, ਬਿਫੋਰ ਵੀ ਕਰੋਗੇ। ਸੋ ਆਫਟਰ IV medication, before, between 2 IV medications, before and after collecting blood. ਸੋ ਬਲੱਡ ਕਲੈਕਟ ਕਰਨ ਤੋਂ ਪਹਿਲਾਂ ਤੇ ਬਾਅਦ ਵਿੱਚ ਵੀ ਕਰੋਗੇ। ਐਕਸਕਿਊਜ਼ ਮੀ ਮੈਮ, ਹਾਂਜੀ ਇੱਕ ਕੁਐਸਚਨ ਸੀਗਾ, ਹਾਂਜੀ ਜਿੱਦਾਂ ਜਦ ਆਪਾਂ ਬਲੱਡ ਕਲੈਕਟਿੰਗ ਕਰਨ ਲਈ ਫਲਸ਼ ਕਰਦੇ ਆ, ਸਭ ਤੋਂ ਪਹਿਲਾਂ ਕਰਤਾ, ਉਸ ਤੋਂ ਬਾਅਦ ਮਤਲਬ ਕਿੰਨੇ ਟਾਈਮ ਬਾਅਦ ਬਲੱਡ ਕਲੈਕਟ ਕਰਨਾ ਹੈ, ਕਿਉਂਕਿ ਨਹੀਂ ਤੇ ਉਹਦੇ ਤੇ ਫਲੂਇਡ ਤੇ ਨਹੀਂ ਆ ਜਾਇਆ ਕਰੂਗਾ ਨਾਲ? ਇੱਦਾਂ ਦਾ ਕੁਝ ਨਹੀਂ ਹੁੰਦਾ। ਨਹੀਂ ਹੁੰਦਾ, ਹਾਂਜੀ ਉਸੇ ਟਾਈਮ ਹੀ ਫਲਸ਼ ਕਰਨ ਤੋਂ ਬਾਅਦ ਥੋੜੇ ਟਾਈਮ ਬਾਅਦ ਹੀ ਉਹਨੂੰ ਬਲੱਡ ਸੈਂਪਲ ਆਪਾਂ ਲੈ ਸਕਦੇ ਹਾਂ? ਹਾਂਜੀ ਯੂਜੂਅਲੀ ਜਿਹੜੇ ਮੈਂ ਨੋਟਸ ਦੇ ਵਿੱਚ ਚੀਜ਼ਾਂ ਤੁਹਾਨੂੰ ਸਪੈਸੀਫਿਕਲੀ ਪਾਈਆਂ ਹੁੰਦੀਆਂ ਨੇ, ਇਹ ਚੀਜ਼ਾਂ ਉਹ ਹੁੰਦੀਆਂ ਨੇ ਜਿਹੜੀਆਂ NCLEX ਦੇ ਵਿੱਚ ਆਉਂਦੀਆਂ ਨੇ। ਜੋ ਤੁਸੀਂ ਪੁੱਛ ਰਹੇ ਹੋ ਇਹ ਕਦੀ ਨਹੀਂ ਆਇਆ, ਲਾਈਕ ਆਈ ਹੈਵ ਨੈਵਰ ਸੀਨ ਅ ਕੁਐਸਚਨ ਔਨ ਦਿਸ ਕਿ ਹਾਊ ਲੌਂਗ ਆਫਟਰ ਫਲਸ਼ਿੰਗ ਅ ਲਾਈਨ ਯੂ ਸ਼ੁਡ ਵੇਟ ਟੂ ਗੈਟ ਅ ਬਲੱਡ ਸੈਂਪਲ। ਸੋ ਯੂਜੂਅਲੀ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਆਈ ਵੁੱਡ ਸੁਜੈਸਟ ਕਿ ਤੁਸੀਂ ਜਦੋਂ ਪ੍ਰੈਕਟਿਸ ਕਰੋਗੇ, ਐਵਰੀਬਡੀ ਵਿਲ ਹੈਵ ਦੇਅਰ ਓਨ ਰੂਲਸ ਇਨ ਟਰਮਸ ਆਫ ਪ੍ਰੈਕਟਿਸਿੰਗ। ਸੋ ਹਰੇਕ ਦੇ ਰੂਲ ਹੁੰਦੇ ਨੇ, ਐਵਰੀ ਨਰਸ, ਲਾਈਕ ਆਈ ਵੁੱਡ ਸੇ ਦੇਰ ਆਰ ਸਮ ਸੁਪਰ ਨਰਸਿਸ ਔਨ ਦ ਯੂਨਿਟ। ਸੋ ਜਸਟ ਡੋਂਟ ਫੋਕਸ ਔਨ these things too much, because ਜਿੰਨਾ ਰਿਕੁਆਇਰਡ ਹੈਗਾ ਉਹੀ ਯਾਦ ਕਰਨਾ ਬਹੁਤ ਮੁਸ਼ਕਿਲ ਆ। ਹਾਊ ਯੂ ਆਰ ਗੋਇੰ ਟੂ ਰਿਮੈਂਬਰ ਦ ਐਕਸਟਰਾ ਥਿੰਗਸ। ਸੋ ਹਾਂਜੀ IV tubing administration sets ਜਿਹੜੇ ਹੁੰਦੇ ਨੇ should be changed no more than 96 hours, but should be changed at least 7 days। ਇਹ specifically CVC ਲਈ ਹੈਗਾ ਆ ਕਿ at least every 7 days but no more than 96 hours। ਜੇ ਉੱਥੇ ਤੁਹਾਨੂੰ ਦਿੱਤਾ ਹੋਇਆ ਕਿ should be changed every day ਜਾਂ 24 hours, ਸੋ ਤੁਸੀਂ ਇਹ, ਕਿਉਂਕਿ ਓਬਵੀਅਸਲੀ ਜੇ ਮੈਂ ਤੁਹਾਨੂੰ ਨਈ ਚੀਜ਼ ਦੱਸੂੰਗੀ ਕਿ 96 ਆਵਰਸ ਬਾਅਦ ਲਾਈਕ ਨੋ ਮੋਰ ਦੈਨ ਆਫਟਰ ਕਰਨਾ, ਉਹਦੇ ਤੋਂ ਬਾਅਦ ਵਿੱਚ ਕਰਨਾ, ਤੁਸੀਂ ਸੋਚੋਗੇ ਕਿ ਇਟਸ ਅ ਗੁੱਡ ਪ੍ਰੈਕਟਿਸ ਕਿ ਆਮ ਪ੍ਰੀਵੈਂਟਿੰਗ ਇਨਫੈਕਸ਼ਨ ਇਫ ਆਮ ਡੂਇੰਗ ਇਟ ਇਨ ਵਨ ਡੇ ਔਰ ਐਵਰੀ ਅਦਰ ਡੇ, ਰਾਈਟ? ਬਟ ਐਵਰੀਥਿੰਗ ਹੈਵ ਅ ਪ੍ਰੋਟੋਕੋਲ। ਜਿਹੜੀ ਨਾਰਮਲ IV ਆਪਾਂ ਪੈਰੀਫਰਲ IV ਲਗਾਈ ਹੁੰਦੀ ਆ, ਉਹਦੀ ਜਿਹੜੀ ਹੁੰਦੀ ਆ 72 ਆਵਰਸ ਹੁੰਦੀ ਹੈ। ਆਪਾਂ ਡਿਸਕਸ ਕੀਤਾ ਹੋਇਆ, ਹੁਣ ਡੋਂਟ ਫਰੀਕ ਆਊਟ, ਇਟਸ ਇਨ ਯੋਰ ਲਾਈਨਸ, ਟਿਊਬਸ ਐਂਡ ਡਰੇਨਸ। ਐਂਡ ਹਾਂਜੀ ਤੇ ਜਿਹੜੀ ਪ੍ਰੋਪੋਫੋਲ ਹੁੰਦੀ ਹੈ ਮੈਡੀਕੇਸ਼ਨ, ਉਹਦੀ ਜਿਹੜੀ ਹੁੰਦਾ ਇਟਸ ਚੇਂਜਡ ਐਵਰੀ 6 to 12 ਆਵਰਸ। ਆਈ ਬਲੀਵ ਜਿਹੜਾ ਪ੍ਰੋਪੋਫੋਲ ਹੁੰਦਾ, ਆਈ ਡੋਂਟ ਰਿਮੈਂਬਰ ਮਚ, ਬਟ ਆਈ ਥਿੰਕ ਇਟਸ ਲਾਈਕ ਅ thick white color medication and maybe block ਕਰ ਸਕਦੀ ਹੈ, so every 6 to 12 hours, I think that's what it means, but still just remember this। arterial lines ਕੀ ਹੁੰਦੀਆਂ ਨੇ, ਇਹਦੇ ਵਿੱਚ ਜਦੋਂ ਵੀ ਕਿਸੇ patient ਨੂੰ arterial line ਪਈ ਹੋਈ ਆ, you need to watch for bleeding or oozing of blood from the site। So they can simply say ਕਿ patient ਦੀਆਂ, so okay, I'm just going to give you an example ਕਿ patient ਨੂੰ right femoral arterial line ਪਈ ਹੋਈ ਆ, ਤੇ ਉਹਦੀ ਜਿਹੜੀਆਂ ਰਾਈਟ ਲੋਅਰ ਐਕਸਟ੍ਰੀਮਿਟੀਜ਼ ਨੇ, ਉੱਥੇ ਨਰਸ ਨੇ ਪਲਸ ਚੈੱਕ ਕੀਤੀ ਤੇ ਪਲਸ ਜਿਹੜੀ ਸੀਗੀ ਇਟ ਵਾਜ਼ ਰੀਅਲੀ ਵੀਕ ਐਂਡ ਥ੍ਰੈਡੀ ਪਲਸ। ਤੇ ਬਿਕਾਜ਼ ਯੂਜੂਅਲੀ ਲਾਈਕ ਇਫ ਇਟਸ femoral arterial line, those places are hidden, right? Patient could have been wearing pajamas or ਉੱਤੇ ਉਹਦਾ ਗਾਊਨ ਹੋ ਸਕਦਾ, so could be anything, it's not like visible ਕਿ ਆਪਾਂ ਦੇਖ ਸਕੀਏ ਕਿ ਉਹਦੇ ਸਿਰ ਤੇ ਆ, ਉਹਦੀ ਬਾਂਹ ਦੇ ਉੱਤੇ ਹੈ ਨਾ ਲਾਈਨ ਪਾਈ ਹੋਈ ਆ, it's like hidden places। so ਉਹਦੀ ਜਿਹੜੀ ਸਾਈਡ 'ਤੇ ਲਾਈਨ ਪਈ ਹੋਈ ਆ ਆਰਟੀਰੀਅਲ ਲਾਈਨ, ਉਹ ਸਾਈਡ ਦੀਆਂ ਜਿਹੜੀਆਂ ਪੈਰੀਫਰਲ ਐਕਸਟ੍ਰੀਮਿਟੀਜ਼ ਨੇ, ਉੱਥੇ ਪਲਸਿਸ ਜਿਹੜੀਆਂ ਹੈਗੀਆਂ ਨੇ ਉਹ ਥ੍ਰੈਡੀ ਨੇ, ਵੀਕ ਨੇ। ਸੋ ਵਟ ਵੁੱਡ ਯੂ ਬੀ ਵਰੀਡ ਅਬਾਊਟ ਕਿ ਤੁਸੀਂ ਸਭ ਤੋਂ ਪਹਿਲਾਂ ਕੀ ਚੀਜ਼ ਚੈੱਕ ਕਰਨੀ ਆ? ਤੁਸੀਂ ਉਹਦੀ ਡਰੈਸਿੰਗ ਚੈੱਕ ਕਰਨੀ ਆ ਸਭ ਤੋਂ ਪਹਿਲਾਂ। ਇਫ ਇਟਸ ਸੋਇਲਡ, ਜੇ ਉਹਦੇ 'ਤੇ ਬਲੱਡ ਦੇ ਸਪੌਟ ਲੱਗੇ ਹੋਏ ਨੇ, ਬਿਕਾਜ਼ ਆਰਟੀਰੀਅਲ ਲਾਈਨ ਜਿਹੜੀਆਂ ਆਰਟਰੀਜ਼ ਹੁੰਦੀਆਂ ਨੇ, ਇਟਸ ਰੀਅਲੀ ਰਿਸਕੀ ਟੂ ਵਰਕ ਵਿਦ। ਆਰਟਰੀਜ਼ ਦੇ ਵਿੱਚ ਬਲੱਡ ਦਾ ਪ੍ਰੈਸ਼ਰ ਇੰਨਾ ਜ਼ਿਆਦਾ ਤੇਜ਼ ਹੁੰਦਾ ਕਿ ਜੇ ਉਹਦੀ ਡਰੈਸਿੰਗ ਇਟ ਕਮਸ ਅਪਾਰਟ
ਕਿ ਉਹਦੀ ਡਰੈਸਿੰਗ ਉਤਰ ਗਈ ਆਰਟੀਰੀਅਲ ਲਾਈਨ ਤੋਂ ਜਾਂ ਆਰਟੀਰੀਅਲ ਲਾਈਨ ਡਿਸਲੌਜ ਹੋ ਗਈ, you will see the blood oozing from the site because ਇੰਨੀ ਛੇਤੀ blood loss ਹੁੰਦਾ। ਸੋ ਇਹਦੇ ਵਿੱਚ ਮੇਨ ਜਿਹੜੀ ਚੀਜ਼ ਹੁੰਦੀ ਆ ਉਹ ਇਹੀ ਹੁੰਦੀ ਆ, ਜੇ ਉਹ ਤੁਹਾਨੂੰ ਕੋਈ ਵੀ ਕੁਐਸਚਨ ਪੁੱਛਦੇ ਆ, ਆਰਟੀਰੀਅਲ ਲਾਈਨ ਪਈ ਹੋਈ ਆ ਪੇਸ਼ੈਂਟ ਨੂੰ ਜਿਹੜੀ ਮਰਜ਼ੀ ਸਾਈਡ ਤੇ ਪਈ ਹੋਈ ਆ, ਡਜ਼ਨਟ ਮੈਟਰ, ਜੇ ਉਹ ਤੁਹਾਨੂੰ ਪੁੱਛਦੇ ਆ ਸਾਈਨ ਐਂਡ ਸਿੰਪਟਮਸ ਇਹ ਹੈਗੇ ਨੇ ਕਿ ਜਾਂ ਤਾਂ ਉਹਦੀਆਂ ਉਸ ਸਾਈਡ ਦੀਆਂ ਪਲਸਿਸ ਵੀਕ ਹੈਗੀਆਂ ਨੇ, ਲੋ ਹੈਗੀਆਂ ਨੇ, ਜਾਂ ਉਹਨੂੰ ਹਾਈਪੋਟੈਂਸ਼ਨ ਆ, ਉਹਦਾ ਬਲੱਡ ਪ੍ਰੈਸ਼ਰ ਤੁਸੀਂ ਚੈੱਕ ਕੀਤਾ, ਤੁਹਾਨੂੰ ਕੁਐਸਚਨ ਦੀ ਸਟੇਟਮੈਂਟ ਇੱਦਾਂ ਦੀ ਦਿੱਤੀ ਆ ਕਿ ਉਹਨੂੰ ਆਰਟੀਰੀਅਲ ਲਾਈਨ ਪਈ ਹੋਈ ਆ, ਨਰਸ ਨੇ ਉਹਦਾ ਬਲੱਡ ਪ੍ਰੈਸ਼ਰ ਚੈੱਕ ਕੀਤਾ, ਇਟਸ ਲਾਈਕ 90/60, ਉਹਦੀ ਜਿਹੜੀ ਪਲਸ ਆ ਇਟਸ ਲਾਈਕ 112, what would you do next? ਸੋ ਇਹਦਾ ਆਨਸਰ ਇਹ ਹੋਣਾ ਉੱਥੇ ਆਪਸ਼ਨਸ ਦੇ ਵਿੱਚ, ਯੂ ਵਿਲ ਲੁੱਕ ਫੋਰ ਕਿ ਕਿਤੇ ਇੱਦਾਂ ਤਾਂ ਨਹੀਂ ਦਿੱਤਾ ਹੋਇਆ ਕਿ ਚੈੱਕ ਦ ਸਾਈਟ ਫਰਸਟ, ਕਿ ਚੈੱਕ ਦ ਡਰੈਸਿੰਗ। ਇਹ ਵਾਲਾ ਆਪਸ਼ਨ ਸਭ ਤੋਂ ਪਹਿਲਾਂ ਸਹੀ ਹੋਏਗਾ, ਬਿਕਾਜ਼ ਬਲੀਡਿੰਗ ਉੱਥੋਂ ਹੀ ਹੋਣੀ ਹੈ ਜਿੱਥੇ ਉਹਦੇ ਆਪਾਂ ਆਰਟੀਰੀਅਲ ਲਾਈਨ ਪਾਈ ਹੋਈ ਆ। ਸੋ ਯੂ ਵਿਲ ਫਰਸਟ ਚੈੱਕ ਦ ਡਰੈਸਿੰਗ, ਵੀ ਜੇ ਡਰੈਸਿੰਗ ਦੇ ਉੱਤੇ ਥੋੜ੍ਹਾ ਬਹੁਤਾ ਬਲੱਡ ਹੈਗਾ, ਦੈਟ ਮੀਨਸ ਵੀ ਨੀਡ ਟੂ ਚੈੱਕ ਇਟ ਇਨਸਾਈਡ ਕਿ ਉਹ ਬਾਹਰ ਤਾਂ ਨਹੀਂ ਆ ਰਹੀ ਹੈਗੀ, ਤੇ ਜੇ ਉਹ ਬਿਲਕੁਲ ਹੀ ਬਲੱਡ ਊਜ਼ ਕਰ ਰਿਹਾ, ਦੈਟ ਮੀਨਸ ਵੀ ਆਰ ਇਨ ਟਰਬਲ। ਸੋ ਕੀ ਕਰਨਾ ਆ, ਪ੍ਰੈਸ਼ਰ ਪਾਉਣਾ ਆਪਣੇ ਹੈਂਡਸ ਦੇ ਨਾਲ, ਗੌਜ਼ ਪੀਸ ਦੇ ਨਾਲ ਆਪਾਂ ਉੱਥੇ ਪ੍ਰੈਸ਼ਰ ਅਪਲਾਈ ਕਰਨਾ ਤਾਂ ਕਿ ਜਿਹੜੀ ਬਲੀਡਿੰਗ ਹੈਗੀ ਆ ਉਹ ਰੁਕ ਸਕੇ। ਆਪਾਂ ਵੀ ਨੀਡ ਟੂ ਸਟਾਪ ਦ ਬਲੀਡਿੰਗ, everything else, the blood pressure is low, whatever, the pulses are low, everything else comes after. The first is always to stop the bleeding. Purpose ਕੀ ਹੁੰਦਾ arterial lines ਦਾ, gives continuous and accurate blood pressure readings. Monitor ਦੇ ਉੱਤੇ accurate blood pressure readings ਆਉਂਦੀਆਂ ਨੇ continuously, like it changes like in minutes or seconds, allows for quick access to gather a blood specimen. So obviously ਆਪਾਂ ਉਹ ਬਣਾਈ ਕੋਈ ਵੀ opening like CVC, whatever we have, it's like easy to get a blood specimen. Placement ਕਿੱਥੇ ਕਿੱਥੇ ਕਰਦੇ ਆ ਆਪਾਂ, in an artery, radial, brachial, axillary or femoral। ਇਹ ਚੀਜ਼ ਯਾਦ ਕਰਨ ਦੀ ਜ਼ਰੂਰਤ ਨਹੀਂ ਹੈਗੀ, ਬਟ ਗੱਲ ਕੀ ਹੈਗੀ ਆ, ਫਰੀਕ ਆਊਟ ਨਹੀਂ ਕਰਨਾ ਕਿ ਉੱਥੇ ਮੈਨੂੰ ਰੇਡੀਅਲ ਆਰਟੀਰੀਅਲ ਲਾਈਨ ਤੇ ਕੁਐਸਚਨ ਆਇਆ, ਮੈਨੂੰ ਐਗਜ਼ਿਲਰੀ ਤੇ ਆਇਆ, ਫੇਮੋਰਲ ਤੇ ਆਇਆ, ਵਟਐਵਰ ਦਾ ਕੁਐਸਚਨ ਵਿਲ ਬੀ, NCLEX ਵਾਂਟ ਯੂ ਟੂ ਨੋ ਕਿ ਇਹਦੀਆਂ ਕੰਪਲੀਕੇਸ਼ਨਸ ਕੀ ਨੇ, ਤੇ ਤੁਸੀਂ ਆਪਣੇ ਪੇਸ਼ੈਂਟ ਨੂੰ ਜਦੋਂ ਪਤਾ ਲੱਗਿਆ ਐਜ਼ ਅ ਬੇਸਿਕ ਲਾਈਕ ਅ ਨਿਊ ਨਰਸ ਇਨ ਦਾ ਹਸਪੀਟਲ, ਯੂ ਨੋ ਮੇਰੇ ਪੇਸ਼ੈਂਟ ਨੂੰ ਆਰਟੀਰੀਅਲ ਲਾਈਨ ਪਈ ਹੋਈ ਹੈ, ਚਾਹੇ ਤੁਹਾਨੂੰ ਹੋਰ ਕੁਝ ਨਹੀਂ ਕਰਨਾ ਆਉਂਦਾ, ਐਟਲੀਸਟ ਯੂ ਸ਼ੁੱਡ know how to save a patient's life. So sterile techniques use ਕਰਨੀਆਂ ਨੇ, always dressing change ਕਰਨੀ ਹੈ ਜਦੋਂ ਵੀ, everything should be sterile. Calibration ਕੀ ਹੁੰਦੀ ਆ, so ਇੱਕ transducer ਹੁੰਦਾ, I'm sure okay here I'll just explain you here. Transducer ਹੁੰਦਾ ਜਿਹੜਾ, ਉਹ ਆਪਾਂ always ਦੇਖਣਾ ਕਿ level up with the right atrium, ਇਹ ਚੀਜ਼ਾਂ select all that apply ਦੇ ਵਿੱਚ ਆਉਂਦੀਆਂ ਹੁੰਦੀਆਂ ਆ, so just remember those. ਜਿਹੜਾ transducer ਹੁੰਦਾ, so what is transducer? This is a transducer, see how it's lined with the right atrium. ਸੋ ਇੱਥੇ ਇਹਦੀ ਪਲੇਸ ਹੋਣੀ ਚਾਹੀਦੀ ਆ। ਚੇਂਜ ਡਰੈਸਿੰਗ ਓਨਲੀ ਵੈਨ ਸੋਇਲਡ, ਯੂਜੂਲੀ ਆਪਾਂ ਆਰਟੀਰੀਅਲ ਲਾਈਨ ਵਾਲੇ ਪੇਸ਼ੈਂਟ ਨੂੰ ਜ਼ਿਆਦਾ ਉਹਦੀ ਡਰੈਸਿੰਗ ਛੇੜਨ ਤੋਂ ਵੀ ਜਸਟ ਅਵੋਇਡ ਇਟ, ਜਸਟ ਉਦੋਂ ਚੇਂਜ ਕਰਨੀ ਆ ਜਦੋਂ ਸੋਇਲਡ ਹੋਵੇ। If bleeding of sight or diminished distal pulses, so this is another word. So they cannot always say कि peripheral pulses ਜਿਹੜੀਆਂ ਹੈਗੀਆਂ ਨੇ ਉਹ ਸਾਈਡ ਦੀਆਂ, femoral side ਦੀਆਂ, they are weak. They can use the word distal pulses. So distal pulses ਕਿ ਜਿਵੇਂ ਇੱਥੇ femoral, how can I draw this? So femoral ਤੇ ਪਈ ਹੋਈ ਆ and this is the leg. So ਜਿਹੜੀਆਂ ਆਹ ਵਾਲੀਆਂ pulses ਨੇ, ਇੱਥੇ ਜਿਹੜੀਆਂ pulses ਹੁੰਦੀਆਂ ਨੇ leg ਦੇ ਵਿੱਚ, this is feet. I hope I can make you understand. ਤੇ ਇੱਥੇ ਜਿਹੜੀਆਂ pulses ਹੁੰਦੀਆਂ ਨੇ, that's what mean distal is. The one which are away. Yeah. I mean far. Yes. Far. Yeah. Proximal and distal. So ਜਿਹੜਾ away ਹੁੰਦਾ ਆ, ਇੱਥੇ ਕਿਉਂਕਿ femoral ਦੇ ਵਿੱਚ ਹੁੰਦੀ ਆ, so most of the time like I have seen femoral lines, but pulses ਜਿਹੜੀਆਂ ਹੁੰਦੀਆਂ ਨੇ always ਆਪਾਂ ਦੇਖਣੀਆਂ ਹੁੰਦੀਆਂ ਆ ਕਿ pulses ਜਿਹੜੀਆਂ diminished ਤਾਂ ਨਹੀਂ ਹੈਗੀਆਂ। And if you see that there's a bleeding, apply pressure on the site to stop bleeding and inform the HCP. ਸਭ ਤੋਂ ਪਹਿਲਾਂ ਇਹੀ ਹੈਗਾ, ਕਿਤੇ ਇਹ ਕੁਐਸਚਨ ਨਹੀਂ ਕਰੈਕਟ, ਆਪਾਂ ਉੱਥੇ ਇਹ ਵਾਲਾ ਆਨਸਰ ਨਾ ਚੂਜ਼ ਕਰ ਲਿਓ ਕਿ ਇਨਫੋਰਮ ਦਾ HCP. ਯੂ ਵਿਲ ਡੂ ਯੋਰ ਪਾਰਟ ਫਰਸਟ ਯੂ ਵਿਲ ਆਲਵੇਜ਼ ਟਰਾਈ ਟੂ ਸਟਾਪ ਦ ਬਲੀਡਿੰਗ ਐਂਡ ਦੈਨ ਯੂ ਵਿਲ ਕਾਲ ਦਾ HCP. ਐਂਡ ਦੈਨ ਇਹਦੇ ਵਿੱਚ ਹੋਰ ਤੁਹਾਨੂੰ ਜ਼ਿਆਦਾ ਫੋਕਸ ਕਰਨ ਦੀ ਜ਼ਰੂਰਤ ਨਹੀਂ ਹੈਗੀ, ਇਟਸ ਜਸਟ ਅ ਸਿੰਪਲ ਥਿੰਗ. ਇੱਥੇ ਇਹਨਾਂ ਨੇ ਆਰਟੀਰੀਅਲ ਲਾਈਨ ਦੇ ਹੱਥ ਦੇ ਵਿੱਚ ਪਾਈ ਹੋਈ ਹੈ, ਇਟ ਸ਼ੁੱਡ ਬੀ ਲਾਈਕ ਬ੍ਰੇਕੀਅਲ ਮੇਬੀ, ਤੇ ਟਰਾਂਸਡਿਊਸਰ ਹੈਗਾ ਜੋ ਕਿ ਲੈਵਲਡ ਅਪ ਹੋਣਾ ਚਾਹੀਦਾ ਰਾਈਟ ਏਟਰੀਅਮ ਦੇ ਨਾਲ, ਹੈ ਨਾ। ਇਹ ਪ੍ਰੈਸ਼ਰਾਈਜ਼ਡ ਬੈਗ ਆਫ ਸੇਲਿਨ ਸੋਲਿਊਸ਼ਨ ਹੁੰਦਾ, ਐਂਡ ਦਿਸ ਵਨ ਇਜ਼ ਇੱਥੇ ਮਤਲਬ ਜਸਟ ਨੋਰਮਲ ਕਾਰਡੀਅਕ ਮੋਨੀਟਰ ਜਿਹਦੇ ਤੇ ਰੀਡਿੰਗ ਆ ਰਹੀ ਹੁੰਦੀ ਹੈ ਬਲੱਡ ਪ੍ਰੈਸ਼ਰ ਦੀ। Thoracentesis ਕੀ ਹੁੰਦਾ, ਜਦੋਂ there's two things related to lungs. One is chest tube.
one is thoracentesis. ਦੋਨਾਂ ਦੇ ਵਿੱਚ ਕਰਦੇ ਇੱਕੋ ਹੀ ਚੀਜ਼ ਹੈਗੇ ਆ ਆਪਾਂ ਲੰਗਸ ਦੇ ਵਿੱਚ ਫਲੂਇਡ ਫਿਲ ਹੋ ਗਿਆ ਆਪਾਂ ਆਊਟ ਕਰਦੇ ਹਾਂ ਚੈਸਟ ਟਿਊਬ ਦੇ ਵਿੱਚ ਆਪਾਂ ਫਲੂਇਡ ਬਲੱਡ air could be anything we remove that so like look at the position picture ਤਾਂ ਪਾਈ ਹੋਈ ਆ ਕਿ ਤੁਸੀਂ ਐਕਚੁਅਲ ਦੇ ਵਿੱਚ ਇਹਨੂੰ ਆਪਣੇ ਮਾਈਂਡ ਦੇ ਵਿੱਚ ਵਿਜ਼ੂਅਲਾਈਜ਼ ਕਰ ਸਕੋ ਕਿ ਜੇ ਤੁਹਾਨੂੰ ਥੋਰਾਸੈਂਟਿਸਿਸ ਤੇ ਕੁਐਸਚਨ ਆਉਂਦਾ ਕਿ ਪੇਸ਼ੈਂਟ ਦੀ ਪੋਜੀਸ਼ਨ ਕਿੱਦਾਂ ਹੋਣੀ ਚਾਹੀਦੀ ਹੈ this should be the position patient should be leaning forward ਐਂਡ ਅੱਗੇ ਕੋਈ ਟੇਬਲ ਸਾਈਡ ਟੇਬਲ ਜੋ ਵੀ ਹੈ ਨਾ ਉਹਨਾਂ ਦਾ ਟੇਬਲ ਹੁੰਦਾ ਉਹ ਹੋਣਾ ਚਾਹੀਦਾ ਅਤੇ ਉੱਪਰ ਪਿਲੋਜ਼ ਦੇ ਨਾਲ ਪੇਸ਼ੈਂਟ ਸ਼ੁੱਡ ਬੀ ਰੈਸਟਿੰਗ ਦੇ ਜਿਹੜੀਆਂ ਉਹਦੀਆਂ ਆਰਮਸ ਨੇ ਉਹ ਰੈਸਟਿੰਗ ਅਪਨ ਦ ਪਿਲੋਜ਼ ਐਂਡ ਲੀਨਿੰਗ ਫੋਰਵਰਡ ਸੋ ਇੱਦਾਂ ਦੀ ਪੋਜੀਸ਼ਨ ਹੋਣੀ ਚਾਹੀਦੀ ਹੈ ਐਂਡ ਬੈਕ ਤੋਂ ਕਰਦੇ ਹਾਂ ਆਪਾਂ ਥੋਰਾਸੈਂਟਿਸਿਸ So just patient sitting upright and leaning on the table, pleural space filled with excess fluid. Fluid collects in bag or syringe. Fluid pushes on left lung. ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ ਕਿ ਕੋਈ ਵੀ ਚੀਜ਼ ਜਦੋਂ ਇੱਥੇ ਫਿਲ ਅਪ ਹੋ ਜਾਂਦੀ ਆ ਚਾਹੇ 에ਅਰ ਹੋਵੇ ਚਾਹੇ ਬਲੱਡ ਹੋਵੇ ਚਾਹੇ ਫਲੂਇਡ ਹੋਵੇ what it does is actually push your lungs inside. So lungs ਇੱਥੇ push ਹੋ ਜਾਂਦੇ ਨੇ inside lungs push ਹੋ ਜਾਂਦੇ ਨੇ and that's why we put the negative pressure in chest tube because chest tube ਦੇ ਵਿੱਚ ਕੀ ਹੁੰਦਾ negative pressure ਹੁੰਦਾ ਉਹਦੇ ਨਾਲ ਇਹ ਚੀਜ਼ਾਂ remove ਹੁੰਦੀਆਂ ਨੇ all the contents and the plus the lungs come back to its normal position it expanded back so need to remove fluid less than 1000 ml so ਜੇ 1 liter ਤੋਂ ਘੱਟ fluid remove ਕਰਨਾ ਆ that's when we will use the thoracentesis if you think from the x-ray ਕਿ the fluid is more than 1 liter ਜਾਂ 1000 ml ਤਾਂ ਆਪਾਂ ਕੀ ਕਰਦੇ ਹਾਂ we will insert the chest tube this is the major difference in between both ਜੇ 1000 ml ਤੋਂ ਘੱਟ ਹੈਗਾ we will go for thoracentesis and it's just usually outpatient department procedure just like for few hours but ਜੇ fluid ਜ਼ਿਆਦਾ ਹੈਗਾ then chest tube is inserted so what it does is same thing remove fluid or air from the pleural space positioning ਕਿਹੜੀ ਹੁੰਦੀ ਆ leaning over the bedside table semi-Fowler's unaffected side down ਸੋ ਇਹ ਵੀ ਚੀਜ਼ ਕਰ ਸਕਦੇ ਹਾਂ ਸੈਮੀ ਫਾਊਲਰ ਕਰ ਸਕਦੇ ਹਾਂ ਪੋਜੀਸ਼ਨ ਤੇ ਜਿਹੜੀ ਅਨਅਫੈਕਟਡ ਸਾਈਡ ਹੈਗੀ ਆ ਦੈਟ ਮੀਨਸ ਦਿਸ ਸਾਈਡ ਸ਼ੁੱਡ ਬੀ ਔਨ ਦ ਬੈਡ ਜਿਹੜੀ ਆਹ ਵਾਲੀ ਸਾਈਡ ਹੈਗੀ ਆ ਅਨਅਫੈਕਟਡ ਸਾਈਡ ਡਾਊਨ ਜਿਸ ਸੈਮੀ ਫਾਊਲਰ ਪੋਜੀਸ਼ਨ ਦੇ ਵਿੱਚ ਬਿਠਾਉਣਾ ਬਟ ਮੋਸਟ ਕਾਮਨਲੀ ਦਿਸ ਪੋਜੀਸ਼ਨ ਇਜ਼ ਯੂਜ਼ਡ ਵੇਅਰ ਪੇਸ਼ੈਂਟ ਇਜ਼ ਲੀਨਿੰਗ ਓਵਰ the bedside table. Procedure ਕੀ ਹੁੰਦਾ local anesthetic will be applied, may cause a stinging feeling, have client hold breath when provider is inserting the needle. So this is the same thing. ਆਪਾਂ ਉਹਨੂੰ ਕਹਿਣਾ ਕਿ ਉਹਨੇ ਆਪਣੀ ਜਿਹੜੀ breath ਹੈਗੀ ਆ ਉਹ ਹੋਲਡ ਕਰਕੇ ਰੱਖਣੀ ਆ ਤਾਂ ਕਿ ਜਿਹੜੀ 에ਅਰ ਹੈਗੀ ਆ ਬਿਕਾਜ਼ ਓਕੇ thoracentesis ਜੇ ਤੁਹਾਨੂੰ ਕੋਈ ਵੀ ਕੁਐਸਚਨ ਆਉਂਦਾ thoracentesis ਤੇ what is the biggest complication of thoracentesis? It's pneumothorax. That means ਤੁਹਾਡੇ lungs ਦੇ ਅੰਦਰ 에ਅਰ ਐਂਟਰ ਕਰ ਗਈ ਐਂਡ ਕਦੋਂ ਕਰ ਸਕਦੀ ਹੈ 에ਅਰ ਐਂਟਰ ਜਦੋਂ ਤੁਸੀਂ ਇਨਸਰਟ ਕਰ ਰਹੇ ਹੋ ਨੀਡਲ ਜਾਂ ਤੁਸੀਂ ਬਾਹਰ ਕੱਢ ਰਹੇ ਹੋ ਦੋਨਾਂ ਸਿਚੁਏਸ਼ਨਸ ਦੇ ਵਿੱਚ ਕਦੇ ਵੀ ਕਰ ਸਕਦੀ ਹੈ ਸੋ ਜੇ ਤੁਹਾਨੂੰ ਕੁਐਸਚਨ ਆਉਂਦਾ ਅੱਖਾਂ ਬੰਦ ਕਰਕੇ ਇਹ ਵਾਲਾ ਜਿਹੜਾ ਹੈਗਾ ਚੂਜ਼ ਕਰਨਾ ਕਿ thoracentesis ਵਾਲਾ ਪੇਸ਼ੈਂਟ ਆਇਆ ਇਟ ਸ਼ੁੱਡ ਬੀ ਮੇਬੀ ਰਿਲੇਟਡ ਟੂ pneumothorax or maybe hold the breath when provider is inserting the needle and then no more than 1000 mils should be removed because obviously if it's more than 1000 mils ਆਪਾਂ ਨੇ ਚੈਸਟ ਟਿਊਬ ਲਗਾਉਣੀ ਪਏਗੀ ਇਫ ਮੋਰ ਫਲੂਇਡ ਨੀਡਸ ਟੂ ਬੀ ਰਿਮੂਵਡ ਸੇਮ ਥਿੰਗ ਸੋ ਨਿਊਮੋਥੋਰੈਕਸ ਇਹਦਾ ਸਭ ਤੋਂ ਵੱਡਾ ਰਿਸਕ ਹੁੰਦਾ ਕੀ ਸਾਈਨ ਐਂਡ ਸਿੰਪਟਮਸ ਹੁੰਦੇ ਨੇ ਪੇਨ ਡਿਊਰਿੰਗ ਇੰਸਪੀਰੇਸ਼ਨ ਜਦੋਂ ਪੇਸ਼ੈਂਟ ਬਰੀਥ ਇਨ ਕਰਦਾ ਇੰਸਪੀਰੇਸ਼ਨ ਕਰਦਾ ਉਦੋਂ ਉਹਨੂੰ ਪੇਨ ਹੁੰਦੀ ਆ ਟੈਕੀਕਾਰਡੀਆ ਐਬਸੈਂਟ ਬ੍ਰੈਥ ਸਾਊਂਡਸ ਆਫ ਵਨ ਸਾਈਡ ਕਿਹੜੀ ਸਾਈਡ ਤੇ ਜਿਹੜੀ ਸਾਈਡ ਤੇ ਨਿਊਮੋਥੋਰੈਕਸ ਹੋਏਗਾ ਉਹ ਵਾਲੀ ਸਾਈਡ ਤੇ ਜਿਹੜੇ ਬ੍ਰੈਥ ਸਾਊਂਡਸ ਹੋਣਗੇ ਡਿਮਿਨਿਸ਼ਡ ਹੋਣਗੇ ਸੋ 3 ਸਾਈਨਸ ਨੇ ਪੇਨ ਡਿਊਰਿੰਗ ਇੰਸਪੀਰੇਸ਼ਨ ਟੈਕੀਕਾਰਡੀਆ absent breath sounds on the one side mediastinal shift ਜਿਹੜੇ ਲੰਗਸ ਹੁੰਦੇ ਨੇ ਇੱਕ ਸਾਈਡ ਤੇ ਸ਼ਿਫਟ ਹੋ ਜਾਂਦੇ ਹੁੰਦੇ ਨੇ ਸੋ ਇਹਦੇ ਵਿੱਚ ਚੈਸਟ ਪੇਨ ਤੇ ਐਂਜ਼ਾਈਟੀ ਹੁੰਦੀ ਆ ਚੈਸਟ ਪੇਨ ਹੋਏਗੀ ਐਂਜ਼ਾਈਟੀ ਹੋਏਗੀ ਜ਼ਿਆਦਾ ਡੀਪ ਜਾਣ ਦੀ ਜ਼ਰੂਰਤ ਨਹੀਂ ਇਹਨਾਂ ਉੱਤੇ ਇੰਨੇ ਜ਼ਿਆਦਾ ਕੁਐਸਚਨਸ ਨਹੀਂ ਆਉਂਦੇ ਹੁੰਦੇ ਇਟਸ ਜਸਟ ਤੁਹਾਨੂੰ ਕੁਐਸਚਨ ਆਇਆ ਕਿ ਪੇਸ਼ੈਂਟ ਨੂੰ ਚੈਸਟ ਪੇਨ ਹੋ ਰਹੀ ਆ ਐਂਡ ਉਹਨੂੰ ਉਸ ਤੋਂ ਪਹਿਲਾਂ ਉਹਦਾ ਥੋਰਾਸੈਂਟਿਸਿਸ ਹੋਇਆ ਸੀਗਾ ਇਟਸ ਜਸਟ okay thoracentesis hoya siga and after like 2 hours patient started to complain that he's having chest pain and anxiety what would you do? You will just call the HCP because it could be a mediastinal shift so just this and infection obviously je fever ho gaya te increase in WBCs white blood cell count jeda increase ho gaya that is a sign of infection je fever ho gaya because obviously ਆਪਾਂ invasive procedure ਕੋਈ ਵੀ invasive procedure ਕਰਦੇ ਆ sterile techniques use ਕਰਦੇ ਆ but ਜੇ infection ਹੋ ਜੇ
that would be the sign. Fever, tachycardia, increase in WBCs, normally ਜੋ ਆਪਣੇ fever ਦੇ ਵਿੱਚ sign and symptoms ਹੁੰਦੇ ਨੇ। ਬ੍ਰੌਂਕੋਸਕੋਪੀ, ਇਹਦੇ ਵਿੱਚ ਵੀ ਬ੍ਰੌਂਕੋਸਕੋਪੀ ਦੇ ਵਿੱਚ ਜਿਹੜੇ ਆਪਣੇ ਲੰਗਸ ਨੇ, ਬ੍ਰੌਂਕਿਊਲਸ ਨੇ, ਉਹਨਾਂ ਨੂੰ ਦੇਖਣ ਵਾਸਤੇ ਸਕੋਪ ਪਾਉਂਦੇ ਨੇ ਤੇ ਦੈਨ ਉਹਨਾਂ ਨੂੰ ਉਸ ਚੀਜ਼ ਨੂੰ ਲਾਈਕ ਅੰਦਰ ਛੋਟਾ ਜਿਹਾ ਕੈਮਰਾ ਲੱਗਿਆ ਹੁੰਦਾ ਐਂਡ ਦੇ ਵਿਜ਼ੂਅਲਾਈਜ਼ ਐਵਰੀਥਿੰਗ ਔਨ ਦ ਕੰਪਿਊਟਰ ਕਿ ਅੰਦਰ ਜਿਹੜੇ ਬ੍ਰੌਂਕਿਊਲਸ ਹੈਗੇ ਨੇ, ਲੰਗਸ ਹੈਗੇ ਨੇ, ਉਹਦੇ ਵਿੱਚ ਕੀ ਜੋ ਵੀ ਲਾਈਕ ਟਿਊਮਰ ਹੈਗਾ, ਜੋ ਵੀ ਪ੍ਰੋਬਲਮ ਹੈਗੀ ਹੈ। ਸੋ ਜਦੋਂ ਬ੍ਰੌਂਕੋਸਕੋਪੀ ਹੁੰਦੀ ਆ, ਆਫਟਰ ਦ ਬ੍ਰੌਂਕੋਸਕੋਪੀ ਵਾਚ ਫॉर ਬਲੀਡਿੰਗ। ਸਟਰਾਈਡਰ ਜਿਹੜਾ ਹੁੰਦਾ ਰੀਲੀ ਇੰਪੋਰਟੈਂਟ, ਜਦੋਂ ਵੀ ਕਿਤੇ ਤੁਹਾਨੂੰ ਕੋਈ ਕੁਐਸਚਨ ਆਵੇ ਪੇਸ਼ੈਂਟ ਦੀ ਬ੍ਰੌਂਕੋਸਕੋਪੀ ਹੋਈ ਸੀਗੀ ਜਾਂ ਉਹਨੂੰ ਥਾਇਰੋਡੈਕਟਮੀ ਹੋਈ ਸੀਗੀ ਪੇਸ਼ੈਂਟ ਦੀ, ਜਾਂ ਪੈਰਾਥਾਇਰੋਡੈਕਟਮੀ ਹੋਈ ਸੀਗੀ and patient is having stridor, that is the time you need to call the HCP because that means patient is experiencing laryngospasm. So ਇਹਦੇ ਵਿੱਚ ਹੋਰ ਕੋਈ like no double answers, just inform the HCP the moment you saw the word stridor. So bleeding ਲਈ always ਦੇਖਣਾ ਹੈਗਾ, stridor ਦੇਖਣਾ ਜਾਂ high pitch signs, high pitch sounds। ਜਿਹੜੇ ਲੰਗਸ ਦੇ ਜਦੋਂ ਬਰੀਥ ਕਰਦੇ ਨੇ, ਬਰੀਥ ਇਨ ਬਰੀਥ ਆਊਟ, ਕਿ ਹਾਈ ਪਿਚ ਸਾਊਂਡਸ ਜੇ ਜ਼ਿਆਦਾ ਸਾਊਂਡਸ ਆਉਂਦੇ ਨੇ, ਲਾਈਕ ਵੀਜ਼ਿੰਗ ਸਾਊਂਡਸ ਹੁੰਦੇ ਨੇ, ਸਟਰਾਈਡਰ ਸਾਊਂਡਸ ਹੁੰਦੇ ਨੇ, ਹੈ ਨਾ, ਰੇਲਸ ਹੁੰਦੇ ਨੇ, ਉੱਦਾਂ ਦੇ ਜੇ ਹਾਈ ਪਿਚ ਵਾਲੇ ਸਾਊਂਡਸ ਹੁੰਦੇ ਨੇ ਤੇ ਦੈਟ ਮੀਨਸ ਇਟਸ ਅ ਲਰਿੰਜੋਸਪੈਜ਼ਮ ਵਿਚ ਇਜ਼ ਦ ਬਿਗੇਸਟ ਕੰਪਲੀਕੇਸ਼ਨ ਆਫ ਬ੍ਰੌਂਕੋਸਕੋਪੀ। ਬਟ ਕੱਲਾ ਜਿਹੜਾ ਸਟਰਾਈਡਰ ਹੈਗਾ, ਇਹ ਵਾਲੇ ਜੇ ਤੁਹਾਨੂੰ ਹਾਈ ਪਿਚ ਸਾਊਂਡਸ ਜਾਂ ਸਟਰਾਈਡਰ ਵਾਲੇ ਹੈਗੇ ਨੇ, ਇਹ ਤੁਹਾਨੂੰ ਥਾਇਰੋਡੈਕਟਮੀ, ਪੈਰਾਥਾਇਰੋਡੈਕਟਮੀ ਦੇ ਬਾਅਦ ਵਿੱਚ ਵੀ ਮਿਲਦੇ ਆ। ਦੈਟ ਮੀਨਸ ਇਟਸ ਦ ਸੇਮ ਥਿੰਗ, ਇਟਸ ਲਰਿੰਜੋਸਪੈਜ਼ਮ। So used to look at the airway structures or obtain a tissue sample, same ਜਿੱਦਾਂ ਮੈਂ ਕਿਹਾ ਕਿ ਜੇ ਕੈਂਸਰ ਜਾਂ ਬਾਇਓਪਸੀ ਲੈਣੀ ਹੋਵੇ ਤਾਂ ਆਪਾਂ ਯੂਜ਼ ਕਰਦੇ ਹਾਂ ਬ੍ਰੌਂਕੋਸਕੋਪੀ। ਤੇ ਟਾਈਪਸ ਕਿਹੜੀਆਂ ਹੁੰਦੀਆਂ ਨੇ? one is rigid, one is flexible। ਜਿਹੜੀ rigid ਹੁੰਦੀ ਆ usually really painful, general anesthesia ਯੂਜ਼ ਕਰਦੇ ਹਾਂ ਆਪਾਂ। ਫਲੈਕਸੀਬਲ, ਜਸਟ ਥਿੰਕ ਕਿ ਜਿਹੜਾ ਸਕੋਪ ਹੁੰਦਾ ਆ ਉਹ ਰਿਜਿਡ ਹੈਗਾ, ਰਿਜਿਡ ਦੇ ਵਿੱਚ, ਫਲੈਕਸੀਬਲ ਦੇ ਵਿੱਚ ਉਹ ਇਟਸ ਰੀਲੀ ਈਜ਼ੀ ਟੂ ਮੈਨੂਵਰ, ਫਲੈਕਸ ਹੋ ਜਾਂਦਾ। ਬੈੱਡਸਾਈਡ ਸੈਡੇਸ਼ਨ ਦੇ ਕੇ ICU ਦੇ ਵਿੱਚ ਕਰਦੇ ਆਪਾਂ ਜੇ ਫਲੈਕਸੀਬਲ ਹੋਵੇ। ਡੋਂਟ ਨੀਡ ਟੂ ਫੋਕਸ ਮਚ ਔਨ ਰਿਜਿਡ ਐਂਡ ਫਲੈਕਸੀਬਲ, ਇਟਸ ਜਸਟ ਫॉर योर ਇਨਫੋਰਮੇਸ਼ਨ। ਪ੍ਰੀ ਪ੍ਰੋਸੀਜਰ ਕੀ ਕਰਨਾ ਹੁੰਦਾ ਹੈ? ਰੀਲੀ ਇੰਪੋਰਟੈਂਟ ਟੂ ਨੋ। NPO ਹੁੰਦਾ ਪੇਸ਼ੈਂਟ 4 to 8 hours ਬਿਕਾਜ਼ obviously you're gonna play with the patient's airway। ਸੋ ਜੇ ਪੇਸ਼ੈਂਟ ਐਸਪੀਰੇਟ ਕਰ ਜੇ ਡਿਊਰਿੰਗ, ਇਟਸ ਗonna be a big trouble। ਤੇ ਆਪਾਂ ਕਿੱਥੇ ਤਾਂ ਉਹਦੇ ਲੰਗਸ ਨੂੰ ਟਰੀਟ ਕਰਨਾ ਸੀ, ਨਾਓ ਵੀ ਹੈਵ ਅ ਪੇਸ਼ੈਂਟ ਵਿਦ ਨਿਮੋਨੀਆ ਬਿਕਾਜ਼ ਪੇਸ਼ੈਂਟ ਐਕਚੁਅਲੀ ਐਸਪੀਰੇਟਿਡ। So NPO is really important 4 to 8 hours prior, but usually ਕੀ ਹੁੰਦਾ ਕਿ let's say morning 10 AM procedure ਹੈਗਾ, patient usually is because ਹੁਣ ਦੇਖੋ, ਮੈਨੂੰ ਨਹੀਂ ਪਤਾ ਕਿ ਤੁਹਾਨੂੰ ਕੁਐਸਚਨ ਆਇਆ ਕਿ 8 hours ਪਹਿਲਾਂ NPO ਕਰਨਾ ਜਾਂ ਤੁਹਾਨੂੰ ਕੁਐਸਚਨ ਦੇ ਵਿੱਚ ਦਿੱਤਾ ਹੋਇਆ ਕਿ NPO after midnight। ਜੇ ਤੁਹਾਨੂੰ NPO after midnight ਵੀ ਦਿੱਤਾ ਹੋਇਆ, that would be the correct option। May give benzodiazepines or opioids for light sedation. Some people say that they're really anxious. So, jo anxious hunde ne procedure to, because remember I told you I hate bronchoscopy. So, this is a really bad procedure to have. And jo unhanu ਨੂੰ anxiety ਹੁੰਦੀ ਆ, you can give them benzodiazepines. Obviously, you need to tell the doctor and doctor will give you the prescription of Ativan, ਜਿਹਨੂੰ ਆਪਾਂ lorazepam ਵੀ ਕਹਿੰਦੇ ਆ, or anything like that. Or opioids for light sedation. ਪੋਸਟ ਪ੍ਰੋਸੀਜਰ ਕੀ ਹੁੰਦਾ? ਆਪਾਂ ਆਲਵੇਜ਼ ਚੈੱਕ ਕਰਨਾ ਕਿ ਉਹਦਾ ਜਿਹੜਾ ਗੈਗ ਰਿਫਲੈਕਸ ਆ ਉਹ ਇੰਟੈਕਟ ਹੈਗਾ। ਓਬਵੀਅਸਲੀ ਥੋੜੇ ਟਾਈਮ ਲਈ ਨਹੀਂ ਹੋਏਗਾ ਕਿਉਂਕਿ ਉਹਨੂੰ ਆਪਾਂ ਐਨਸਥੀਸੀਆ ਦਿੱਤਾ ਸੀਗਾ, ਬਟ ਬਿਫੋਰ ਗਿਵਿੰਗ ਦ ਪੇਸ਼ੈਂਟ ਐਨੀਥਿੰਗ ਟੂ ਈਟ ਔਰ ਡਰਿੰਕ, ਸਭ ਤੋਂ ਪਹਿਲਾਂ ਇਹੀ ਦੇਖਣਾ ਕਿ ਉਹਦਾ ਗੈਗ ਰਿਫਲੈਕਸ ਇੰਟੈਕਟ ਹੈਗਾ ਜਾਂ ਇਟ ਕਮਸ ਬੈਕ ਔਰ ਨਾਟ ਯੈਟ। So ਜਦੋਂ ਉਹਦਾ gag reflex comes back, that's when you can give something to eat, specifically to drink first. Nothing to eat or drink until gag reflex has been returned. Monitor for bleeding and infection. Obviously, ਥੋੜਾ ਜਿਹਾ ਜਿਵੇਂ pink tinged sputum ਹੁੰਦਾ, ਜਿਵੇਂ it's like pink or dark blood, ਥੋੜਾ ਜਿਹਾ ਜੇ blood ਵੀ ਆਉਂਦਾ ਆ, as long as it's not fresh red blood and a lot of blood, that is normal। ਜੇ ਮਤਲਬ sorry confuse ਨਹੀਂ ਕਰਨਾ ਚੀਜ਼ ਨੂੰ, fresh red blood is always bad ਜਿੱਥੇ ਵੀ ਕਿਤੇ ਆਉਂਦਾ ਆ ਸਰਜਰੀ ਤੋਂ ਬਾਅਦ ਵਿੱਚ, ਚਾਹੇ ਤੁਸੀਂ ਡਰੇਨ ਪਾਈ ਹੋਈ ਆ, ਪੇਸ਼ੈਂਟ ਨੂੰ ਕੋਈ ਡਰੇਨ ਤੇ ਕੁਐਸਚਨ ਆਇਆ, ਹੀਮੋਵੈਕ ਹੈਗੀ ਆ, ਲਾਈਕ ਇਟ ਕੁਡ ਬੀ ਐਨੀ ਡਰੇਨ, ਤੇ ਉਹਦੇ ਵਿੱਚ ਜੇ ਫਰੈਸ਼ ਰੈੱਡ ਬਲੱਡ ਹੈਗਾ, ਦੈਟ ਇਜ਼ ਅ ਪ੍ਰੋਬਲਮੈਟਿਕ ਸਿਚੁਏਸ਼ਨ। ਜੇ ਚੈਸਟ ਟਿਊਬ ਦੇ ਵਿੱਚ ਫਰੈਸ਼ ਰੈੱਡ ਬਲੱਡ ਹੈਗਾ, ਇਟਸ ਅ ਪ੍ਰੋਬਲਮੈਟਿਕ ਸਿਚੁਏਸ਼ਨ। ਜੇ ਬ੍ਰੌਂਕੋਸਕੋਪੀ ਤੋਂ ਬਾਅਦ ਵਿੱਚ ਉਹਨੂੰ ਫਰੈਸ਼ ਰੈੱਡ ਬਲੱਡ ਆਉਂਦਾ ਆ, ਸੋ ਫਰੈਸ਼ ਰੈੱਡ ਬਲੱਡ, ਜਸਟ ਥਿੰਕ ਅਬਾਊਟ ਇਟ ਕਿ ਇਟਸ ਪ੍ਰੋਬਲਮ। ਤੇ ਜੇ ਡਾਰਕ ਬਲੱਡ ਹੈਗਾ,
ਥੋੜ੍ਹਾ ਬਹੁਤਾ ਬਲੱਡ ਓਬਵੀਅਸਲੀ ਆਏਗਾ, ਮਾੜਾ ਮੋਟਾ, ਜ਼ਿਆਦਾ ਨਹੀਂ। ਸੋ ਜੇ ਉਹ ਕਹਿ ਰਹੇ ਨੇ ਕਿ ਪਿੰਕ ਟਿੰਜਡ ਸਪੂਟਮ ਆ ਰਿਹਾ ਉਹਨੂੰ, ਦੈਟ ਇਜ਼ ਓਕੇ ਆਫਟਰ ਬ੍ਰੌਂਕੋਸਕੋਪੀ। ਆਫਟਰ ਪ੍ਰੋਸੀਜਰ ਸੋਰ ਥਰੋਟ ਐਂਡ ਬਲੱਡ ਟਿੰਜਡ ਸਪੂਟਮ ਐਕਸਪੈਕਟਡ। ਸੋ ਇਹ ਪੈਨਿਕ ਹੋ ਕੇ ਜੇ ਕੁਐਸਚਨ ਆਉਂਦਾ ਬ੍ਰੌਂਕੋਸਕੋਪੀ ਤੇ ਇਹ ਆਪਸ਼ਨ ਦਿੱਤੀ ਹੋਈ ਹੈ ਐਂਡ ਯੂ ਆਰ ਥਿੰਕਿੰਗ ਬਲੱਡ ਟਿੰਜਡ ਸਪੂਟਮ, ਇਹਨੂੰ ਚੂਜ਼ ਨਹੀਂ ਕਰਨਾ ਹੈਗਾ, ਦੈਟ ਇਜ਼ ਨੋਰਮਲ। ਯੂ ਜਸਟ ਨੀਡ ਟੂ ਫਾਈਂਡ ਅਬਾਊਟ ਵਟ ਇਜ਼ ਨੋਰਮਲ ਐਂਡ ਵਟ ਇਜ਼ ਐਬਨੋਰਮਲ। ਤੇ always monitor ਕਰਨਾ gag reflex before giving anything to eat. Once gag reflex returns, start with ice chips. ਸੋ ਸਭ ਤੋਂ ਪਹਿਲਾਂ ਫੂਡ ਕੀ ਹੋਣਾ ਚਾਹੀਦਾ, ਆਈਸ ਚਿਪਸ ਦੇਣੀਆਂ ਆਪਾਂ ਪੇਸ਼ੈਂਟ ਨੂੰ, ਜਿੱਦਾਂ ਕਿ ਆਪਾਂ ਕਲੀਅਰ ਲਿਕੁਇਡਸ ਦੀ ਗੱਲ ਕੀਤੀ ਸੀਗੀ ਪਹਿਲਾਂ ਡਾਈਟ ਦੇ ਵਿੱਚ, ਕਿ ਪਹਿਲਾਂ ਕਲੀਅਰ ਲਿਕੁਇਡਸ ਦਿੰਦੇ ਆ ਐਂਡ ਆਈਸ ਚਿਪਸ ਕਮਸ ਇਨ ਕਲੀਅਰ ਲਿਕੁਇਡਸ। ਵਾਚ ਫॉर ਕੰਪਲੀਕੇਸ਼ਨਸ ਕੀ ਹੋ ਸਕਦੀਆਂ ਨੇ, ਨਿਊਮੋਥੋਰੈਕਸ, ਜਿੱਦਾਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ, ਥੋਰਾਸੈਂਟਿਸਿਸ ਕੀਤਾ ਸੀਗਾ, ਬ੍ਰੌਂਕੋਸਕੋਪੀ ਕੀਤੀ ਸੀਗੀ। ਸਭ ਤੋਂ ਵੱਡਾ ਜਿਹੜਾ ਕੰਪਲੀਕੇਸ਼ਨ ਕੀ ਸੀਗੀ, ਏਅਰ ਇਨ ਲੰਗਸ, ਨਿਊਮੋਥੋਰੈਕਸ। ਸਾਈਨ ਐਂਡ ਸਿੰਪਟਮਸ ਕੀ ਹੋਣਗੇ, ਸ਼ਾਰਟਨੈਸ ਆਫ ਬ੍ਰੈਥ, ਟੈਕੀਕਾਰਡੀਆ, ਸਟੈਬਿੰਗ ਪੇਨ ਇਨ ਚੈਸਟ ਵਰਸਨ ਵੈਨ ਬਰੀਦ ਇਨ। ਸੋ ਇੰਸਪੀਰੇਸ਼ਨ ਤੇ ਪੇਨ ਹੁੰਦੀ ਆ, ਦੈਟ ਇਜ਼ ਦ ਮੇਨ ਸਾਈਨ। ਤੇ ਡਿਮਿਨਿਸ਼ਡ ਲੰਗ ਸਾਊਂਡਸ ਔਨ ਅਫੈਕਟਡ ਸਾਈਡ ਤੇ ਟੈਕੀਪੀਨੀਆ। So if you get a question, patient had a bronchoscopy like 2 hours ago or 4 hours ago, and suddenly patient is saying that he's having stabbing pain in chest, which worsen when patient tries to breathe in. Matlab, it's really complicated when I try to actually explain you, because question can come in any way. So let's say ਇੱਦਾਂ ਦਾ ਕੁਐਸਚਨ ਆਇਆ ਐਂਡ ਉਹਨਾਂ ਨੇ ਤੁਹਾਨੂੰ ਕਿਹਾ, ਆਪਸ਼ਨ ਦੇ ਦਿੱਤੀ, ਵਟ ਥਿੰਗ ਵੁੱਡ ਯੂ ਬੀ ਵਰਡ ਅਬਾਊਟ, ਐਂਡ ਉਹਨਾਂ ਨੇ ਅਸੈਸਮੈਂਟ ਨਹੀਂ ਦਿੱਤੀ ਕੁਐਸਚਨ ਦੇ ਵਿੱਚ। ਨਾਓ ਦੇ ਆਰ ਲੁਕਿੰਗ ਯੂ ਟੂ ਫਾਈਂਡ ਆਊਟ ਦ ਅਸੈਸਮੈਂਟ। ਸੋ ਉਹਨਾਂ ਨੇ ਆਪਸ਼ਨ ਦੇ ਵਿੱਚ ਦਿੱਤਾ ਹੋਇਆ ਡਿਮਿਨਿਸ਼ਡ ਲੰਗ ਸਾਊਂਡਸ ਔਨ ਅਫੈਕਟਡ ਸਾਈਡ, ਰਾਈਟ। ਸੋ ਦੈਟ ਵੁੱਡ ਬੀ ਦ ਆਂਸਰ, ਬਿਕਾਜ਼ ਤੁਸੀਂ ਇੱਕ ਚੀਜ਼ ਫਿਗਰ ਆਊਟ ਕਰ ਲਈ, ਬ੍ਰੌਂਕੋਸਕੋਪੀ ਹੋਈ ਸੀ, ਸਟੈਬਿੰਗ ਪੇਨ ਹੋ ਰਹੀ ਹੈ ਚੈਸਟ ਦੇ ਵਿੱਚ, ਵਿਚ ਵਰਸਨ ਵੈਨ ਯੂ ਬਰੀਦ ਇਨ, and then you think maybe it's a pneumothorax, and but what would you be worried about in the options? So ਉਹਦੇ ਵਿੱਚ ਇਹ option ਦਿੱਤੀ ਹੋਈ ਹੈ, so that would be your answer, because ਹੁਣ ਤੁਹਾਨੂੰ ਇਹ ਪੱਕਾ ਹੋ ਗਿਆ ਕਿ this is a pneumothorax, because now patient is having two signs, diminished lung sounds too. Okay, second situation, ਉਹਨਾਂ ਨੇ ਤੁਹਾਨੂੰ ਦਿੱਤਾ question, same question, but ਉਹਨਾਂ ਨੇ assessment ਵੀ ਤੁਹਾਨੂੰ question ਦੇ ਵਿੱਚ ਹੀ ਦੇ ਦਿੱਤੀ, because stabbing pain in chest is something that patient will tell you, and diminished lung sounds on affected side is something that you will assess. So they give you both. Patient is having stabbing chest pain, which worsen when patient tries to breathe in. You did the assessment, and you found out that the patient is having diminished lung sounds on the affected side. What would you do? You will call the HCP, because now the problem is confirmed. ਸੋ ਵੈਂਟੀਲੇਟਰ ਮੈਨੇਜਮੈਂਟ, ਵੈਂਟੀਲੇਟਰ ਦੇ ਵਿੱਚ ਕੀ ਹੁੰਦਾ, ਆਪਾਂ ਪਹਿਲਾਂ ਵੀ ਚੀਜ਼ ਡਿਸਕਸ ਕੀਤੀ ਸੀ, ਲੰਗਸ ਦੇ ਵਿੱਚ ਨੋਰਮਲੀ ਨੈਗੇਟਿਵ ਪ੍ਰੈਸ਼ਰ ਹੁੰਦਾ, ਦੈਟਸ ਵਟ ਹਾਊ ਆਰ ਲੰਗਸ ਵਰਕ ਨੋਰਮਲੀ। ਤੇ ਜਿਹੜਾ ਵੈਂਟੀਲੇਟਰ ਹੁੰਦਾ, ਇਟਸ ਆਰਟੀਫਿਸ਼ੀਅਲ ਬਰੀਦਿੰਗ ਕਾਈਂਡ ਆਫ ਥਿੰਗ, ਕਿ ਪੇਸ਼ੈਂਟ ਇਜ਼ ਨਾਟ ਏਬਲ ਟੂ ਬਰੀਦ, ਟੇਕ ਇਨ ਦ ਆਕਸੀਜਨ ਐਂਡ ਟੇਕ ਆਊਟ ਦ ਕਾਰਬਨ ਡਾਈਆਕਸਾਈਡ। ਸੋ ਵੀ ਆਰ ਐਕਚੁਅਲੀ ਟਰਾਈਂਗ ਦ ਪੇਸ਼ੈਂਟ ਲੰਗਸ ਟੂ ਬਰੀਦ ਇਨ। ਸੋ ਇਹਦੇ ਵਿੱਚ ਕੀ ਹੁੰਦਾ, ਪੋਜ਼ਿਟਿਵ ਪ੍ਰੈਸ਼ਰ ਯੂਜ਼ ਕਰਦੇ ਹਾਂ ਆਪਾਂ। Terminology, this is like peak inspiratory pressure. Peak inspiratory pressure ਕੀ ਹੁੰਦਾ, ਜਿੱਦਾਂ ਕਿ ਨਾਮ ਤੋਂ ਹੀ ਪਤਾ ਲੱਗਦਾ ਹੋਣਾ, peak inspiratory pressure, the highest level of pressure in the lungs during the inhalation. ਕਿ lungs ਦੇ ਵਿੱਚ ਜਦੋਂ ਤੁਸੀਂ inhale ਕਰਦੇ ਹੋ, that means you're breathing in, highest level of pressure ਕਿੰਨਾ ਸੀਗਾ, that's what peak inspiration pressure is. ਇਹਨਾਂ ਨੂੰ ਇੰਨਾ ਡੀਪ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ, ਇਹ ਜਸਟ ਮੈਂ ਤੁਹਾਡੀ ਇਨਫੋਰਮੇਸ਼ਨ ਲਈ ਕਿ ਤੁਹਾਨੂੰ ਥੋੜ੍ਹੀ ਬਹੁਤੀ ਨੌਲੇਜ ਹੋਵੇ, ਯੂ ਨੋ ਵਟ ਐਵਰ ਯੂ ਡੂਇੰਗ। ਯੂਜੂਅਲੀ ਮੋਸਟ ਕੁਐਸਚਨਸ ਆਉਂਦੇ ਹੁੰਦੇ ਆ ਪੀਪ ਤੇ, ਪੀਪ, ਪੋਜ਼ਿਟਿਵ ਐਂਡ ਐਕਸਪੀਰੇਟਰੀ ਪ੍ਰੈਸ਼ਰ। ਸੋ ਅਮਾਊਂਟ ਆਫ ਪ੍ਰੈਸ਼ਰ ਇਨ ਦ ਏਲਵੀਓਲਾਈ ਐਟ ਦ ਐਂਡ ਆਫ ਦ ਐਕਸਪੀਰੇਸ਼ਨ, ਕਿੰਨਾ ਪ੍ਰੈਸ਼ਰ। ਸੋ ਹੁਣ ਜਦੋਂ ਆਪਾਂ ਬਰੀਦ ਇਨ ਕਰਦੇ ਹਾਂ, ਰਾਈਟ, ਵੀ ਆਰ ਬਰੀਦਿੰਗ ਇਨ, ਐਂਡ ਜਿਹੜਾ ਆਪਣੇ ਲੰਗਸ ਹੈਗੇ ਨੇ, this is our beautiful lung. So these are the alveoli. So alveoli ਜਿਹੜੇ ਹੈਗੇ ਨੇ, ਉਹਨਾਂ ਨੂੰ ਕਦੋਂ ਐਕਸਪੈਂਡ ਕਰਨਾ ਚਾਹੀਦਾ ਐਕਚੁਅਲੀ, ਯੂ ਨੋ ਕਿ ਦੇ ਐਕਚੁਅਲੀ ਕੀਪ ਐਕਸਪੈਂਡਿੰਗ ਐਂਡ ਕੀਪ ਲਾਈਕ ਐਕਸਪੈਂਡਿੰਗ, ਗੋਇੰਗ ਬੈਕ, ਐਕਸਪੈਂਡਿੰਗ, ਐਂਡ ਯੂ ਨੋ ਵਿਦ ਦ ਏਅਰ। ਸੋ ਯੂਜੂਅਲੀ ਇਹਨਾਂ ਨੂੰ ਫੁੱਲੈਸਟ ਉਦੋਂ ਐਕਸਪੈਂਡ ਹੋਣਾ ਚਾਹੀਦਾ ਜਦੋਂ ਆਪਾਂ ਬਰੀਦ ਇਨ ਕਰ ਰਹੇ ਹਾਂ।
right? When we are breathing in, that means we are taking air and oxygen into the lungs, ਤੇ ਉਦੋਂ ਇਹ fullest expand ਕਰਦੇ ਹੈਗੇ ਆ, ਹਨਾ? ਹੁਣ ਜਿਹੜਾ ਪੀਪ ਹੁੰਦਾ, ਪੀਪ ਦਾ ਕੀ ਮਤਲਬ ਹੁੰਦਾ ਕਿ we breathe in, expand ਹੋਇਆ, and now we are breathing out, but ਜਿਹੜਾ ਸੈਟਿੰਗ ਆਪਾਂ ਚੂਜ਼ ਕੀਤੀ ਹੋਈ ਹੈ ਵੈਂਟੀਲੇਟਰ ਦੀ, ਹਨਾ, ਉਹ ਟੂ ਹਾਈ ਹੈਗੀ ਆ ਕਿ ਸਟਿਲ even we are breathing out, but ਜਿਹੜਾ alveoli ਹੈਗਾ, it's not going back to its normal position because it needs to go back now. We already breathe in, now we are breathing out, right? So ਇਹੀ ਚੀਜ਼ ਇੱਥੇ ਦਿੱਤੀ ਹੋਈ ਹੈ, amount of pressure in the alveoli at the end of the expiration. Expiration ਕਰ ਰਹੇ ਹਾਂ ਆਪਾਂ, ਜਿਹੜਾ ਉਹ ਹੈਗਾ alveoli ਹੈਗਾ, it needs to go back now, but it's not going back, ਹੈ ਨਾ? ਥੋੜਾ ਜਿਹਾ ਉਹ ਉਹਨੂੰ open ਰੱਖ ਰਿਹਾ, that's what the ventilator mechanism work with. So ਜਦੋਂ ਪੀਪ ਦਾ pressure ਜਿਹੜਾ ਹੁੰਦਾ it's high, it can rupture your alveoli. That's when, ਹਾਂਜੀ ਜਸਵੀਰ? barotrauma? ਹਾਂਜੀ, that's when barotrauma happens. ਸੋ ਇਹ ਬਿਗੇਸਟ ਕੰਪਲੀਕੇਸ਼ਨ ਹੁੰਦੀ ਆ ਜਦੋਂ ਤੁਹਾਨੂੰ ਕਿਤੇ ਵੀ ਤੁਹਾਨੂੰ NCLEX ਦੇ ਵਿੱਚ ਕੁਐਸਚਨ ਦਿਖੇ ਪੀਪ, that means they're asking you about barotrauma or something, but still go with the question ਕਿ ਉਹ ਤੁਹਾਨੂੰ ਕੀ ਪੁੱਛ ਰਹੇ ਆ, but that's what it will be actually. Fraction of inspired oxygen, that's just FiO2. It's usually 100%, but it just depends कि जे patient maintain कर रहा है, it could be like 95%. किन्नी FiO2, किन्नी oxygen ਉਹਨੂੰ ਆਪਾਂ ਦੇ ਰਹੇ ਹਾਂ, how much the oxygen client is getting. Tidal volume ਕਿੰਨੀ ਹੁੰਦੀ ਹੈ, ਇਹ ਵੈਂਟੀਲੇਟਰ ਦੇ ਨਾਲ ਰਿਲੇਟਡ ਨਹੀਂ ਹੁੰਦੀ, ਜਸਟ ਲੰਗਸ ਦੇ ਨਾਲ ਰਿਲੇਟਡ ਹੁੰਦੀ ਹੈ. ਅਮਾਊਂਟ ਆਫ ਏਅਰ ਇਨਹੇਲਡ ਇਨਟੂ ਵਨ ਰੈਸਪੀਰੇਟਰੀ ਸਾਈਕਲ, ਕਿੰਨੀ ਏਅਰ ਆਪਾਂ ਇੱਕ ਰੈਸਪੀਰੇਟਰੀ ਸਾਈਕਲ, ਦੈਟ ਮੀਨਸ ਬਰੀਥਿੰਗ ਇਨ ਬਰੀਥਿੰਗ ਆਊਟ ਵਨ ਸਾਈਕਲ, ਕਿੰਨੀ ਲੈ ਕੇ ਜਾ ਰਹੇ ਹਾਂ. ਐਂਡ ਟਾਈਡਲ ਕਾਰਬਨ ਡਾਈਆਕਸਾਈਡ, ਕਿੰਨੀ ਜਿਹੜੀ ਕਾਰਬਨ ਡਾਈਆਕਸਾਈਡ ਹੈਗੀ ਆ ਡਿਟੈਕਟਡ ਐਟ ਦ ਐਂਡ ਆਫ ਦ ਐਕਸਲੇਸ਼ਨ, ਕਿਉਂਕਿ ਜਦੋਂ ਆਪਾਂ ਐਕਸਹੇਲ ਕਰਦੇ ਹਾਂ ਵੀ ਐਕਚੁਅਲੀ ਟੇਕਿੰਗ ਆਰ ਕਾਰਬਨ ਡਾਈਆਕਸਾਈਡ ਆਊਟ ਆਫ ਦ ਲੰਗਸ, ਤੇ ਬਟ ਫਿਰ ਵੀ ਉਸ ਤੋਂ ਬਾਅਦ ਵਿੱਚ ਜੇ ਤੁਹਾਡੇ ਲੰਗਸ ਦੇ ਵਿੱਚ ਕਾਰਬਨ ਡਾਈਆਕਸਾਈਡ ਬਚਦੀ ਆ ਤਾਂ ਉਹ ਕਿੰਨੀ ਹੈਗੀ ਆ. ਰੂਮ ਏਅਰ ਕੀ ਹੁੰਦਾ, ਜਦੋਂ ਕੋਈ ਪੇਸ਼ੈਂਟ ਰੂਮ ਏਅਰ ਤੇ ਹੁੰਦਾ, ਦੈਟ ਮੀਨਸ ਐਟਮੋਸਫੇਰਿਕ ਏਅਰ. ਸੋ ਵੀ ਆਲ ਆਫ ਅਸ ਆਰ ਔਨ ਰੂਮ ਏਅਰ. ਸੋ ਜੇ ਆਪਣੀ ਸੈਚੂਰੇਸ਼ਨ ਰੂਮ ਏਅਰ ਤੇ 98% ਆ, ਦੈਟ ਮੀਨਸ ਵੀ ਆਰ 98% ਔਨ ਰੂਮ ਏਅਰ. ਸਮਟਾਈਮ ਵੀ ਸੇ RA, ਰੂਮ ਏਅਰ. ਕਨਫਿਊਜ਼ ਨਹੀਂ ਹੋਣਾ, ਆਈ ਨੋ ਕਿ ਸਮਝਣਾ ਔਖਾ ਆ, ਹੋ ਸਕਦਾ ਤੁਹਾਨੂੰ ਲੱਗ ਰਿਹਾ ਹੋਵੇ ਕਿ ਪਤਾ ਨਹੀਂ ਮੈਮ ਕੀ ਸਮਝਾ ਰਿਹਾ, ਬਟ ਜਸਟ ਫॉर ਯੋਰ ਨੌਲੇਜ, ਇਹਨਾਂ ਤੇ ਐਗਜ਼ਾਮ ਨਹੀਂ ਆਉਂਦਾ ਹੁੰਦਾ ਕਿ ਇਹਦਾ ਮਤਲਬ ਕੀ ਹੈਗਾ, ਬਟ ਆਪਾਂ ਵੈਂਟੀਲੇਟਰ ਪੜ੍ਹਨਾ, ਸੋ ਯੂ ਨੀਡ ਟੂ ਨੋ ਦਿਸ ਥਿੰਗਸ, ਥੋੜ੍ਹੇ ਬਹੁਤੀ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ. ਸੋ ਕੰਪਲੀਕੇਸ਼ਨਸ, ਬੈਰੋਟ੍ਰੋਮਾ ਹੋ ਸਕਦਾ ਸਭ ਤੋਂ ਪਹਿਲਾਂ, ਤੇ ਨਿਊਮੋਥੋਰੈਕਸ ਹੋ ਸਕਦਾ. ਨਿਊਮੋਥੋਰੈਕਸ ਓਬਵੀਅਸਲੀ ਜਦੋਂ ਪੇਸ਼ੈਂਟ ਨੂੰ ਜਿੰਨੀ, ਕਿੱਥੇ ਤਾਂ ਆਪਾਂ ਨੈਚੁਰਲੀ ਆਪਣੀ ਬਰੀਥਿੰਗ ਨੂੰ ਕੰਟਰੋਲ ਕਰਦੇ ਹਾਂ, ਬਟ ਕਿੱਥੇ ਇੱਕ ਮਸ਼ੀਨ ਕੰਟਰੋਲ ਕਰ ਰਹੀ ਹੈ, ਰਾਈਟ? ਐਂਡ ਪੇਸ਼ੈਂਟ ਇਜ਼ ਸਪੈਸੀਫਿਕਲੀ ਜਦੋਂ ਵੈਂਟੀਲੇਟਰ 'ਤੇ ਹੁੰਦੇ ਆ, ਦੇ ਆਰ ਕਾਈਂਡ ਆਫ ਇਨ ਕੋਮਾ, ਬਿਕਾਜ਼ ਆਪਾਂ ਉਹਨਾਂ ਨੂੰ ਸਡੇਟ ਕਰ ਦਿੰਦੇ ਹਾਂ ਸੋ ਦੈਟ ਦੇ ਆਰ ਨਾਟ ਏਬਲ ਟੂ ਫਾਈਟ ਵਿਦ ਦ ET ਟਿਊਬ ਔਰ ਵੈਂਟੀਲੇਟਰ. ਥੋੜ੍ਹੀ ਜਿਹੀ ਸਡੇਸ਼ਨ 'ਚ ਆਲਵੇਜ਼ ਰੱਖਦੇ ਹੁੰਦੇ ਆ ਵੈਂਟੀਲੇਟਰ ਵਾਲੇ ਪੇਸ਼ੈਂਟਸ, ਤੇ ਉਹਦੇ ਕਰਕੇ ਕੀ ਹੁੰਦਾ ਕਿ ਆਪਾਂ ਨੂੰ ਨਹੀਂ ਪਤਾ ਲੱਗਦਾ, ਸਮ ਟਾਈਮ ਦ ਏਅਰ ਇਜ਼ ਮਚ ਮੋਰ ਦੈਨ ਦ ਪੇਸ਼ੈਂਟ ਐਕਚੁਅਲੀ ਨੀਡਸ. ਸੋ ਇਟ could be pneumothorax from high PEEP levels. So as I said, PEEP levels are really important because most of the complications that the patient will get is related to PEEP. ਸੋ ਵੈਂਟੀਲੇਟਰ ਦੇ ਮੋਡਸ ਕਿਹੜੇ ਹੁੰਦੇ ਆ? ਵੋਲਿਊਮ ਕੰਟਰੋਲਡ ਮੋਡ ਹੁੰਦਾ ਇੱਕ ਤਾਂ, ਦਿਸ ਇਜ਼ ਅ ਸਰਟਨ ਵੋਲਿਊਮ ਆਫ ਏਅਰ ਡਿਲੀਵਰਡ ਟੂ ਦ ਕਲਾਇੰਟ ਵਿਦ ਈਚ ਬ੍ਰੈਥ. ਸੋ ਜਸਟ ਯੂਜੂਅਲੀ ਫਿਜ਼ੀਸ਼ੀਅਨਸ ਜਿਹੜੇ ਹੁੰਦੇ ਨੇ, ਮੇ ਬੀ ICU ਨਰਸਿਸ ਨੋ ਕਿ ਕਿਹੜਾ ਕਰਨਾ ਆ, ਬਟ ਯੂਜੂਅਲੀ ਫਿਜ਼ੀਸ਼ੀਅਨ ਦੱਸਦਾ ਹੁੰਦਾ ਕਿ ਇਹ ਵਾਲੇ ਮੋਡ 'ਤੇ ਇਹਨੂੰ ਪਾਉਣਾ ਆ. ਬਟ ਸਟਿਲ ਵੋਲਿਊਮ ਕੰਟਰੋਲਡ, ਜਿੱਦਾਂ ਕਿ ਨਾਮ ਤੋਂ ਹੀ ਪਤਾ ਲੱਗਦਾ ਕਿ ਉਹਦੀ ਜਿਹੜੀ ਵੋਲਿਊਮ ਹੈਗੀ ਆ ਕਿ ਕਿੰਨੀ ਅਮਾਊਂਟ ਆਫ ਏਅਰ ਉਹਨੂੰ ਡਿਲੀਵਰ ਕਰਨੀ ਆ ਵਿਦ ਈਚ ਬ੍ਰੈਥ, ਉਹ ਤੁਸੀਂ ਸੈੱਟ ਕੀਤੀ ਹੋਈ ਆ ਕਿ ਕਿੰਨੀ ਅਮਾਊਂਟ, ਕਿੰਨੀ ਵੋਲਿਊਮ ਡਿਲੀਵਰ ਕਰਨੀ ਆ. ਨੈਕਸਟ ਹੈਗਾ ਕਿ ਪ੍ਰੈਸ਼ਰ ਕੰਟਰੋਲ. ਪ੍ਰੈਸ਼ਰ ਕੰਟਰੋਲ ਦੇ ਵਿੱਚ ਆਪਾਂ ਇਹ ਚੀਜ਼ ਫਿਕਸ ਕੀਤੀ ਹੋਈ ਆ ਕਿ ਲੰਗਸ ਨੂੰ ਕਿੰਨੇ ਪ੍ਰੈਸ਼ਰ 'ਤੇ ਇਨਫਲੇਟ ਕਰਨਾ ਆ, ਮਤਲਬ ਕਿੰਨਾ ਮੈਕਸਿਮਮ ਪ੍ਰੈਸ਼ਰ ਦੇਣਾ ਆ ਤੇ ਇੰਨੇ ਉਹ ਇਨਫਲੇਟ ਕਰਨ, ਹੈ ਨਾ? CPAP ਹੁੰਦਾ continuous positive airway pressure. So there is a continuous positive airway pressure while the client controls their respiratory rate and volume. So ਇਹਦੇ ਵਿੱਚ ਕੀ ਹੁੰਦਾ, ਜਿਹੜਾ ਕਲਾਇੰਟ ਆ ਉਹ ਕੰਟਰੋਲ ਕਰਦਾ ਉਹਨਾਂ ਦਾ ਆਪਣਾ ਖੁਦ ਦਾ ਰੈਸਪੀਰੇਟਰੀ ਰੇਟ ਕਿ ਕਿੰਨੀ ਟਾਈਮ ਉਹਨੇ ਬਰੀਦ ਇਨ ਬਰੀਦ ਆਊਟ ਕਰਨਾ, ਤੇ ਵੋਲਿਊਮ ਵੀ, ਬਟ ਦੇਅਰ ਇਜ਼ ਆਲਵੇਜ਼ ਕੰਟੀਨਿਊਸ ਪੋਜ਼ਿਟਿਵ ਏਅਰਵੇ ਪ੍ਰੈਸ਼ਰ
ਕਿ ਜਿਵੇਂ ਸਮ ਪੀਪਲ ਦੇ ਸਟਿਲ ਜਦੋਂ ਬਰੀਥ ਵੀ ਕਰਦੇ ਨੇ ਦੇ ਨੋ ਹਾਊ ਟੂ ਬਰੀਥ ਲਾਈਕ ਦੇ ਆਰ ਟੋਟਲੀ ਨੋਰਮਲ, ਬਟ ਉਹਨਾਂ ਦੀ ਜਿਹੜੀ ਸੈਚੂਰੇਸ਼ਨ ਹੈ ਮੇਨਟੇਨ ਨਹੀਂ ਹੋ ਪਾਉਂਦੀ ਹੈਗੀ। ਯੂਜੂਅਲੀ ਜਿਹੜਾ ਸੀਪੈਪ ਜਾਂ ਇਹ ਵਾਲੇ ਮੋਡਸ ਹੈਗੇ ਨੇ ਆਪਾਂ ਪੇਸ਼ੈਂਟ ਨੂੰ ਉਦੋਂ ਪਾਉਂਦੇ ਹਾਂ ਜਦੋਂ ਵੀ ਆਰ ਐਕਚੁਅਲੀ ਟਰਾਈਂਗ ਟੂ ਟੇਪਰ ਆਫ, ਜਾਂ ਜਦੋਂ ਆਪਾਂ ਵੈਂਟੀਲੇਟਰ ਤੋਂ ਪੇਸ਼ੈਂਟ ਰਿਕਵਰ ਕਰ ਰਿਹਾ ਹੁੰਦਾ, ਕਿ ਆਪਾਂ ਉਹਨੂੰ ਥੋੜ੍ਹਾ ਬਹੁਤਾ ਅਸਿਸਟ ਕਰਦੇ ਹਾਂ ਉਹਦੇ ਨਾਲ, ਹੈ ਨਾ, ਕਿਉਂਕਿ ਪੇਸ਼ੈਂਟ ਇਜ਼ ਐਕਚੁਅਲੀ ਡੂਇੰਗ 50%, ਹੀ ਇਜ਼ ਏਬਲ ਟੂ ਕੰਟਰੋਲ ਹਿਜ਼ ਰੇਟ ਐਂਡ ਵੋਲਿਊਮ। ਬਾਈਪੈਪ ਇਹਦੇ ਵਿੱਚ ਹੁੰਦਾ ਬਾਈ ਲੈਵਲ ਪੋਜ਼ਿਟਿਵ ਏਅਰਵੇ ਪ੍ਰੈਸ਼ਰ, ਸੇਮ ਚੀਜ਼ ਹੈਗੀ ਇਹਦੇ ਵਿੱਚ ਕੰਟੀਨਿਊਸ ਆ, ਇਹਦੇ ਵਿੱਚ ਬਾਈ ਲੈਵਲ ਆ, ਬਾਈ ਲੈਵਲ। ਸੋ ਦੇਰ ਇਜ਼ ਪੋਜ਼ਿਟਿਵ ਏਅਰਵੇ ਪ੍ਰੈਸ਼ਰ ਸੈਟ ਐਟ ਅ ਡਿਫਰੈਂਟ ਪ੍ਰੈਸ਼ਰਸ ਫॉर ਇੰਸਪੀਰੇਸ਼ਨ ਐਂਡ ਐਕਸਪੀਰੇਸ਼ਨ। ਸੋ ਉਹਦੇ ਵਿੱਚ ਆਪਾਂ ਨੋਰਮਲੀ ਇੱਕ ਪ੍ਰੈਸ਼ਰ ਸੈੱਟ ਕੀਤਾ ਹੋਇਆ ਸੀਗਾ ਵਿਚ ਇਜ਼ ਕੰਟੀਨਿਊਸ ਪੋਜ਼ਿਟਿਵ ਏਅਰਵੇ ਪ੍ਰੈਸ਼ਰ। ਬਾਈ ਲੈਵਲ ਦੇ ਵਿੱਚ ਆਪਾਂ ਕੀ ਕੀਤਾ ਹੋਇਆ, 2 ਟਾਈਪਸ ਦੇ ਪ੍ਰੈਸ਼ਰ ਸੈੱਟ ਕੀਤੇ ਹੋਏ ਆ, ਇੰਸਪੀਰੇਸ਼ਨ ਤੇ ਅਲੱਗ, ਐਕਸਪੀਰੇਸ਼ਨ ਤੇ ਅਲੱਗ। So different pressure for inspiration and expiration. This is BiPAP. Totally depends ਕਿ patient ਦੀ breathing ਕਿੱਦਾਂ ਹੈਗੀ ਆ, how the patient is maintaining, patient ਨੂੰ ਕਿੰਨੀ help ਚਾਹੀਦੀ ਆ breathe in breathe out ਕਰਨ ਦੇ ਵਿੱਚ। Usually ਇਹ ਚੀਜ਼ਾਂ ਨਹੀਂ tested ਹੁੰਦੀਆਂ ਹੈਗੀਆਂ। This is something that is tested, it's highly tested on NCLEX, ਕਿ you are taking care of a patient who is on ventilator and nurse is addressing a low pressure alarm. So low pressure alarm ਹੋ ਰਿਹਾ ਤੇ what would a nurse intervene? So nurse ਕੀ expect ਕਰੇਗੀ ਕਿ low pressure alarm ਕਦੋਂ ਹੁੰਦਾ ਵੈਂਟੀਲੇਟਰ ਦੇ ਵਿੱਚ ਤੇ high pressure alarm ਕਦੋਂ ਹੁੰਦਾ? So just to make it simple, high pressure alarm, ਜਦੋਂ ਵੀ ਤੁਸੀਂ high pressure alarm ਦੇਖਣਾ ਤੁਹਾਡੇ ਮਾਈਂਡ ਦੇ ਵਿੱਚ ਸਿਰਫ ਇੱਕ ਪਿਕਚਰ ਆਉਣੀ ਚਾਹੀਦੀ ਆ, obstruction. That's the tubing. It could be tubing, it could be patient's lungs, it could be bronchioles, ਕੁਛ ਵੀ, ਹੈ ਨਾ, ਕਿਉਂਕਿ ਆਪਾਂ ਐਟ ਦਾ ਐਂਡ ਉਹਨੂੰ ਕਨੈਕਟ ਪੇਸ਼ੈਂਟ ਦੇ ਲੰਗਸ ਦੇ ਵਿੱਚ ਹੀ ਕੀਤਾ ਹੋਇਆ, ਹੈ ਨਾ, ਲੰਗਸ ਦੇ ਵਿੱਚ ਹੀ ਜਾ ਰਹੀ ਹੈ ਟਿਊਬਿੰਗਸ ਦੇ ਥਰੂ। ਸੋ ਜਦੋਂ ਵੀ ਹਾਈ ਪ੍ਰੈਸ਼ਰ ਅਲਾਰਮ ਹੁੰਦਾ, ਕਿੰਨਾ ਚੀਜ਼ਾਂ ਕਿੰਨਾ ਸਿਚੁਏਸ਼ਨਸ ਦੇ ਵਿੱਚ ਵੈਂਟੀਲੇਟਰ ਹੈ ਜਿਹੜਾ ਤੁਹਾਨੂੰ ਹਾਈ ਪ੍ਰੈਸ਼ਰ ਅਲਾਰਮ ਦੇਏਗਾ ਕਿ ਪ੍ਰੈਸ਼ਰ ਇਜ਼ ਟੂ ਹਾਈ। ਸੋ ਥਿੰਕ ਅਬਾਊਟ ਦਿਸ ਕਿ ਜਸਟ ਤੁਹਾਨੂੰ ਤੁਹਾਡੇ ਸਮਝਣ ਵਾਸਤੇ ਕਿ ਦਿਸ ਇਜ਼ ਲਾਈਕ ਅ ਪਾਈਪ ਔਰ ਸਮਥਿੰਗ ਐਂਡ ਇਹਦੇ ਵਿੱਚ ਅਬਸਟਰਕਸ਼ਨ ਹੋਈ ਆ। ਦ ਸੇਮ ਲਾਈਕ ਜਿੱਦਾਂ ਆਪਾਂ ਕੋਰਨਰੀ ਆਰਟਰੀ ਡਿਜ਼ੀਜ਼ ਦੇ ਵਿੱਚ ਗੱਲ ਕਰਦੇ ਹੁੰਦੇ ਆ ਕਿ ਪਲੈਕ ਫਾਰਮੇਸ਼ਨ ਹੋ ਜਾਂਦੀ ਹੈ, ਅਤੇ ਜਦੋਂ ਪਲੈਕ ਫਾਰਮੇਸ਼ਨ ਹੁੰਦੀ ਆ ਦ ਬਲੱਡ ਪ੍ਰੈਸ਼ਰ ਇਜ਼ ਹਾਈ, ਪ੍ਰੈਸ਼ਰ ਇਜ਼ ਹਾਈ, ਸੋ ਬਲੱਡ ਪ੍ਰੈਸ਼ਰ ਇਨਕਰੀਜ਼ ਹੋ ਜਾਂਦਾ, ਹੈ ਨਾ। ਹੁਣ ਕਿਸੇ ਵੀ ਤਰ੍ਹਾਂ ਦੀ ਅਬਸਟਰਕਸ਼ਨ, ਇਟ ਕੁਡ ਬੀ secretions in patient's lungs, ਇਟ ਕੁਡ ਬੀ ਅਨਦਰ ਅਬਸਟਰਕਸ਼ਨ, ਜਾਂ ਕਿੰਕ ਹੋ ਗਈ ਟਿਊਬਿੰਗ ਦੇ ਵਿੱਚ ਕੋਈ ਵਾਟਰ ਹੈਗਾ ਵੈਂਟੀਲੇਟਰ ਸਰਕਟ ਦੇ ਵਿੱਚ, ਤੇ ਥਿਕ secretions ਹੈਗੀਆਂ ਨੇ, ਇਨਕਰੀਜ਼ਡ secretions ਹੈਗੀਆਂ ਨੇ, ਜਾਂ ਅਕਲੂਡ ਹੋ ਗਈ ETT, like anything related to obstruction, that's when you will hear the high pressure alarm. So ਜੇ client cough ਕਰ ਰਿਹਾ, coughing is the same thing because you're actually obstructing ਜਿਹੜਾ ventilator ਦਾ mechanism work ਕਰ ਰਿਹਾ ਹੈ, when patient will cough, it will actually obstruct it. So coughing, gagging, bronchospasm ਹੋ ਗਿਆ। ਸੋ bronchioles ਨੇ ਜਿਹੜੇ normal ਉਹਨਾਂ ਦੀ ਆ ਹੁੰਦੀ ਆ normal, like they're like this but they're having spasm, so same thing, ਹੈ ਨਾ, airway ਦਾ ਜਿਹੜਾ ਹੈਗਾ ਉਹ ਛੋਟਾ ਹੋ ਗਿਆ, so spasm, so it's gonna be the same thing, high pressure alarm ਆਏਗਾ। fighting the ventilator, so ਆਪਾਂ sedation ਤੇ patient ਨੂੰ ਪਾ ਕੇ ਰੱਖਦੇ ਹਾਂ because patient usually fight with the ventilators, ਜਿਹੜੇ patient ਹੁੰਦੇ ਨੇ ventilators ਤੇ because they're actually some, like most of them are in coma, that's why they're on the ventilator, they're not able to breathe, so they don't even know like why it's here, so ਉਹਨਾਂ ਨੂੰ ਥੋੜੀ ਜਿਹੀ sedation ਤੇ ਰੱਖਦੇ ਆ। ਜੇ patient fight ਕਰ ਰਿਹਾ ventilator ਦੇ ਨਾਲ, ਇਹਦਾ reason ਇਹ ਵੀ ਹੋ ਸਕਦਾ high pressure alarm ਦਾ, kink in the tubing, increased secretions, thick secretions, water in the ventilator circuit. Make sense? So I just want you guys to know this by heart because it's really important. ਹੁਣ ਜਦੋਂ ਆਪਾਂ ਡਿਸਕਸ ਕੀਤਾ ਹਾਈ ਪ੍ਰੈਸ਼ਰ ਅਲਾਰਮ ਹੁੰਦਾ, ਲੋ ਪ੍ਰੈਸ਼ਰ ਅਲਾਰਮ ਦੇ ਵਿੱਚ ਕੀ ਹੋਏਗਾ, ਇਹਦੇ ਵਿੱਚ ਅਬਸਟਰਕਸ਼ਨ ਹੋ ਰਹੀ ਸੀਗੀ ਹਾਈ ਪ੍ਰੈਸ਼ਰ ਅਲਾਰਮ ਦੇ ਵਿੱਚ। ਲੋ ਦੇ ਵਿੱਚ ਕੀ ਹੋ ਰਿਹਾ, ਈਦਰ ਇਟਸ ਡਿਸਕਨੈਕਸ਼ਨ ਹੋ ਗਿਆ, ਜਾਂ ਉਹਦੀ ਈਟੀ ਜਿਹੜੀ ਆ ਉਹ ਡਿਸਕਨੈਕਟ ਹੋ ਗਈ, ਜਾਂ ਪੂਅਰਲੀ ਫਿਟਿੰਗ ਮਾਸਕ,
ਮਾਸਕ ਨਹੀਂ ਫਿੱਟ ਹੈਗਾ, ਇਟਸ ਗੋਨਾ ਬੀ ਦ ਸੇਮ ਥਿੰਗ, ਡਿਸਕਨੈਕਸ਼ਨ। ਜਾਂ ਜਿਹੜਾ ਕਫ ਹੁੰਦਾ ETT ਦਾ, ਐਂਡੋਟ੍ਰੇਕਲ ਟਿਊਬ ਦਾ ਜਾਂ ਟ੍ਰੈਕਿਓਸਟਮੀ ਦਾ, ਉਹ ਡੀਫਲੇਟਡ ਆ। ਰਿਮੈਂਬਰ ਆਈ ਐਕਸਪਲੇਨਡ ਯੂ ਕਿ I'm just gonna make it, it's really bad but still I hope you will understand। ਇੱਥੇ ਛੋਟਾ ਜਿਹਾ ਕਫ ਸੀਗਾ ਜੋ ਕਿ ਆਪਾਂ ਇਨਫਲੇਟ ਕੀਤਾ ਹੁੰਦਾ ਐਂਡ ਬਾਹਰੋਂ ਹੁੰਦਾ, ਉਹ ਤੋਂ ਪਤਾ ਲੱਗਦਾ ਕਿ ਕਫ ਦਾ ਪ੍ਰੈਸ਼ਰ ਕਿੰਨਾ। ਸੋ ਸਮਟਾਈਮਸ that means it's deflated। ਸੋ ਇਹ ਲੂਜ਼ ਹੈਗਾ ਕਫ। ਇਹ ਮੈਂ ਟ੍ਰੈਕਿਓਸਟਮੀ ਬਣਾਈ ਹੈ, don't be amazed by my drawing। yeah, so ਕਫ ET ਦਾ ਜਾਂ ਟ੍ਰੇਕ ਦਾ, ਦੋਨਾਂ ਚੀਜ਼ਾਂ ਦਾ ਕਫ ਹੁੰਦਾ ਤਾਂ ਕਿ ਉਹ ਬਾਹਰ ਨਾ ਆ ਜਾਏ, ਪੇਸ਼ੈਂਟ ਐਕਸਟੀਬੇਟ ਨਾ ਕਰ ਲੇ। ਤਾਂ ਡੀਫਲੇਟ ਜੇ ਹੋਏਗਾ ਤਾਂ ਵੀ ਲੋ ਪ੍ਰੈਸ਼ਰ ਅਲਾਰਮ ਆਏਗਾ। ਐਕਸਟੀਬੇਸ਼ਨ ਹੋ ਗਈ ਓਬਵੀਅਸਲੀ, ਇਫ ਇਟਸ ਡਿਸਕਨੈਕਟਡ, ਸੇਮ ਚੀਜ਼ ਹੈ ਨਾ, ਡਿਸਕਨੈਕਟ ਹੋ ਗਿਆ ਜਾਂ ਤਾਂ ਵੈਂਟੀਲੇਟਰ ਵੱਲੋਂ ਡਿਸਕਨੈਕਟ ਹੋ ਗਿਆ, ਜਾਂ ਪੇਸ਼ੈਂਟ ਨੇ ਜੇ ਮਾਸਕ ਪਾਇਆ ਹੋਇਆ ਸੀਗਾ, ਕਿਉਂਕਿ ਜੇ CPAP ਤੇ ਬਾਈਪੈਪ ਤੇ ਹੁੰਦਾ ਤਾਂ ਮਾਸਕ ਹੁੰਦਾ, ਜੇ ਦੂਸਰੇ ਮੋਡਸ ਹੁੰਦੇ ਆ ਵੈਂਟੀਲੇਟਰ ਤੇ ਪਾਇਆ ਤਾਂ ਉਦੋਂ ਟ੍ਰੇਕ ਹੁੰਦੀ ਆ ਜਾਂ ETT ਹੁੰਦੀ ਆ। ਸੋ ਉਦੋਂ ਜੇ ਉਹ ਡਿਸਕਨੈਕਸ਼ਨ ਹੋ ਗਿਆ ਜਾਂ ਲੂਜ਼ ਕਨੈਕਸ਼ਨਸ ਜਾਂ ਟਿਊਬਿੰਗ ਇਜ਼ ਡਿਸਕਨੈਕਟਡ। ਸੋ ਓਕੇ ਟੈਲ ਮੀ, ਹਾਈ ਪ੍ਰੈਸ਼ਰ ਅਲਾਰਮ ਕਦੋਂ ਹੋਏਗਾ? ਕੋਈ ਵੀ, ਐਨੀਬਡੀ? Cough. Coughing, secretions, When any blocking in the tube. obstruction, Any kind of obstruction in the tubing or in lungs. Thick secretion. ਹਾਂਜੀ Ejaculation. ਹਾਂਜੀ, ਜੇ ਕਿੰਕ ਹੋਣਗੇ ਟਿਊਬ ਦੇ ਵਿੱਚ ਤਾਂ ਕੀ ਹੋਏਗਾ? Yes. ਇਫ ਦੇਰ ਇਜ਼ ਕਿੰਕ ਕੀ ਹੋਏਗਾ, ਕਿਹੜਾ ਅਲਾਰਮ ਆਏਗਾ, ਹਾਈ ਜਾਂ ਲੋ? Low. High. Okay, just who is saying low? I just want to explain you. Please, किन्ने low क्या मैं दोबारा explain करना चाहनी हूँ ਤੁਹਾਨੂੰ। So please, can you just, who said low? There's no shame, guys, okay? We are trying to learn, okay? Pushpinder, you? No. Okay. I was like, maybe you said it. I did question in boot camp yesterday, and they says low pressure only into main ventilator circuit and disconnected tubing. ਹਾਂਜੀ These are the questions keep repeating yesterday, and I know I had a very bad scoring on that, but I did practice and wrote down all the rationals. ਹਾਂਜੀ, ਦੇਖੋ ਸਿੰਪਲ ਚੀਜ਼ ਹੈਗੀ ਆ, ਜੇ ਹਰੇਕ ਚੀਜ਼ ਨੂੰ ਸਿੰਪਲ ਕਰਕੇ ਪੜ੍ਹਦੇ ਹੋ ਨਾ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜੇ ਅਬਸਟਰਕਸ਼ਨ ਹੋ ਗਈ ਕਿਸੇ ਤਰੀਕੇ ਨਾਲ ਵੀ ਹੋ ਸਕਦੀ ਹੈ, ਟਿਊਬ ਕਿੰਕ ਹੋ ਗਈ, ਇਟਸ ਐਨ ਅਬਸਟਰਕਸ਼ਨ, ਸਿਕ੍ਰੀਸ਼ਨ ਹੋ ਗਈਆਂ ਵਿੱਚ ਤਾਂ ਵੀ ਅਬਸਟਰਕਸ਼ਨ ਹੈਗੀ ਆ, ਬ੍ਰੌਂਕੋਸਪੈਜ਼ਮ ਹੋ ਗਿਆ, ਹੈ ਨਾ, ਕੋਈ ਵੀ ਅਬਸਟਰਕਸ਼ਨ ਹਾਈ ਪ੍ਰੈਸ਼ਰ ਅਲਾਰਮ ਕਾਜ਼ ਕਰੇਗੀ। ਸੇਮ ਜਿੱਦਾਂ ਕਿ ਆਪਣੀਆਂ ਆਰਟਰੀਜ਼ ਦੇ ਵਿੱਚ ਜਦੋਂ ਅਬਸਟਰਕਸ਼ਨ ਹੁੰਦੀ ਹੈ, ਪਲੈਕਸ ਫਾਰਮ ਹੋ ਜਾਂਦੇ ਨੇ, ਕੋਰਨਰੀ ਆਰਟਰੀ ਡਿਜ਼ੀਜ਼ ਦੇ ਵਿੱਚ ਕੋਲੇਸਟਰੋਲ ਜਿਹਦਾ ਹਾਈ ਹੁੰਦਾ ਤਾਂ ਬਲੱਡ ਪ੍ਰੈਸ਼ਰ ਇਨਕਰੀਜ਼ ਹੋਣ ਲੱਗ ਜਾਂਦਾ, ਹੈ ਨਾ। ਤਾਂ ਸੇਮ ਚੀਜ਼ ਹੈ ਨਾ, ਜੇ ਲੋ ਪ੍ਰੈਸ਼ਰ ਹੈਗਾ ਤਾਂ ਸਮਝੋ ਕਿ ਜਾਂ ਤੁਹਾਡਾ ਟਿਊਬਿੰਗ ਡਿਸਕਨੈਕਟ ਹੈਗੀ ਆ, ਜਾਂ ਕਨੈਕਸ਼ਨ ਲੂਜ਼ ਆ, ਜਾਂ ਲੀਕ ਹੋ ਰਹੀ ਆ ਏਅਰ ਕਿਤੋਂ, ਕਿਉਂਕਿ ਸਾਰੀਆਂ ਚੀਜ਼ਾਂ ਦਾ ਐਟ ਦ ਐਂਡ ਆਫ ਲਾਈਕ ਇਟਸ ਦ ਸੇਮ ਮੀਨਿੰਗ। ਲੀਕ ਕਰ ਰਹੀ ਆ ਏਅਰ, ਓਬਵੀਅਸਲੀ ਲੂਜ਼ ਕਨੈਕਸ਼ਨ ਹੋਏਗਾ ਤਾਂ ਹੀ ਏਅਰ ਲੀਕ ਕਰੇਗੀ, ਹੈ ਨਾ। ਅਤੇ ਜੇ ਬਿਲਕੁਲ ਹੀ ਏਅਰ ਨਹੀਂ ਜਾ ਰਹੀ ਤਾਂ ਮਤਲਬ ਟਿਊਬ ਡਿਸਕਨੈਕਟ ਹੋ ਚੁੱਕੀ ਆ, ਜਾਂ ਪੇਸ਼ੈਂਟ ਨੇ ਆਪਣੇ ਆਪ ਨੂੰ ਐਕਸਟੂਬੇਟ ਕਰ ਲਿਆ, ਜਾਂ ਉਹਦਾ ਮਾਸਕ ਪੂਅਰਲੀ ਫਿਟਿੰਗ ਆ, ਉਹਨੂੰ ਅੰਦਰ ਪ੍ਰੋਪਰ ਏਅਰ ਨਹੀਂ ਜਾ ਰਹੀ ਐਂਡ ਇਟਸ ਐਕਚੁਅਲੀ ਕਮਿੰਗ ਆਊਟ, ਜਾਂ ਉਹਦਾ ਜਿਹੜਾ ਟ੍ਰੇਕ ਦਾ ਜਿਹੜਾ ਕਫ ਹੈਗਾ ਇਟਸ ਡੀਫਲੇਟਡ। ਸੋ think when the water pressure will be, what the water pressure will be low or high in water hose। This was just an example। ਤੁਸੀਂ ਟੈਪ ਦੇ ਨਾਲ ਹੋਜ਼ ਅਟੈਚ ਕੀਤੀ ਹੋਈ ਆ ਜਿਹਦੇ ਨਾਲ ਤੁਸੀਂ ਆਪਣੇ ਗਾਰਡਨ ਦੇ ਵਿੱਚ ਕਿਤੇ ਵੀ ਪਾਣੀ ਦੇ ਰਹੇ ਹੋ, ਹੈ ਨਾ। ਲੋ ਪ੍ਰੈਸ਼ਰ ਕਦੋਂ ਹੋਏਗਾ? ਓਕੇ, ਲੈਟਸ ਸੇ ਰਾਜ ਜਾਂ ਲਖਵਿੰਦਰ, ਤੁਸੀਂ ਆਪਣੇ ਗਾਰਡਨ ਦੇ ਵਿੱਚ ਪਾਣੀ ਦੇ ਰਹੇ ਹੋ ਐਂਡ ਸਡਨਲੀ ਪਾਣੀ ਆਉਣਾ ਬੰਦ ਹੋ ਗਿਆ, ਵਿਚ ਮੀਨਸ ਅ ਲੋ ਪ੍ਰੈਸ਼ਰ, ਕਿਉਂਕਿ ਥੋੜਾ ਹੋ ਗਿਆ ਪਾਣੀ ਆਉਣਾ, ਬਿਲਕੁਲ ਥੋੜਾ ਪਾਣੀ ਆਉਣ ਲੱਗ ਗਿਆ। ਨਾਓ ਲਖਵਿੰਦਰ ਇਜ਼ ਥਿੰਕਿੰਗ ਵਟ ਹੈਪਨ ਕਿ ਮੈਂ ਤਾਂ ਟੈਪ ਨਾਲ ਕਨੈਕਟ ਕੀਤੀ ਸੀਗੀ ਟਿਊਬਿੰਗ, ਐਂਡ ਹੌਲੀ ਪਾਣੀ ਆਉਣਾ ਬੰਦ ਹੋ ਗਿਆ ਬਿਲਕੁਲ। ਐਂਡ ਵੈਨ ਲਖਵਿੰਦਰ ਗੋ ਅਹੈਡ ਐਂਡ ਚੈੱਕਡ, ਜਿਹੜੀ ਉਹਦੀ ਹੋਜ਼ ਸੀਗੀ ਐਕਚੁਅਲੀ ਉਹ ਡਿਸਕਨੈਕਟ ਹੋ ਚੁੱਕੀ ਆ ਟੈਪ ਦੇ ਨਾਲੋਂ। Is it the good example for you to understand? ਕਿ ਹਾਂਜੀ, ਸੇਮ ਥਿੰਗ ਵੈਂਟੀਲੇਟਰ, ਜੇ ਟਿਊਬਿੰਗ ਡਿਸਕਨੈਕਟ ਹੋ ਜਾਏਗੀ ਤਾਂ obviously, and let's say Lakwinder is now doing the opposite thing, ਉਹਨੂੰ ਹਾਈ ਪ੍ਰੈਸ਼ਰ ਅਲਾਰਮ ਆ ਰਿਹਾ and she's trying to give water, ਤੇ ਉਹਨੂੰ ਪਤਾ ਲੱਗਿਆ ਕਿ her kids were playing and ਉਹਨਾਂ ਨੇ ਕੋਈ ਵਿੱਚ ਕੋਈ ਚੀਜ਼ ਪਾ ਦਿੱਤੀ ਹੈ which is stuck in the tubing, which is stuck in the hose, and now
ਟੈਪ ਦਾ ਪ੍ਰੈਸ਼ਰ ਪੂਰਾ ਹੈਗਾ ਬਟ ਵਾਟਰ ਇਜ਼ ਨਾਟ ਕਮਿੰਗ ਫॉर ਸਮ ਰੀਜ਼ਨ ਦੈਟ ਮੀਨਸ ਜਿਹੜਾ ਸੇਮ ਵੈਂਟੀਲੇਟਰ ਦੇ ਵਿੱਚ ਜਿਹੜਾ ਕਿ ਏਅਰ ਜਿਹੜੀ ਹੈਗੀ ਆ ਆਕਸੀਜਨ ਐਂਡ ਸਟਫ ਇਟਸ ਨਾਟ ਈਵਨ ਗੋਇੰਗ ਟੂ ਦ ਪੇਸ਼ੈਂਟਸ ਲੰਗਸ ਤੇ ਹਾਈ ਪ੍ਰੈਸ਼ਰ ਅਲਾਰਮ ਆ ਰਿਹਾ ਰਾਈਟ ਸੋ ਆਈ ਹੋਪ ਦਿਸ ਮੇਕ ਸੈਂਸ ਕਲਾਇੰਟ ਕੇਅਰ ਇਹਦੇ 'ਚ ਕਲਾਇੰਟ ਕੇਅਰ ਰੀਲੀ ਇੰਪੋਰਟੈਂਟ ਹੁੰਦੀ ਆ ਵੈਂਟੀਲੇਟਰ ਵਾਲੇ ਪੇਸ਼ੈਂਟਸ 'ਤੇ ਬਿਕਾਜ਼ ਇਹਨਾਂ ਨੂੰ ਨਿਮੋਨੀਆ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਹੁੰਦੇ ਨੇ ਨਿਊਮੋਥੋਰੈਕਸ ਨਿਮੋਨੀਆ and other infections too. So every 2 hours ਆ ਚੀਜ਼ਾਂ ਕਰਨੀਆਂ ਨੇ ਜਿੰਨੀਆਂ ਦਿੱਤੀਆਂ ਹੋਈਆਂ ਨੇ and if they're trying to trick you ਕਿ every shift or every 4 hours, that is the wrong choice because these needs to be done every 2 hours. So assessing for suctioning needs. So don't confuse it. Don't do suctioning every 2 hours. Just assess. Assess for suctioning needs and reposition every 2 hours. ਰੀਪੋਜੀਸ਼ਨਿੰਗ ਵਾਲੇ ਕੁਐਸਚਨਸ 올ਡ ਏਜ ਪੋਪੂਲੇਸ਼ਨ ਦੇ ਵੀ ਆਉਂਦੇ ਹੁੰਦੇ ਆ ਆਪਣਾ ਜਿਹੜਾ ਨਰਸਿੰਗ ਦੇ ਵਿੱਚ ਡਜ਼ਨਟ ਮੈਟਰ ਕੀ ਏਜ ਹੈਗੀ ਆ ਪੇਸ਼ੈਂਟ ਦੀ ਈਵਨ ਸਮ ਪੀਪਲ ਆਰ ਯੰਗ ਬਟ ਦੇ ਹੈਵ ਅ ਸਟ੍ਰੋਕ ਮਤਲਬ ਵੀਕਨੈਸ ਕੁਆਡਰੀਪਲੇਜੀਆ ਪੈਰਾਪਲੇਜੀਆ ਹੈ ਨਾ ਇੱਕ ਸਾਈਡ ਦੀ ਵੀਕਨੈਸ ਹੋ ਗਈ ਜਾਂ ਆਲ 4 ਸਾਈਡਸ ਦੀ ਵੀਕਨੈਸ ਹੋ ਗਈ ਜਾਂ 올ਡ ਪੀਪਲ ਹੋ ਗਏ ਜਿਨ੍ਹਾਂ ਨੂੰ ਪ੍ਰੈਸ਼ਰ ਇੰਜਰੀਜ਼ ਹੋਣ ਦੇ ਚਾਂਸਿਸ ਹੁੰਦੇ ਨੇ we always reposition all patients every 2 hours unless your patient is independent. So, kadi vi 4 hours, 6 hours, 8 hours, once in a shift, all of them are wrong every 2 hours. Check vital signs and listen to the lung sounds. Always ਆਪਾਂ vital signs check ਕਰਨੇ ਨੇ obviously ventilator ਤੇ ਤਾਂ like ICU ਦੇ ਵਿੱਚ patient ਹੁੰਦਾ every hour vitals check ਹੁੰਦੇ ਨੇ so but still just 2 hours. Oral care ਜ਼ਰੂਰੀ ਹੁੰਦੀ ਆ ਬਹੁਤ ਜ਼ਿਆਦਾ every 2 hour. If it's given 4 hours, that's wrong because we do it every 2 hours with chlorhexidine. This prevents ventilator-associated pneumonia and keep oral mucosa moist because ਉਹਨਾਂ ਨੂੰ dryness ਹੁੰਦੀ ਆ. Passive range of motion exercises, we do it every 2 hours because these prevents contractures. Contractures ਕੀ ਹੁੰਦੇ ਨੇ ਜਦੋਂ ਜਿਹੜੀਆਂ ਮਸਲਸ ਹੁੰਦੀਆਂ ਨੇ because as I told you most of them they are in sedation. So ਜਿੱਥੇ ਉਹ ਪਏ ਹੁੰਦੇ ਨੇ ਉੱਥੇ ਹੀ ਪਏ ਰਹਿੰਦੇ ਨੇ if you are not moving them they are not able to move themselves. So ਆਪਾਂ always ਉਹਨਾਂ ਨੂੰ range of motion exercises ਕਰਾਉਣੀਆਂ ਨੇ passive exercises so that ਉਹਨਾਂ ਦੀਆਂ ਜਿਹੜੀਆਂ ਮਸਲਸ ਨੇ ਉਹ ਫਿਕਸ ਨਾ ਹੋ ਜਾਣ ਇੱਕੋ ਜਗ੍ਹਾ ਤੇ ਉਹਨਾਂ ਦੀਆਂ ਮਸਲਸ ਉਹਨਾਂ ਦੇ ਟੈਂਡਨਸ ਜਾਂ ਲਿਗਾਮੈਂਟਸ ਐਂਡ ਵਨਸ ਐਵਰੀ 24 ਆਵਰ ਕੀ ਕਰਨਾ ਆਪਾਂ ਸਿਡੇਸ਼ਨ ਵਿਕੇਸ਼ਨ ਕਰਨੀ ਹੁੰਦੀ ਹੈ ਉਹਨਾਂ ਦੀ ਵਾਟ ਇਜ਼ ਸਿਡੇਸ਼ਨ ਵਿਕੇਸ਼ਨ ਮੀਨਸ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਵੈਂਟੀਲੇਟਰ ਵਾਲੇ ਜਿਹੜੇ ਪੇਸ਼ੈਂਟਸ ਹੁੰਦੇ ਆ ਦੇ ਆਰ ਆਲਵੇਜ਼ ਔਨ ਸੈਡੇਸ਼ਨ ਲਿਟਲ ਬਿਟ ਆਫ ਸੈਡੇਸ਼ਨ ਲਾਈਕ ਨਾਟ ਟੂ ਮੱਚ ਇਟਸ ਪ੍ਰਸਕ੍ਰਾਈਬਡ ਸੋ ਜਿੰਨੀ ਪ੍ਰਸਕ੍ਰਾਈਬਡ ਹੁੰਦੀ ਆ ਉਨੀ ਤੇ ਹੁੰਦੇ ਆ ਬਟ ਉਹਨਾਂ ਨੂੰ ਆਪਾਂ ਐਵਰੀ 24 ਆਵਰ ਉਹਨਾਂ ਵਾਸਤੇ ਇੱਦਾਂ ਦਾ ਪੀਰੀਅਡ ਚੂਜ਼ ਕਰਨਾ ਹੁੰਦਾ ਜਦੋਂ ਆਪਾਂ ਉਹਨਾਂ ਨੂੰ ਸੈਡੇਸ਼ਨ ਨਹੀਂ ਦਿੰਦੇ ਦੈਟਸ ਵਾਈ ਵੀ ਕਾਲ ਇਟ ਸੈਡੇਸ਼ਨ ਵੈਕੇਸ਼ਨ ਬਟ ਵਾਈ ਵੀ ਡੂ ਇਟ ਐਕਚੁਅਲੀ ਵੀ ਨੀਡ ਟੂ ਸੀ ਦੈਟ ਹਾਊ ਆਰ ਪੇਸ਼ੈਂਟ ਇਜ਼ ਡੂਇੰਗ ਵਿਦਆਊਟ ਦ ਸੈਡੇਸ਼ਨ ਅਤੇ ਆਪਾਂ ਸੈਡੇਸ਼ਨ ਆਫ ਕਰਕੇ ਟਰਨ ਆਫ ਕਰਕੇ ਅਤੇ ਦੇਖਦੇ ਹਾਂ ਕਿ ਇਜ਼ ਦ ਕਲਾਇੰਟ ਅਲਰਟ ਐਂਡ ਓਰੀਐਂਟਡ ਬਿਕਾਜ਼ ਜੇ ਆਪਾਂ ਇਹ ਚੀਜ਼ ਕਰਦੇ ਹਾਂ ਸੈਡੇਸ਼ਨ ਤੋਂ ਉਹਨਾਂ ਨੂੰ ਹਟਾਉਂਦੇ ਹਾਂ ਦਿਸ ਇਜ਼ ਗੁੱਡ ਫॉर ਲੌਂਗ ਟਰਮ ਆਊਟਕਮਸ ਐਂਡ ਦੈਟਸ ਵੈਨ ਵੀ ਵਿਲ ਐਕਚੁਅਲੀ ਨੋ ਕਿ ਸਾਡਾ ਪੇਸ਼ੈਂਟ ਹੈ ਜਿਹੜਾ ਹੌਲੀ ਹੌਲੀ ਉਹਨੂੰ ਆਪਾਂ ਕਿੱਦਾਂ ਵੀਨ ਆਫ ਕਰਨਾ ਵੈਂਟੀਲੇਟਰ ਤੋਂ ਸੋ ਕਲਾਇੰਟਸ ਔਨ ਵੈਂਟੀਲੇਟਰ ਸੇਮ ਥਿੰਗ ਥੱਲੇ ਦਿੱਤੀ ਹੋਈ ਆ ਕਿ ਵੈਕੇਸ਼ਨ ਦਾ ਮਤਲਬ ਕੀ ਹੈਗਾ ਕਲਾਇੰਟਸ ਔਨ ਵੈਂਟੀਲੇਟਰ ਆਰ ਗਿਵਨ ਸਮਾਲ ਡੋਜ਼ ਆਫ ਸੈਡੇਸ਼ਨ ਟੂ ਅਵੋਇਡ ਕਲਾਇੰਟ ਫਰਮ ਐਕਸਟੂਬੇਟਿੰਗ ਹਿਮਸੈਲਫ important to remember never suction in or never apply suction when inserting a catheter. ਜਦੋਂ insert ਕਰਨਾ ਉਦੋਂ pressure ਨਹੀਂ apply ਕਰਨਾ ਉਦੋਂ suction ਨਹੀਂ apply ਕਰਨੀ ਜਦੋਂ out ਕਰਨਾ ਉਹ ਵੀ rotation ਦੇ ਵਿੱਚ rotatory movements ਦੇ ਵਿੱਚ ਉਦੋਂ suction apply ਕਰਨੀ ਹੈ 10 seconds or less ਕਦੀ ਵੀ question ਆਉਂਦਾ ਆ ਜਿਹਦੇ ਵਿੱਚ option ਦਿੱਤੀ ਹੋਈ ਆ routinely suction like continuous suction or you know on regulatory basis ki regularly word we need to avoid because suction is always as needed. It's not that mandatory you have to suction a patient 5 times in an hour or 5 times in a shift. There's nothing like that. 100% oxygen 30 seconds before suctioning dinne ਆਪਾਂ patients ਨੂੰ avoid suctioning before ABGs draw ਜਦੋਂ ਆਪਾਂ ਆਰਟੀਰੀਅਲ ਬਲੱਡ ਗੈਸਿਸ ਦਾ ਸੈਂਪਲ ਲੈਣਾ ਹੁੰਦਾ ਉਹਦੇ ਤੋਂ ਲੈਣ ਤੋਂ ਮਤਲਬ ਜਦੋਂ ਆਪਾਂ ਲੈਣਾ ਆ 20 ਮਿੰਟਸ ਵੇਟ ਕਰਨੀ ਹੈ ਜੇ ਆਪਾਂ ਸਕਸ਼ਨਿੰਗ ਮਤਲਬ ਕਰਨੀ ਹੈਗੀ ਆ ਤਾਂ ਵੀ ਨੀਡ ਟੂ ਵੇਟ ਇਟ
avoid suction routinely. So kadi ਵੀ routine word always avoid. Always suction as needed. Avoid suctioning as much as possible in increased ICP, because increased ICP ਦੇ ਵਿੱਚ ਜੇ ਤੁਸੀਂ suction ਕਰਦੇ ਹੋ it can increase the ICP more. ਜੇ ਪੇਸ਼ੈਂਟ ਨੂੰ ਕਨਸਟੀਪੇਸ਼ਨ ਹੁੰਦੀ ਹੈ ਇਟ ਕੈਨ ਇਨਕਰੀਜ਼ ਈਵਨ ਮੋਰ। ਜੇ ਵੋਮਿਟਿੰਗ ਹੁੰਦੀ ਹੈ ਦੈਨ ਆਲਸੋ, ਐਂਡ ਕੱਲੀ ਵੋਮਿਟਿੰਗ ਨਹੀਂ, ਜੇ ਨੋਜ਼ੀਆ ਹੁੰਦਾ ਦੈਟ ਮੀਨਸ ਨੋਜ਼ੀਆ ਵਿਲ transferred to vomiting, because obviously nausea ਹੋ ਰਿਹਾ ਵੋਮਿਟ ਹੋਏਗੀ। so we will avoid all these things. daily sedation and weaning protocols ਹੋਣੇ ਚਾਹੀਦੇ ਆ। ਮਤਲਬ ਪ੍ਰੋਟੋਕੋਲ ਕੀ ਹਰੇਕ ਫੈਸਿਲਿਟੀ ਦਾ ਅਲੱਗ-ਅਲੱਗ ਪ੍ਰੋਟੋਕੋਲ ਹੁੰਦਾ, ਬਟ ਯੂਜਲੀ as per NCLEX it's every 24 hours. sedation vacation, what we call it. elevate the head of bed 30 to 45 degrees. ਆਪਾਂ ਪੇਸ਼ੈਂਟ ਦਾ, ਕਿਉਂਕਿ obviously ਆਕਸੀਜਨ ਦੇ ਰਹੇ ਹਾਂ, ਪੇਸ਼ੈਂਟ ਇਜ਼ ਆਲਰੇਡੀ ਡੀਲਿੰਗ ਵਿਦ ਦ ਏਅਰਵੇ ਪ੍ਰੋਬਲਮਸ, ਸੋ 30 to 45 ਡਿਗਰੀਜ਼ ਆਪਾਂ ਐਲੀਵੇਟ ਕਰਕੇ ਰੱਖਦੇ ਹਾਂ। ਹੈਂਡ ਹਾਈਜੀਨ ਇਜ਼ ਰੀਅਲੀ ਵੈਰੀ ਇੰਪੋਰਟੈਂਟ। ਜੇ ਉਹ ਤੁਹਾਨੂੰ ਇਹ ਕੁਐਸਚਨ ਪੁੱਛਦੇ ਆ ਕਿ ਕਿਹੜਾ ਇੱਕ ਸਿੰਗਲ ਚੀਜ਼ ਹੈਗੀ ਆ ਦੈਟ ਇਜ਼ ਰੀਅਲੀ ਹੈਲਪਫੁਲ ਇਨ preventing the infections in hospital, the first thing would be hand hygiene. No bolus feeding. Obviously patient ਜਿਹੜਾ ਹੈਗਾ ਐਸਪੀਰੇਟ ਕਰ ਸਕਦਾ ਆ, ਕਿਉਂਕਿ ਆਪਾਂ ਨੂੰ ਕੰਟੀਨਿਊਸਲੀ ਵੈਂਟੀਲੇਟਰ 'ਤੇ ਪਾਇਆ ਹੋਇਆ, ਐਂਡ ਦੀਜ਼ ਪੇਸ਼ੈਂਟਸ obviously ਇਹਨਾਂ ਨੂੰ ਕੋਈ ਫੀਡਿੰਗ ਟਿਊਬ ਪਈ ਹੁੰਦੀ ਆ obviously, ਹੈ ਨਾ, ਕਿਉਂਕਿ ਖੁਦ ਨਹੀਂ ਖਾ ਪੀ ਨਹੀਂ ਸਕਦੇ ਹੈਗੇ, they are in sedation. Sedation plus ventilator, both of these things increase the risk of aspiration. So ਕਦੀ ਵੀ bolus feed ਨਹੀਂ ਦੇਣੀ ਹੈਗੀ। bolus feed that means ਆਪਾਂ ਫਟਾਫਟ ਉਹਨੂੰ 500 ml bolus ਦੇ ਦਿੱਤਾ feed ਦਾ। no, this is a big no. Continuous feeding is a good thing. bolus, no, to prevent aspiration. So best indicator ਕੀ ਹੁੰਦਾ ventilator associated pneumonia ਦਾ? positive sputum culture, fever over 100.3 or 38 degrees Celsius, fever, chest x-ray shows new infiltrates. chest x-ray ਦੇ ਵਿੱਚ ਜੇ new infiltrates show ਹੁੰਦੇ ਨੇ plus positive sputum culture plus fever, that means patient is positive for ventilator associated pneumonia. ਜੇ patient ਦੀਆਂ O2 sats ventilator ਤੇ drop ਕਰਦੀਆਂ ਨੇ ਤਾਂ ਤੁਸੀਂ ਕੀ ਕਰਨਾ? dropping O2 sats, you will auscultate the lungs first is assessment, right? second is you will suction. The third is if you did everything, you auscultate the lungs, you like suction ਵੀ ਕੀਤੀ but still the patient saturation is still dropping, ਤੁਸੀਂ ਫਿਰ ਕੀ ਕਰਨਾ? ਜਿਹੜਾ ਮੈਨੂਅਲ ਵੈਂਟੀਲੇਸ਼ਨ ਕਰਨੀ ਹੈ ਪੇਸ਼ੈਂਟ ਦੀ ਬੈਗ ਵਾਲਵ ਮਾਸਕ ਦੇ ਨਾਲ, ਜਿਹਨੂੰ ਆਪਾਂ ਰਿਸਸੀਟੇਸ਼ਨ ਬੈਗ ਵੀ ਕਹਿੰਦੇ ਹਾਂ। ਸੋ 2 words, ਰਿਸਸੀਟੇਸ਼ਨ ਬੈਗ ਔਰ ਬੈਗ ਵਾਲਵ ਮਾਸਕ, ਜਿਹਨੂੰ ਆਪਾਂ ਐਂਬੂ ਬੈਗ ਕਹਿੰਦੇ ਹੁੰਦੇ ਸੀ, ਸੇਮ ਥਿੰਗ। ਸੋ ਉਹਦੇ ਨਾਲ ਆਪਾਂ ਉਹਦੀ ਮੈਨੂਅਲੀ ਉਹਨੂੰ ਵੈਂਟੀਲੇਸ਼ਨ ਦੇਣੀ ਹੈ। ਸੋ ਜਿੱਦਾਂ ਆਪਾਂ ਸੀਜ਼ਰ ਪ੍ਰੀਕਾਸ਼ਨਸ ਦੇ ਵਿੱਚ ਗੱਲ ਕਰਦੇ ਹੁੰਦੇ ਆ ਕਿ ਬੈੱਡ ਸਾਈਡ 'ਤੇ ਕਿਹੜੀਆਂ ਚੀਜ਼ਾਂ ਹੋਣੀਆਂ ਨੇ, ਐਂਡ ਰਿਮੈਂਬਰ ਜਦੋਂ ਬਲੇਕਮੋਰ ਟਿਊਬ ਪਾਈ ਸੀਗੀ ਪੇਸ਼ੈਂਟ ਨੂੰ ਤੇ ਉਹਦੀ ਬੈੱਡ ਸਾਈਡ 'ਤੇ ਸੀਜ਼ਰ ਹੋਣੀ ਚਾਹੀਦੀ ਸੀ, ਹੈ ਨਾ। ਸੋ ਹਰੇਕ ਚੀਜ਼ ਦੇ ਵਿੱਚ ਐਮਰਜੈਂਸੀ ਸਿਚੁਏਸ਼ਨ ਵਾਸਤੇ ਕੁਛ ਨਾ ਕੁਛ ਬੈੱਡ ਸਾਈਡ 'ਤੇ ਹੋਣਾ ਚਾਹੀਦਾ। ਜਿਹੜੇ ਵੈਂਟੀਲੇਟਰਸ ਵਾਲੇ ਪੇਸ਼ੈਂਟ ਹੁੰਦੇ ਨੇ ਇਹਨਾਂ ਨੂੰ ਵੀ ਇਟਸ essential ਟੂ ਹੈਵ ਅ resuscitation bag ਜਾਂ bag valve mask or ambu bag at the bedside. ਐਕਸਟੂਬੇਸ਼ਨ, ਜਦੋਂ ਆਪਾਂ ਐਕਸਟੂਬੇਸ਼ਨ ਕਰਦੇ ਹਾਂ ਪੇਸ਼ੈਂਟ ਨੂੰ, ਉਦੋਂ ਆਪਾਂ ਉਸ ਤੋਂ ਬਾਅਦ ਵਿੱਚ ਪੇਸ਼ੈਂਟ ਨੂੰ ਕਿੱਦਾਂ ਉਹਦੀ ਆਕਸੀਜਨ ਜਿਹੜੀ ਉਹਦੀ ਸੈਚੂਰੇਸ਼ਨ ਆ ਉਹਨੂੰ ਟਾਈਟਰੇਟ ਕਰਦੇ ਹਾਂ। ਫਰਸਟ ਇਜ਼ ਵੀ ਯੂਜ਼ ਵਾਰਮ ਹਿਊਮਿਡੀਫਾਈਡ ਆਕਸੀਜਨ ਵੀਆ ਫੇਸ ਮਾਸਕ। ਹਿਊਮਿਡੀਫਾਈਡ ਆਕਸੀਜਨ ਆਪਾਂ ਕਿੱਦਾਂ ਦਿੰਦੇ ਹੁੰਦੇ ਆ? ਯੂਜੂਅਲੀ ਜਦੋਂ ਹਿਊਮਿਡੀਫਾਈਡ ਆਕਸੀਜਨ ਦਿੰਦੇ ਆ ਤਾਂ ਆਕਸੀਜਨ ਜਿਹੜੀ, ਰਿਮੈਂਬਰ ਜਿਹੜਾ ਆਕਸੀਜਨ ਵਾਲਾ ਉਹ ਹੁੰਦਾ ਆ ਪੋਰਟ ਹੁੰਦਾ, ਉਹਦੇ ਵਿੱਚ ਜਿਹੜੀ ਆਪਾਂ ਜਿੱਥੋਂ ਸੈੱਟ ਕਰਦੇ ਹਾਂ ਨੀਚੇ ਇੱਕ ਸਟੇਰਾਈਲ ਵਾਟਰ ਦੀ ਬੋਟਲ ਹੁੰਦੀ ਹੈ ਛੋਟੀ ਜਿਹੀ ਲੱਗੀ ਅਟੈਚ। ਸੋ ਦੈਟਸ ਵਾਈ ਇਟਸ ਦੇਅਰ ਕਿ ਵਾਟਰ ਦੇ ਨਾਲ ਹਿਊਮਿਡੀਫਾਈਡ ਆਕਸੀਜਨ ਆਵੇ ਪੇਸ਼ੈਂਟ ਨੂੰ। ਸੋ ਵੀ ਆਲਵੇਜ਼ ਗਿਵ ਵਾਰਮ ਹਿਊਮਿਡੀਫਾਈਡ ਆਕਸੀਜਨ। ਦਿਸ ਇਜ਼ ਦ ਵਰਡ ਟੂ ਰਿਮੈਂਬਰ, ਵਾਰਮ ਹਿਊਮਿਡੀਫਾਈਡ ਆਕਸੀਜਨ। ਓਰਲ ਕੇਅਰ ਜ਼ਰੂਰ ਦਿੰਦੇ ਹਾਂ ਆਪਾਂ ਬਿਕਾਜ਼ ਵੀ ਨੀਡ ਟੂ ਸਟਿਲ ਪ੍ਰੋਟੈਕਟ ਦ ਪੇਸ਼ੈਂਟਸ ਫਰੋਮ ਇਨਫੈਕਸ਼ਨਸ। NPO ਰੱਖਦੇ ਹਾਂ ਕਿਉਂਕਿ ਐਕਸਟੂਬੇਸ਼ਨ ਤੋਂ ਬਾਅਦ ਵਿੱਚ ਬਹੁਤ ਜ਼ਿਆਦਾ ਚਾਂਸਿਸ ਹੁੰਦੇ ਨੇ ਐਸਪੀਰੇਟ ਕਰਨ ਦੇ। ਹਾਈ ਫੈਵਲਰ ਪੋਜੀਸ਼ਨ, ਬਿਕਾਜ਼ ਰਿਮੈਂਬਰ ਪੇਸ਼ੈਂਟ ਤੁਹਾਡਾ ਵੈਂਟੀਲੇਟਰ ਸਿੱਤੇ ਸੀਗਾ, ਹੁਣ ਆਪਾਂ ਉਹਨੂੰ ਐਕਸਟੂਬੇਟ ਕੀਤਾ। ਆਰ ਮੇਨ ਕੰਸਰਨ ਇਜ਼ ਟੂ ਮੇਨਟੇਨ ਪੇਸ਼ੈਂਟ ਸੈਚੂਰੇਸ਼ਨ ਐਂਡ ਦ ਹਾਈ ਫੈਵਲਰ ਪੋਜੀਸ਼ਨ ਇਜ਼ ਬੈਸਟ। ਐਂਡ ਉਸ ਤੋਂ ਇਲਾਵਾ ਇਨਸੈਂਟਿਵ ਸਪਾਇਰੋਮੀਟਰੀ ਆਪਾਂ ਆਲਵੇਜ਼ ਐਵਰੀ ਆਵਰ, ਸੋ ਜਦੋਂ ਵੀ ਤੁਸੀਂ ਦੇਖਦੇ ਹੋ Q ਸ਼ਿਫਟ, Q 8 hour,
ਇਹਦਾ ਮਤਲਬ ਇਹ ਹੁੰਦਾ ਕਿ ਐਵਰੀ 8 ਆਵਰਸ, ਔਰ ਜੋ ਵੀ ਕਿਊ ਕਰਕੇ ਲਿਖਿਆ ਹੋਇਆ, ਜੇ ਕਿਊ ਆਵਰ ਲਿਖਿਆ ਹੋਇਆ ਤਾਂ ਐਵਰੀ ਆਵਰ ਮਤਲਬ। ਸੋ ਐਵਰੀ ਆਵਰ ਆਪਾਂ ਇਨਸੈਂਟਿਵ ਸਪਾਇਰੋਮੀਟਰੀ ਪੇਸ਼ੈਂਟ ਨੂੰ ਕਰਨ ਨੂੰ ਦੇਣੀ ਆ, ਬਿਕਾਜ਼ ਇਟ ਵਿਲ ਹੈਲਪ ਦਾ ਪੇਸ਼ੈਂਟਸ ਲੰਗਸ ਟੂ ਐਕਸਪੈਂਡ ਮੋਰ, ਉਹਦੀ ਵਾਈਟਲ ਕੈਪੈਸਿਟੀ ਇਨਕਰੀਜ਼ ਕਰਨ ਦੇ ਵਿੱਚ ਹੈਲਪ ਕਰਦੀ ਆ। ਅਤੇ ਆਪਾਂ ਪੇਸ਼ੈਂਟ ਨੂੰ ਟਰਨ ਕਰਨਾ, ਕਾਫ ਕਰਨ ਨੂੰ ਕਹਿਣਾ, ਡੀਪ ਬਰੀਦਿੰਗ ਦੀ ਐਕਸਰਸਾਈਜ਼ਸ ਕਰਨ ਨੂੰ ਕਹਿਣਾ, ਤਾਂ ਕਿ ਜਿਹੜੀਆਂ ਉਹਦੀਆਂ ਸਿਕ੍ਰੀਸ਼ਨਸ ਨੇ ਉਹਨਾਂ ਨੂੰ ਆਪਾਂ ਮੋਬਿਲਾਈਜ਼ ਕਰੀਏ। ਬਿਕਾਜ਼ ਰਿਮੈਂਬਰ ਆਪਾਂ ਐਕਸਟੂਬੇਟ ਕਰਤਾ ਪੇਸ਼ੈਂਟ ਨੂੰ, ਹੈ ਨਾ, ਪਹਿਲਾਂ ਆਪਾਂ ਸਕਸ਼ਨ ਕਰ ਰਹੇ ਸੀਗੇ ਆਰਟੀਫਿਸ਼ਲੀ, ਬਟ ਨਾਓ ਪੇਸ਼ੈਂਟ ਨੂੰ ਆਪਣੀਆਂ ਜਿਹੜੀਆਂ ਸਿਕ੍ਰੀਸ਼ਨਸ ਹੈਗੀਆਂ ਨੇ ਉਹ ਖੁਦ ਐਕਸਪੈਲ ਆਊਟ ਕਰਨੀਆਂ ਪੈਣਗੀਆਂ। ਬਟ ਪੇਸ਼ੈਂਟ ਇਜ਼ ਪ੍ਰੀਟੀ ਨਿਊ, like yesterday patient was on sedation and today patient is sitting, ਹੈ ਨਾ। ਅਤੇ ਆਪਾਂ ਉਹਨੂੰ ਕੀ ਕਰਨਾ ਆ, ਫਿਜ਼ੀਓਥੈਰੇਪੀ ਇਜ਼ ਰੀਲੀ ਇੰਪੋਰਟੈਂਟ, ਅਤੇ ਉਹਨੂੰ ਆਪਾਂ ਟਰਨ ਕਰਨਾ, ਕਾਫ ਕਰਨਾ, ਡੀਪ ਬਰੀਦਿੰਗ ਐਕਸਰਸਾਈਜ਼ ਕਰਨ ਨੂੰ ਕਹਿਣਾ, ਤਾਂ ਕਿ ਜਿਹੜੀਆਂ ਉਹਦੀਆਂ ਸਿਕ੍ਰੀਸ਼ਨਸ ਨੇ ਉਹ ਮੂਵ ਹੋਣ ਅਤੇ ਪੇਸ਼ੈਂਟ ਨੂੰ ਨਿਮੋਨੀਆ ਨਾ ਹੋਵੇ ਅਤੇ ਨਾ ਹੀ ਐਟਲੈਕਟੈਸਿਸ ਹੋਵੇ। ਇਹ ਜਿਹੜੀਆਂ ਨੇ ਕੰਪਲੀਕੇਸ਼ਨਸ ਨੇ ਐਕਸਟੂਬੇਸ਼ਨ ਤੋਂ ਬਾਅਦ ਵਿੱਚ ਜਿਹੜੀਆਂ ਹੋ ਸਕਦੀਆਂ ਨੇ। ਆਲਵੇਜ਼ ਰਿਪੋਰਟ ਸਟਰਾਈਡਰ, ਏਅਰਵੇ ਇਸ਼ੂ, ਮੈਡੀਕਲ ਐਮਰਜੈਂਸੀ। ਜਿੱਦਾਂ ਆਪਾਂ ਪਹਿਲਾਂ ਡਿਸਕਸ ਕੀਤਾ, ਜੇ ਸਟਰਾਈਡਰ ਮਤਲਬ ਤੁਹਾਨੂੰ ਕਿਸੇ ਵੀ ਆਪਸ਼ਨ ਦੇ ਵਿੱਚ ਆਉਂਦਾ ਰਿਲੇਟਡ ਟੂ ਰੈਸਪੀਰੇਟਰੀ ਬ੍ਰੌਂਕੋਸਕੋਪੀ ਹੋਈ, ਕਦੇ ਵੀ ਸਟਰਾਈਡਰ ਕੀ ਹੁੰਦੀ ਹੈ, ਮੈਡੀਕਲ ਐਮਰਜੈਂਸੀ ਹੁੰਦੀ ਆ, ਇਹ ਆਲਵੇਜ਼ ਆਪਾਂ ਰਿਪੋਰਟ ਕਰਨੀ ਹੁੰਦੀ ਆ। ਸੋ ਜਦੋਂ ਵੀ ਤੁਸੀਂ NCLEX ਦੇ ਵਿੱਚ ਵਰਡ ਦੇਖੋ ਸਟਰਾਈਡਰ, ਦੈਟ ਮੀਨਸ ਇਟ ਨੀਡਸ ਟੂ ਬੀ ਨੋਟੀਫਾਈਡ। ਪਲਮਨਰੀ ਕੇਅਰ, ਪਲਮਨਰੀ ਕੇਅਰ ਆਪਣੇ ਲੰਗਸ ਦੀ ਕੇਅਰ ਕਿੱਦਾਂ ਕਰਦੇ ਹਾਂ ਆਪਾਂ, ਇਨਸੈਂਟਿਵ ਸਪਾਇਰੋਮੀਟਰ ਇਜ਼ ਰੀਲੀ ਇੰਪੋਰਟੈਂਟ। ਸੋ ਕਰਦੇ ਕੀ ਹੁੰਦੇ ਆਪਾਂ, ਇਨਹੇਲ ਕਰਦੇ ਹੁੰਦੇ ਹਾਂ। ਜੇ ਤੁਹਾਨੂੰ ਸਪਾਇਰੋਮੀਟਰ 'ਤੇ ਕੁਐਸਚਨ ਆਉਂਦਾ, ਡੋਂਟ ਫੋਰਗੈਟ ਕਿ ਬੋਲ ਜਿਹੜੀ ਹੁੰਦੀ ਹੈ ਸਪਾਇਰੋਮੀਟਰ ਦੀ, ਦਿਸ ਵਨ ਯੂ ਕੈਨੋਟ ਈਵਨ ਸੀ ਇਟ, ਕਿ ਇਹ ਉੱਪਰ ਕਦੋਂ ਜਾਂਦੀ ਹੁੰਦੀ ਆ। ਇਟਸ ਐਕਚੁਅਲੀ ਗੋਜ਼ ਅਪ ਵੈਨ ਯੂ ਇਨਹੇਲ। ਸੋ ਜਦੋਂ ਇਨਹੇਲ ਕਰਦੇ ਹੋ, ਕਿਉਂਕਿ ਇੱਦਾਂ ਹੁੰਦਾ ਕਿ ਸਪਾਇਰੋਮੀਟਰੀ ਤੁਸੀਂ ਪੇਸ਼ੈਂਟ ਨੂੰ ਦਿੱਤੀ ਐਂਡ ਤੁਸੀਂ ਜਿਹੜੇ ਉਹਦੇ ਸਟੈਪਸ ਹੈਗੇ ਨੇ ਉਹ ਲਾਈਨ ਦੇ ਵਿੱਚ ਜਸਟ ਡਰੈਗ ਐਂਡ ਡਰੋਪ ਇਨਟੂ ਦ ਲਾਈਨ ਕਿ ਸੀਕੁਐਂਸ ਵਾਈਜ਼। ਸੋ ਕੀ ਕਰਨਾ, ਇਨਹੇਲ ਕਰਨਾ। ਹੈਲਪ ਦਾ ਕਲਾਇੰਟ ਸਿਟ ਅਪਰਾਈਟ, ਸਭ ਤੋਂ ਪਹਿਲਾਂ ਸਿਟ ਅਪਰਾਈਟ। ਹੈਵ ਦਾ ਕਲਾਇੰਟ ਟੇਕ ਅ ਡੀਪ ਬਰੀਥ ਇਨ, ਸਭ ਤੋਂ ਪਹਿਲਾਂ ਉਹਨੇ ਡੀਪ ਬਰੀਥ ਲੈਣੀ ਆ, ਬਰੀਥ ਇਨ ਕਰਨਾ ਥਰੂ ਦੇਅਰ ਮਾਊਥ, ਸੋ ਮਾਊਥ ਦੇ ਥਰੂ, ਐਂਡ ਐਕਸਹੇਲ ਕਰਨਾ, ਰਾਈਟ। ਫਿਰ ਉਹਨੇ ਕੀ ਕਰਨਾ, ਆਪਣੇ ਲਿਪਸ ਸੀਲ ਕਰ ਲੈਣੇ ਨੇ ਅਰਾਊਂਡ ਦਾ ਮਾਊਥ ਪੀਸ, ਜਿਹੜਾ ਇਹਦਾ ਮਾਊਥ ਪੀਸ ਹੁੰਦਾ ਇਹਦੇ ਅਰਾਊਂਡ ਉਹਨੇ ਆਪਣੇ ਲਿਪਸ ਸੀਲ ਕਰ ਲੈਣੇ ਨੇ ਬਾਅਦ ਵਿੱਚ, ਇੱਕ ਵਾਰੀ ਚੰਗੀ ਤਰ੍ਹਾਂ ਡੀਪ ਬਰੀਥ ਕਰਕੇ ਬਾਅਦ ਵਿੱਚ। ਫਿਰ ਉਹਨੇ ਕੀ ਕਰਨਾ, ਇਨਹੇਲ ਕਰਨਾ ਥਰੂ ਦ ਮਾਊਥ, ਬਿਕਾਜ਼ ਆਬਵੀਅਸਲੀ ਹੀ ਇਜ਼ ਕਨੈਕਟਡ ਵਿਦ ਦਿਸ ਥਰੂ ਦ ਮਾਊਥ। ਸੋ ਉਹਨੇ ਇਨਹੇਲ ਕਰਨਾ, ਉਹ ਲਾਈਕ ਮੈਕਸੀਮਮ ਟਰਾਈ ਕਰਨਾ ਕਿ ਜਿਹੜੀ ਇਹ ਬੋਲ ਹੈਗੀ ਆ ਇੱਥੇ ਤੱਕ ਉੱਪਰ ਤੱਕ ਰੇਜ਼ ਕਰੇ, and raise the ball as high as possible. There's no limit, but still aim to raise the ball as high as possible. ਤੇ ਫਿਰ ਉਸ ਤੋਂ ਬਾਅਦ ਵਿੱਚ ਉਹਨੇ ਕੀ ਕਰਨਾ, ਜਦੋਂ ਬੋਲ ਉੱਪਰ ਰੇਜ਼ ਕਰ ਜਾਂਦੀ ਹੈ ਇੱਥੇ ਤੱਕ, ਫਿਰ ਉਹਨੂੰ ਹੋਲਡ ਕਰਕੇ ਰੱਖਣਾ, ਬੋਲ ਨੂੰ ਨੀਚੇ ਨਹੀਂ ਆਉਣ ਦੇਣਾ। ਬੋਲ ਉੱਪਰ ਕਿੱਦਾਂ ਰਹੇਗੀ, ਜਦੋਂ ਆਪਣੀ ਜਿਹੜੀ ਬ੍ਰੈਥ ਹੈਗੀ ਆ ਉਹਨੂੰ ਹੋਲਡ ਕਰਕੇ ਰੱਖਣਗੇ ਫॉर 3 to 5 seconds, ਐਂਡ ਫਿਰ ਉਸ ਤੋਂ ਬਾਅਦ ਵਿੱਚ ਕੀ ਕਰਨਾ, 3 to 5 seconds ਆਪਾਂ ਹੋਲਡ ਕਰਕੇ ਉਹਨੂੰ ਐਕਸਹੇਲ ਕਰ ਦੇਣਾ। ਅਤੇ ਉਸ ਤੋਂ ਬਾਅਦ ਵਿੱਚ ਰਿਪੀਟ ਅ ਟੋਟਲ ਆਫ 10 ਬ੍ਰੈਥਸ ਪਰ ਆਵਰ, 10 ਟਾਈਮਸ ਰਿਪੀਟ ਕਰਨਾ 1 ਘੰਟੇ ਦੇ ਵਿੱਚ। ਇਹ ਇੰਪੋਰਟੈਂਟ ਹੈਗੇ ਨੇ, ਰਿਮੈਂਬਰ ਰੱਖਣੇ। ਇਹਦੇ ਵਿੱਚ ਤੁਹਾਨੂੰ ਪ੍ਰੋਸੀਜਰ ਆ ਜਾਂਦਾ ਹੁੰਦਾ ਕਿ ਜਿਹਦੇ ਵਿੱਚ ਤੁਸੀਂ ਡਰੈਗ ਐਂਡ ਡਰੋਪ ਕਰਕੇ ਸਟੈਪਸ ਲਾਉਣੇ ਹੁੰਦੇ ਆ। ਸੋ ਯੂ ਕੈਨ ਗੋ ਥਰੂ ਦੀਸ ਸਟੈਪਸ ਆਫਟਰ ਵੈਨ ਯੂ ਐਕਚੁਅਲੀ ਸਟੱਡੀ ਫॉर ਦ ਨੋਟਸ, ਹੈ ਨਾ। ਚੈਸਟ ਫਿਜ਼ੀਓਥੈਰੇਪੀ, ਵੈਂਟੀਲੇਟਰ ਹੈਗਾ, ਕੋਈ ਵੀ ਰਿਲੇਟਡ ਟੂ ਲੰਗਸ ਹੈਗਾ, ਇਟਸ ਰੀਲੀ ਇੰਪੋਰਟੈਂਟ। ਚੈਸਟ ਫਿਜ਼ੀਓਥੈਰੇਪੀ ਵਾਲੇ ਜਿਹੜੇ ਹੁੰਦੇ ਆ, ਯੂਜ਼ ਸਪੈਸੀਫਿਕ ਕਲਾਇੰਟ ਪੋਜ਼ਿਸ਼ਨਿੰਗ ਐਂਡ ਪ੍ਰਕਸ਼ਨ ਵਿਦ ਦ ਹੈਂਡਸ ਕਪਡ ਟੂ ਹੈਲਪ ਮੋਬਿਲਾਈਜ਼ ਦ ਸਿਕ੍ਰੀਸ਼ਨਸ। ਯੂ ਮਸਟ ਹੈਵ ਸੀਨ ਇਟ। ਕਪਿੰਗ ਮੋਸ਼ਨਸ ਦੇ ਵਿੱਚ ਉਹ ਆਪਣੀਆਂ ਸਿਕ੍ਰੀਸ਼ਨਸ ਨੂੰ ਇੱਧਰ ਉੱਧਰ ਮੂਵ ਕਰਨ ਦੀ ਕੋਸ਼ਿਸ਼ ਕਰਦੇ ਆ ਐਂਡ ਹੈਲਪ ਦ ਕਲਾਇੰਟ ਟੂ ਕਲੀਅਰ ਦੇਅਰ ਏਅਰਵੇਜ਼। ਸੋ ਫਿਜ਼ੀਓਥੈਰੇਪੀ ਇਜ਼ ਰੀਲੀ ਇੰਪੋਰਟੈਂਟ ਟੂ ਐਕਚੁਅਲੀ ਮੋਬਿਲਾਈਜ਼ ਦ ਸਿਕ੍ਰੀਸ਼ਨਸ ਔਰ ਐਕਸਪੈਲ them out. Having client turn, cough, and deep breathe every 2 hours is helpful for preventing pulmonary complications. Usually ਆਪਾਂ ਇਹ ਚੀਜ਼ ਜੇ abdominal surgery ਵੀ ਆਈ ਆ, ਹੈ ਨਾ, ਕਿ ਕਲਾਇੰਟ ਨੂੰ ਟਰਨ ਕਰਨਾ, ਕਾਫ ਕਰਨਾ, ਡੀਪ ਬਰੀਥ ਕਰਨਾ, ਕਿਉਂਕਿ ਕਦੀ ਵੀ ਕੋਈ ਵੀ ਸਰਜਰੀ ਹੁੰਦੀ ਆ ਉਹਦੇ ਵਿੱਚ ਉਸ ਤੋਂ ਬਾਅਦ ਵਿੱਚ ਆਪਾਂ ਜਿਹੜੇ ਲੰਗਸ ਹੁੰਦੇ ਆ, ਸਪਾਇਰੋਮੀਟਰੀ ਇਜ਼ ਯੂਜੂਲੀ ਗੁੱਡ ਫॉर ਆਫਟਰ ਆਲ ਦ ਸਰਜਰੀਜ਼। ਕੋਈ abdominal ਸਰਜਰੀ ਹੋਈ, ਕੋਈ ਵੀ ਸਰਜਰੀ ਹੋਈ ਆ, ਪੇਸ਼ੈਂਟ ਵਾਜ਼ ਔਨ ਅੰਡਰ ਜਨਰਲ ਐਨਸਥੀਸੀਆ, ਅਤੇ ਉਹਦੇ ਵਿੱਚ ਜ਼ਰੂਰ ਵਧੀਆ ਚੀਜ਼ ਹੁੰਦੀ ਆ। ਸੋ ਜੇ ਤੁਹਾਨੂੰ ਇਹ ਆਪਸ਼ਨ ਆਉਂਦੀ ਹੈ ਕਿਸੇ ਵੀ ਸਰਜਰੀ ਤੋਂ ਬਾਅਦ ਵਿੱਚ, ਐਂਡ ਯੂ ਹੈਵ ਟੂ ਚੂਜ਼ ਦ ਗੁੱਡ ਸਟੇਟਮੈਂਟਸ, ਜਸਟ ਚੂਜ਼ ਦੀਜ਼ ਵਨਸ ਟੂ, ਕਿ ਉਹਨੂੰ ਟਰਨ ਕਰਨਾ, ਕਾਫ ਕਰਨਾ, ਡੀਪ ਬਰੀਥ ਕਰਨਾ, ਅਤੇ ਸਪਾਇਰੋਮੀਟਰੀ
to prevent the pulmonary complications, because usually surgery to baad vich pulmonary complications are really common. Drainage devices. So ਕਿਹੜੀਆਂ ਤਰ੍ਹਾਂ ਦੀਆਂ drains ਹੁੰਦੀਆਂ ਨੇ? Wound drains, open drainage, ਜਿਹੜੀ Penrose drain ਹੁੰਦੀ ਆ, ਇਹ ਗ੍ਰੈਵਿਟੀ ਦੇ ਨਾਲ ਕੰਮ ਕਰਦੀ ਆ, ਜਿੱਦਾਂ ਕਿ ਤੁਸੀਂ ਦੇਖਿਆ ਕੋਈ ਓਪਨਿੰਗ ਬਣਾ ਕੇ ਉਹਦੇ ਵਿੱਚ ਡਰੇਨ ਪਾਈ ਹੋਈ ਆ ਐਂਡ ਦੇਅਰਸ ਨਥਿੰਗ ਅਰਾਊਂਡ ਇਟ, ਸੋ ਇਟਸ ਨਾਟ ਈਵਨ ਕਨੈਕਟਡ ਵਿਦ ਅ ਬੈਗ ਔਰ ਸਮਥਿੰਗ. I have never seen this drain in my life. It's just it was in the notes, so but good for you to remember. ਇਹ ਕਿੱਦਾਂ ਕੰਮ ਕਰਦੀ ਆ? ਬਾਈ ਗ੍ਰੈਵਿਟੀ. ਟੀ ਟਿਊਬ ਕੀ ਹੁੰਦੀ ਹੈ? ਟੀ ਟਿਊਬ ਕਦੋਂ ਇਨਸਰਟ ਕੀਤੀ ਹੁੰਦੀ ਹੈ? ਇਨਟੂ ਦਾ ਬਾਇਲ ਡਕਟ, ਜਦੋਂ ਅਬਸਟਰਕਸ਼ਨ ਹੋ ਜਾਂਦੀ ਹੈ ਬਾਇਲ ਡਕਟ ਦੇ ਵਿੱਚ, ਅਤੇ ਜਿਹੜਾ ਬਾਇਲ ਹੁੰਦਾ ਉਹ ਡਰੇਨ ਨਹੀਂ ਕਰਦਾ ਹੈਗਾ, ਕਿਉਂਕਿ ਓਬਵੀਅਸਲੀ ਜਿਹੜੀਆਂ ਡਰੇਨਸ ਹੁੰਦੀਆਂ ਨੇ ਇਹ ਆਪਾਂ ਉਦੋਂ ਹੀ ਪਾਉਂਦੇ ਹੁੰਦੇ ਹਾਂ ਜਦੋਂ ਕਿਤੇ ਫਲੂਇਡ ਕਲੈਕਟ ਹੋ ਜਾਂਦਾ ਜਾਂ ਅਬਸਟਰਕਟ ਹੋ ਜਾਂਦਾ ਹੈ ਨਾ, ਜਿਹੜਾ ਕਿ ਵੀ ਨੀਡ ਟੂ ਗੈਟ ਆਊਟ. ਸੋ ਟੀ ਟਿਊਬ ਜਿਹੜੀ ਹੁੰਦੀ ਹੈ ਇਨਸਰਟਡ ਟੈਂਪਰਰਲੀ ਇਨਟੂ ਦਾ ਬਾਇਲ ਡਕਟ ਅਲਾਉਜ਼ ਬਾਇਲ ਟੂ ਡਰੇਨ. ਸੋ ਜਿੱਦਾਂ ਕਿ ਟੀ ਟਿਊਬ, ਦਿਸ ਇਜ਼ ਇਨ ਸ਼ੇਪ ਆਫ ਟੀ ਐਂਡ ਇੱਦਾਂ ਪਾਈ ਹੋਈ ਆ. ਅਤੇ ਕਲੋਜ਼ਡ ਸਕਸ਼ਨ ਡਰੇਨਸ, ਇਹ ਵਾਲੀਆਂ ਜਿਹੜੀਆਂ ਡਰੇਨਸ ਨੇ ਇਹਨਾਂ 'ਤੇ ਮੋਸਟ ਆਫ ਦਾ ਕੁਐਸਚਨਸ ਆਉਂਦੇ ਹੁੰਦੇ ਆ ਤੁਹਾਨੂੰ, ਜ਼ਿਆਦਾ ਕੁਐਸਚਨਸ. ਜਿਹੜੀਆਂ ਕਲੋਜ਼ਡ ਸਕਸ਼ਨ ਡਰੇਨਸ ਹੁੰਦੀਆਂ ਨੇ ਇਹਨਾਂ ਦੇ ਵਿੱਚ ਇਨਫੈਕਸ਼ਨ ਦੇ ਚਾਂਸਿਸ ਜਿਹੜੇ ਹੁੰਦੇ ਨੇ ਡੀਕਰੀਜ਼ਡ ਹੁੰਦੇ ਨੇ, ਬਿਕਾਜ਼ ਦੇ ਆਰ ਨਾਟ ਓਪਨ ਲਾਈਕ ਦਿਸ, ਯੂ ਨੋ, ਦਿਸ ਇਜ਼ ਕੰਪਲੀਟਲੀ ਓਪਨ ਹੀਅਰ, ਇਟਸ ਅ ਬਿਗ ਰਿਸਕ ਫॉर ਇਨਫੈਕਸ਼ਨ. ਐਂਡ ਦਿਸ ਵਨ ਟੂ, ਇਹ ਵੀ ਓਪਨ ਹੁੰਦੀ ਆ, ਬਟ ਇਹ ਜਿਹੜੀਆਂ ਹੁੰਦੀਆਂ ਨੇ ਇਹ ਕਲੋਜ਼ਡ ਹੁੰਦੀਆਂ ਨੇ. ਕਿਹੜੀਆਂ ਹੁੰਦੀਆਂ ਨੇ? ਹੀਮੋਵੈਕ ਹੁੰਦੀ ਹੈ ਇੱਕ ਤਾਂ, ਜਿਹੜਾ ਇਹ ਦਿੱਤਾ ਹੋਇਆ ਬਿਲਸ ਆਰ ਦਾ collapse to place suction on the wound, remove fluids, blood from the wound, remove once drainage slow. ਇਹ ਤਾਂ ਉਹੀ ਚੀਜ਼ ਹੈਗੀ ਹੈ ਕਿ wound ਦੇ ਵਿੱਚ ਜਿੰਨੀ ਵੀ ਡਰੇਨੇਜ ਹੁੰਦੀ ਹੈ, either could be blood, pus, fluid, could be anything, ਉਹਨੂੰ ਰਿਮੂਵ ਕਰਨ ਦੇ ਵਾਸਤੇ ਆਪਾਂ ਡਰੇਨ ਪਾਉਂਦੇ ਹਾਂ. ਡਾਕਟਰ ਇਜ਼ the one who choose ਕਿ ਕਿਹੜੀ ਡਰੇਨ ਪਾਉਣੀ ਆ, ਅਤੇ ਆਪਣਾ ਕੰਮ ਇਹਦੇ ਵਿੱਚ ਕੀ ਹੈਗਾ, ਆਪਾਂ ਜਸਟ ਡਰੇਨ ਜਿਹੜੀ ਹੁੰਦੀ ਹੈ ਐਵਰੀ ਆਵਰ ਐਮਪਟੀ ਕਰਨੀ ਹੁੰਦੀ ਆ. ਜੇ ਡਰੇਨ ਦੇ ਵਿੱਚ ਵੱਧ ਫਲੂਇਡ ਹੁੰਦਾ, ਲਾਈਕ ਯੂ ਵਿਲ ਬੀ ਏਬਲ ਟੂ ਸੀ ਇਨ ਯੋਰ ਐਗਜ਼ਾਮ ਕਿ ਫਲੂਇਡ ਇਜ਼ ਇਨਸੇਨਲੀ ਹਾਈ, ਯੂਜੂਲੀ 100 ml, more than 100 ml per hour, like 100 ml more than 100 ml per hour is very high for a patient. ਅਤੇ ਜੇ ਉਹਦੇ ਵਿੱਚ ਬ੍ਰਾਈਟ ਰੈੱਡ ਲਿਖਿਆ ਹੋਇਆ ਕਿ ਬ੍ਰਾਈਟ ਰੈੱਡ ਬਲੱਡ, ਸੋ ਦੈਟ ਇਜ਼ ਸਮਥਿੰਗ ਦੈਟ ਯੂ ਨੀਡ ਟੂ ਬੀ ਅਲਾਰਮਡ ਆਫ. ਬਟ ਕੀ ਕਰਦੇ ਹੁੰਦੇ ਆਪਾਂ, ਇਹ ਰਿਮੂਵ ਕਰ ਦਿੰਦੇ ਹੁੰਦੇ ਹਾਂ ਜਦੋਂ ਡਰੇਨੇਜ ਸਲੋ ਹੋ ਜਾਂਦੀ ਆ ਜਾਂ ਸਟਾਪ ਹੋ ਜਾਂਦੀ ਹੈ, ਬਿਕਾਜ਼ ਦੇਅਰ ਵਿਲ ਬੀ ਸਮ ਪੁਆਇੰਟ ਜਦੋਂ ਸਾਰੀ ਡਰੇਨੇਜ ਬਾਹਰ ਆ ਚੁੱਕੀ ਆ, ਦੈਟਸ ਵਨ ਵੀ ਵਿਲ ਡਿਸਕੰਟੀਨਿਊ ਇਟ. ਬਟ ਇਹਦੇ ਵਿੱਚ ਆਉਂਦਾ ਕੀ ਹੁੰਦਾ, ਲੈਟਸ ਸੇ ਦੇ ਕੈਨ ਜਸਟ ਸੇ ਕਿ ਜਿਹੜਾ ਹੈਲਥ ਕੇਅਰ ਏਡ ਆ ਉਹਨੂੰ ਤੁਸੀਂ ਡਰੇਨ ਐਮਪਟੀ ਕਰਨ ਨੂੰ ਕਿਹਾ, ਅਤੇ ਲਾਈਕ ਕਿਹੜੇ ਸਟੈਪਸ ਹੋਣਗੇ ਜਿਹੜੇ ਰਾਈਟ ਹੋਣਗੇ ਡਰੇਨ ਨੂੰ ਐਮਪਟੀ ਕਰਨ ਵਾਸਤੇ, ਹੈ ਨਾ. ਸੋ ਲੁੱਕ ਐਟ ਦਿਸ ਇਜ਼ ਅ ਫੁੱਲ ਡਰੇਨ. ਜਿਹੜਾ ਇਹ ਹੈਗਾ ਸਟੋਪਰ ਹੈਗਾ, ਇਹਦੇ ਤੋਂ ਫਲੂਇਡ ਕਮਸ ਆਊਟ ਐਂਡ ਆ ਜਿਹੜੀ ਹੈਗੀ ਹੈ ਚੀਜ਼ ਪੇਸ਼ੈਂਟ ਨਾਲ ਕਨੈਕਟਡ ਹੈ ਨਾ. ਹੁਣ ਉਹਨੇ ਕੀ ਕੀਤਾ, HCA ਨੇ ਕੀ ਕੀਤਾ, ਉਹਨੇ ਓਪਨ ਕੀਤਾ ਸਟੋਪਰ ਨੂੰ ਅਤੇ ਪੋਰ ਦਾ ਡਰੇਨੇਜ ਆਊਟ, ਉਹਨੇ ਡਰੇਨੇਜ ਨੂੰ ਆਊਟ ਕਰਕੇ ਪੋਰ ਕਰ ਦਿੱਤਾ. ਐਂਡ ਸੀ ਹਾਊ ਸ਼ੀ ਇਜ਼ ਟਰਾਈਂਗ ਟੂ ਕੰਪਰੈਸਿੰਗ ਇਟ, ਦਿਸ ਵਨ. ਐਂਡ ਉਸ ਤੋਂ ਬਾਅਦ ਵਿੱਚ ਕੀ ਕਰਨਾ ਹੁੰਦਾ, ਆਪਾਂ ਇਹਦੇ ਵਿੱਚ ਨੈਗੇਟਿਵ ਪ੍ਰੈਸ਼ਰ ਬਣਾਉਣਾ ਹੁੰਦਾ ਸਕੁਈਜ਼ ਕਰਕੇ ਡਰੇਨ ਨੂੰ. ਜਦੋਂ ਵੀ ਆਪਾਂ ਸਕੁਈਜ਼ ਕਰਨੀ ਹੈ ਡਰੇਨ, ਮੇਕ ਸ਼ੋਰ ਦਾ ਪੋਰਟ ਇਜ਼ ਓਪਨ, ਇਹ ਓਪਨ ਹੋਣਾ ਚਾਹੀਦਾ. ਸਕੁਈਜ਼ ਕਰਕੇ ਜਦੋਂ ਪੂਰੀ ਫਲੈਟ ਹੋ ਗਈ, ਲਾਈਕ ਸੀ ਇਨ ਦਾ ਪਿਕਚਰ, ਉਸ ਤੋਂ ਬਾਅਦ ਵਿੱਚ ਆਪਾਂ ਸਟੋਪਰ ਨੂੰ ਉੱਪਰ ਲਗਾਉਣਾ ਆ. ਇਹਦਾ ਰੀਜ਼ਨ ਕੀ ਹੈਗਾ, ਦਿਸ ਵਿਲ ਕ੍ਰੀਏਟ ਅ ਨੈਗੇਟਿਵ ਪ੍ਰੈਸ਼ਰ, ਸੇਮ ਲਾਈਕ ਅ ਵੈਕਿਊਮ ਡਜ਼. ਸੋ ਇਹਦੇ ਨਾਲ ਜਿਹੜੀਆਂ ਉਹਦੀਆਂ ਅੰਦਰੋਂ ਹੋਰ ਸਿਕ੍ਰੀਸ਼ਨਸ ਨੇ ਦੇ ਵਿਲ ਸਟਾਰਟ ਕਮ ਆਊਟ, ਐਂਡ ਉਹਦੇ ਨਾਲ ਜਿਹੜੀ ਡਰੇਨ ਹੈਗੀ ਉਹ ਦੁਬਾਰਾ ਫੁੱਲ ਹੋਣੀ ਸ਼ੁਰੂ ਹੋ ਜਾਏਗੀ. ਇਟਸ ਈਜ਼ੀ ਟੂ ਅੰਡਰਸਟੈਂਡ, ਨਾਟ ਦੈਟ ਕੰਪਲੀਕੇਟਡ. ਦੋਨਾਂ ਦੇ ਵਿੱਚ ਸੇਮ ਚੀਜ਼ ਹੁੰਦੀ ਆ. ਮੈਂ ਦੁਬਾਰਾ ਇੱਥੇ ਲਾਈਕ ਦਿਸ ਵਾਜ਼ਨਟ ਅ ਗੁੱਡ ਪਿਕਚਰ, ਸੋ ਜਸਟ ਟਰਾਈ ਟੂ ਮੇਕ ਇਟ ਹੀਅਰ. ਇੱਦਾਂ ਦੀ ਡਰੇਨ ਹੁੰਦੀ ਆ ਲਾਈਕ ਸਪਾਇਰਲ ਥਿੰਗੀਜ਼, ਐਂਡ ਜਦੋਂ ਤੁਸੀਂ ਇਹਨੂੰ ਐਕਚੁਅਲ ਦੇ ਵਿੱਚ ਸਕੁਈਜ਼ ਕਰਦੇ ਹੋ, ਇਟ ਰੀਅਲੀ ਕਮਸ ਕਲੋਜ਼, ਲਾਈਕ ਬੰਦ ਹੋ ਜਾਂਦੀ ਆ ਕਾਈਂਡ ਆਫ. ਸੋ ਜਿਹੜੀ ਪੈਨਰੋਜ਼ ਹੁੰਦੀ ਆ, ਹੀਮੋਵੈਕ ਹੁੰਦੀ ਆ, ਅਤੇ ਜੈਕਸਨ ਪ੍ਰੈਟ ਡਰੇਨ ਹੁੰਦੀ ਆ, ਦੋਨਾਂ ਦੇ ਵਿੱਚ ਆਪਾਂ ਸੇਮ ਚੀਜ਼ ਕਰਦੇ ਹਾਂ. ਦਿਸ ਵਨ ਇਟਸ ਲਾਈਕ ਅ ਬਲੂਨ, ਇਹਨੂੰ ਵੀ ਆਪਾਂ ਸਕੁਈਜ਼ ਕਰਦੇ ਹਾਂ. ਦੋਨਾਂ ਡਰੇਨਸ ਨੂੰ ਆਲਵੇਜ਼ ਰਿਮੈਂਬਰ, ਨੈਵਰ ਫੋਰਗੈਟ, ਜੈਕਸਨ ਪ੍ਰੈਟ ਅਤੇ ਹੀਮੋਵੈਕ ਦੋਨੇ ਡਰੇਨਸ ਨੂੰ ਐਕਚੁਅਲ ਦੇ ਵਿੱਚ ਤਾਂ ਕਿ ਇਹਦਾ ਜਿਹੜਾ ਸਕਸ਼ਨ ਆ ਉਹ ਕੰਮ ਕਰੇ, ਨੈਗੇਟਿਵ ਪ੍ਰੈਸ਼ਰ ਅਤੇ ਉਹਨੂੰ ਆਪਾਂ ਸਕੁਈਜ਼ ਕਰਦੇ ਹਾਂ. ਉਹਦਾ ਜਿਹੜਾ ਲਾਸਟ ਵਾਲਾ ਸਟੋਪਰ ਜਿਹੜਾ ਹੈਗਾ ਉਹਨੂੰ ਕਲੋਜ਼ ਕਰਨ ਤੋਂ ਪਹਿਲਾਂ, ਤਾਂ ਕਿ ਵੀ ਐਕਚੁਅਲੀ ਕ੍ਰੀਏਟ ਅ ਨੈਗੇਟਿਵ ਪ੍ਰੈਸ਼ਰ ਇਨਸਾਈਡ.
So this is something you need to know for NCLEX. Hello now. ਹਾਂਜੀ ਸੋ ਪਹਿਲਾਂ ਆਪਾਂ ਓਪਨ ਕਰਦੇ ਆ ਕੀ ਕਹਿੰਦੇ ਆ ਸਟਾਪਰ ਉਹਦਾ ਹਨਾ ਉਦੋਂ ਪਹਿਲਾਂ ਨਹੀਂ ਸਕਵੀਜ਼ ਕਰਨਾ ਪਹਿਲਾਂ ਪਹਿਲਾਂ ਨਹੀਂ ਉਦਾਂ ਨਹੀਂ ਹੀ ਹਾਂਜੀ open- ਪਹਿਲਾਂ ਕੁਛ ਨਹੀਂ ਕਰਨਾ ਪਹਿਲਾਂ ਆਪਾਂ ਜਸਟ ਲਾਈਕ ਅ ਫੁੱਲ ਡਰੇਨ ਹੈਗੀ ਆ ਉਹਨੂੰ ਓਪਨ ਕੀਤਾ ਉਹਨੂੰ ਆਪਾਂ ਐਮਪਟੀ ਕਰ ਲਿਆ ਯੂਜੂਅਲੀ ਦਿਸ ਇਜ਼ ਅ ਮੈਜਰਡ ਲਾਈਕ ਅ ਕੈਪ ਡਿਸਪੋਜ਼ੇਬਲ ਹੈ ਨਾ ਉਹਦੇ ਵਿੱਚ ਪਾ ਲਿਆ ਤਾਂ ਕਿ ਆਪਾਂ ਮੈਜਰ ਕਰ ਲਈਏ ਕਿ ਕਿੰਨੀ ਡਰੇਨੇਜ ਆਈ ਆ ਹੈ ਨਾ ਇਹਦੇ ਵਿੱਚ ਆਪਾਂ ਪਾ ਲਿਆ ਫਿਰ ਆਪਾਂ ਉਦਾਂ ਹੀ ਸਕਵੀਜ਼ ਰਹਿਣ ਦੇਣਾ ਤੇ ਫਿਰ ਆਪਾਂ ਉੱਪਰ ਉਹਦਾ ਕੈਪ ਲਾਉਣਾ ਹਾਂਜੀ ਪਹਿਲਾਂ ਆਪਾਂ ਉਹਨੂੰ ਸਕਵੀਜ਼ ਕਰ ਲਿਆ ਲਾਈਕ ਹੇਅਰ ਇਟਸ ਸ਼ੋਨ ਇਨ ਦ ਪਿਕਚਰ ਉਹਨੂੰ ਚੰਗੀ ਤਰ੍ਹਾਂ ਸਕਵੀਜ਼ ਕਰਕੇ ਲਾਈਕ ਪ੍ਰੈਸ ਡਾਊਨ ਤੇ ਉਸ ਤੋਂ ਬਾਅਦ ਵਿੱਚ ਆਪਾਂ ਫਿਰ ਉਹਦਾ ਸਟਾਪਰ ਜਿਹੜਾ ਹੈਗਾ ਉੱਪਰ ਲਗਾਉਣਾ ਸਕਵੀਜ਼ ਦ ਡਰੇਨ ਫਲੈਟ ਹੋ ਗਈ ਜਦੋਂ ਦੈਨ ਰਿਪਲੇਸ ਦ ਸਟਾਪਰ ਓਕੇ ਥੈਂਕ ਯੂ ਤੇ ਇਹੀ ਚੀਜ਼ ਸੇਮ ਪਿਕਚਰ ਨਹੀਂ ਮੈਂ ਦਿਖਾਈ ਹੈਗੀ ਇਹੀ ਚੀਜ਼ ਪੈਨਰੋਜ਼ ਦੇ ਵਿੱਚ ਹੁੰਦੀ ਆ ਪੈਨਰੋਜ਼ ਥੋੜੀ ਜਿਹੀ ਸ਼ੇਪ ਦੇ ਵਿੱਚ ਡਿਫਰੈਂਟ ਆ ਦੋਨਾਂ ਦੇ ਵਿੱਚ ਮੇਜਰ ਡਿਫਰੈਂਸ ਇਹ ਹੈਗਾ ਕਿ ਆਈ ਡੋਂਟ ਰਿਮੈਂਬਰ ਦਾ ਮਿਲਸ ਕਿ ਕਿੰਨੇ ਮਿਲਸ ਦੋਨੇ ਡਰੇਨੇਜ ਕੈਰੀ ਕਰ ਸਕਦੀਆਂ ਨੇ ਬਟ ਆਈ ਬਲੀਵ ਕਿ ਦਿਸ ਵਨ ਸ਼ੁੱਡ ਬੀ ਲਾਈਕ 1 ਲੀਟਰ ਤੇ ਦਿਸ ਵਨ ਇਜ਼ ਲੈਸ ਸੋ ਜੇ ਤੁਹਾਨੂੰ ਜੇ ਮਤਲਬ ਜੇ ਫਿਜ਼ੀਸ਼ੀਅਨ ਦੀ ਮਰਜ਼ੀ ਹੁੰਦੀ ਹੈ ਕਿ ਕਿਹੜੀ ਡਰੇਨ ਪਾਉਣੀ ਹੈ ਜੇ ਉਹਨੂੰ ਲੱਗਦਾ ਕਿ ਕਿਸੇ ਇੱਦਾਂ ਦੇ ਆਰਗਨ ਦੀ ਸਰਜਰੀ ਹੋਈ ਹੈ ਜਿੱਥੋਂ ਸਿਕ੍ਰੀਸ਼ਨਸ ਜ਼ਿਆਦਾ ਨਹੀਂ ਆਉਣੀਆਂ ਇਟ ਕੁਡ ਬੀ ਲਾਈਕ ਮੈਕਸ 100 mils it would be Penrose and Jackson Pratt sorry I keep saying Penrose Jackson Pratt because it's a small drain and ਜਿਹੜੀ ਇਹ ਵਾਲੀ ਹੁੰਦੀ ਹੈ ਇਹ ਜ਼ਿਆਦਾ ਵੋਲਿਊਮਸ ਵਾਸਤੇ ਹੁੰਦੀ ਹੈ ਕੰਮ ਦੋਨਾਂ ਦਾ ਸੇਮ ਹੁੰਦਾ they work with the negative pressure ਤੇ ਜੇ ਤੁਹਾਨੂੰ ਇਹਦੇ ਤੇ ਕੁਐਸਚਨ ਆਉਂਦਾ ਸੇਮ ਚੀਜ਼ ਇਹਦੇ ਵਿੱਚ ਤੁਸੀਂ ਕੀ ਕਰਨਾ ਇਹਦੇ ਵਿੱਚ ਤੁਸੀਂ ਉਹਨੂੰ ਪ੍ਰੈਸ ਡਾਊਨ ਕੀਤਾ ਸੀਗਾ ਹਨਾ ਸਕੁਈਜ਼ ਸੋ ਯੈਸ ਦੇ ਯੂ ਐਕਚੁਅਲੀ ਯੂਜ਼ ਦ ਸੇਮ ਵਰਡ ਸੋ ਹੇਅਰ ਟੂ ਇਹਨੂੰ ਵੀ ਆਪਾਂ ਸਕੁਈਜ਼ ਕਰਾਂਗੇ ਐਂਡ ਦੈਨ ਉਹਦਾ ਜਿਹੜਾ ਸਟਾਪਰ ਹੈਗਾ ਉਹ ਲਗਾਵਾਂਗੇ ਉੱਪਰ ਚੈਸਟ ਟਿਊਬਸ ਆਪਾਂ ਬਹੁਤ ਪੜ੍ਹ ਚੁੱਕੇ ਹਾਂ ਚੈਸਟ ਟਿਊਬਸ ਦੇ ਉੱਤੇ ਸੋ ਫੋਲੋ ਦ ਨੋਟਸ ਔਨ ਚੈਸਟ ਟਿਊਬਸ ਐਂਡ ਡਰੇਨਸ ਆਮ ਨਾਟ ਗੋਨਾ ਗੋ ਅਬਾਊਟ ਸੋ ਇਹਦੇ ਆਸਟਮੀਜ਼ ਸੋ ਇਹ ਵੀ ਕਲੀਅਰ ਸੀਗਾ ਆਸਟਮੀਜ਼ ਵਾਲਾ ਇਲੀਓਸਟਮੀ ਜਿਹੜੀ ਹੁੰਦੀ ਆ it redirects stool from the small intestine the stools will be more liquidy and yellow in the color so liquidy ਤੇ yellow ਹੋਣਗੇ and they have lot of acids enzymes in it so ਜਿਹੜਾ ਆਪਣਾ ਸਟੋਮਾ ਹੁੰਦਾ ਉਹਦੇ ਅਰਾਊਂਡ ਜਿਹੜੀ ਸਕਿਨ ਹੁੰਦੀ ਆ ਉਹਦੇ ਵਿੱਚ ਇਹ ਬਹੁਤ ਜ਼ਿਆਦਾ ਉਹਨੂੰ ਇਰੀਟੇਟ ਕਰਦੇ ਆ ਸਕਿਨ ਬ੍ਰੇਕਡਾਊਨ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੁੰਦੇ ਨੇ ਸੋ ਸਕਿਨ ਕੇਅਰ ਇਜ਼ ਰੀਲੀ ਇੰਪੋਰਟੈਂਟ ਸਟੋਮਾ ਕੇਅਰ ਇਜ਼ ਰੀਲੀ ਇੰਪੋਰਟੈਂਟ ਜਿੱਥੇ ਵੀ ਤੁਸੀਂ ਕਲੋਸਟਮੀ ਇਲੀਓਸਟਮੀ ਵਾਲਾ ਪੇਸ਼ੈਂਟ ਦੇਖੋ ਐਂਡ ਉੱਥੇ ਵਰਡਸ ਹੋਣਗੇ ਲਾਈਕ ਅ ਪਰਪਲ ਸਟੋਮਾ ਬਰਾਊਨ ਸਟੋਮਾ ਲਾਈਕ ਐਨੀ ਆਫ ਵਰਡ ਲਾਈਕ ਅ ਗ੍ਰੇ ਸਟੋਮਾ ਔਰ ਬਲੈਕ ਸਟੋਮਾ ਦੈਟ ਇਜ਼ ਅ ਬੈਡ ਸਾਈਨ ਜੇ ਪਿੰਕ ਹੈਗਾ ਸਟੋਮਾ ਰੈਡ ਹੈਗਾ ਮੋਇਸਟ ਹੈਗਾ ਬੀਫੀ ਰੈਡ ਕਨਫਿਊਜ਼ ਨਹੀਂ ਹੋਣਾ ਰੈਡ ਇਜ਼ ਗੁੱਡ red pink moist shiny is good because think about it ਜਿੱਥੇ ਸਰਕੂਲੇਸ਼ਨ ਹੁੰਦੀ ਆ ਉਹੀ ਚੀਜ਼ ਰੈੱਡ ਹੋਏਗੀ ਜੇ ਕੋਈ ਚੀਜ਼ ਪਰਪਲ ਗ੍ਰੇ ਬਲੈਕ ਹੈਗੀ ਆ that means it's a necrosis ਉੱਥੇ necrosis ਹੋ ਰਿਹਾ ਸਰਕੂਲੇਸ਼ਨ is impaired ਤੇ ਕਲੀਨ ਕਿੱਦਾਂ ਕਰਦੇ ਹੁੰਦੇ ਆ ਸਟੋਮਾ ਮਾਈਲਡ ਸੋਪ ਐਂਡ ਵਾਟਰ ਯੂਜ਼ ਕਰਦੇ ਆ no creams no lotions nothing okay ਜਦੋਂ ਇਹ ਚੀਜ਼ਾਂ ਆਉਂਦੀਆਂ ਨੇ ਸਟੋਮੇ ਵਾਸਤੇ ਕਿਹੜੀ ਚੀਜ਼ ਗੁੱਡ ਆ ਮਾਈਲਡ ਸੋਪ ਐਂਡ ਵਾਟਰ ਇਜ਼ ਰੀਲੀ ਗੁੱਡ ਟੂ ਕਲੀਨ ਦਾ ਏਰੀਆ ਐਂਡ ਉਸ ਤੋਂ ਬਾਅਦ ਉਹਨੂੰ ਪੈਟ ਡਰਾਈ ਕਰ ਸਕਦੇ ਹੋ ਤੁਸੀਂ ਟਾਵਲ ਦੇ ਨਾਲ ਯੂਜ਼ ਨਥਿੰਗ ਐਲਸ ਨੋ ਕਰੀਮਸ ਨੋ ਲੋਸ਼ਨਸ ਨਥਿੰਗ ਕੁਛ ਵੀ ਇੱਦਾਂ ਦੀ ਚੀਜ਼ ਜਿਹੜੀ ਇਰੀਟੇਟ ਕਰੇ ਸਕਿਨ ਨੂੰ ਯੂਜ਼ ਨਹੀਂ ਕਰਨੀ ਹੈਗੀ ਵੇਫਰਸ ਹੁੰਦੇ ਨੇ ਸ਼ੁੱਡ ਬੀ ਕੱਟ ਸਲਾਈਟਲੀ ਲਾਰਜਰ ਦੈਨ ਦ ਸਟੋਮਾ ਸੋ ਜਿੱਦਾਂ ਹੁਣ ਇਹ ਹੈਗਾ ਦਿਸ ਇਜ਼ ਅ ਰੋਂਗ ਸਾਈਜ਼ ਜਿਹੜਾ ਇੱਥੇ ਸ਼ੋਅ ਕੀਤਾ ਹੋਇਆ ਲੈਟ ਮੀ ਅਰੇਜ਼ ਇਟ ਐਂਡ ਸ਼ੋ ਯੂ ਹਾਂਜੀ ਜਿਹੜਾ ਇਹ ਸਾਈਜ਼ ਆ ਕਲੀਅਰਲੀ ਯੂ ਕੈਨ ਸੀ ਇਟਸ ਰੋਂਗ ਬਿਕਾਜ਼ ਇਹ ਪੂਰਾ ਪ੍ਰੋਪਰਲੀ ਫਿੱਟ ਹੈਗਾ ਹੈ ਨਾ ਥੋੜਾ ਜਿਹਾ ਗੈਪ ਹੋਣਾ ਚਾਹੀਦਾ ਆਈ ਬਲੀਵ ਦਿਸ ਸਾਈਜ਼ ਵੁੱਡ ਬੀ ਗੁੱਡ ਜੇ ਆਪਾਂ ਇੱਥੇ ਫਿੱਟ ਕਰਕੇ ਦੇਖੀਏ ਥੋੜਾ ਜਿਹਾ ਗੈਪ ਹੋਣਾ ਚਾਹੀਦਾ ਸਾਈਡਾਂ ਤੇ to prevent strangulation ensure proper seal and no minimal leakage change every 3 to 7 days ਜਿਹੜਾ ਆਹ ਹੁੰਦਾ ਆ ਵੇਫਰਸ ਹੁੰਦੇ ਆ ਹੈ ਨਾ 3 to 7 days ਚੇਂਜ ਕਰਦੇ ਆ always remember ਜਿਹੜੇ ਇਲੀਓਸਟਮੀ ਕਲੋਸਟਮੀ ਵਾਲੇ ਪੇਸ਼ੈਂਟ ਹੁੰਦੇ ਆ ਸਾਈਕੋਲੋਜੀਕਲ ਨੀਡਸ ਰੀਲੀ ਇੰਪੋਰਟੈਂਟ ਹੁੰਦੀਆਂ ਨੇ ਬਿਕਾਜ਼ it obviously like they're hanging a stoma on their stomach and it should be like they're having hard times putting on their favorite clothes maybe they want to wear on some jeans or high waist jeans ਹੈ ਨਾ ਕੁਛ ਵੀ ਉਹਨਾਂ ਦੀ ਲਾਈਫ ਨੋਰਮਲ ਨਹੀਂ ਹੁੰਦੀ ਹੈਗੀ ਸੋ ਸਾਈਕੋ ਸੋਸ਼ਲ ਨੀਡਸ ਸ਼ੁੱਡ ਬੀ ਮੈਟ ਡਿਸਕਸ ਬਾਡੀ ਇਮੇਜ ਔਰ ਸਪੋਰਟ ਗਰੁੱਪਸ ਜੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਦੇਰ ਲਾਈਕ ਆਈ ਡੋਂਟ ਈਵਨ ਵਾਂਟ ਟੂ ਸੀ ਐਟ ਲੁੱਕ ਐਟ ਇਟ ਅਤੇ ਤੁਸੀਂ ਉਹਨੂੰ ਟ੍ਰੇਨ ਕਰ ਰਹੇ ਹੋ ਕਿ ਤੁਸੀਂ ਘਰੇ ਜਾਣਾ ਡਿਸਚਾਰਜ 'ਤੇ ਹਾਊ ਕੈਨ ਯੂ ਕੇਅਰ ਯੋਰਸੈਲਫ ਕਿ ਸਟੋਮਾ ਦੀ ਕੇਅਰ ਕਿੱਦਾਂ ਕਰ ਸਕਦੇ ਹੋ ਅਤੇ ਪੇਸ਼ੈਂਟ ਇਜ਼ ਲਾਈਕ ਆਈ ਡੋਂਟ ਵਾਂਟ ਈਵਨ ਲੁੱਕ ਐਟ ਇਟ ਸੋ ਤੁਸੀਂ ਉਹਨਾਂ ਨੂੰ ਸਪੋਰਟ ਗਰੁੱਪਸ ਵਗੈਰਾ ਰਿਕਮੈਂਡ ਕਰਨੇ ਆ ਉਹਨਾਂ ਦੀ ਬਾਡੀ ਇਮੇਜ ਡਿਸਕਸ ਕਰਨੀ ਹੈ
Dialysis. So what is dialysis? Dialysis is when your kidney actually failed functioning and ਜਿਹੜਾ waste products ਹੈਗੇ ਨੇ kidney ਜੇ fail ਹੋ ਜਾਏਗੀ ਕੰਮ ਨਹੀਂ ਕਰੇਗੀ your waste products will be in your body so ਤੁਹਾਨੂੰ dialysis ਦੀ ਜ਼ਰੂਰਤ ਪਏਗੀ artificially ਉਹਨਾਂ ਜਿਹੜੇ products ਹੈਗੇ ਨੇ waste products ਹੈਗੇ ਨੇ ਉਹਨਾਂ ਨੂੰ remove ਕਰਨ ਦੀ ਜ਼ਰੂਰਤ ਪਏਗੀ right so let's say your own washing machine kidneys stopped working and you go to the coin laundry to have your body cleansed. It's the same thing, right? You just make a quick trip for like 2-3 hours and then get your dialysis done. And ਜਿਹੜੇ dialysis ਵਾਲੇ ਹੁੰਦੇ ਨੇ, usually that's how the life works. They have to go every other day. For some people, it's like every other day. For a few people, it's like twice in a week. So ਇਹਨਾਂ ਵਾਸਤੇ same ਚੀਜ਼ ਇੱਦਾਂ ਹੀ ਹੁੰਦੀ ਹੈ like the way you actually go to the gym. So they have to actually go there to get their body cleansed. ਟਾਈਪਸ ਕਿਹੜੀਆਂ ਹੁੰਦੀਆਂ ਨੇ ਹੀਮੋਡਾਇਲਿਸਿਸ ਹੁੰਦਾ ਪੈਰੀਟੋਨੀਅਲ ਡਾਇਲਿਸਿਸ ਹੁੰਦਾ ਹੀਮੋਡਾਇਲਿਸਿਸ ਕੀ ਹੁੰਦਾ ਮਸ਼ੀਨ ਦੇ ਨਾਲ ਵਰਕ ਕਰਦੇ ਹਾਂ ਆਪਾਂ ਪੈਰੀਟੋਨੀਅਲ ਡਾਇਲਿਸਿਸ ਇਜ਼ ਐਕਚੁਅਲੀ ਇਨਟੂ ਦ ਪੈਰੀਟੋਨੀਅਲ ਕੈਵਿਟੀ peritoneal dialysis is really easy to do patient can do at their own ਉਹਨਾਂ ਨੂੰ ਆਪਾਂ ਟ੍ਰੇਨ ਕਰ ਦਿੰਦੇ ਹਾਂ ਕਿੱਦਾਂ ਕਰਨਾ ਜਾਂ there's like a home health nurses they actually visit the patient and do the peritoneal dialysis in the home setting ਜਿਹੜਾ hemodialysis ਆ ਉਹ home setting ਦੇ ਵਿੱਚ ਨਹੀਂ ਹੋ ਸਕਦਾ peritoneal dialysis we can do it but the only major complication why patient don't choose peritoneal dialysis is infection. What infection? Peritonitis. Extremely important. ਸਭ ਤੋਂ ਵੱਡੀ complication ਹੁੰਦੀ ਆ hemodialysis. It's pretty fast, it's good, no complications. The only complication is disequilibrium syndrome. Disequilibrium syndrome is ਕਿ ਜਦੋਂ really fast ਆਪਣੀ ਬੋਡੀ ਦੇ ਵਿੱਚੋਂ ਵੇਸਟ ਪ੍ਰੋਡਕਟਸ ਜਿਹੜੇ ਰਿਮੂਵ ਹੁੰਦੇ ਨੇ ਲੈਟਸ ਸੇ ਆਪਣੇ ਸਾਰੇ ਇਲੈਕਟ੍ਰੋਲਾਈਟਸ ਬੋਡੀ ਦੇ ਵਿੱਚ ਸਟੇ ਕਰ ਰਹੇ ਸੀਗੇ ਐਂਡ ਪੇਸ਼ੈਂਟ ਵੈਂਟ ਟੂ ਦ ਡਾਇਲਿਸਿਸ ਇਨ 2-3 ਆਵਰਸ ਦੇ ਲਾਈਕ ਕਿੱਥੇ ਉਹਨੂੰ ਹਾਈਪਰ ਸੀਗਾ ਸਾਰਾ ਕੁਝ ਇਟ ਵਾਸ ਹਾਈਪਰਕਲੀਮੀਆ ਐਂਡ ਐਂਡ ਉਹਦਾ ਫਟਾਫਟ ਸਾਰੇ ਜਿਹੜੇ ਇਲੈਕਟ੍ਰੋਲਾਈਟਸ ਨੇ ਇਟਸ ਜਸਟ ਕੇਮ ਆਊਟ ਕਿ ਵਾਸ਼ ਹੋ ਗਏ ਬੋਡੀ ਦੇ ਨਾਲ ਜੋ ਵੇਸਟ ਸੀਗਾ ਸਾਰੇ ਬਾਹਰ ਆ ਗਏ ਐਂਡ ਇਟ ਕਾਜ਼ ਐਕਚੁਅਲੀ ਡਿਸਇਕੁਲਿਬਰੀਅਮ syndrome. That means washing out too much electrolytes at once. So imbalance ਹੋ ਜਾਂਦੇ ਨੇ ਉਹ ਜ਼ਿਆਦਾ ਘੱਟ ਹੋ ਜਾਂਦੇ ਨੇ ਬਟ ਇਹੀ complication ਹੈਗੀ ਉਸ ਤੋਂ ਇਲਾਵਾ ਹੋਰ ਕੋਈ complication ਨਹੀਂ ਹੈਗੀ it's just affects your lifestyle because you have to actually go get it done and peritoneal dialysis you can do it at home. Hemodialysis ਦੋਨਾਂ dialysis ਦੇ ਵਿੱਚ ਕੋਈ ਵੀ dialysis ਆਵੇ if they want you to know the steps or maybe select all that apply we always check the weight before and after doesn't matter peritoneal or hemodialysis ਆਪਾਂ because that's how we know ਕਿ patient ਦਾ prior weight ਕਿੰਨਾ ਸੀਗਾ let's say patient was weighing like 62 kgs and after the dialysis now patient is like 58 kgs so that's how we know ਕਿ ਉਹਦੇ ਜਿਹੜੇ ਬੋਡੀ ਦੇ ਵਿੱਚੋਂ ਆਪਾਂ ਕਿੰਨਾ ਵਾਟਰ ਰਿਮੂਵ ਕੀਤਾ ਐਕਚੁਅਲ ਦੇ ਵਿੱਚ ਕਿੰਨੇ ਵੇਸਟ ਰਿਮੂਵ ਕੀਤੇ ਨੇ ਬਿਕਾਜ਼ ਪੇਸ਼ੈਂਟ ਵਿਲ ਓਬਵੀਅਸਲੀ ਲੂਜ਼ ਵੇਟ ਆਫਟਰ ਦ ਹੀਮੋਡਾਇਲਿਸਿਸ ਕਦੀ ਵੀ ਜਦੋਂ ਡਾਇਲਿਸਿਸ ਦੇ ਲਈ ਪੇਸ਼ੈਂਟ ਡਾਇਲਿਸਿਸ ਲਈ ਜਾਂਦਾ ਪੇਸ਼ੈਂਟ ਵੀ ਹੋਲਡ ਐਂਟੀ ਹਾਈਪਰਟੈਂਸਿਵ ਮੈਡੀਕੇਸ਼ਨਸ ਐਂਟੀਬਾਇਓਟਿਕਸ ਬਿਫੋਰ ਡਾਇਲਿਸਿਸ if they give you calcium okay so if they give you calcium you can give calcium ਬਹੁਤ ਥੋੜੇ ਮੈਡੀਕੇਸ਼ਨਸ ਹੁੰਦੀਆਂ ਨੇ ਜਿਹੜੀਆਂ ਤੁਸੀਂ ਡਾਇਲਿਸਿਸ ਤੋਂ ਪਹਿਲਾਂ ਦੇ ਸਕਦੇ ਹੋ calcium is one of them otherwise everything else you would hold the reason ਕੀ ਹੈਗਾ ਜੇ ਤੁਸੀਂ ਐਂਟੀ ਹਾਈਪਰਟੈਂਸਿਵ ਮੈਡੀਕੇਸ਼ਨਸ ਪੇਸ਼ੈਂਟ ਨੂੰ ਪਹਿਲਾਂ ਦੇ ਦੋਗੇ ਜਦੋਂ ਉਹਦਾ ਡਾਇਲਿਸਿਸ ਹੋਣਾ patient is going to lose all his electrolytes and stuff and ਉਹਦਾ ਵਾਟਰ ਵੀ ਲੂਜ਼ ਹੋਣਾ ਤੇ ਉਹਦਾ ਜਿਹੜਾ ਬਲੱਡ ਪ੍ਰੈਸ਼ਰ ਮੈਡੀਕੇਸ਼ਨਸ ਵੀ ਵਾਸ਼ ਆਊਟ ਹੋ ਜਾਣਗੀਆਂ ਜੇ ਉਹਨੂੰ ਇਫੈਕਟ ਹੋਇਆ ਉਹਨਾਂ ਦਾ ਤਾਂ ਉਹਦਾ ਜਿਹੜਾ ਬਲੱਡ ਪ੍ਰੈਸ਼ਰ ਆ ਬਹੁਤ ਜ਼ਿਆਦਾ ਲੂਜ਼ ਹੋ ਜਾਏਗਾ ਬਿਕਾਜ਼ ਹੀਮੋਡਾਇਲਿਸਿਸ ਵਿਲ ਆਲਸੋ ਹੈਲਪ ਦਾ ਪੇਸ਼ੈਂਟ ਲੂਜ਼ ਸਮ ਲਾਈਕ ਬਲੱਡ ਪ੍ਰੈਸ਼ਰ ਲੋ ਕਰਨ ਦੇ ਵਿੱਚ ਹੈਲਪ ਕਰਦਾ ਆ ਸੋ ਆਪਾਂ ਪਹਿਲਾਂ ਨਹੀਂ ਦੇਣੀਆਂ ਹੈਗੀਆਂ ਐਂਡ ਐਂਟੀਬਾਇਓਟਿਕਸ ਵੀ ਸੇਮ ਥਿੰਗ ਬਿਕਾਜ਼ ਐਂਟੀਬਾਇਓਟਿਕਸ ਦਾ ਉਹਨੂੰ ਕੋਈ ਇਫੈਕਟ ਨਹੀਂ ਹੋਣਾ ਜੇ ਆਪਾਂ ਉਹਨੂੰ ਪਹਿਲਾਂ ਦੇ ਦਿੱਤੀਆਂ ਬਿਕਾਜ਼ ਯੋਰ ਕਿਡਨੀਜ਼ ਆਰ ਗੋਇੰਗ ਟੂ ਐਕਚੁਅਲੀ ਵਾਸ਼ ਐਵਰੀਥਿੰਗ and it's done 3 to 4 times per week ਜਿੱਦਾਂ ਮੈਂ ਪਹਿਲਾਂ ਕਿਹਾ 3 to 4 times per week ਜਿਵੇਂ every other day ਆਪਾਂ ਕਹੀਏ ਤੇ some patients like they ਜਿਨ੍ਹਾਂ ਦੀ ਕਿਡਨੀ ਥੋੜ੍ਹੀ ਬਹੁਤੀ ਕੰਮ ਕਰਦੀ ਹੁੰਦੀ ਆ ਉਹਨਾਂ ਦਾ it's like twice a week or 3 times a week
It just really depends. Client must be anticoagulated. So heparin use ਕਰਦੇ ਆ during the treatment. You don't need to worry much about this. ਬਸ ਹੈਪਰਿਨ ਯੂਜ਼ ਕਰਦੇ ਇੰਨਾ ਕਿ ਯਾਦ ਰੱਖ ਲਓ ਕਿਉਂਕਿ ਐਂਟੀ ਕੋਆਗੂਲੈਂਟ ਯੂਜ਼ ਕਰਨਾ ਹੁੰਦਾ ਬਿਕਾਜ਼ ਦੇ ਵਿਲ ਬੀ ਐਕਚੁਅਲੀ ਪਲੇਇੰਗ ਵਿਦ ਪੇਸ਼ੈਂਟਸ ਬਲੱਡ ਰਾਈਟ ਬਲੱਡ ਨੂੰ ਉਹ ਕਰਦੇ ਆ ਡੀਕੰਟੈਮੀਨੇਟ ਕਰ ਰਹੇ ਹੁੰਦੇ ਆ ਸੋ ਆਬਵੀਅਸਲੀ ਦੇ ਆਰ ਗੋਨਾ ਨੀਡ ਸਮ ਐਂਟੀ ਕੋਆਗੂਲੈਂਟ ਕਿ ਬਲੱਡ ਕਲੌਟ ਨਾ ਹੋਏ will cause rapid fluid shift because think about it ਆਪਾਂ ਪੇਸ਼ੈਂਟ ਦਾ 2 ਦਿਨਾਂ ਬਾਅਦ ਕਿੰਨਾ ਜ਼ਿਆਦਾ ਫਲੂਇਡ ਬਾਡੀ ਦੇ ਵਿੱਚੋਂ ਰਿਮੂਵ ਕਰਨਾ ਜੋ ਕਿ ਉਹ ਰਿਟੇਨ ਕਰ ਰਿਹਾ ਸੀ ਕਿਉਂਕਿ ਦੇਖੋ ਕਿਡਨੀ ਵਾਲੇ ਪੇਸ਼ੈਂਟ ਓਲੀਗਿਊਰਿਕ ਹੁੰਦੇ ਨੇ they don't pee so no urine output so ਜੇ ਆਪਾਂ ਇੱਕੋ ਦਿਨ ਉਹਦਾ 2 ਦਿਨ ਦਾ ਯੂਰਿਨ ਬਾਹਰ ਕੱਢਾਂਗੇ it will cause some shifts in the body ਮੋਨੀਟਰ ਬੀਪੀ ਲੋ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ ਮੋਨੀਟਰ ਇਲੈਕਟ੍ਰੋਲਾਈਟਸ ਇਹ ਵੀ ਡਿਕਰੀਜ਼ ਹੋਣ ਦੇ ਚਾਂਸਸ ਹੁੰਦੇ ਨੇ ਨਾਟ ਆਲ ਦ ਕਲਾਇੰਟਸ ਕੈਨ ਟੋਲਰੇਟ hemodialysis so if a client is having disequilibrium syndrome every time he is going for the hemodialysis that means he is not the client he needs to get the other peritoneal dialysis client must have a fistula ਜਿਹਦੇ ਬਾਰੇ ਆਪਾਂ ਗੱਲ ਕੀਤੀ ਸੀਗੀ fistula ਕੀ ਹੁੰਦਾ ਆਰਟਰੀ ਤੇ ਵੇਨ ਦੇ ਵਿੱਚ ਇੱਕ ਕਨੈਕਸ਼ਨ ਲਾਈਕ ਅ ਬਾਈਪਾਸ ਕ੍ਰੀਏਟ ਕੀਤਾ ਹੁੰਦਾ no blood pressure and veiny puncture in the arm of the fistula so ਜਿਹੜੀ arm ਤੇ fistula ਹੁੰਦਾ ਉੱਥੇ ਆਪਾਂ blood pressure ਵੀ ਨਹੀਂ ਚੈੱਕ ਕਰਨਾ ਤੇ ਉੱਥੇ ਕੋਈ ਵੀ IV ਨਹੀਂ ਲਗਾਉਣਾ ਹੈਗਾ always fistula ਦੀ good care ਕਰਨੀ ਆ ਕਿੱਦਾਂ patient ਨੂੰ ਵੀ educate ਕਰਨਾ ਕਿ they need to palpate the thrill ਉਹਨਾਂ ਨੂੰ ਉੱਥੇ ਇੱਕ ਸਾਊਂਡ ਫੀਲ ਹੋਏਗੀ ਥ੍ਰਿਲ ਜਦੋਂ ਪਾਲਪੇਟ ਕਰਨਗੇ ਦੇ ਵਿਲ ਫੀਲ ਦ ਵਾਈਬ੍ਰੇਸ਼ਨ ਕਾਈਂਡ ਆਫ ਥਿੰਗ ਵਿਚ ਇਜ਼ ਗੁੱਡ ਵਿਚ ਇਜ਼ ਨੋਰਮਲ ਸੋ ਜੇ ਤੁਸੀਂ ਕਿਤੇ ਵੀ ਇਹ ਵਰਡ ਦੇਖੋ NCLEX ਦੇ ਵਿੱਚ ਆਸਕਲਟੇਸ਼ਨ ਆਫ ਅ ਬਰੂਇਟ ਔਨ ਅ ਫਿਸਟੂਲਾ that is a good sign you don't have to worry about it that we should have this sign auscultation of a bruit and palpation of a thrill so it's a good sign complications ਕਿਹੜੀਆਂ ਹੋ ਸਕਦੀਆਂ ਜਿਹੜੀਆਂ ਆਪਾਂ ਡਿਸਕਸ ਕੀਤੀਆਂ disequilibrium syndrome ਸਾਈਨ ਐਂਡ ਸਿੰਪਟਮਸ ਕੀ ਹੁੰਦੇ ਨੇ ਪੇਸ਼ੈਂਟ ਨੂੰ ਡਿਸਇਕੁਲਿਬਰੀਅਮ ਸਿੰਡਰਮ ਹੋ ਰਿਹਾ nausea vomiting headache and restlessness so let's say you are doing a hemodialysis on a patient is presenting ਕਿ ਮੈਨੂੰ nausea ਹੋ ਰਿਹਾ vomiting ਹੋ ਰਹੀ ਹੈ ਤੇ restlessness ਹੋ ਰਹੀ ਹੈ what would you do you will stop the dialysis ਹਾਈਪੋਟੈਂਸ਼ਨ ਇਹਦੀ ਸਭ ਤੋਂ ਵੱਡੀ ਕੰਪਲਿਕੇਸ਼ਨ ਹੁੰਦੀ ਹੈ ਤਾਂ ਹੀ ਆਪਾਂ ਐਂਟੀ ਹਾਈਪਰਟੈਂਸਿਵ ਮੈਡੀਕੇਸ਼ਨਸ ਪਹਿਲਾਂ ਹੀ ਹੋਲਡ ਕਰ ਲੈਂਦੇ ਹਾਂ ਬਿਕਾਜ਼ ਡਾਇਲਿਸਿਸ ਇਟਸੈਲਫ actually lower patient's blood pressure down so ਜੇ ਤੁਸੀਂ medications ਵੀ ਦੇ ਦੋਗੇ you will put your patient in hypotension peritoneal dialysis I used to be a peritoneal dialysis nurse ਮੇਰੀ hospital ਦੇ ਵਿੱਚ as a registered nurse Canada ਦੇ ਵਿੱਚ ਜਿਹੜੀ ਪਹਿਲੀ job ਸੀਗੀ my specialty was a peritoneal dialysis and I was like I don't even know how to do it I just really want to work in acute medicine or med surg I don't want to be a specialized nurse because this is my first job so they actually trained me on everything peritoneal dialysis always check weight before and after ਹਮੇਸ਼ਾ ਪੇਸ਼ੈਂਟ ਦਾ weight ਚੈੱਕ ਕਰਨਾ ਆ ਜਿਹੜੀ peritoneal dialysis ਹੁੰਦੀ ਆ this is not we actually do this is just to show you ਕਿ how it's done usually it's a big machine that really sucks it take like 3-4 hours to set up because ਬਹੁਤ ਸਾਰੇ bags ਹੁੰਦੇ ਆ it's like 4 liter bags 5 bags ਉਹਨਾਂ ਨੂੰ attach ਕਰਨਾ prime ਕਰਨਾ it takes like 4 hours I think I'm forgetting maybe 2 not 4 but it was a long time to fix it but focus ਕੀ ਹੁੰਦਾ ਕੁਛ ਕੁ ਜਿਹੜੇ ਬੈਗਸ ਹੁੰਦੇ ਨੇ ਉਹ ਆਪਾਂ ਜਿਹੜਾ ਫਲੂਇਡ ਡਾਇਲਸੇਟ ਜਿਹਨੂੰ ਆਪਾਂ ਕਹਿੰਦੇ ਆ ਉਹਨੂੰ ਆਪਾਂ ਇਨਫਿਊਜ਼ ਕਰਨਾ ਹੁੰਦਾ ਪੈਰੀਟੋਨੀਅਮ ਦੇ ਵਿੱਚ it's actually connected you don't see it like this just ਆਪਾਂ ਜਿਹੜਾ peritoneal cavity this is like a stomach and this is ਇੱਥੇ fistula ਉਹਦਾ ਹੈਗਾ catheter ਹੈਗਾ ਤੇ ਆਹ ਵਾਲਾ catheter ਹੈ ਜਿਹਦੇ ਨਾਲ ਆਪਾਂ ਅਟੈਚ ਕਰਦੇ ਹੁੰਨੇ ਆ this tubing ਜਿਹੜੀ ਇੱਥੇ ਜਾ ਰਹੀ ਹੈ actually it's connecting to a tube ਸੋ ਕਰਦੇ ਕੀ ਹੁੰਦੇ ਆ ਇਹ ਹੁੰਦਾ ਡਾਇਲਸਿਟ ਜਿਹੜਾ ਅੰਦਰ ਜਾਂਦਾ ਆ ਥੋੜਾ ਟਾਈਮ ਡਿਵੈਲ ਕਰਦਾ ਡਿਵੈਲ ਕਰਨ ਦਾ ਮਤਲਬ ਕੀ ਹੁੰਦਾ ਕਿ ਅੰਦਰ ਸਟੇ ਕਰਦਾ ਆ ਸਟਮਕ ਦੇ ਵਿੱਚ ਸੋ ਥਿੰਕ ਅਬਾਊਟ ਇਟ ਆਪਾਂ ਪੇਸ਼ੈਂਟ ਦੇ ਕੈਥੇਟਰ ਨੂੰ ਅਟੈਚ ਕੀਤਾ 2 ਤਰੀਕੇ ਦੇ ਨਾਲ ਹੁੰਦਾ ਨਾਓ ਡੇਜ਼ ਇਟਸ ਡਨ ਵਿਦ ਦ ਮਸ਼ੀਨਸ ਮੈਂ ਮਸ਼ੀਨ ਦਾ ਰੀਲੀ ਨਾਮ ਭੁੱਲ ਚੁੱਕੀ ਹਾਂ ਕੀ ਸੀਗੀ ਬਟ it was easy once it's connected but to prime the machine and to actually get it to work situation it was really hard but ਜਿਹੜਾ manual ਹੁੰਦਾ it's the easiest one it's easiest to do just gravity ਦੇ ਨਾਲ work ਕਰਦਾ ਜਿੱਦਾਂ ਡਾਕਟਰ ਆਰਡਰ ਕਰਦਾ ਹਾਈਪਰਟੋਨਿਕ ਸੋਲਿਊਸ਼ਨ whatever the doctor wants to order ਕਿ ਉਹ ਆਪਾਂ 2000 ml ਦੇਣਾ ਆ so we will get 2 bags of 1000 ml 2 ਬੈਗ ਲਾ ਲੇ 1000 ml ਦੇ ਸੋ ਉਹਨੂੰ ਅਟੈਚ ਕਰਕੇ ਗ੍ਰੈਵਿਟੀ ਦੇ ਨਾਲ ਜਸਟ IV ਸਟੈਂਡ ਦੇ ਉੱਤੇ ਲਾ ਦਿੱਤਾ
ਜਿਹੜਾ ਪੇਸ਼ੈਂਟ ਦਾ ਜਿਹੜਾ ਕੈਥੇਟਰ ਉਹਨਾਂ ਅਟੈਚ ਕਰਤਾ ਉਹਦੇ ਸਟਮਕ ਦੇ ਵਿੱਚ ਪੈਰੀਟੋਨੀਅਲ ਕੈਵਿਟੀ ਦੇ ਵਿੱਚ ਉਹਨੇ ਚਲੇ ਜਾਣਾ ਆ ਦਿਸ ਇਜ਼ ਵਾਟ ਵੀ ਕਾਲ ਡਾਇਲਿਸੇਟ ਸੋ ਦਿਸ ਐਕਚੁਅਲੀ ਇਜ਼ ਅ ਡਾਇਲਿਸੇਟ ਵਿਚ ਇਜ਼ ਗੋਨ ਇਨ ਟੂ ਦ ਪੈਰੀਟੋਨੀਅਲ ਕੈਵਿਟੀ ਵਿਚ ਇਜ਼ ਇਨਫਿਊਜ਼ਡ ਹੈ ਨਾ ਉਸ ਤੋਂ ਬਾਅਦ ਵਿੱਚ ਫਿਰ ਉਹ ਡਿਵੈਲ ਕਰੇਗਾ ਫੋਰ 6 hours 6 hours ਚ ਡਿਵੈਲ ਕਰੇ ਦਾ ਮਤਲਬ ਕੀ ਹੁੰਦਾ ਤੁਸੀਂ ਇਨਫਿਊਜ਼ ਕਰਤਾ ਦੈਨ ਯੂ ਵਿਲ ਗੋ ਬੈਕ ਐਂਡ ਯੂ ਵੇਟ ਅੰਟਿਲ ਇਟਸ 6 hours ਸੋ ਇਟਸ ਜਸਟ ਵਰਕਿੰਗ ਇਨਸਾਈਡ ਦ ਬੋਡੀ ਉਸ ਤੋਂ ਬਾਅਦ ਵਿੱਚ ਉਹ ਜਿਹੜਾ ਸੇਮ ਫਲੂਇਡ ਹੈਗਾ ਯੂ ਵਿਲ ਡਰੇਨ ਦੈਟ ਫਲੂਇਡ ਸੋ ਨਾਓ ਹੀਅਰ ਇਟਸ ਡਰੇਨਿੰਗ ਸੀ ਹਾਊ ਦ ਕਲਰ ਇਜ਼ ਯੈਲੋ usually it's like a light yellow should be clear always clear ਹੋਣਾ ਚਾਹੀਦਾ ਜੇ ਤੁਹਾਨੂੰ ਕੁਐਸਚਨ ਆਉਂਦਾ select all that apply or something ਕਿ ਜਿਹਦੇ ਵਿੱਚ ਕਲੀਅਰ ਨਹੀਂ ਹੈਗਾ ਕਲਾਊਡੀ ਹੈਗਾ ਜਾਂ ਉਹਦੇ ਵਿੱਚ ਫਾਈਬਰੈਂਸ ਹੈਗੇ ਨੇ that is a bad sign that is a sign of infection my pencil is really bugging me I'll just ਹਾਂਜੀ ਸੋ ਜੇ ਉਹਦੇ ਵਿੱਚ ਫਾਈਬਰੈਂਸ ਹੈਗੇ ਨੇ fibrin I think so now. Sorry, Nav. ਹਾਂਜੀ I think so. They call for the cycler pill. नहीं fills नहीं कहते ਜਿਹੜੀ machine ਹੁੰਦੀ ਹੈ right? Cycler fills ਹੁੰਦੀ. ਉਹਦਾ ਮੈਂ ਨਾ ਐਕਚੁਅਲੀ ਦੇ ਵਿੱਚ ਉਹਦਾ ਕੁਝ Peritoneal dialysis. ਉਹਦੀ Cycler fill ਕਹਿੰਦੇ right? ਹਾਂਜੀ ਹੁੰਦਾ ਤਾਂ ਅੱਛਾ, ਸਾਈਕਲਰ ਹੁੰਦਾ ਉਹਦਾ ਮਤਲਬ ਵੈਸੇ ਆਪਾਂ ਜਨਰਲੀ ਉਹਨੂੰ ਸਾਈਕਲਰ ਕਹਿ ਦਿੰਦੇ ਆ ਕੋਈ ਕੰਪਨੀ ਦਾ ਨਾਮ ਹੁੰਦਾ ਉਹਦਾ ਪਤਾ ਨਹੀਂ ਕੀ ਕਹਿੰਦੇ ਅਮੀਕਾ Oh. ਮੇਬੀ ਅਮੀਕਾ ਔਰ ਸਮਥਿੰਗ Oh yes. ਅਮੀਕਾ But sometimes I think so. ਯਾ I will. मैं ਤੁਹਾਨੂੰ ਹੁਣੇ ਆਪੇ ਨੋਟ ਤੋਂ ਮੇਰੇ ਹਿਸਾਬ ਨਾਲ according to you I think so they two hold ਕਰਦੇ ਆ right ਪਰ sometimes they hold two ਯਾਰ word ਭੁੱਲ ਗਿਆ ਮੇਰਾ mind ਚੋਂ slip ਕਰ ਗਿਆ two drainage ਜਿਹੜੀਆਂ ਨੇ two drainage ਨਹੀਂ ਪਾਉਂਦੇ ਉੱਪਰਲੇ ਬੰਨੇ drainage two hang ਕਰਦੇ ਨੇ ਤੇ one ਜਿਹੜੀ ਹੁੰਦੀ ਆ drain out ਕਰਦੇ ਆ right ਹਾਂਜੀ ਐਕਚੁਅਲ ਦੇ ਵਿੱਚ ਪ੍ਰੋਸੀਜਰ ਥੋੜਾ ਜਿਹਾ ਡਿਫਰੈਂਟ ਹੈਗਾ ਜੇ ਤੁਸੀਂ ਮੈਨੂਅਲ ਕਰਦੇ ਹੋ ਜੇ ਤਾਂ ਤੁਸੀਂ ਮੈਨੂਅਲ ਕਰਦੇ ਹੋ ਹਨਾ ਜਿਹੜਾ ਕਿ ਪਿਕਚਰ ਦੇ ਵਿੱਚ ਸ਼ੋ ਕੀਤਾ ਹੋਇਆ ਦਿਸ ਇਜ਼ ਅ ਮੈਨੂਅਲ yeah this is a manual ਹਾਂਜੀ ਇਹਦੇ ਵਿੱਚ ਤਾਂ ਆਪਾਂ ਮੈਨੂਅਲੀ ਜਸਟ ਗ੍ਰੈਵਿਟੀ ਦੇ ਨਾਲ ਕੰਮ ਕਰਦੇ ਆ ਆਈਵੀ ਪੋਲ ਦੇ ਉੱਤੇ ਤੁਸੀਂ ਫਲੂਇਡ ਦਾ ਬੈਗ ਪਾਤਾ ਪਹਿਲਾਂ ਅਟੈਚ ਕਰਤਾ ਉਹ ਅੰਦਰ ਚਲਾ ਗਿਆ ਉਹਨੂੰ ਡਿਵੈਲ ਕੀਤਾ ਡੋਂਟ ਫੋਰਗੇਟ ਦਾ ਵਰਡ ਡਿਵੈਲ ਬਿਕਾਜ਼ ਡਿਵੈਲ ਦਾ ਮਤਲਬ ਹੁੰਦਾ ਉਹਨੂੰ 6 ਆਵਰਸ ਸਟਮਕ ਦੇ ਵਿੱਚ ਰੱਖਣਾ ਹਨਾ ਤੇ ਉਸ ਤੋਂ ਬਾਅਦ ਵਿੱਚ ਹਾਂਜੀ ਡਵੈਲ ਫੇਜ਼ ਤੋਂ ਬਾਅਦ ਵਿੱਚ ਡਰੇਨ ਆਉਂਦਾ ਰਿਮੈਂਬਰ ਫਰਸਟ ਇਜ਼ ਇਨਫਿਊਜ਼ ਫੇਜ਼ ਆਉਂਦਾ ਪਹਿਲਾਂ ਫਿਰ ਡਿਵੈਲ ਕਰਦੇ ਆ ਫਿਰ ਉਹਨੂੰ ਡਰੇਨ ਕਰਦੇ ਆ ਹਨਾ ਬਟ ਜਿਹੜੀ ਮਸ਼ੀਨ ਹੁੰਦੀ ਹੈ ਇਟਸ ਰੀਅਲੀ ਡਿਫਰੈਂਟ ਹੁਣ ਇਹਦੇ ਵਿੱਚ ਕੀ ਹੈ ਤੁਹਾਨੂੰ ਇੱਕ ਫੇਜ਼ ਜਿਹੜਾ ਹੈਗਾ ਉਹਦੇ ਵਾਸਤੇ ਜਾਣਾ ਪਏਗਾ ਪੇਸ਼ੈਂਟ ਦੇ ਰੂਮ ਦੇ ਵਿੱਚ ਕਿਉਂਕਿ ਤੁਸੀਂ ਉਹਨੂੰ ਇਨਫਿਊਜ਼ ਕਰੋਗੇ ਫਿਰ 6 ਘੰਟੇ ਡਵੈਲ ਕਰੋਗੇ ਫਿਰ 6 ਘੰਟੇ ਬਾਅਦ ਆਉਂਗੇ ਫਿਰ ਉਹਨੂੰ ਡਰੇਨ ਕਰੋਗੇ ਫਿਰ ਦੂਸਰਾ ਬੈਗ ਲਾਉਂਗੇ ਯੂ ਨੋ ਇਫ ਅ ਪੇਸ਼ੈਂਟ ਇਜ਼ ਹੈਵਿੰਗ 4 ਸਾਈਕਲਸ that means ਤੁਸੀਂ 4 ਟਾਈਮ ਇਹ ਪ੍ਰੋਸੀਜਰ ਰਿਪੀਟ ਕਰੋਗੇ ਰਾਈਟ ਬਿਕਾਜ਼ ਯੂਜੂਅਲੀ ਪੇਸ਼ੈਂਟ ਹੈਵ ਲਾਈਕ ਇੱਥੇ ਮੈਂ ਦਿੱਤਾ ਵੀ ਹੋਇਆ ਫੋਰਗਾਟ ਆਈ ਡੋਂਟ ਨੋ ਹਾਊ ਮੈਨੀ ਬਿਕਾਜ਼ ਜਿਹੜੀ ਮਸ਼ੀਨਸ ਹੁੰਦੀਆਂ ਨੇ ਵਾਟ ਦੇ ਡੂ ਇਜ਼ ਦੇ ਰੀਅਲੀ ਹਾਰਡ ਟੂ ਕਨੈਕਟ ਵਨਸ ਉਹਨੂੰ ਆਪਾਂ ਇੱਕ ਵਾਰੀ ਕਨੈਕਟ ਕਰ ਦੇਣਾ ਐਂਡ ਜਸਟ ਆਪਾਂ ਚਲੇ ਜਾਣਾ ਆ ਉਸ ਤੋਂ ਬਾਅਦ ਸਿਰਫ ਜੇ ਕੋਈ ਅਲਾਰਮ ਆਉਂਦਾ ਤਾਂ ਜਾਣਾ ਅਦਰਵਾਈਜ਼ we don't have to do this over and over again because the machine will do all the 4 cycles ਜਦੋਂ when you will go in the morning let's say you are on the shift ਮਸ਼ੀਨ ਕਨੈਕਟ ਕੀਤੀ ਹੋਈ ਹੈ ਉਹਨੇ ਅਲਾਰਮ ਨਹੀਂ ਕੀਤਾ ਦੈਟ ਮੀਨਸ ਇਟਸ ਰਨਿੰਗ ਸਮੂਥਲੀ ਐਂਡ ਵੈਨ ਯੂ ਵਿਲ ਗੋ ਇਨ ਦ ਪੇਸ਼ੈਂਟਸ ਰੂਮ ਐਟ 6 AM all 4 ਜਿਹੜੇ ਸਾਈਕਲਸ ਨੇ ਉਹ ਫਿਨਿਸ਼ ਹੋ ਚੁੱਕੇ ਹੋਣਗੇ ਇਟਸ ਲਾਈਕ ਦੈਟ ਇਟਸ ਰੀਅਲੀ ਈਜ਼ੀ ਬਟ ਹਾਂਜੀ ਉਹਨੂੰ ਕਨੈਕਟ ਕਰਨਾ ਮੁਸ਼ਕਿਲ ਹੁੰਦਾ ਥੋੜ੍ਹਾ ਜਿਹਾ ਬਟ ਦੈਟਸ ਵਾਟ ਦ ਮੇਨ ਫੋਕਸ ਇਜ਼ ਕਿ ਆਪਾਂ ਉਹੀ ਚੀਜ਼ ਜਿਹੜੀ ਪੈਰੀਟੋਨੀਅਲ ਕੈਵਿਟੀ ਦੇ ਵਿੱਚ ਅਟੈਚ ਕਰਕੇ ਆਪਾਂ ਜਿਹੜਾ ਹੈਗਾ ਵੇਸਟ ਉਹ ਰਿਮੂਵ ਕਰਨਾ ਹੈਗਾ ਦਿਸ ਇਜ਼ ਦ ਥਿੰਗ ਡਰੇਨੇਜ ਜਿਹੜੀ ਹੈਗੀ ਆ ਆਲਵੇਜ਼ ਕਲੀਅਰ ਹੋਣੀ ਚਾਹੀਦੀ ਆ ਨੋ ਫਾਈਬਰੈਂਸ ਨੋ ਕਲਾਊਡੀ ਸੋ ਫਾਈਬਰੈਂਸ ਦਾ ਮਤਲਬ ਕੀ ਹੁੰਦਾ don't be confused when I saw those fibrins first time in my life I was like what are they so like a ਧਾਗਿਆਂ ਦੇ ਵਾਂਗ ਹੁੰਦੇ ਆ ਉਹ like they're actually in our body but we call them fibrins that means patient ਨੂੰ ਇਨਫੈਕਸ਼ਨ ਹੋ ਗਿਆ ਤਾਂ ਉਹਦੇ ਜਿਹੜਾ ਬੈਗ ਹੈਗਾ ਜਿਹੜਾ ਆਪਣਾ ਡਰੇਨੇਜ ਵਾਲਾ ਉਹਦੇ ਵਿੱਚ ਫਾਈਬਰins ਆ ਰਿਹਾ so we need to inform the doctor cloudy drainage indicates an infection and notify the physician ensure all of the dialysate gets drained out so weight ਕਿਉਂ ਚੈੱਕ ਕਰਦੇ ਆ ਆਪਾਂ patient ਦਾ we need to see ਕਿ ਕਿੰਨਾ weight ਬਾਅਦ ਵਿੱਚ lose ਹੋਇਆ and one more thing ਜਦੋਂ ਆਪਾਂ ਡਰੇਨ ਕੀਤਾ ਲੈਟਸ ਸੇ ਸੌਰੀ ਜਦੋਂ ਆਪਾਂ ਇਨਫਿਊਜ਼ ਕੀਤਾ 2 ਲੀਟਰ ਲੈਟਸ ਸੇ ਡਾਕਟਰ ਦਾ ਆਰਡਰ ਸੀਗਾ 2 ਲੀਟਰ ਆਪਾਂ ਇਨਫਿਊਜ਼ ਕੀਤਾ ਬਟ ਜਦੋਂ ਡਰੇਨ ਕੀਤਾ ਆਪਾਂ we only get 1 liter this is something to worry about because it should be equal ਥੋੜਾ ਬਹੁਤਾ ਘੱਟ ਵੱਧ ਹੋ ਸਕਦਾ ਲੈਟਸ ਸੇ ਇਟਸ 1.8 ਲੀਟਰ
ਬਿਕਾਜ਼ 2 ਲੀਟਰ ਆਪਣੀ 200 ਮਿਲਸ ਆਪਣੀ ਬੋਡੀ ਅਬਜ਼ੌਰਬ ਕਰ ਸਕਦੀ ਆ, ਦੈਟ ਇਜ਼ ਨੋਰਮਲ। ਬਟ ਇੰਨਾ ਆਫ ਨਹੀਂ ਹੋਣਾ ਚਾਹੀਦਾ ਕਿ 1 ਲੀਟਰ ਬਾਹਰ ਆ ਰਿਹਾ ਤੇ ਯੂ ਗਿਵ 2 ਲੀਟਰ, ਦੈਟ ਮੀਨਸ 1 ਲੀਟਰ ਇਜ਼ ਸਟਿਲ ਇਨ ਯੋਰ ਪੇਸ਼ੈਂਟਸ ਬੋਡੀ। ਐਂਡ ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਆ, ਲੈਟਸ ਸੇ ਦੇ ਵਿਲ ਸੇ ਯੂ ਕਿ ਤੁਸੀਂ ਪੈਰੀਟੋਨੀਅਲ ਡਾਇਲਿਸਿਸ ਕਰ ਰਹੇ ਹੋ, ਪੇਸ਼ੈਂਟਸ ਇਜ਼ ਡਰੇਨ ਵਾਲਾ ਫੇਜ਼ ਚੱਲ ਰਿਹਾ ਤੇ ਫਲੂਇਡ ਐਕਚੁਅਲੀ ਸਟਾਪਡ ਕਮਿੰਗ ਆਊਟ, ਫਲੂਇਡ ਹੁਣ ਬਾਹਰ ਨਹੀਂ ਆ ਰਿਹਾ, ਲਾਈਕ ਇਟ ਸਟਾਪਡ। ਸੋ ਵੋ ਵੁੱਡ ਯੂ ਚੈੱਕ ਫਰਸਟ? ਸੋ ਸਭ ਤੋਂ ਪਹਿਲਾਂ ਤੁਸੀਂ ਦੇਖਣਾ ਆ ਕਿ ਪੇਸ਼ੈਂਟ ਦੀਆਂ ਜਿਹੜੀਆਂ ਟਿਊਬਿੰਗਸ ਹੈਗੀਆਂ ਨੇ ਨਾਲ, ਹੈ ਨਾ, ਉਹ ਕਿੰਕ ਤਾਂ ਨਹੀਂ ਹੈਗੀ ਕਿਤੇ ਟਿਊਬਿੰਗ ਦੇ ਵਿੱਚ, ਕਿਉਂਕਿ ਸਭ ਤੋਂ ਪਹਿਲਾਂ ਆਪਾਂ ਇਹੀ ਚੀਜ਼ ਦੇਖਦੇ ਹਾਂ ਵੀ ਕਿਤੇ ਅਬਸਟਰਕਸ਼ਨ ਤਾਂ ਨਹੀਂ ਹੈਗੀ ਕਿੰਕ, ਹੈ ਨਾ। ਉਸ ਤੋਂ ਬਾਅਦ ਵਿੱਚ ਆਪਾਂ ਪੇਸ਼ੈਂਟ ਨੂੰ ਕਹਿੰਦੇ ਆ ਸਾਈਡ ਟੂ ਸਾਈਡ ਟਰਨ ਕਰਨਾ ਜੇ ਫਲੂਇਡ ਜਿਹੜਾ ਫਲੋ ਹੈਗਾ ਉਹ ਡਿਕਰੀਜ਼ ਹੁੰਦਾ, ਫਲੂਇਡ ਦਾ ਜਿਹੜਾ ਰਿਟਰਨ ਹੈਗਾ ਜੇ ਡਿਕਰੀਜ਼ ਹੁੰਦਾ। ਦਿਸ ਇਜ਼ ਦ ਫਰਸਟ ਥਿੰਗ ਟੂ ਡੂ। ਦੋ ਚੀਜ਼ਾਂ, ਟਿਊਬਿੰਗ ਦੇਖਣੀ ਹੈ ਕਿੰਕ ਤਾਂ ਨਹੀਂ ਹੈਗੀ, ਦੂਸਰੀ ਚੀਜ਼ ਉਹਨੂੰ ਕਹਿਣਾ ਕਿ ਲੈਫਟ ਲਾਈਂਗ ਪੋਜੀਸ਼ਨ ਤੇ ਪੈ ਜਾਓ, ਜੇ ਲੈਫਟ ਤੇ ਪਿਆ ਹੋਇਆ ਤਾਂ ਰਾਈਟ ਪੈ ਜਾਓ, ਜੇ ਰਾਈਟ ਤੇ ਪਿਆ ਹੋਇਆ ਤਾਂ ਸਟ੍ਰੇਟ ਪੈ ਜਾਓ, ਕੁਡ ਬੀ ਐਨੀਥਿੰਗ, ਹੈ ਨਾ, ਬਸ ਪੋਜੀਸ਼ਨ ਚੇਂਜ ਕਰਾਉਣੀ ਹੈ। ਦਿਸ ਇਜ਼ ਬੈਟਰ ਫॉर ਕਲਾਇੰਟਸ ਹੂ ਕੈਨॉट ਟੋਲਰੇਟ ਦ ਫਲੂਇਡ ਸ਼ਿਫਟ ਇਨ ਹੀਮੋਡਾਇਲਿਸਿਸ। ਜਦੋਂ ਆਪਾਂ ਪਹਿਲਾਂ ਗੱਲ ਕੀਤੀ ਕਿ ਜਿਹੜਾ ਕੈਂਡੀਡੇਟ ਹੀਮੋਡਾਇਲਿਸਿਸ ਲਈ ਨਹੀਂ ਹੁੰਦਾ, ਦਿਸ ਇਜ਼ ਗੁੱਡ ਫॉर them। Peritonitis is the major complication, can be done by patient at home, slow flow। So this is usually ਆਹੀ ਤੁਹਾਨੂੰ ਟਰਬਲ ਸ਼ੂਟਿੰਗ ਆਉਂਦੀ ਹੁੰਦੀ ਹੈ NCLEX ਦੇ ਵਿੱਚ ਪੈਰੀਟੋਨੀਅਲ ਡਾਇਲਿਸਿਸ ਦੇ ਪੇਸ਼ੈਂਟ ਦੀ ਕਿ ਸਲੋ ਫਲੋ ਹੋ ਰਿਹਾ, what would you do? Because NCLEX want you to check your problem solving skills as a nurse। So ਜੇ ਸਲੋ ਫਲੋ ਆ ਰਿਹਾ, ਕੀ ਕਰਨਾ, ਟਿਊਬਿੰਗ ਚੈੱਕ ਕਰਨੀ ਹੈ ਕਿ ਕਿੰਕਸ ਤਾਂ ਨਹੀਂ ਹੈਗੇ, ਐਂਡ ਦੈਨ ਚੇਂਜ ਦ ਪੋਜੀਸ਼ਨ ਸਾਈਡ ਟੂ ਸਾਈਡ, ਐਂਡ ਤੁਹਾਨੂੰ ਪਤਾ ਲੱਗ ਜਾਏਗਾ ਕਿ ਹੁਣ ਫਲੋ ਵਧੀਆ ਆਉਣ ਲੱਗ ਗਿਆ, ਐਂਡ ਵੀ ਵਿਲ ਟੈਲ ਦ ਪੇਸ਼ੈਂਟ ਟੂ ਸਟੇ ਦੇਅਰ। ਫੋਟੋਥੈਰੇਪੀ ਕਦੋਂ ਆਪਾਂ ਦਿੰਦੇ ਹਾਂ? ਜਦੋਂ ਜੌਂਡਿਸ ਹੁੰਦਾ ਕਿਡਸ ਨੂੰ, ਬੇਬੀਜ਼ ਨੂੰ, ਉਦੋਂ ਆਪਾਂ ਉਹਨਾਂ ਨੂੰ ਫੋਟੋਥੈਰੇਪੀ ਦਿੰਦੇ ਹਾਂ। ਦਿਸ ਇਜ਼ ਦ ਫੋਟੋਥੈਰੇਪੀ, ਜਸਟ ਰਿਮੈਂਬਰ ਦ ਪਿਕਚਰ। ਜੇ ਤੁਹਾਨੂੰ ਕੁਐਸਚਨ ਆਉਂਦਾ ਫੋਟੋਥੈਰੇਪੀ ਦੇ ਵਿੱਚ, ਹੈਵ ਯੂ ਸੀਨ ਕਿ ਕਿੱਦਾਂ ਬੇਬੀ ਦਾ ਜੈਨੀਟਲ ਏਰੀਆ ਕਵਰ ਕੀਤਾ ਹੋਇਆ ਵਿਦ ਦ ਡਾਈਪਰ, ਐਂਡ ਉਹਦੀਆਂ ਆਈਜ਼ ਕਵਰ ਕੀਤੀਆਂ ਹੋਈਆਂ ਨੇ। ਦਿਸ ਇਜ਼ ਸਮਥਿੰਗ ਟੂ ਰਿਮੈਂਬਰ। ਸੋ ਦਿਸ ਇਜ਼ ਵਾਈ ਆਈ ਪੋਸਟ ਦ ਪਿਕਚਰ ਕਿ ਯੂ ਵਿਲ ਨੈਵਰ ਫੋਰਗੇਟ ਦਿਸ, ਕਿ ਜੌਂਡਿਸ ਦੇ ਵਿੱਚ ਜਦੋਂ ਫੋਟੋਥੈਰੇਪੀ ਹੋ ਰਹੀ ਆ, ਉਹਦਾ ਜੈਨੀਟਲ ਏਰੀਆ ਆਲਵੇਜ਼ ਕਵਰ ਕਰਨਾ ਆਪਾਂ, ਅਤੇ ਉਹਦੀਆਂ ਆਈਜ਼ ਆਲਵੇਜ਼ ਕਵਰ ਕਰਨੀਆਂ ਨੇ। ਹਾਂਜੀ, ਵਨ ਮੋਰ ਡਾਊਟ ਜਿਹੜਾ ਬਹੁਤ ਜਾਣਿਆਂ ਨੂੰ ਹੁੰਦਾ, ਜੇ ਉਹਦੇ ਵਿੱਚ ਕੋਈ ਕੁਐਸਚਨ ਆਉਂਦਾ ਕਿ ਬਿਕਾਜ਼ ਵੀ ਹਰਡ ਕਿ ਬੇਬੀ ਨੂੰ ਰਿਮੂਵ ਨਹੀਂ ਕਰਨਾ ਹੈਗਾ ਫੋਟੋਥੈਰੇਪੀ ਦੇ ਵਿੱਚੋਂ ਬਾਰ-ਬਾਰ, ਹੈ ਨਾ, ਬਿਕਾਜ਼ ਵੀ ਆਰ ਗਿਵਿੰਗ ਬੇਬੀ ਟਰੀਟਮੈਂਟ ਕਿ ਉਹਦੇ ਜਿਹੜਾ ਜੌਂਡਿਸ ਆ, ਉਹਦਾ ਜਿਹੜਾ ਬਿਲੀਰੂਬਿਨ ਆ ਉਹ ਬ੍ਰੇਕਡਾਊਨ ਹੋ ਸਕੇ, ਹੈ ਨਾ। ਜਦੋਂ ਬੇਬੀ ਨੂੰ ਬ੍ਰੈਸਟ ਫੀਡ ਦੇਣੀ ਆ ਜਾਂ ਨੋਰਮਲ ਫੀਡ ਦੇਣੀ ਆ, ਯੂ ਕੈਨ ਰਿਮੂਵ ਦ ਬੇਬੀ, ਦੇਅਰ ਇਜ਼ ਨੋ ਰਿਸਟ੍ਰਿਕਸ਼ਨ ਫॉर ਰਿਮੂਵਿੰਗ ਅ ਬੇਬੀ ਫॉर ਦ ਬ੍ਰੈਸਟ ਫੀਡ। ਬਿਕਾਜ਼ what phototherapy does is, ਬੇਬੀ ਨੂੰ ਜੌਂਡਿਸ ਹੋ ਗਿਆ। ਜੌਂਡਿਸ ਕਦੋਂ ਹੁੰਦਾ? ਜਦੋਂ ਬੋਡੀ ਦੇ ਵਿੱਚ ਬਿਲੀਰੂਬਿਨ ਦੀ ਅਮਾਊਂਟ ਹੁੰਦੀ ਆ ਉਹ ਇਨਕਰੀਜ਼ ਹੋ ਗਈ, ਹੈ ਨਾ। ਹੁਣ ਜਿਹੜੀ ਬਿਲੀਰੂਬਿਨ ਦੀ ਅਮਾਊਂਟ ਇਨਕਰੀਜ਼ ਹੋਈ ਆ, ਇਹ ਆਪਾਂ ਬੋਡੀ ਦੇ ਵਿੱਚੋਂ ਘੱਟ ਕਰਨੀ ਆ, ਡਿਕਰੀਜ਼ ਕਰਨੀ ਆ। ਐਂਡ ਹਾਊ ਬਿਲੀਰੂਬਿਨ ਕਮਸ ਆਊਟ ਆਫ ਦ ਬੋਡੀ? ਹਾਊ ਇਟ ਕਮਸ ਆਊਟ ਫਰਮ ਸਟੂਲ। ਜਿਹੜਾ ਬੇਬੀ ਸਟੂਲ ਪਾਸ ਕਰਦਾ, ਉਹਦੇ ਵਿੱਚ ਬਿਲੀਰੂਬਿਨ ਆ ਜਿਹੜਾ, ਫੋਟੋਥੈਰੇਪੀ ਕੀ ਕਰਦੀ ਆ, ਬਿਲੀਰੂਬਿਨ ਦੇ ਜਿਹੜੇ ਅੰਦਰੋਂ ਹੁੰਦਾ ਉਹਨੂੰ ਬ੍ਰੇਕ ਡਾਊਨ ਕਰਦੀ ਆ, ਬ੍ਰੇਕ ਡਾਊਨ ਕਰਕੇ ਬੇਬੀ ਜਿਹੜਾ ਹੈਗਾ ਸਟੂਲ ਦੇ ਥਰੂ ਉਹਨੂੰ ਪਾਸ ਕਰ ਦਿੰਦਾ। ਸੋ ਦਿਸ ਇਜ਼ ਹਾਊ ਬੋਡੀ ਦੇ ਵਿੱਚ ਬਿਲੀਰੂਬਿਨ ਦਾ ਜਿਹੜਾ ਲੈਵਲ ਹੁੰਦਾ, ਟੋਟਲ ਬਿਲੀਰੂਬਿਨ, ਇਟ ਕਮਸ ਬੈਕ ਡਾਊਨ, ਡਿਕਰੀਜ਼ ਹੋ ਜਾਂਦਾ। ਦਿਸ ਇਜ਼ ਹਾਊ ਦ ਮੈਕੈਨਿਜ਼ਮ ਵਰਕ ਫॉर ਫੋਟੋਥੈਰੇਪੀ। ਬਟ ਇਹਦੇ ਨਾਲ ਫੀਡਿੰਗ ਬਹੁਤ ਜ਼ਰੂਰੀ ਹੈ, ਬਿਕਾਜ਼ ਮੋਰ ਫੀਡਿੰਗ, ਮੋਰ ਸਟੂਲ, ਮੋਰ ਐਕਸਕ੍ਰੀਸ਼ਨ ਆਫ ਬਿਲੀਰੂਬਿਨ। ਸੋ ਹਾਈਡਰੇਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਆ ਫੋਟੋਥੈਰੇਪੀ ਦੇ ਵਿੱਚ। ਜੈਨੀਟਲ ਏਰੀਆ ਕਵਰ, ਆਈਜ਼ ਕਵਰ, ਯੂ ਕੈਨ ਰਿਮੂਵ ਦ ਬੇਬੀ ਫॉर ਬ੍ਰੈਸਟ ਫੀਡਿੰਗ, and monitor the levels and distance from the light if overhead therapy being used। ਜੇ ਕਈ ਵਾਰੀ overhead light ਹੁੰਦੀ ਆ, ਇਹਦੇ ਵਿੱਚ ਨਹੀਂ ਹੈਗੀ, ਇੱਕ ਹੋਰ ਸਾਈਡ ਤੇ ਲਾਈਟ ਹੁੰਦੀ ਆ, ਜੇ ਉਹ ਯੂਜ਼ ਕੀਤੀ ਹੋਈ ਆ ਤਾਂ distance should be measured ਕਿ ਕਿੰਨਾ ਹੈਗਾ, ਮਤਲਬ ਇਹਦੇ ਤੇ ਕਦੀ ਵੀ ਸਪੈਸੀਫਿਕਲੀ ਨਹੀਂ ਆਇਆ ਕਿ ਕਿੰਨਾ ਹੋਵੇ ਜਾਂ ਕਿੰਨਾ ਡਿਸਟੈਂਸ ਹੋਵੇ, ਇੰਨੇ ਮੀਟਰਸ ਹੋਵੇ, ਇੰਨਾ ਹੋਵੇ। ਇਟਸ ਜਸਟ ਗੁੱਡ ਫॉर ਯੂ ਟੂ ਨੋ ਜੇ ਕੋਈ ਇੱਦਾਂ ਦਾ ਕੋਈ ਗੋਲ ਮੋਲ ਕੋਈ ਆਪਸ਼ਨ ਆਉਂਦੀ ਹੈ, ਰਾਈਟ, ਕਿ ਮੋਨੀਟਰ ਦ ਲੈਵਲ ਐਂਡ ਡਿਸਟੈਂਸ ਫਰਮ ਦ ਲਾਈਟ ਇਫ overhead therapy being used। ਡਬਲ, ਟ੍ਰਿਪਲ, ਕੁਆਡਰਪਲ ਥੈਰੇਪੀ ਡਿਪੈਂਡਿੰਗ ਔਨ ਸਿਵਿਆਰਿਟੀ। ਹਾਂਜੀ, ਕਿੰਨਾ ਟਾਈਮ ਰੱਖਣਾ ਆ ਪੇਸ਼ੈਂਟ ਨੂੰ, ਉਹ ਡਿਪੈਂਡ ਕਰਦਾ ਕਿ ਉਹਦਾ ਬਿਲੀਰੂਬਿਨ ਲੈਵਲ ਕਿੰਨਾ ਸਿਵੀਅਰ ਹੈਗਾ। ਐਂਡ ਫੀਡਿੰਗ ਔਰ ਹਾਈਡਰੇਸ਼ਨ ਇਜ਼ ਐਕਸਟ੍ਰੀਮਲੀ ਇੰਪੋਰਟੈਂਟ, ਕਿਉਂਕਿ ਬੇਬੀ ਜਦੋਂ ਫੋਟੋਥੈਰੇਪੀ ਦੇ ਅੰਡਰ ਹੁੰਦਾ, ਉਹਦਾ ਰਿਸਕ ਹੁੰਦਾ ਡੀਹਾਈਡਰੇਸ਼ਨ ਹੋਣ ਦਾ,
ਤੇ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਕੀ ਹੁੰਦੀ ਹੈ ਫਿਰ ਜੇ ਡੀਹਾਈਡਰੇਸ਼ਨ ਹੋ ਸਕਦੀ ਹੈ ਬੇਬੀਜ਼ ਨੂੰ ਬਿਕਾਜ਼ ਬੇਬੀਜ਼ ਕੈਨ ਨਾਟ ਟਾਕ ਫॉर ਥੈਮਸੈਲਫ ਦੇ ਕੈਨ ਨਾਟ ਸੇ ਸੋ ਉਹਨਾਂ ਦਾ ਜਿਹੜਾ ਬਿਗੇਸਟ ਸਾਈਨ ਹੁੰਦਾ ਕਿ ਬੇਬੀ ਇਜ਼ ਹਾਈਡਰੇਟਡ ਔਰ ਬੇਬੀ ਇਜ਼ ਬੀਇੰਗ ਫੈਡ ਪ੍ਰੋਪਰਲੀ ਸਭ ਤੋਂ ਵਧੀਆ ਸਾਈਨ ਜਿਹੜੇ ਤੋਂ ਪਤਾ ਲੱਗਦਾ ਆਪਾਂ ਨੂੰ ਉਹ ਹੁੰਦਾ ਨੰਬਰ ਆਫ ਵੈਟ ਡਾਈਪਰਸ ਸਿਰਫ ਇੱਕ ਇਹੀ ਉਹਨਾਂ ਦੀ ਲੈਂਗੁਏਜ ਹੁੰਦੀ ਆ ਲਾਈਕ ਦੇ ਵਿਲ ਪੀ ਮੋਰ ਇਫ ਦੇ ਆਰ ਗੈਟਿੰਗ ਫੈਡ ਮੋਰ ਤੇ ਜਿਹੜਾ ਬਿਲੀਰੂਬਿਨ ਆ ਬੋਡੀ ਦੇ ਵਿੱਚੋਂ ਕਿੱਦਾਂ ਐਕਸਕ੍ਰੀਟ ਹੁੰਦਾ ਥਰੂ ਸਟੂਲ ਸੋ ਜੇ ਥਰੂ ਸਟੂਲ ਐਕਸਕ੍ਰੀਟ ਕਰਨਾ ਦ ਮੋਰ ਯੂ ਫੀਡ ਦ ਬੇਬੀ ਦ ਮੋਰ ਸਟੂਲ ਵਿਲ ਕਮ ਆਊਟ ਐਂਡ ਦੈਨ ਫੋਟੋਥੈਰੇਪੀ ਜਿਹੜੀ ਹੈਗੀ ਉਹ ਬਿਲੀਰੂਬਿਨ ਨੂੰ ਬ੍ਰੇਕ ਕਰੇਗੀ ਓਬਵੀਅਸਲੀ ਪੇਸਮੇਕਰਸ ਕੀ ਹੁੰਦੇ ਨੇ ਆਪਣੇ ਹਾਰਟ ਦੇ ਵਿੱਚ ਐਸੇ ਨੋਡ ਹੁੰਦਾ this essay node this is a right atrium why does this say okay so don't confuse this is right ventricle okay I draw this here this is a right atrium left atrium left ventricle right ventricle ਕੀ ਹੁੰਦਾ ਜਿਹੜਾ ਐਸੇ ਨੋਡ ਹੁੰਦਾ it's like a pacemaker ਬਸ ਇਹਨੂੰ ਇਦਾਂ ਸਮਝ ਲਓ ਕਿ normal ਹਿਊਮਨ ਬੋਡੀ ਦੇ ਵਿੱਚ ਹਾਰਟ ਦੇ ਵਿੱਚ ਐਸੇ ਨੋਡ ਹੁੰਦਾ ਜਿਹਦਾ ਐਸੇ ਨੋਡ ਕੰਮ ਕਰਨਾ ਬੰਦ ਕਰ ਦਿੰਦਾ ਉਹਨੂੰ ਆਪਾਂ ਆਰਟੀਫਿਸ਼ਲੀ ਐਸੇ ਨੋਡ ਪਾਉਂਦੇ ਆ ਜਿਹਨੂੰ ਆਪਾਂ ਕਹਿੰਦੇ ਆ ਪੇਸਮੇਕਰ ਸੋ ਪੇਸਮੇਕਰ ਇਜ਼ ਐਕਚੁਅਲੀ ਆਰਟੀਫਿਸ਼ਲ ਐਸੇ ਨੋਡ ਕਰਦਾ ਕੀ ਆ ਜਿਹੜੀ ਮਸਲਸ ਦੀ ਐਕਟੀਵਿਟੀ ਹੁੰਦੀ ਆ ਹਾਰਟ ਦੇ ਵਿੱਚ ਦੈਟ ਇਜ਼ ਇੰਪੋਰਟੈਂਟ ਬਟ ਮਸਲਸ ਦੀ ਐਕਟੀਵਿਟੀ ਨੂੰ ਕੰਟਰੋਲ ਕਿਹੜੀ ਚੀਜ਼ ਕਰਦੀ ਆ ਇਟ is controlled by the electrical conduction system ਜਿਹਨੂੰ ਆਪਾਂ cardiac conduction system ਵੀ ਕਹਿੰਦੇ ਆ ਸੋ ਹੁੰਦਾ ਕੀ ਆ ਜਿਹੜਾ ਐਸੇ ਨੋਡ ਆ ਇਹਨੂੰ ਇੰਨਾ ਡੋਂਟ ਵਰੀ ਜਸਟ ਥੋੜੀ ਜਿਹੀ ਇਨਫੋਰਮੇਸ਼ਨ ਦੇਣੀ ਹੈ ਜ਼ਿਆਦਾ ਨਹੀਂ ਕਿਸੇ ਨੇ ਬਹੁਤ ਲੰਬਾ ਸਾਹ ਲਿਆ ਸੋ ਡੋਂਟ ਵਰੀ ਪਲੀਜ਼ ਇੰਨਾ ਜ਼ਿਆਦਾ ਐਕਸਪਲੇਨ ਨਹੀਂ ਮੈਂ ਕਰੂੰਗੀ ਬਿਕਾਜ਼ ਇੰਨਾ ਤੁਹਾਨੂੰ ਸਮਝਣ ਦੀ ਜ਼ਰੂਰਤ ਨਹੀਂ ਜਸਟ ਬੇਸਿਕ ਸਮਝਣ ਦੀ ਜ਼ਰੂਰਤ ਆ ਕਿ ਐਸੇ ਨੋਡ ਦਾ ਕੰਮ ਕੀ ਹੈਗਾ ਐਸੇ ਨੋਡ ਜਸਟ ਇਹਨੂੰ ਇਦਾਂ ਸੋਚੋ ਕਿ ਬ੍ਰੇਨ ਤੋਂ ਐਸੇ ਨੋਡ ਨੂੰ ਮੈਸੇਜ ਮਿਲਦਾ ਐਸੇ ਨੋਡ ਤੋਂ ਇੱਥੋਂ ਮੈਸੇਜ ਮਿਲਦਾ ਇੱਧਰ ਪ੍ਰੋਕੰਜੀ ਫਾਈਬਰਸ ਐਂਡ ਸਟਫ ਕਿ ਹਾਰਟ ਨੇ ਹੁਣ ਕੰਟਰੈਕਟ ਕਰਨਾ this will actually give the message you can say कि it's a messenger that actually give command to your heart to contract or relax just ਇੰਨਾ ਸਮਝ ਲਓ ਕਿ obviously ਜੇ ਹੁਣ ਇਹ contract ਤੇ relax ਕਰਨ ਦੀ command ਦਿੰਦਾ through electrical activity ਤੇ ਇਹਦਾ ਮਤਲਬ ਇਹ ਹੈ ਕਿ ਇਹਦੇ ਨਾਲ ਸਾਡਾ heart rate ਸਾਡੀ ECG everything is connected and let's say if patients essay node stopped working their heart will stop beating properly because ਉਹਨੇ message ਨਹੀਂ ਦੇਣਾ ਕਿ now it's your time to contract now it's your time to relax so ਆਪਾਂ artificially ਐਸੇ ਨੋਡ ਪਾਉਂਦੇ ਆ ਜਿਹਨੂੰ ਆਪਾਂ ਆਪਣੀ ਲੈਂਗੁਏਜ ਦੇ ਵਿੱਚ ਨਰਸਿੰਗ ਲੈਂਗੁਏਜ ਮੈਡੀਕਲ ਲੈਂਗੁਏਜ ਬੋਲਦੇ ਆ ਪੇਸਮੇਕਰ see how the pacemaker works ਕੁਛ ਪੇਸਮੇਕਰਸ ਇੰਟਰਨਲੀ ਪਾਏ ਹੁੰਦੇ ਨੇ ਕੁਛ ਥੋੜੇ ਟਾਈਮ ਵਾਸਤੇ ਟੈਂਪਰੇਰਲੀ ਪਾਏ ਹੁੰਦੇ ਨੇ ਐਂਡ ਇਹ ਜਿਹੜਾ ਪੇਸਮੇਕਰ ਹੈਗਾ ਇੱਦਾਂ ਜਾ ਰਿਹਾ ਲੁੱਕ and then their wires are going here hana so it actually so it's not here but actually it's working for that SA node this pacemaker so ਜਦੋਂ pacemaker ਪਾਇਆ ਹੁੰਦਾ patient ਦੇ ਉਹਨੇ ਕੀ ਕਰਨਾ ਹੁੰਦਾ so what they need to do keep a pacemaker identification card in your wallet ਜਦੋਂ ਵੀ ਕਿਸੇ ਦੇ pacemaker ਪਾਇਆ ਹੁੰਦਾ because ਜਿਹੜਾ pacemaker ਹੁੰਦਾ it's a kind of a magnet ਤਾਂ ਉਹਨਾਂ ਨੇ ਆਪਣਾ ਆਈਡੀ ਕਾਰਡ ਆਲਵੇਜ਼ ਪਾ ਕੇ ਰੱਖਣਾ ਪਾਕਟ ਦੇ ਵਿੱਚ ਵਾਲਟ ਦੇ ਵਿੱਚ ਤਾਂ ਕਿ ਇਹ ਚੀਜ਼ਾਂ ਤਾਂ ਜ਼ਰੂਰੀ ਹੁੰਦੀਆਂ ਨੇ ਲੈਟਸ ਸੇ ਦੇ ਆਰ ਔਨ ਦ ਫਲੋਰ ਇਨ ਦ ਮਿਡਲ ਆਫ ਦ ਰੋਡ ਐਂਡ ਸਮਬਡੀ ਕੇਮ ਔਰ ਮੇਬੀ 911 ਨੂੰ ਕਾਲ ਕੀਤੀ ਐਂਡ ਪੈਰਾਮੈਡਿਕਸ ਆਰ ਦੇਅਰ ਦੇ ਨੀਡ ਟੂ ਨੋ ਕਿ ਪੇਸ਼ੈਂਟ ਇਜ਼ ਹੈਵਿੰਗ ਪੇਸਮੇਕਰ ਰਾਈਟ ਦੈਟਸ ਵਾਈ ਉਹਨਾਂ ਕੋਲ ਆਲਵੇਜ਼ ਇੱਕ ਕਾਰਡ ਹੁੰਦਾ ਜੋ ਕਿ ਉਹ ਕੈਰੀ ਕਰਦੇ ਨੇ ਜਦੋਂ ਉਹਨਾਂ ਨੂੰ ਪੇਸਮੇਕਰ ਇਨਸਰਟ ਕੀਤਾ ਲੈਟਸ ਸੇ ਪਰਮਾਨੈਂਟ ਵਾਲਾ ਇਨਸਰਟ ਕੀਤਾ they can take a bath and shower 48 hours post so 48 hours ਤੋਂ ਪਹਿਲਾਂ ਨਹੀਂ shower ਲੈ ਸਕਦੇ bath ਲੈ ਸਕਦੇ after 48 hours they can take a shower they can operate household appliances it's safe household appliances ਸਾਰੇ use ਕਰ ਸਕਦੇ ਨੇ but when they go to the airport they need to notify the security because remember ਉੱਥੇ airport ਦੀ security ਦੇ ਵਿੱਚ ਜਿਹੜਾ magnetic ਵਾਲਾ ਹੁੰਦੀ wand ਜੀ ਹੁੰਦੀ ਉਹਦੇ ਨਾਲ ਤੁਹਾਨੂੰ ਚੈੱਕ ਕਰਦੇ ਹੁੰਦੇ ਆ ਇਹਦਾ ਰੀਜ਼ਨ ਇਹ ਹੈਗਾ ਕਿ ਦੈਨ ਦੇ ਵਿਲ ਯੂਜ਼ ਅਨਦਰ ਸਿਸਟਮ ਟੂ ਐਕਚੁਅਲੀ ਚੈੱਕ ਯੂ ਕਿਉਂਕਿ ਜਿਹੜਾ ਇਹ ਮੈਗਨੇਟ ਹੁੰਦਾ ਇਹਦੇ ਕੰਟੈਕਟ ਦੇ ਵਿੱਚ ਜੇ ਕੋਈ ਹੋਰ ਮੈਗਨੇਟ ਆਉਂਦੀ ਆ ਤਾਂ ਇਟ ਕੈਨ ਐਕਚੁਅਲੀ ਡਿਸਫੰਕਸ਼ਨ ਇਟ ਔਰ ਇਟ ਕੈਨ ਐਕਚੁਅਲੀ ਅਫੈਕਟ ਦ ਫੰਕਸ਼ਨ ਆਫ ਯੋਰ ਪੇਸਮੇਕਰ ਸੋ ਦਿਸ ਇਜ਼ ਦ ਰੀਜ਼ਨ ਕਿ ਆਪਾਂ ਏਅਰਪੋਰਟ ਦੀ ਸਿਕਿਉਰਿਟੀ ਨੂੰ ਦੱਸਦੇ ਹਾਂ ਕਿ ਮੈਂ ਪੇਸਮੇਕਰ ਪਾਇਆ ਹੋਇਆ ਸੋ ਦੈਟ ਦੇ ਟ੍ਰੀਟ ਯੂ ਡਿਫਰੈਂਟਲੀ ਦੈਨ ਅਦਰ ਪੀਪਲ ਡੋਂਟ
ਡੋਂਟ ਅਪਲਾਈ ਪ੍ਰੈਸ਼ਰ ਓਵਰ ਦਾ ਜਨਰੇਟਰ। ਕਦੀ ਵੀ ਕਿਸੇ ਵੀ ਕੁਐਸਚਨਸ ਦੇ ਵਿੱਚ ਵੀ ਕਿਸੇ ਕੀਵਰਡਸ ਹੁੰਦੇ ਨੇ। ਮੈਂ ਇੱਕ ਹੋਰ ਕੁਐਸਚਨ ਦੇ ਵਿੱਚ ਦੇਖਿਆ ਸੀਗਾ ਇਹ ਵਾਲਾ ਕੀਵਰਡ ਕਿ ਅਪਲਾਈ ਪ੍ਰੈਸ਼ਰ ਔਰ ਸਮਥਿੰਗ। ਹੁਣ ABC ਲਿਖੋ। I think it was apply pressure on your eyes. I remember, I forgot, ਮੈਨੂੰ ਜਦੋਂ ਯਾਦ ਆਇਆ ਮੈਂ ਤੁਹਾਨੂੰ ਦੱਸੂਗੀ। ਕੁਛ ਕੁ ਚੀਜ਼ਾਂ ਦੇ ਵਿੱਚ ਨਾ ਇਹ ਹੁੰਦਾ ਕਿ ਆਪਾਂ ਯੂਜ਼ ਕਰਦੇ ਹੁੰਦੇ ਆ ਕਿ ਕੀ ਇਹ ਚੀਜ਼ ਰਾਈਟ ਹੈਗੀ ਆ ਕਿ ਆਪਾਂ ਅੱਖਾਂ ਦੇ ਉੱਤੇ ਪ੍ਰੈਸ਼ਰ ਪਾਵਾਂਗੇ ਜਦੋਂ ਆਪਾਂ ਆਈ ਡ੍ਰੌਪਸ ਪਾਵਾਂਗੇ ਅੱਖਾਂ ਦੇ ਵਿੱਚ, ਕੀ ਆਪਸ਼ਨ ਸਹੀ ਹੈ? ਨੋ ਇਟਸ ਨਾਟ, ਇਟ ਡਜ਼ਨਟ ਲੁੱਕ ਰਾਈਟ, ਇਟ ਡਜ਼ਨਟ ਸਾਊਂਡ ਰਾਈਟ ਕਿ ਅਪਲਾਈ ਪ੍ਰੈਸ਼ਰ। ਸੋ ਇਹਦੇ ਵਿੱਚ ਕੀ ਹੈਗਾ, ਆਪਾਂ ਪ੍ਰੈਸ਼ਰ ਨਹੀਂ ਅਪਲਾਈ ਕਰਨਾ ਜਨਰੇਟਰ ਦੇ ਉੱਤੇ, ਬਟ ਯੂਜੂਲੀ ਅਪਲਾਈ ਪ੍ਰੈਸ਼ਰ ਇਸ ਤਰ੍ਹਾਂ ਦਾ ਵਰਡ ਹੈਗਾ ਕਿ ਅੰਟਿਲ ਅਨਲੈਸ ਪੇਸ਼ੈਂਟ ਨੂੰ ਬਲੀਡਿੰਗ ਨਹੀਂ ਹੋ ਰਹੀ, ਕਿਉਂਕਿ ਬਲੀਡਿੰਗ ਹੋਏਗੀ ਤੇ ਪ੍ਰੈਸ਼ਰ ਅਪਲਾਈ ਕਰਕੇ ਹੀ ਉਹਨੂੰ ਰੋਕੋਗੇ, ਬਲੀਡਿੰਗ ਨੂੰ ਸਟਾਪ ਕਰੋਗੇ। ਕੋਈ ਵੀ ਚੀਜ਼ ਹੈਗੀ ਆ ਅੱਖਾਂ ਦੇ ਵਿੱਚ, ਆਈ ਡ੍ਰੌਪਸ ਪਾਈਆਂ ਆਈਜ਼ ਦੇ ਵਿੱਚ ਜਾਂ ਕਿਤੇ ਵੀ ਹੋਰ, ਲਾਈਕ ਯੂ ਵੁੱਡ ਨਾਟ ਅਪਲਾਈ ਪ੍ਰੈਸ਼ਰ ਟੂ ਐਨੀਥਿੰਗ। ਟਾਈਟ ਕਲੋਥਿੰਗ ਨਹੀਂ ਪਾਉਣੀ ਹੈਗੀ। ਗੈਟ ਲੈਡ ਵਾਇਰਸ ਵੈਟ। ਜਿਹੜੇ ਟੈਂਪਰਰੀ ਪੇਸਮੇਕਰਸ ਹੁੰਦੇ ਨੇ ਉਹਨਾਂ ਦੀਆਂ ਜਿਹੜੀਆਂ ਵਾਇਰਸ ਹੁੰਦੀਆਂ ਨੇ ਉਹਨਾਂ ਨੂੰ ਵੈਟ ਹੋਣ ਤੋਂ ਬਚਾਉਣਾ ਆ, ਵੈਟ ਨਹੀਂ ਹੋਣ ਦੇਣੀਆਂ। ਗੈਟ ਐਨ MRI। ਸੋ MRI ਨਹੀਂ ਕਰਵਾਉਣੀ ਹੈਗੀ ਜੇ MRI ਦੇ ਲਈ ਜਾ ਰਿਹਾ ਪੇਸ਼ੈਂਟ, ਬਿਕਾਜ਼ ਵੀ ਡੋਂਟ ਨੋ ਕਿ ਹੁਣ ਨਵੀਆਂ ਮਸ਼ੀਨਸ ਆਈਆਂ ਨੇ ਜਿਹੜੀਆਂ ਸੇਫ ਹੁੰਦੀਆਂ ਨੇ ਜਿਨ੍ਹਾਂ ਨੇ ਪੇਸਮੇਕਰ ਪਾਇਆ ਹੁੰਦਾ, ਬਟ ਯੂਜੂਲੀ ਪੇਸ਼ੈਂਟ ਵਿਦ ਅ ਪੇਸਮੇਕਰ ਕੈਨ ਨਾਟ ਗੋ ਫॉर MRI। ਜੇ ਤੁਹਾਨੂੰ ਕੋਈ ਇੱਦਾਂ ਦਾ ਕੁਐਸਚਨ ਆਉਂਦਾ ਜਿਹਦੇ ਵਿੱਚ ਆਪਸ਼ਨ ਇੱਦਾਂ ਦੀ ਦਿੱਤੀ ਹੋਈ ਹੈ ਕਿ ਮਸ਼ੀਨ ਇਜ਼ ਸੇਫ, ਯੈਸ ਦੇ ਕੈਨ ਗੋ ਅਹੈਡ ਐਂਡ ਗੈਟ ਇਟ ਡਨ। ਯੂਜੂਲੀ ਜੇ ਇੱਦਾਂ ਦਾ ਕੋਈ ਕਲੂ ਨਹੀਂ ਦਿੱਤਾ ਹੋਇਆ, ਦੈਟ ਮੀਨਸ ਪੇਸ਼ੈਂਟ ਕੈਨ ਨਾਟ ਗੈਟ ਐਨ MRI, ਜੇ ਕਲੀਅਰਲੀ ਦਿੱਤਾ ਨਹੀਂ ਹੋਇਆ। ਬਟ ਇਟ ਇਜ਼ ਇੰਪੋਰਟੈਂਟ ਟੂ ਆਲਵੇਜ਼ ਡਬਲ ਚੈੱਕ। ਉਹੀ ਗੱਲ ਕਿ ਡਬਲ ਚੈੱਕ ਕਰਨਾ ਜ਼ਰੂਰੀ ਹੁੰਦਾ। ਯੂਜੂਲੀ ਨੋ MRIs ਫॉर ਪੇਸ਼ੈਂਟ ਵਿਦ ਪੇਸਮੇਕਰ। ਅਤੇ ਏਅਰਪੋਰਟ ਸਿਕਿਉਰਿਟੀ 'ਤੇ ਆਲਵੇਜ਼ ਨੋਟੀਫਾਈ ਕਰਨਾ ਹੁੰਦਾ ਅਤੇ ਕਾਰਡ ਆਲਵੇਜ਼ ਕੈਰੀ ਕਰਨਾ ਹੁੰਦਾ ਪੋਕਟ ਦੇ ਵਿੱਚ। Hemodynamics, the boring stuff. Preload, afterload, compliance, contractility, stroke volume, cardiac output. ਕੀ ਹੁੰਦੀਆਂ ਨੇ ਸਾਰੀਆਂ ਚੀਜ਼ਾਂ? let me even see ਕਿ ਆਪਾਂ ਇਹ ਕਰਨੀਆਂ ਕਿਉਂ ਨੇ। Why so important? Okay, causes of decreased cardiac output. So preload ਕੀ ਹੁੰਦਾ? Preload ਹੁੰਦਾ the amount of blood returning to the right side of the heart. How? I wish ਮੈਂ ਇੱਥੇ ਹਾਰਟ ਬਣਾਇਆ ਹੁੰਦਾ ਨਾ, I have to go back and forth. ਸੋ ਸਰਕੂਲੇਸ਼ਨ ਕਿੱਦਾਂ ਕੰਮ ਕਰਦੀ ਆ? ਜਿਹੜੀ ਸਾਰੀ ਬੋਡੀ ਤੋਂ ਡੀਆਕਸੀਜਨੇਟਿਡ ਬਲੱਡ ਹੁੰਦਾ, what is the first place the blood actually goes to? ਕਿਹੜੀ ਹਾਰਟ ਦੇ ਵਿੱਚ ਕਿਹੜੀ ਚੀਜ਼ ਹੁੰਦੀ ਹੈ ਜਿੱਥੇ ਆਪਣੀ ਸਾਰੀ ਬੋਡੀ ਦਾ ਬਲੱਡ ਜਿਹੜਾ ਹੈਗਾ ਉਹ ਸੁਪੀਰੀਅਰ ਐਂਡ ਇਨਫੀਰੀਅਰ ਵੈਨਾ ਕੈਵਾ ਤੋਂ ਹੋ ਕੇ ਆਉਂਦਾ? ਦੈਟ ਇਜ਼ ਰਾਈਟ ਏਟਰੀਅਮ। ਹਾਂਜੀ, ਰਾਈਟ ਏਟਰੀਅਮ ਦੇ ਵਿੱਚ ਤੇ ਰਾਈਟ ਵੈਂਟਰੀਕਲਸ ਦੇ ਵਿੱਚ ਆਪਣੇ ਵਿੱਚ ਡੀਆਕਸੀਜਨੇਟਿਡ ਬਲੱਡ ਹੁੰਦਾ। ਪਹਿਲਾਂ ਸੁਪੀਰੀਅਰ ਤੇ ਇਨਫੀਰੀਅਰ ਵੈਨਾ ਕੈਵਾ ਤੋਂ ਬਲੱਡ ਜਿਹੜਾ ਹੈਗਾ ਰਾਈਟ ਏਟਰੀਅਮ ਦੇ ਵਿੱਚ ਆਉਂਦਾ, ਫਿਰ ਉਸ ਤੋਂ ਬਾਅਦ ਵਿੱਚ ਇਹ ਵੈਂਟਰੀਕਲ ਦੇ ਵਿੱਚ ਜਾਂਦਾ ਰਾਈਟ ਦੇ ਵਿੱਚ, ਇਸ ਤੋਂ ਬਾਅਦ ਵਿੱਚ ਫਿਰ ਇਹ ਲੰਗਸ ਦੇ ਵਿੱਚ ਜਾਂਦਾ, ਲੰਗਸ ਦੇ ਵਿੱਚੋਂ ਵਾਪਸ ਆ ਕੇ ਆਕਸੀਜਨ ਲੈ ਕੇ, ਦੈਟ ਮੀਨਸ ਨਾਓ ਇਟਸ ਆਕਸੀਜਨੇਟਿਡ ਬਲੱਡ, ਫਿਰ ਆਪਣੇ ਲੈਫਟ ਏਟਰੀਅਮ ਦੇ ਵਿੱਚ ਜਾਂਦਾ, ਫਿਰ ਲੈਫਟ ਏਟਰੀਅਮ ਤੋਂ ਲੈਫਟ ਵੈਂਟਰੀਕਲ ਦੇ ਵਿੱਚ ਜਾਂਦਾ, ਐਂਡ ਲੈਫਟ ਵੈਂਟਰੀਕਲ ਇਜ਼ ਦ ਮੋਰ ਪਾਵਰਫੁਲ ਫਰੋਮ ਆਲ ਦ ਵੈਂਟਰੀਕਲਸ, ਜਿਹੜਾ ਕਿ ਇਹਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਦੇ ਨਾਲ, ਰੈਜ਼ਿਸਟੈਂਸ ਪ੍ਰੈਸ਼ਰ ਦੇ ਨਾਲ ਆਪਣੀ ਸਾਰੀ ਬਾਡੀ ਨੂੰ ਥਰੂ ਐਓਰਟਾ ਜਿਹੜਾ ਹੈਗਾ ਡਿਸਟਰੀਬਿਊਟ ਕਰਦਾ ਹੈ। ਦਿਸ ਇਜ਼ ਹਾਊ ਦ ਨੋਰਮਲ ਲਾਈਕ ਅ ਬੇਸਿਕ ਪੈਥੋਫਿਜ਼ੀਓਲੋਜੀ ਆਫ ਹਾਰਟ ਵਰਕਸ। ਸੋ ਜਿਹੜੀ ਆਪਾਂ ਦੇਖਿਆ ਪ੍ਰੀਲੋਡ ਕੀ ਹੁੰਦਾ? ਪ੍ਰੀਲੋਡ ਹੁੰਦਾ ਕਿ ਕਿੰਨਾ ਬਲੱਡ ਐਕਚੁਅਲ ਦੇ ਵਿੱਚ ਪੂਰੀ ਬਾਡੀ ਤੋਂ ਰਾਈਟ ਏਟਰੀਅਮ, ਰਾਈਟ ਸਾਈਡ ਆਫ ਦਾ ਹਾਰਟ, ਕਿਉਂਕਿ ਰਾਈਟ ਸਾਈਡ ਵਾਲਾ ਜਿਹੜਾ ਹੁੰਦਾ ਉਹੀ ਬਾਡੀ ਤੋਂ ਆ ਰਿਹਾ ਹੁੰਦਾ ਅਤੇ ਜਿਹੜਾ ਲੈਫਟ ਵਾਲਾ ਹੁੰਦਾ ਉਹ ਲੰਗਸ ਤੋਂ ਆ ਰਿਹਾ ਹੁੰਦਾ। ਇਹ ਚੀਜ਼ਾਂ ਯਾਦ ਕਰਨੀਆਂ ਤਾਂ ਜ਼ਰੂਰੀ ਨੇ ਜਦੋਂ ਹਾਰਟ ਫੇਲੀਅਰ ਹੁੰਦਾ, ਲੈਫਟ ਸਾਈਡ ਹਾਰਟ ਫੇਲੀਅਰ ਜਾਂ ਰਾਈਟ ਸਾਈਡ ਹਾਰਟ ਫੇਲੀਅਰ, ਉਹਦੇ ਜਿਹੜੇ ਸਾਈਨ ਐਂਡ ਸਿੰਪਟਮਸ ਨੇ ਤੁਹਾਨੂੰ ਡਿਫਰੈਂਸ਼ੀਏਟ ਕਰਨ ਦੇ ਵਿੱਚ ਹੈਲਪ ਹੁੰਦੀ ਆ। ਹੁਣ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਰਾਈਟ ਹਾਰਟ ਦੇ ਵਿੱਚ ਰਾਈਟ ਸਾਈਡ ਜਿਹੜੀ ਹੁੰਦੀ ਆ, ਰਾਈਟ ਵੈਂਟਰੀਕਲਸ ਅਤੇ ਰਾਈਟ ਏਟਰੀਅਮ ਦੇ ਵਿੱਚ ਡੀਆਕਸੀਜਨੇਟਿਡ ਬਲੱਡ ਹੁੰਦਾ, ਮਤਲਬ ਬਾਡੀ ਪਾਰਟਸ ਤੋਂ, ਸਾਰੇ ਬਾਡੀ ਪਾਰਟਸ ਤੋਂ ਜਿਹੜਾ ਡੀਆਕਸੀਜਨੇਟਿਡ ਬਲੱਡ ਆ ਉਹ ਸੁਪੀਰੀਅਰ ਐਂਡ ਇਨਫੀਰੀਅਰ ਵੈਨਾ ਕੈਵਾ ਦੇ ਥਰੂ ਆਉਂਦਾ ਆ। ਸੋ ਜੇ ਆਪਣਾ ਰਾਈਟ ਹਾਰਟ ਫੇਲ ਹੁੰਦਾ ਤਾਂ ਸਿੰਪਟਮਸ ਕਿਹੜੇ ਹੋਣਗੇ? ਰੈਸਟ ਆਫ ਦ ਬਾਡੀ। ਰਿਮੈਂਬਰ ਆਈ ਟੋਲਡ ਯੂ, ਜਿਹੜਾ ਰਾਈਟ ਹਾਰਟ ਹੁੰਦਾ ਫੇਲੀਅਰ, ਉਹਦੇ ਜਿਹੜੇ ਸਿੰਪਟਮਸ ਨੇ ਇਟ ਵਿਲ ਬੀ ਰਿਲੇਟਡ ਟੂ ਰੈਸਟ ਆਫ ਦ ਬਾਡੀ, ਮਤਲਬ ਕਿਉਂਕਿ ਬਾਡੀ ਤੋਂ ਆ ਰਿਹਾ ਨਾ ਬਲੱਡ ਰਾਈਟ ਹਾਰਟ ਦੇ ਵਿੱਚ।
ਤੇ ਜਿਹੜਾ ਲੈਫਟ ਹਾਰਟ ਹੁੰਦਾ, ਜਿੱਦਾਂ ਮੈਂ ਐਕਸਪਲੇਨ ਕੀਤਾ ਕਿ ਲੈਫਟ ਹਾਰਟ ਵਾਲਾ ਜਿਹੜਾ ਲੈਫਟ ਸਾਈਡ ਵਾਲਾ ਜਿਹੜਾ ਬਲੱਡ ਹੁੰਦਾ ਉਹ ਲੰਗਸ ਤੋਂ ਆ ਰਿਹਾ ਹੁੰਦਾ। ਸੋ ਜਿਹੜਾ ਜੇ ਲੈਫਟ ਹਾਰਟ ਫੇਲ ਹੋ ਜਾਏਗਾ, ਇੱਥੇ ਦੱਸਦੀ ਹਾਂ ਤੁਹਾਨੂੰ, ਇੱਥੇ ਜ਼ਿਆਦਾ ਵਧੀਆ ਪਤਾ ਲੱਗੇਗਾ। ਸੋ ਲੈਟਸ ਸੇ ਰਾਈਟ ਸਾਈਡ ਵਾਲਾ ਜਿਹੜਾ ਹੈਗਾ ਹਾਰਟ, ਇਟਸ ਫੇਲਡ। ਪਹਿਲਾਂ ਇਹਨੂੰ ਮੈਂ ਥੋੜ੍ਹਾ ਜਿਹਾ ਕਲੀਨ ਕਰ ਲਾਂ ਸੋ ਦੈਟ ਆਪਾਂ ਨੂੰ ਐਕਚੁਅਲੀ ਸਮਝ ਆਵੇ। ਹਾਂਜੀ, ਸੋ ਇਹ ਵਾਲਾ ਫੇਲ ਹੋ ਗਿਆ, ਦਿਸ ਵਨ ਇਟਸ ਸਟਾਪ ਵਰਕਿੰਗ। ਸੋ ਕੀ ਹੋਣਾ, ਜਿਹੜਾ ਬਲੱਡ ਆ ਬੋਡੀ ਚੋਂ ਆ ਰਿਹਾ, ਇਟਸ ਗੋਨਾ ਬੀ ਸਟਾਰਟ ਪੂਲਿੰਗ ਅਪ ਇਨ ਦ ਬੋਡੀ। ਹੈ ਨਾ, ਬੋਡੀ 'ਚ ਪੂਲ ਹੋਣਾ ਸ਼ੁਰੂ ਹੋ ਜਾਏਗਾ ਕਿਉਂਕਿ ਜਿੱਥੇ ਉਹਨੇ ਜਾਣਾ ਉਹ ਤਾਂ ਕੰਮ ਹੀ ਨਹੀਂ ਕਰ ਰਿਹਾ ਪ੍ਰੋਪਰਲੀ। ਸੋ ਜਿਹੜੇ ਸਿੰਪਟਮਸ ਹੋਣਗੇ ਇਟ ਵਿਲ ਬੀ ਰਿਲੇਟਡ ਟੂ ਰੈਸਟ ਆਫ ਦ ਬੋਡੀ, ਜਿਵੇਂ ਕਿ ਪੈਰੀਫਰਲ ਐਡੀਮਾ, ਜੂਗੂਲਰ ਵੇਨਸ ਡਿਸਟੈਂਸ਼ਨ, ਇੱਦਾਂ ਦੇ ਸਾਈਨ ਐਂਡ ਸਿੰਪਟਮਸ ਹੋਣਗੇ। ਹੁਣ ਦੂਜੀ ਸਿਚੁਏਸ਼ਨ ਇਹ ਹੈਗੀ ਹੈ ਕਿ ਦਿਸ ਵਨ ਇਜ਼ ਵਰਕਿੰਗ ਪ੍ਰੋਪਰਲੀ, ਆਪਣੀ ਬੋਡੀ ਤੋਂ ਸਾਰੀ ਤੋਂ ਬਲੱਡ ਆ ਰਿਹਾ, ਰਾਈਟ ਏਟਰੀਅਮ 'ਚ ਗਿਆ, ਰਾਈਟ ਵੈਂਟਰੀਕਲ 'ਚ ਗਿਆ, ਇਸ ਤੋਂ ਬਾਅਦ 'ਚ ਲੰਗਸ 'ਚ ਵੀ ਚਲਾ ਗਿਆ। ਇਟਸ ਓਕੇ, ਲੰਗਸ 'ਚ ਜਾ ਕੇ ਉਹਨੇ ਆਕਸੀਜਨ ਲਈ, ਆਕਸੀਜਨ ਲੈ ਕੇ ਇਟ ਕਮਸ ਟੂ ਰਾਈਟ atrium and then it will go to right ventricle, but ਜਿਹੜਾ left side, but ਜਿਹੜੀ left side ਆ it's actually failed, so left side is not working properly. So what's gonna happen, ਜਿਹੜੇ ਤੁਹਾਡੇ sign and symptoms ਨੇ it will be related to lungs, Nutrition, freckles, yes. ਸੋ ਹਾਂਜੀ, ਇਹ ਚੀਜ਼ ਆਪਾਂ ਇੰਨੀ ਕੁ ਤਾਂ ਡਿਸਕਸ ਕੀਤੀ ਆ ਬਿਕਾਜ਼ ਇਟਸ ਗੁੱਡ ਫॉर ਯੂ ਟੂ ਨੋ, ਤਾਂ ਕਿ ਤੁਸੀਂ ਰਾਈਟ ਤੇ ਲੈਫਟ ਹਾਰਟ ਫੇਲੀਅਰ ਦੇ ਹੁਣ ਜਦੋਂ ਵੀ ਸਾਈਨ ਐਂਡ ਸਿੰਪਟਮਸ ਪੜ੍ਹੋ ਤੁਸੀਂ ਇੰਨੀ ਕੁ ਚੀਜ਼ ਯਾਦ ਕਰ ਲਓ ਕਿ ਆਪਾਂ ਇਹ ਕੀ ਡਿਸਕਸ ਕੀਤਾ ਸੀਗਾ, ਤੇ ਵਾਈ ਲੈਫਟ ਹਾਰਟ ਫੇਲੀਅਰ ਕਾਜ਼ ਲੰਗਸ ਪ੍ਰੋਬਲਮ ਐਂਡ ਵਾਈ ਰਾਈਟ ਹਾਰਟ ਫੇਲੀਅਰ ਕਾਜ਼ ਰੈਸਟ ਆਫ ਦ ਬੋਡੀ ਪ੍ਰੋਬਲਮਸ। ਕੁਛ ਮੈਜੀਕਲ ਨਹੀਂ ਹੈਗਾ ਇਹਦੇ ਵਿੱਚ, ਇਟਸ ਜਸਟ ਸਿੰਪਲ। ਐਵਰੀਬਡੀ ਮੇਕ ਸੈਂਸ? yes, ਓਕੇ, ਹਾਂਜੀ। ਸੋ ਪ੍ਰੀਲੋਡ ਕੀ ਹੁੰਦਾ, ਅਮਾਊਂਟ ਆਫ ਬਲੱਡ ਰਿਟਰਨਿੰਗ ਟੂ ਦ ਰਾਈਟ ਸਾਈਡ ਆਫ ਦ ਹਾਰਟ, ਦਿਸ ਇਜ਼ ਵਾਟ ਦ ਪ੍ਰੀਲੋਡ ਇਜ਼। ਸੋ ਜਿੱਦਾਂ ਆਪਾਂ ਕਿਹਾ ਕਿ ਕਿੰਨਾ ਅਮਾਊਂਟ ਆਫ ਬਲੱਡ ਰਿਟਰਨ ਕਰ ਰਿਹਾ ਰਾਈਟ ਸਾਈਡ ਦੇ ਵਿੱਚ, ਵੈਂਟਰੀਕਲਸ ਤੇ ਏਟਰੀਅਮ ਦੇ ਵਿੱਚ, ਪ੍ਰੀਲੋਡ। ਤੇ ਉਸ ਤੋਂ ਬਾਅਦ ਵਿੱਚ ਹੈਗਾ ਆਫਟਰ ਲੋਡ ਕੀ ਹੁੰਦਾ, ਪ੍ਰੈਸ਼ਰ ਅਗੇਂਸਟ ਵਿਚ ਦ ਲੈਫਟ ਵੈਂਟਰੀਕਲ ਮਸਟ ਪੰਪ ਟੂ ਇਜੈਕਟ ਬਲੱਡ, ਕਿ ਕਿੰਨਾ ਪ੍ਰੈਸ਼ਰ ਹੈਗਾ ਲੈਫਟ ਵੈਂਟਰੀਕਲਸ ਦੇ ਵਿੱਚ। ਕਿ ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਸਭ ਤੋਂ ਜ਼ਿਆਦਾ ਪ੍ਰੈਸ਼ਰ ਆਪਣੀ ਬੋਡੀ ਦੇ ਵਿੱਚ, ਹਾਰਟ ਦੇ ਵਿੱਚ ਲੈਫਟ ਵੈਂਟਰੀਕਲਸ ਦੇ ਵਿੱਚ ਹੁੰਦਾ, ਕਿਉਂਕਿ ਲੈਫਟ ਵੈਂਟਰੀਕਲਸ ਨੇ ਹੀ ਆਕਸੀਜਨੇਟਿਡ ਬਲੱਡ ਆਪਣੀਆਂ ਆਰਟਰੀਜ਼ ਦੇ ਵਿੱਚ, ਆਪਣੀ ਸਾਰੀ ਬੋਡੀ ਦੇ ਵਿੱਚ ਅਯੋਟਾ ਤੋਂ ਆਰਟਰੀਜ਼ ਦੇ ਵਿੱਚ ਪਾਉਣਾ ਹੁੰਦਾ। ਐਂਡ ਦਿਸ ਇਜ਼ ਦ ਓਨਲੀ ਰੀਜ਼ਨ ਕਿ ਪ੍ਰੈਸ਼ਰ ਇੰਨਾ ਜ਼ਿਆਦਾ ਹਾਈ ਹੁੰਦਾ ਕਿ ਤਾਂ ਹੀ ਆਪਣੀਆਂ ਵੇਨਸ ਦੇ ਵਿੱਚ ਪ੍ਰੈਸ਼ਰ ਲੋ ਹੁੰਦਾ। ਜਦੋਂ ਆਪਾਂ ਵੇਨ ਦੇ ਵਿੱਚ ਪੈਰੀਫਰਲ ਆਈਵੀ ਪਾਉਂਦੇ ਹਾਂ, ਬਲੀਡਿੰਗ ਇੰਨੀ ਤੇਜ਼ ਨਹੀਂ ਹੁੰਦੀ ਹੈਗੀ, ਬਟ ਜਦੋਂ ਆਰਟੀਰੀਅਲ ਲਾਈਨ ਪਾਉਂਦੇ ਆ ਅਤੇ ਉਹ ਡਿਸਲੌਜ ਹੋ ਜਾਂਦੀ ਹੈ ਜਾਂ ਨਿਕਲ ਜਾਂਦੀ ਹੈ, ਤਾਂ ਬਲੱਡ ਇਜ਼ ਕਾਈਂਡ ਆਫ ਊਜ਼ਿੰਗ, ਬਹੁਤ ਜ਼ਿਆਦਾ ਬਲੱਡ ਆਉਂਦਾ ਹੈ। ਜੇ ਕਿਸੇ ਨੇ ਆਰਟੀਰੀਅਲ ਲਾਈਨਸ ਨਾਲ ਡੀਲ ਕੀਤਾ ਤਾਂ ਦੇ ਨੋ ਕਿ ਬਲੱਡ ਕਿੰਨਾ ਫਾਸਟ ਆਉਂਦਾ ਹੁੰਦਾ, ਕਿਉਂਕਿ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ, ਜਿਹਦੇ ਅਗੇਂਸਟ ਲੈਫਟ ਵੈਂਟਰੀਕਲਸ ਤੋਂ ਬਲੱਡ ਜਿਹੜਾ ਹੈਗਾ ਨਿਕਲ ਕੇ ਅਯੋਟਾ ਦੇ ਵਿੱਚ, ਤੇ ਅਯੋਟਾ ਤੋਂ ਸਾਰੀ ਬੋਡੀ, ਫੁੱਲ ਬੋਡੀ ਦੇ ਵਿੱਚ ਜਾਂਦਾ ਹੈ। ਪ੍ਰੈਸ਼ਰ ਇਜ਼ ਰੀਅਲੀ ਹਾਈ, ਸੋ ਦਿਸ ਇਜ਼ ਵਾਟ ਦਾ ਆਫਟਰ ਲੋਡ ਇਜ਼। Compliance, how easily the heart muscles expand when filled with blood. Compliance ਹੁੰਦਾ ਕਿ ਹਾਰਟ ਕਿੰਨਾ ਕੰਪਲਾਇੰਸ ਹੈਗਾ, ਕਿ ਹਾਰਟ ਜਿਹੜੀਆਂ ਮਸਲਸ ਨੇ ਉਹ ਕਿੰਨੀਆਂ, ਕਿਵੇਂ ਕਿ ਮਾਇਓਕਾਰਡੀਅਲ ਇਨਫੈਕਸ਼ਨ ਹੁੰਦੀ ਆ, ਮਾਇਓਕਾਰਡੀਅਮ ਲੇਅਰ ਦੀ ਇਨਫੈਕਸ਼ਨ, ਇਟ ਫੇਲਸ ਟੂ ਵਰਕ। ਸੋ ਜਿਹੜੀਆਂ ਮਸਲਸ ਨੇ ਉਹ ਕਿੰਨੀਆਂ ਕੁ ਸੌਫਟ ਜਾਂ ਐਕਸਪੈਂਡ ਕਰਦੀਆਂ ਨੇ ਜਦੋਂ ਵਾਟਰ ਦੇ ਨਾਲ, ਬਲੱਡ ਦੇ ਨਾਲ ਫਿਲ ਕਰਦੀਆਂ ਨੇ। ਦਿਸ ਇਜ਼ ਵਾਟ ਦਾ ਕੰਪਲਾਇੰਸ ਇਜ਼। ਕੰਟਰੈਕਟਿਲਿਟੀ, ਸਟਰੈਂਥ ਕੀ ਹੈਗੀ ਆ ਕੰਟਰੈਕਸ਼ਨ ਦੀ, ਜਦੋਂ ਈਚ ਕੰਟਰੈਕਸ਼ਨ ਆਉਂਦੀ ਆ ਹਾਰਟ ਦੇ ਵਿੱਚ ਉਹਦੀ ਸਟਰੈਂਥ ਕੀ ਹੁੰਦੀ ਆ, ਤੇ ਜਦੋਂ ਸਟਰੈਂਥ ਲੋ ਹੁੰਦੀ ਆ ਉਦੋਂ ਆਪਾਂ ਕਿਹੜੀ ਮੈਡੀਕੇਸ਼ਨ ਦਿੰਦੇ ਆ? ਹਾਂਜੀ। ਸਟ੍ਰੋਕ ਵੋਲੀਊਮ ਕੀ ਹੁੰਦੀ ਆ? ਵੋਲੀਊਮ ਆਫ ਬਲੱਡ ਪੰਪਡ ਆਊਟ ਆਫ ਦ ਵੈਂਟਰੀਕਲਸ ਵਿਦ ਈਚ ਕੰਟਰੈਕਸ਼ਨ। ਸੋ ਦੋਨਾਂ ਵੈਂਟਰੀਕਲਸ ਦੇ ਵਿੱਚ ਈਚ ਕੰਟਰੈਕਸ਼ਨ 'ਚ ਕਿੰਨਾ ਬਲੱਡ ਪੰਪ ਕਰ ਰਹੇ ਨੇ ਵੈਂਟਰੀਕਲਸ। ਰਾਈਟ ਜਿਹੜਾ ਵੈਂਟਰੀਕਲ ਹੈਗਾ ਉਹ ਲੰਗਸ ਦੇ ਵਿੱਚ ਭੇਜ ਰਿਹਾ, ਤੇ ਜਿਹੜਾ ਲੈਫਟ ਹੈਗਾ ਆ ਉਹ ਬੋਡੀ ਦੇ ਵਿੱਚ ਭੇਜ ਰਿਹਾ, ਹੈ ਨਾ, ਕਿਉਂਕਿ ਦੋਨੋਂ ਸੇਮ ਟਾਈਮ 'ਤੇ ਭੇਜਦੇ ਆ। ਦੇਰ ਇਜ਼ ਨੋ ਲਾਈਕ ਸਿੰਗਲ ਥਿੰਗ ਗੋਇੰਗ ਔਨ, ਇਟਸ ਜਸਟ ਗੋਇੰਗ ਲਾਈਕ all of the things are doing at the same time, ਸਾਰਾ ਕੁਝ ਇੱਕੋ ਟਾਈਮ ਤੇ ਹੋ ਰਿਹਾ। ਸੋ ਕਿੰਨਾ ਬਲੱਡ ਦੋਨੋਂ ਵੈਂਟਰੀਕਲਸ ਜਿਹੜੇ ਨੇ ਈਚ ਕੰਟਰੈਕਸ਼ਨ ਤੇ ਪੰਪ ਕਰ ਰਹੇ ਨੇ, ਦਿਸ ਇਜ਼ ਵਾਟ ਦਾ ਸਟ੍ਰੋਕ ਵੋਲੀਊਮ ਇਜ਼। ਕਾਰਡੀਅਕ ਆਊਟਪੁੱਟ ਰੀਲੀ ਇੰਪੋਰਟੈਂਟ। ਕਾਰਡੀਅਕ ਆਊਟਪੁੱਟ ਕੀ ਹੁੰਦਾ, ਕਿੰਨਾ ਬਲੱਡ ਜਿਹੜਾ ਹੈਗਾ ਹਾਰਟ ਪੰਪ ਕਰ ਸਕਦਾ ਆ 1 ਮਿੰਟ ਦੇ ਵਿੱਚ। ਨੈਵਰ ਫੋਰਗੇਟ ਦਿਸ।
ਕਾਰਡੀਅਕ ਆਊਟਪੁੱਟ ਸੋ ਆਪਾਂ ਜਿਹੜੀਆਂ ਹੋਰ ਚੀਜ਼ਾਂ ਪੜ੍ਹੀਆਂ ਯਾਦ ਰੱਖਣੀਆਂ ਨੇ ਰੱਖੋ, ਨਹੀਂ ਰੱਖਣੀਆਂ ਨਾ ਰੱਖੋ, ਬਟ ਸਟ੍ਰੋਕ ਵੋਲੀਅਮ ਕਾਰਡੀਅਕ ਆਊਟਪੁੱਟ ਇੰਪੋਰਟੈਂਟ। ਸਟ੍ਰੋਕ ਵੋਲੀਅਮ ਕੀ ਹੁੰਦੀ ਆ? ਜਿਹੜੇ ਆਪਣੇ ਵੈਂਟਰੀਕਲਸ ਨੇ ਈਚ ਕੰਟਰੈਕਸ਼ਨ 'ਤੇ ਕਿੰਨਾ ਵੋਲੀਅਮ ਪੰਪ ਕਰ ਸਕਦੇ ਨੇ, ਦੋਨੋਂ ਵੈਂਟਰੀਕਲਸ। ਕਾਰਡੀਅਕ ਆਊਟਪੁੱਟ ਕੀ ਹੁੰਦਾ? ਆਪਣਾ ਜਿਹੜਾ ਹਾਰਟ ਹੈਗਾ ਆਲ ਟੁਗੈਦਰ 1 ਮਿੰਟ ਦੇ ਵਿੱਚ ਕਿੰਨਾ ਬਲੱਡ, ਕਿੰਨੀ ਅਮਾਊਂਟ ਪੰਪ ਕਰਦਾ ਆ। ਦਿਸ ਇਜ਼ ਵਟ ਦਾ ਕਾਰਡੀਅਕ ਆਊਟਪੁੱਟ ਇਜ਼। ਐਂਡ ਪੇਸ਼ੈਂਟ ਦਾ ਹਾਈਪੋਵੋਲੇਮਿਕ ਸ਼ੌਕ 'ਚ ਜਾਣਾ, ਜਾਂ ਹਾਈਪਰਵੋਲੀਮੀਆ ਹੋਣਾ, ਜਾਂ ਔਰ ਰਿਲੇਟਡ ਟੂ ਬਲੱਡ ਪ੍ਰੈਸ਼ਰ ਪ੍ਰੋਬਲਮਸ ਇਨਕਰੀਜ਼ ਹੋਣਾ, ਡਿਕਰੀਜ਼ ਹੋਣਾ, ਟਿਸ਼ੂਜ਼ ਨੂੰ ਪਰਫਿਊਜ਼ਨ ਹੋਣਾ ਆਕਸੀਜਨ ਦੀ। ਇਹ ਸਾਰੀਆਂ ਚੀਜ਼ਾਂ ਕਿਹਦੇ ਨਾਲ ਵਰਕ ਕਰਦੀਆਂ ਨੇ? ਕਾਰਡੀਅਕ ਆਊਟਪੁੱਟ ਦੇ ਨਾਲ। ਮਤਲਬ ਕਿੰਨਾ ਬਲੱਡ ਆਪਣਾ ਹਾਰਟ 1 ਮਿੰਟ ਦੇ ਵਿੱਚ ਪੰਪ ਕਰ ਪਾ ਰਿਹਾ, ਉਹ ਚੀਜ਼ ਡਿਸਾਈਡ ਕਰਦੀ ਆ ਕਿ ਕਿੰਨੀ ਆਕਸੀਜਨ ਆਪਣੇ ਪੂਰੇ ਬੋਡੀ ਨੂੰ ਮਿਲੇਗੀ। ਕਿਉਂਕਿ ਜਿੰਨਾ ਵੱਧ ਆਪਣਾ ਜਿਹੜਾ ਹਾਰਟ ਹੈਗਾ ਉਹ ਪੰਪ ਕਰੇਗਾ ਬਲੱਡ, ਓਨਾ ਜਿਹੜਾ ਹੈਗਾ ਓਨੀ ਆਕਸੀਜਨ, ਕਿਉਂਕਿ ਬਲੱਡ ਇਜ਼ ਐਕਚੁਅਲੀ ਆਕਸੀਜਨ, ਉਹਦੇ ਵਿੱਚ ਆਕਸੀਜਨ ਹੁੰਦੀ ਹੈ ਜਿਹੜੀ ਆਪਣੇ ਔਰਗਨਸ ਨੂੰ ਮਿਲਦੀ ਆ। ਸੋ ਉਹ ਇਹ ਚੀਜ਼ਾਂ ਡਿਸਾਈਡ ਕਰੇਗੀ ਕਿ ਹਾਈਪੋਵੋਲੇਮਿਕ ਸ਼ੌਕ ਹੋਏਗਾ। ਹੁਣ ਓਕੇ, ਜਸਟ ਜਨਰਲ ਨੌਲੇਜ, ਹਾਈਪੋਵੋਲੇਮਿਕ ਸ਼ੌਕ ਹੋਇਆ ਪੇਸ਼ੈਂਟ ਨੂੰ, ਉਹਦਾ ਜਿਹੜਾ ਕਾਰਡੀਅਕ ਆਊਟਪੁੱਟ ਹੈਗਾ ਉਹ ਕੀ ਹੋਏਗਾ? ਡਿਕਰੀਜ਼ ਜਾਂ ਇਨਕਰੀਜ਼? ਡਿਕਰੀਜ਼। ਹਾਂਜੀ, ਯੈਸ, ਡਿਕਰੀਜ਼ ਹੋਏਗਾ। ਮਤਲਬ ਹਾਈਪੋਵੋਲੇਮਿਕ, ਵੋਲਿਊਮ ਘੱਟ ਹੈਗਾ ਬੋਡੀ ਦੇ ਵਿੱਚ, ਵੋਲਿਊਮ ਘੱਟ ਹੈਗਾ। ਅਤੇ ਜੇ ਵੋਲਿਊਮ ਘੱਟ ਆ ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜਾ ਅਮਾਊਂਟ ਆਫ ਬਲੱਡ ਹਾਰਟ ਇਜ਼ ਪੰਪਿੰਗ in 1 minute, that is also low, and if it's low that means the cardiac output is low, ਹੈ ਨਾ। ਸੋ ਇਹ ਚੀਜ਼ ਇਸ ਕਰਕੇ ਆਪਾਂ ਸਮਝੀ ਆ। ਸੋ ਆਹ ਚੀਜ਼ ਸੇਮ ਹੋਈ ਦਿੱਤੀ ਹੋਈ ਹੈ। ਕੈਲਕੂਲੇਟ ਕਿੱਦਾਂ ਕਰਨਾ ਕਾਰਡੀਅਕ ਆਊਟਪੁੱਟ, ਤੁਹਾਨੂੰ ਆਉਂਦਾ ਨਹੀਂ ਹੈਗਾ ਐਗਜ਼ਾਮ ਦੇ ਵਿੱਚ ਕਿ ਕੈਲਕੂਲੇਟ ਕਰਕੇ ਦੱਸੋ। ਸਟ੍ਰੋਕ ਵੋਲੀਅਮ ਇਜ਼ volume pumped out of ventricles each, like ਇਹ ਤਾਂ just example ਦਿੱਤੀ ਹੋਈ ਹੈ। So amount of blood that the heart pumps per minute, that's what the cardiac output is, and stroke volume ਜਿਹੜੇ ventricles ਇਕੱਲੇ ਕਰਦੇ ਨੇ, cardiac output is ਜਿਹੜਾ ਪੂਰਾ heart ਕਰਦਾ ਆ। So ਕਿੱਦਾਂ ਕਰਨਾ ਆ? cardiac output is equal to stroke volume, ਜਿੰਨੀ stroke volume ਆਉਂਦੀ ਆ multiply by heart rate, so ਉਹਨੂੰ multiply ਕਰਕੇ ਤੁਹਾਡੀ ਕੀ ਆ ਜਾਏਗੀ? cardiac output. This is the formula to do. ਸੋ ਵਾਈ ਦ ਕਾਰਡੀਅਕ ਆਊਟਪੁੱਟ ਇਜ਼ ਸੋ ਇੰਪੋਰਟੈਂਟ? ਜਿੱਦਾਂ ਮੈਂ ਹੁਣੀ ਡਿਸਕਸ ਕੀਤਾ ਕਿ ਟਿਸ਼ੂ ਪਰਫਿਊਜ਼ਨ ਹੁੰਦੀ ਆ, ਜਿੰਨੀ ਕਾਰਡੀਅਕ ਆਊਟਪੁੱਟ ਲੋ ਹੋਏਗੀ ਉਹਦਾ ਮਤਲਬ ਇਹ ਹੋਏਗਾ ਕਿ ਪੂਰੀ ਬੋਡੀ ਨੂੰ ਬਲੱਡ ਘੱਟ ਜਾ ਰਿਹਾ। ਆਪਣਾ ਜਿਹੜਾ ਹਾਰਟ ਹੈਗਾ ਜਿੰਨਾ ਬਲੱਡ ਉਹਨੂੰ ਪੰਪ ਕਰਨਾ ਚਾਹੀਦਾ ਉਦੋਂ ਘੱਟ ਬਲੱਡ ਪੰਪ ਕਰ ਰਿਹਾ 1 ਮਿੰਟ ਦੇ ਵਿੱਚ। 1 ਮਿੰਟ ਆਲਵੇਜ਼ ਰਿਮੈਂਬਰ, ਹੈ ਨਾ, 1 ਮਿੰਟ ਜਿਹੜਾ ਜ਼ਰੂਰੀ ਹੈ ਕਿਉਂਕਿ ਕਾਰਡੀਅਕ ਆਊਟਪੁੱਟ ਇਜ਼ ਦੈਟਸ ਵਾਟ ਇਟ ਇਜ਼, 1 ਮਿੰਟ ਦੇ ਵਿੱਚ ਕਿੰਨਾ ਕਰਦਾ। ਸੋ ਜੇ ਘੱਟ ਬਲੱਡ ਪੰਪ ਹੋਏਗਾ, ਘੱਟ ਆਕਸੀਜਨ ਜਾਏਗੀ, ਟਿਸ਼ੂ ਪਰਫਿਊਜ਼ਨ ਜਿਹੜੀ ਹੈਗੀ ਆ ਉਹ ਅਫੈਕਟਡ ਹੋਏਗੀ, ਰਾਈਟ। ਅਤੇ ਔਰਗਨ ਜਿਹੜੇ ਫੰਕਸ਼ਨ ਕਰਦੇ ਨੇ, ਬਿਕਾਜ਼ ਔਰਗਨਸ ਓਨਲੀ ਵਰਕ ਵੈਨ ਦੇ ਐਕਚੁਅਲੀ ਗੈਟ ਗੁੱਡ ਅਮਾਊਂਟ ਆਫ ਆਕਸੀਜਨ, ਐਂਡ ਆਕਸੀਜਨ ਕਿੱਦਾਂ ਮਿਲਣੀ ਆ? ਬਲੱਡ ਦੇ ਨਾਲ ਮਿਲਣੀ ਆ। ਸੋ ਔਰਗਨਸ ਦੇ ਵਰਕ ਕਰਨ ਵਾਸਤੇ ਕਾਰਡੀਅਕ ਆਊਟਪੁੱਟ ਨੋਰਮਲ ਹੋਣੀ ਬਹੁਤ ਜ਼ਰੂਰੀ ਆ, and delivery of oxygen and nutrients to each and every cell in the body, because ਆਪਣੀ body ਦੇ ਵਿੱਚ millions of cells ਹੁੰਦੇ ਨੇ ਜਿਨ੍ਹਾਂ ਨੂੰ ਆਕਸੀਜਨ ਤੇ ਨਿਊਟਰੀਐਂਟਸ ਜਿਹੜੇ ਨੇ ਬਲੱਡ ਦੇ ਥਰੂ ਮਿਲਦੇ ਨੇ। ਅਤੇ ਜੇ ਪੂਅਰ ਕਾਰਡੀਅਕ ਆਊਟਪੁੱਟ ਹੁੰਦਾ, ਕੀ ਸਾਈਨ ਐਂਡ ਸਿੰਪਟਮਸ ਹੁੰਦੇ ਨੇ ਜੇ ਪੇਸ਼ੈਂਟ ਦਾ ਕਾਰਡੀਅਕ ਆਊਟਪੁੱਟ ਪੂਅਰ ਹੋਵੇ? ਡਿਕਰੀਜ਼ਡ ਐਲੋਸੀਸ, ਮਤਲਬ ਉਹਨਾਂ ਦੀ ਬਲੱਡ ਫਲੋ ਨਹੀਂ ਜਾ ਰਿਹਾ ਇਨਫ ਬ੍ਰੇਨ ਨੂੰ, ਬਿਕਾਜ਼ ਬ੍ਰੇਨ ਦੀ ਜਿਹੜੀ ਪਰਫਿਊਜ਼ਨ ਹੈਗੀ ਆ ਉਹ ਹਾਈਪੋਕਸੀਆ ਹੋ ਚੁੱਕਿਆ, ਉਹਨੂੰ ਬ੍ਰੇਨ ਦਾ ਪਰਫਿਊਜ਼ਨ ਜਿਹੜੀ ਹੈਗੀ ਆ ਉਹ ਅਫੈਕਟ ਹੋ ਚੁੱਕੀ ਆ। ਸੋ ਡਿਕਰੀਜ਼ਡ ਐਲੋਸੀ, ਲੈਵਲ ਆਫ ਕੌਨਸ਼ੀਅਸਨੈਸ, ਚੈਸਟ ਪੇਨ ਹੋਏਗੀ, ਵੀਕ ਪੈਰੀਫਰਲ ਪਲਸਿਸ ਹੋਣਗੀਆਂ, ਨਾਟ ਇਨਫ ਬਲੱਡ ਫਲੋ ਟੂ ਦਾ ਹਾਰਟ। ਇਹਦਾ ਮਤਲਬ ਇਹ ਹੈਗਾ ਜੇ ਵੀਕ ਪੈਰੀਫਰਲ ਪਲਸਿਸ ਹੋਣਗੀਆਂ, ਚੈਸਟ ਪੇਨ ਹੋਏਗੀ। ਸ਼ੋਰਟਨੈਸ ਆਫ ਬ੍ਰੈਥ, ਕ੍ਰੈਕਲਸ, ਰੇਲਸ, ਨਾਟ ਇਨਫ ਬਲੱਡ ਫਲੋ ਟੂ ਦਾ ਲੰਗਸ। ਸੋ ਜੇ ਲੰਗਸ ਦੇ ਸਾਈਨ ਹੋਣਗੇ, ਮਤਲਬ ਕਿ ਸ਼ੋਰਟਨੈਸ ਆਫ ਬ੍ਰੈਥ, ਕ੍ਰੈਕਲਸ, ਰੇਲਸ, ਇਹਦਾ ਮਤਲਬ ਆ ਕਿ ਲੰਗਸ ਨੂੰ ਇਨਫ ਬਲੱਡ ਨਹੀਂ ਜਾ ਰਿਹਾ। Cool, clammy, mottled extremities, not enough blood flow to the skin. So warm is good. ਆਪਣੀ skin ਜਦੋਂ warm ਹੁੰਦੀ ਆ that means it's good, ਅਤੇ ਜਦੋਂ cool and clammy ਹੁੰਦੀ ਆ it's bad. ਇਹਦਾ ਮਤਲਬ ਆਪਣੀ ਜਿਹੜੀ ਆਪਣੀ skin ਆ ਉਹਨੂੰ enough blood flow ਨਹੀਂ ਜਾ ਰਿਹਾ, skin ਨੂੰ perfusion ਨਹੀਂ ਮਿਲ ਰਹੀ। So it will be affected ਜਦੋਂ decrease ਹੋਏਗਾ। Decreased urinary output because not enough blood flow to the kidneys. So we are really dependent on cardiac output to run our body.
ਨੈਕਸਟ ਕਾਜ਼ਜ਼ ਆਫ ਡਿਕਰੀਜ਼ਡ ਕਾਰਡੀਅਕ ਆਊਟਪੁੱਟ ਤੇ ਕਾਜ਼ਜ਼ ਆਫ ਇਨਕਰੀਜ਼ਡ ਕਾਰਡੀਅਕ ਆਊਟਪੁੱਟ, ਦੋਨਾਂ ਦੇ ਕਾਜ਼ਜ਼ ਕੀ ਹੋ ਸਕਦੇ ਨੇ। ਡਿਕਰੀਜ਼ ਦੇ ਵਿੱਚ ਜਿੱਦਾਂ ਕਿ ਆਪਾਂ ਦੇਖਿਆ ਬ੍ਰੈਡੀਕਾਰਡੀਆ, ਅਰਿਦਮੀਆਜ਼ ਹੋ ਗਏ, ਹਾਰਟ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਕੋਈ ਅਰਿਦਮੀਆਜ਼, ਕਿਉਂਕਿ ਅਰਿਦਮੀਆਜ਼ ਵੀ ਉਦੋਂ ਹੀ ਹੁੰਦੇ ਆ ਜਦੋਂ ਹਾਰਟ ਦੀਆਂ ਮਸਲਸ ਦੇ ਵਿੱਚ ਪ੍ਰੋਬਲਮ ਹੈਗੀ ਆ। ਮਤਲਬ ਐਂਡ ਆਫ ਸਟੋਰੀ ਇਜ਼ heart is unable to pump for any reason. ਫੁੱਲ ਜਿੰਨਾ ਉਹਨੂੰ 1 ਮਿੰਟ ਦੇ ਵਿੱਚ ਕਰਨਾ ਚਾਹੀਦਾ ਉਹ ਕਾਰਡੀਅਕ ਆਊਟਪੁੱਟ ਨਹੀਂ ਮੀਟ ਕਰ ਰਿਹਾ, ਹਾਰਟ ਡਿਮਾਂਡਸ ਮੀਟ ਨਹੀਂ ਕਰ ਰਿਹਾ ਬੋਡੀ ਦੀਆਂ, ਐਂਡ ਇਟ ਕੁਡ ਬੀ ਲਾਈਕ MI, ਕਾਰਡੀਅਕ ਮਸਲ ਡਿਜ਼ੀਜ਼, ਡੀਕਰੀਜ਼ਡ ਬਲੱਡ ਵੋਲਿਊਮ। ਸੋ ਦੋ ਸਿਚੁਏਸ਼ਨਸ ਹੋ ਸਕਦੀਆਂ ਨੇ। ਇੱਕ ਸਿਚੁਏਸ਼ਨ ਹੈ ਕਿ ਬੋਡੀ ਦੇ ਵਿੱਚ ਕਿਤੇ ਬਲੀਡਿੰਗ ਨਹੀਂ ਹੋ ਰਹੀ, ਵੋਲਿਊਮ ਪੂਰਾ ਐਫੀਸ਼ੀਐਂਟ ਹੈਗਾ ਜਿੰਨਾ ਨੋਰਮਲ ਹੋਣਾ ਚਾਹੀਦਾ, ਕਿਤੋਂ ਵੀ ਬਲੀਡਿੰਗ ਨਹੀਂ ਹੋ ਰਹੀ, ਪੇਸ਼ੈਂਟ ਨੂੰ ਤੁਹਾਡੇ ਨੂੰ ਡੀਹਾਈਡਰੇਸ਼ਨ ਵੀ ਨਹੀਂ ਹੈਗੀ, ਬਟ ਪੇਸ਼ੈਂਟ ਨੂੰ MI ਹੈਗੀ ਹੈ ਜਾਂ ਉਹਨੂੰ ਕੋਈ ਅਦਰ ਕਾਰਡੀਅਕ ਮਸਲ ਡਿਜ਼ੀਜ਼ ਹੈਗੀ ਹੈ, ਹੈ ਨਾ। ਤਾਂ ਮਤਲਬ ਹਾਰਟ ਦੇ ਵਿੱਚ ਹੀ ਪ੍ਰੋਬਲਮ ਹੈਗੀ ਆ। ਸੋ ਜੇ ਹਾਰਟ ਦੇ ਵਿੱਚ ਹੀ ਪ੍ਰੋਬਲਮ ਹੋਏਗੀ ਤਾਂ ਹਾਰਟ ਇਜ਼ ਅਨਏਬਲ ਟੂ ਪੰਪ ਨੋ ਮੈਟਰ ਵੋਲਿਊਮ ਜਿੰਨਾ ਮਰਜ਼ੀ ਹੋਵੇ, ਹੈ ਨਾ। ਇਹ ਚੀਜ਼ ਦੇ ਵਿੱਚ ਕਾਰਡੀਅਕ ਆਊਟਪੁੱਟ ਘਟੇਗਾ। ਦੂਸਰੀ ਸਿਚੁਏਸ਼ਨ ਕੀ ਹੋ ਸਕਦੀ ਆ, ਆਪਣੀ ਬੋਡੀ ਦੇ ਵਿੱਚ ਇਨਫ ਫਲੂਇਡ ਹੀ ਨਹੀਂ ਹੈਗਾ, ਫਲੂਇਡ ਇਨ ਦ ਸੈਂਸ ਆਫ ਵਾਟਰ ਔਰ ਇਲੈਕਟ੍ਰੋਲਾਈਟਸ ਔਰ ਬਲੀਡਿੰਗ ਹੋ ਰਹੀ ਆ, ਵੀ ਆਰ ਲੂਜ਼ਿੰਗ ਦ ਫਲੂਇਡ, ਜਾਂ ਉਹਨੂੰ ਡੀਹਾਈਡਰੇਸ਼ਨ ਹੋਈ ਆ ਜਿਹਦੇ ਵਿੱਚ ਵਾਟਰ ਲੋ ਹੋਏਗਾ। ਸੋ ਇਹਨਾਂ ਸਿਚੁਏਸ਼ਨ ਦੇ ਵਿੱਚ ਕੀ ਹੋਏਗਾ, ਡਿਕਰੀਜ਼ਡ ਬਲੱਡ ਵੋਲਿਊਮ ਔਰ ਬਲੀਡਿੰਗ, ਹੈ ਨਾ। ਸੋ ਇਹ ਸਿਚੁਏਸ਼ਨ ਦੇ ਵਿੱਚ ਕਾਰਡੀਅਕ ਆਊਟਪੁੱਟ ਡਿਕਰੀਜ਼ ਹੋਏਗਾ। ਆ ਜਿਹੜੇ ਅਰਿਦਮੀਆਜ਼ ਹੈਗੇ ਨੇ, ਦਿਸ ਇਜ਼ ਲਾਈਕ ਇਹਦੀ ਜਿਹੜੀ ਮੇਨ ਜਿਹੜੀ ਇਨੀਸ਼ੀਏਟਿੰਗ ਚੀਜ਼ ਹੋਏਗੀ ਉਹ ਇਹੀ ਹੋਏਗੀ, MI, ਕਾਰਡੀਅਕ ਮਸਲ ਡਿਜ਼ੀਜ਼। ਦੈਟਸ ਵਾਈ ਦ ਪਲਸਲੈਸ ਵੀਟੈਕ, ਵੀਫੇਬ, ਏਸਿਸਟਲੀ, SVT, ਲਾਈਕ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ। ਕਾਜ਼ਜ਼ ਆਫ ਇਨਕਰੀਜ਼ਡ CO, ਕਦੋਂ ਵਧੇਗਾ ਆਪਣਾ ਜਿਹੜਾ ਕਾਰਡੀਅਕ ਆਊਟਪੁੱਟ ਹੁੰਦਾ। ਥਿੰਕ ਅਬਾਊਟ ਇਟ, ਆਪਣੀ ਬੋਡੀ ਦੇ ਵਿੱਚ ਕਿਸੇ ਰੀਜ਼ਨ ਕਰਕੇ ਵੋਲਿਊਮ ਇਨਕਰੀਜ਼ ਹੋ ਗਿਆ, ਜਾਂ ਤਾਂ ਬਲੱਡ ਦਾ ਵੋਲਿਊਮ ਇਨਕਰੀਜ਼ ਹੋ ਗਿਆ, ਹੈ ਨਾ, ਜਾਂ ਵਾਟਰ ਇਨਕਰੀਜ਼ ਹੋ ਗਿਆ। ਸੋ ਉਹਨਾਂ ਚੀਜ਼ਾਂ ਦੇ ਨਾਲ, ਜਿਹਨੂੰ ਆਪਾਂ ਹਾਈਪਰਵੋਲੀਮੀਆ ਵੀ ਬੋਲਦੇ ਹਾਂ, ਉਹਦੇ ਵਿੱਚ ਜਿਹੜਾ ਆਊਟਪੁੱਟ ਹੈਗਾ, ਕਿਉਂਕਿ ਕਿੰਨਾ ਵੱਧ ਹਾਰਟ ਨੂੰ ਪੰਪ ਕਰਨਾ ਪੈ ਰਿਹਾ ਬਲੱਡ, ਜਿੰਨਾ ਵੱਧ ਬੋਡੀ ਦੇ ਵਿੱਚ ਬਲੱਡ ਹੋਏਗਾ ਉਹ ਓਨਾ ਪੰਪ ਕਰੇਗਾ, ਹੈ ਨਾ। ਤਾਂ ਉਹਦੇ ਵਿੱਚ ਕੀ ਹੋਏਗਾ, ਇਨਕਰੀਜ਼ਡ ਕਾਰਡੀਅਕ ਆਊਟਪੁੱਟ ਹੋਏਗਾ। ਇਨਕਰੀਜ਼ਡ ਬਲੱਡ ਵੋਲਿਊਮ, ਜਿੱਦਾਂ ਆਪਾਂ ਡਿਸਕਸ ਕੀਤਾ, ਟੈਕੀਕਾਰਡੀਆ ਹੁੰਦਾ, ਮੈਡੀਕੇਸ਼ਨਸ ਕਰਦੀਆਂ ਨੇ ਜਿੱਦਾਂ ਕਿ ACE ਇਨਹਿਬਿਟਰਸ, ARBs, ਸਾਰਟਨਸ ਜਿਨ੍ਹਾਂ ਦੇ ਪਿੱਛੇ ਪੈਂਦਾ, ਜਿਵੇਂ ਕਿ ਲੋਜ਼ਾਰਟਨ। ਪ੍ਰਿਲਸ ਕਿਹੜੀਆਂ ਹੁੰਦੀਆਂ ਨੇ। ਸੋ ਡੋਂਟ ਫਰੀਕ ਆਊਟ ਕਿ ਆਪਾਂ ਡਿਸਕਸ ਨਹੀਂ ਕਰ ਰਹੇ, ਆਪਾਂ ਫਾਰਮਾਕੋਲੋਜੀ ਦੇ ਵਿੱਚ ਕਰਾਂਗੇ, ਜਸਟ ਜਨਰਲ ਨੌਲੇਜ ਕਿ ACE ਇਨਹਿਬਿਟਰਸ ਕਿਹੜੇ, ਬਲੱਡ ਪ੍ਰੈਸ਼ਰ ਦੀਆਂ ਮੈਡੀਕੇਸ਼ਨਸ ਨੇ ਸਾਰੀਆਂ ਇਹ। ਜਿਹੜੇ ਪ੍ਰਿਲਸ ਹੁੰਦੇ ਨੇ, Lisinopril. ਯੈਪ, ਕੈਪਟੋਪ੍ਰਿਲ, ਲਾਈਕ ਐਂਡਿੰਗ ਇਨ ਪ੍ਰਿਲ। ਇਹਦੇ ਵਿੱਚ ਕੋਈ ਖਾਸ ਕੋਈ ਮੈਜੀਕਲ ਨਹੀਂ ਹੈਗਾ, ਤੁਹਾਨੂੰ ਸਾਰਾ ਕੁਝ ਯਾਦ ਕਰਨ ਦੀ ਜ਼ਰੂਰਤ ਨਹੀਂ ਹੈਗੀ। ਆਈ ਡੋਂਟ ਇਵਨ ਨੋ ਲਾਈਕ ਵਟ ਕਾਈਂਡ ਆਫ ਪ੍ਰਿਲਸ ਆਰ, ਲਾਈਕ ਦੇਰਸ ਮੈਨੀ। ਮੈਂ ਜਸਟ ਯਾਦ ਰੱਖਦੀ ਹਾਂ ਕਿ ਪਿੱਛੇ ਉਹਦੇ ਪ੍ਰਿਲ ਪੈਂਦਾ ਹੁੰਦਾ, ਐਂਡ ਦੋਜ਼ ਆਰ ਦ ACE ਇਨਹਿਬਿਟਰਸ। ਐਂਡ ਜਿਹੜੀਆਂ ARBs ਹੁੰਦੀਆਂ ਨੇ ਉਹਨਾਂ ਦੇ ਪਿੱਛੇ ਸਾਰਟਨ ਪੈਂਦਾ ਹੁੰਦਾ, ਲੋ ਸਾਰਟਨ, ਟੈਲਮੀ ਸਾਰਟਨ, ਲਾਈਕ ਨੇਮ ਇਟ, ਦੇਰਸ ਮੈਨੀ, ਟੈਲਮੀ ਸਾਰਟਨ। ਸੋ ਜਸਟ ਪਿੱਛੇ ਸਾਰਟਨ ਪੈਂਦਾ ਹੋਏਗਾ, ਹੈ ਨਾ। ਅਤੇ ਜਿਹੜੇ ਨਾਈਟ੍ਰੇਟਸ ਹੁੰਦੇ ਨੇ, ਨਾਈਟ੍ਰੋਗਲਿਸਰੀਨ ਹੁੰਦੀ ਆ, ਐਂਡ ਆਈਨੋਟ੍ਰੋਪਸ ਹੁੰਦੇ ਨੇ, ਡਾਈਜੋਕਸਿਨ, ਡਬੂਟਾਮਿਨ, ਹੈ ਨਾ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਕਾਰਡੀਅਕ ਆਊਟਪੁੱਟ ਨੂੰ ਇਨਕਰੀਜ਼ ਕਰਦੀਆਂ ਨੇ। ਹੁਣ ਇਹਦੇ ਵਿੱਚ ਕਿਸੇ ਨੇ ਨਹੀਂ ਕਹਿਣਾ ਮੈਨੂੰ ਸਮਝ ਨਹੀਂ ਲੱਗਿਆ, ਦਿਸ ਇਜ਼ ਐਕਚੁਅਲੀ ਹਾਰਡ ਟੂ ਅੰਡਰਸਟੈਂਡ। ਤੁਹਾਨੂੰ ਥੋੜ੍ਹਾ ਬਹੁਤਾ ਵੀ ਜੇ ਸਮਝ ਲੱਗਿਆ, ਯੂ ਆਰ ਐਟ ਦ ਗੁੱਡ ਪੇਜ, ਬਟ ਯਾਦ ਕਰਕੇ ਸਾਰੀ ਚੀਜ਼ ਹੋ ਸਕਦੀ ਹੈ। ਡਾਇਰੈਕਟਲੀ ਇਹਨੂੰ ਕੋਰਿਲੇਟ ਆਪਾਂ ਇਹਨੂੰ ਜਿਹੜਾ ਹੈਗਾ ਇਹਨੂੰ ਹਾਈਪਰਵੋਲੀਮੀਆ ਦੇ ਨਾਲ ਕਰਨਾ ਆ। ਜੇ ਈਜ਼ੀ ਕਰਕੇ ਸਮਝਣਾ, ਇਹਨੂੰ ਹਾਈਪੋ ਦੇ ਨਾਲ ਕਰਨਾ ਆ। ਤਾਂ ਦੈਨ ਇਟ ਵਿਲ ਮੇਕ ਸੈਂਸ। ਜਿਹੜੀਆਂ ACE ਇਨਹਿਬਿਟਰਸ ਨੇ, ARBs ਨੇ, ਨਾਈਟ੍ਰੇਟਸ ਨੇ, ਆਈਨੋਟ੍ਰੋਪਸ ਨੇ, ਇਹ ਕਿਉਂ ਆਪਣਾ ਕਾਰਡੀਅਕ ਆਊਟਪੁੱਟ ਇਨਕਰੀਜ਼ ਕਰਦੀਆਂ ਨੇ? ਕਿਉਂਕਿ ਜਿਹੜਾ ਆਪਣਾ ਬਲੱਡ ਪ੍ਰੈਸ਼ਰ ਹੁੰਦਾ ਜਦੋਂ ਇਨਕਰੀਜ਼ ਹੁੰਦਾ, ਬਲੱਡ ਪ੍ਰੈਸ਼ਰ ਇਨਕਰੀਜ਼ ਹੁੰਦਾ, ਵੇਨਸ ਜਿਹੜੀਆਂ ਹੁੰਦੀਆਂ ਨੇ ਸਪੈਜ਼ਮ ਹੁੰਦਾ, ਜਾਂ ਕੰਸਟ੍ਰਿਕਟਡ ਵੇਜ਼ੋ ਕੰਸਟ੍ਰਿਕਸ਼ਨ ਹੁੰਦੀ ਹੈ ਜਦੋਂ, ਜਿੱਦਾਂ ਕਿ ਵੈਂਟੀਲੇਟਰ ਦੇ ਅਲਾਰਮਸ ਦੇਖੇ ਸੀਗੇ, ਹੈ ਨਾ। ਪ੍ਰੈਸ਼ਰ ਕਦੋਂ ਇਨਕਰੀਜ਼ ਹੋ ਰਿਹਾ ਸੀਗਾ, ਜਦੋਂ ਇੱਥੇ ਕਿਤੇ ਅਬਸਟਰਕਸ਼ਨ ਹੋ ਰਹੀ ਸੀ, ਜਾਂ ਵੇਜ਼ੋ ਕੰਸਟ੍ਰਿਕਸ਼ਨ, ਬ੍ਰੋਂਕੋਸਪੈਜ਼ਮ ਹੋ ਰਿਹਾ ਸੀਗਾ, ਹੈ ਨਾ। ਸੇਮ ਚੀਜ਼, ਬਲੱਡ ਪ੍ਰੈਸ਼ਰ ਜਿਹੜਾ ਹੈਗਾ ਕਦੋਂ ਇਨਕਰੀਜ਼ ਹੁੰਦਾ, ਜਾਂ
ਕੋਈ ਪਲੈਕਸ ਹੈਗੇ ਨੇ ਜਾਂ ਕੋਈ ਵੇਜ਼ੋ ਕੰਸਟ੍ਰਿਕਸ਼ਨ, ਜਿਵੇਂ ਨਾਰਮਲ ਆਰਟਰੀ ਜਿਹੜੀ ਹੈਗੀ ਆ ਇੰਨੀ ਹੁੰਦੀ ਆ, ਬਟ ਜਿਹੜੀ ਇੰਨੀ ਹੋ ਗਈ ਮਤਲਬ ਵੇਜ਼ੋ ਕੰਸਟ੍ਰਿਕਸ਼ਨ ਹੋ ਗਈ। ਸੋ ਜਿਹੜੀਆਂ ਇਹ ਵਾਲੀਆਂ ਮੈਡੀਕੇਸ਼ਨਸ ਨੇ, ਜਿਹੜੀਆਂ ਨਾਈਟ੍ਰੋਗਲਿਸਰੀਨ ਆਪਾਂ ਦਿੰਦੇ ਆ, ਇਹਦੇ ਨਾਲ ਵੇਜ਼ੋ ਡਾਇਲੇਸ਼ਨ ਹੁੰਦੀ ਹੈ ਅਤੇ ਜਿਹੜਾ ਬਲੱਡ ਪ੍ਰੈਸ਼ਰ ਇਨਕਰੀਜ਼ ਹੁੰਦਾ ਉਹ ਵੀ ਨਾਰਮਲ ਹੋ ਜਾਂਦਾ, ਹਾਈਪੋਟੈਂਸਿਵ ਹੋ ਜਾਂਦਾ ਸਗੋਂ ਪੇਸ਼ੈਂਟ। ਅਤੇ ਜਿਹੜੀਆਂ ਏਸ ਇਨਹਿਬਿਟਰਸ ਨੇ, ਇਹਨਾਂ ਦਾ ਵਰਕ ਕਰਨ ਦਾ ਜਿਹੜਾ ਤਰੀਕਾ ਹੁੰਦਾ ਬੈਕ ਐਂਡ 'ਤੇ ਟੋਟਲੀ ਡਿਫਰੈਂਟ ਹੁੰਦਾ, ਐਂਡ ਵੀ ਡੋਂਟ ਨੀਡ ਟੂ ਗੋ ਟੂ ਡੀਪ ਇਨ ਟੂ ਦੈਟ ਬਿਕਾਜ਼ ਵੀ ਆਰ ਨਾਟ ਗੋਨਾ ਬੀ ਅ ਫਾਰਮਾਸਿਸਟ। ਤੁਹਾਡੇ ਵਾਸਤੇ ਇੰਨਾ ਜਾਣਨਾ ਇਨਫ ਹੈਗਾ ਕਿ ਏਸ ਇਨਹਿਬਿਟਰਸ ਆਰ ਪ੍ਰੈਲਸ ਐਂਡ ARBs ਆਰ ਸਰਟਨਸ, ਅਤੇ ਇਹਨਾਂ ਦੇ ਸਾਈਡ ਇਫੈਕਟਸ ਕੀ ਹੁੰਦੇ ਨੇ, ਬਟ ਆਪਾਂ ਇਹ ਚੀਜ਼ਾਂ ਫਾਰਮਾਕੋਲੋਜੀ ਦੇ ਵਿੱਚ ਪੜ੍ਹਨੀਆਂ ਨੇ। ਬਟ ਤੁਸੀਂ ਇਹਦੇ ਤੋਂ ਸਿਰਫ ਇੰਨਾ ਯਾਦ ਰੱਖ ਲਓ ਕਿ ਇਹ ਜਿਹੜੀਆਂ ਮੈਡੀਕੇਸ਼ਨਸ ਨੇ ਇਹ ਬਲੱਡ ਪ੍ਰੈਸ਼ਰ ਐਕਚੁਅਲ ਦੇ ਵਿੱਚ ਲੋ ਕਰਦੀਆਂ ਨੇ, ਅਤੇ ਜਦੋਂ ਬਲੱਡ ਪ੍ਰੈਸ਼ਰ ਲੋ ਹੋਏਗਾ ਵੇਜ਼ੋ ਕੰਸਟ੍ਰਿਕਸ਼ਨ ਹੋਏਗੀ, ਕਾਰਡੀਅਕ ਆਊਟਪੁੱਟ ਇਨਕਰੀਜ਼ ਹੋ ਜਾਏਗਾ, ਸੌਰੀ ਵੇਜ਼ੋ ਮੈਂ ਜਿਹੜੇ ਡਾਇਲੇਸ਼ਨ। ਨਾਈਟ੍ਰੋਗਲਿਸਰੀਨ ਹੁੰਦੇ ਨੇ, ਨਾਲੇ ਤਾਂ ਪੈਚ ਹੁੰਦੇ ਨੇ ਨਾ ਮੋਸਟਲੀ। ਇਟਸ ਨਾਟ ਮੋਸਟਲੀ ਪੈਚ। ਇੱਕ ਮੈਡੀਕੇਸ਼ਨ ਬਹੁਤ ਤਰ੍ਹਾਂ ਦੀਆਂ ਫਾਰਮਸ ਦੇ ਵਿੱਚ ਆਉਂਦੀ ਆ ਨਾਓ ਅ ਡੇਜ਼, ਇਟ ਕਮਸ ਇਨ ਅ ਸਪਰੇ ਟੂ, ਜਿਹੜੀ ਸਪਰੇ ਤੁਸੀਂ ਆਪਣੇ ਟੰਗ ਦੇ ਉੱਤੇ ਸਪਰੇ ਕਰ ਲੈਣੀ ਹੁੰਦੀ ਆ, ਵੀ ਕਾਲ ਇਟ sublingual nitroglycerine, and nowadays doctors are saying ke keep a nitroglycerine spray with you, and I think you can get that from Shoppers Drug Mart too, ਜਿਹੜੀ ਸਪਰੇ ਹੁੰਦੀ ਆ। ਸੋ ਇਟਸ ਸਮਥਿੰਗ ਗੁੱਡ ਟੂ ਹੈਵ। ਜੇ ਤੁਹਾਨੂੰ ਕਦੇ ਵੀ ਚੈਸਟ ਪੇਨ ਦੀ ਪ੍ਰੋਬਲਮ ਆਉਂਦੀ ਆ, ਇਟਸ ਗੁੱਡ, ਯੂ ਗਾਈਜ਼ ਆਰ ਗੋਨਾ ਬੀ ਅ ਨਰਸਿਸ, ਸੋ ਆਪਣੀ ਕਾਰ ਦੇ ਵਿੱਚ ਆਲਵੇਜ਼ ਰੱਖਣੀ ਆ, ਆਪਣੇ ਘਰ ਦੇ ਵਿੱਚ ਆਲਵੇਜ਼ ਰੱਖਣੀ ਆ। ਜੇ ਕਿਸੇ ਨੂੰ ਚੈਸਟ ਪੇਨ ਹੁੰਦੀ ਆ, ਜਸਟ ਸਪਰੇ ਇਟ ਔਨ ਦੇਅਰ ਟੰਗ। And now, as per aspirin too, that's what I heard. ਹਾਂਜੀ, ਐਸਪਰਿਨ ਮੈਂ ਵੀ ਰੱਖਦੀ ਹਾਂ, ਬਟ ਲਾਈਕ ਐਸਪਰਿਨ ਇਜ਼ ਲਾਈਕ ਸਮਥਿੰਗ ਜਿਵੇਂ ਆਪਾਂ ਹੋਮਮੇਡ ਖਾ ਲੈਂਦੇ ਹਾਂ ਨਾ, ਬਟ ਦਿਸ ਇਜ਼ ਦ ਵਨ ਟੂ ਗੋ, ਲਾਈਕ ਦਿਸ ਇਜ਼ ਵਟ ਡਾਕਟਰਸ ਈਵਨ ਨਰਸਿਸ ਸੇ ਕਿ ਇਹ ਚੀਜ਼ ਗੁੱਡ ਹੁੰਦੀ ਆ, ਕਿਉਂਕਿ ਜਦੋਂ ਤੁਸੀਂ 911 ਵੀ ਕਾਲ ਕਰਦੇ ਹੋ they will not give you aspirin. Aspirin will take a little bit long to work because ਤੁਸੀਂ ਸਟਮਕ 'ਚ ਲਈ ਚੀਜ਼ ਹੈ ਨਾ, ਜਿਹੜੀ ਨਾਈਟ੍ਰੋਗਲਿਸਰੀਨ ਆ ਤੁਸੀਂ ਟੰਗ ਫਟਾਫਟ sublingually ਲੈ ਲੈਣੀ ਆ, ਸੋ ਇਟ ਵਰਕਸ ਮਚ ਫਾਸਟਰ। Thank you. ਹਾਂਜੀ, ਪੋਸਟ ਆਪਰੇਟਿਵ ਕੇਅਰ। ਪੋਸਟ ਆਪਰੇਟਿਵ ਕੇਅਰ ਦੇ ਵਿੱਚ ਕੀ ਆਉਂਦਾ ਆ, ਕੋਈ ਵੀ ਸਰਜਰੀ ਹੋਈ ਹੋਵੇ, ਅਸੈਸਮੈਂਟ ਇਜ਼ ਰੀਅਲੀ ਇੰਪੋਰਟੈਂਟ। ਐਂਡ ਰਿਮੈਂਬਰ ਵੀ ਡਿਸਕਸਡ ਡੈਲੀਗੇਸ਼ਨ ਦੇ ਵਿੱਚ ਪੋਸਟ ਆਪ ਪੇਸ਼ੈਂਟ, ਫਰੈਸ਼ ਪੋਸਟ ਆਪ ਪੇਸ਼ੈਂਟ ਆਲਵੇਜ਼ RN ਵਿਲ ਟੇਕ, ਐਂਡ ਇਹਨਾਂ ਪੇਸ਼ੈਂਟਸ ਦੇ ਵਿੱਚ ਅਸੈਸਮੈਂਟ ਬਹੁਤ ਇੰਪੋਰਟੈਂਟ ਹੁੰਦੀ ਆ ਬਿਕਾਜ਼ ਪੋਸਟ ਆਪਰੇਟਿਵ ਕੰਪਲੀਕੇਸ਼ਨਸ ਜਿਹੜੀਆਂ ਹੁੰਦੀਆਂ ਨੇ ਰੀਅਲੀ ਬੈਡ, ਸੋ ਵੀ ਨੀਡ ਟੂ ਆਲਵੇਜ਼ ਪ੍ਰੀਵੈਂਟ ਦੋਜ਼ ਕੰਪਲੀਕੇਸ਼ਨਸ ਬਿਫੋਰ ਹੈਂਡ। ਕਿਹੜੀਆਂ ਕੰਪਲੀਕੇਸ਼ਨਸ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਅਸੈਸ ਕਰਦੇ ਹਾਂ ਪੋਸਟ ਆਪਰੇਟਿਵ ਦੇ ਵਿੱਚ। ਫਰਸਟ ਇਜ਼ ਆਲਵੇਜ਼ ਅਸੈਸ ਕੀ ਕਰਨਾ ਹੈਗਾ, ਏਅਰਵੇ, ਬਰੀਥਿੰਗ, ਸਰਕੂਲੇਸ਼ਨ, ABCs, ਨੈਵਰ ਫੋਰਗੇਟ, ਨਰਸਿਸ ਵਾਸਤੇ ABCs ਆਰ ਐਵਰੀਵੇਅਰ। ਅਤੇ ਡਜ਼ ਦ ਕਲਾਇੰਟ ਹੈਵ ਅ ਬਲੀਡਿੰਗ ਰਿਸਕ। ਸੋ ਕਈ ਵਾਰੀ ਪੇਸ਼ੈਂਟ ਦੀ ਬਾਇਓਪਸੀ ਹੋਈ ਹੁੰਦੀ ਆ, ਲਾਈਕ ਲਿਵਰ ਬਾਇਓਪਸੀ। ਆਈ ਜਸਟ ਰਿਮੈਂਬਰ, ਜੇ ਤੁਹਾਨੂੰ ਕਦੀ ਵੀ ਲਿਵਰ ਬਾਇਓਪਸੀ 'ਤੇ ਕੁਐਸਚਨ ਪੁੱਛਦੇ ਨੇ, ਦੇ ਆਰ ਐਕਚੁਅਲੀ ਆਸਕਿੰਗ ਯੂ ਫॉर ਬਲੀਡਿੰਗ ਐਂਡ ਵਟ ਯੂ ਨੀਡ ਟੂ ਵਾਚ। ਜੇ ਤੁਹਾਨੂੰ ਕਿਹਾ ਉਹਨਾਂ ਨੇ, ਜੇ ਤੁਹਾਨੂੰ ਕੁਐਸਚਨ ਆਇਆ ਲਿਵਰ ਬਾਇਓਪਸੀ ਹੋਈ ਆ, ਦੇ ਵਿਲ ਗਿਵ ਯੂ ਅ ਸਾਈਨ ਕਿ hypotension, tachycardia, you know ਕਿ there's a bleeding, internal bleeding going on, and patient ਦੀ liver biopsy, because liver is a highly vascular organ, ਉਹਦੇ 'ਚ ਬਹੁਤ ਜ਼ਿਆਦਾ arteries, veins, capillaries ਹੁੰਦੀਆਂ ਨੇ, so highly vascular, bleeding ਦੇ chances ਬਹੁਤ ਜ਼ਿਆਦਾ ਹੁੰਦੇ ਨੇ। so other stuff too, ਹੋਰ ਵੀ ਜਿਹੜੀਆਂ ਪੋਸਟ ਆਪਰੇਟਿਵ ਹੁੰਦੀਆਂ ਨੇ, ਇਨਸਿਜਨਸ ਲਾਏ ਹੁੰਦੇ ਨੇ, ਹੈ ਨਾ, ਤਾਂ ਬਲੀਡਿੰਗ ਜਿਹੜੀ ਹੁੰਦੀ ਆ ਨੰਬਰ 1 ਪ੍ਰਾਇਓਰਿਟੀ ਹੁੰਦੀ ਆ, ਬਿਕਾਜ਼ ਜੇ ਬਲੀਡਿੰਗ ਹੋਣੀ ਸਟਾਰਟ ਹੋ ਗਈ, ਤੁਸੀਂ ਬਲੀਡਿੰਗ ਕਹਿ ਲਓ ਜਾਂ ਉਹਨੂੰ ਸਰਕੂਲੇਸ਼ਨ ਕਹਿ ਲਓ, ABCs ਦਾ, ਇਟਸ ਗੋਨਾ ਬੀ ਦ ਸੇਮ ਥਿੰਗ, ਬਿਕਾਜ਼ ਇਫ ਪੇਸ਼ੈਂਟ ਇਜ਼ ਬਲੀਡਿੰਗ ਹਿਜ਼ ਸਰਕੂਲੇਸ਼ਨ ਇਜ਼ ਅਫੈਕਟਡ, ਐਂਡ ਇਫ ਸਰਕੂਲੇਸ਼ਨ ਇਜ਼ ਅਫੈਕਟਡ, ਪੇਸ਼ੈਂਟਸ ਪਰਫਿਊਜ਼ਨ, ਟਿਸ਼ੂ ਪਰਫਿਊਜ਼ਨ is affected, ਤੇ ਜੇ tissue perfusion affected ਆ, that means patient's cardiac output is low, right? See how all the things are connected? ਸੋ ਇਹ ਚੀਜ਼ਾਂ ਜ਼ਰੂਰ ਦੇਖਣੀਆਂ ਹੁੰਦੀਆਂ ਨੇ। ਕਦੇ ਵੀ ਪੋਸਟ ਆਪ ਵਾਲਾ ਕੋਈ ਪੇਸ਼ੈਂਟ ਆਉਂਦਾ ਆ, ਸਭ ਤੋਂ ਪਹਿਲਾਂ ਸਰਕੂਲੇਸ਼ਨ what circulation means? bleeding risk। ਪੇਸ਼ੈਂਟ ਨੂੰ ਕਿਤੇ ਬਲੀਡਿੰਗ ਤਾਂ ਨਹੀਂ ਹੋ ਰਹੀ, ਕੋਈ ਇੱਦਾਂ ਦਾ ਸਾਈਨ ਤਾਂ ਨਹੀਂ ਆਇਆ ਹੈਗਾ ਕਿ ਪੇਸ਼ੈਂਟ ਮਤਲਬ ਉਹਨੇ ਤੁਹਾਨੂੰ ਸਾਈਨਸ ਦੱਸਦੇ, ਉਹਨਾਂ ਨੇ ਪੇਸ਼ੈਂਟ ਫਰੈਸ਼ ਪੋਸਟ ਆਪ ਹੈਗਾ, ਤੁਹਾਨੂੰ ਸਾਈਨ ਦੱਸਦੇ, ਕਾਰਡੀਨਲ ਸਾਈਨਸ ਆਫ ਇੰਟਰਨਲ ਬਲੀਡਿੰਗ ਦੇ ਸਾਈਨਸ ਕਿਹੜੇ ਹੁੰਦੇ ਆ? increase pulse, decrease blood pressure। ਕਦੀ ਵੀ ਨਹੀਂ ਭੁੱਲਣੀ ਇਹ ਚੀਜ਼, ਕਦੀ ਵੀ।
ਕੋਈ ਵੀ ਕੁਐਸਚਨ ਆਉਂਦਾ ਐਨਕਲੈਕਸ ਦੇ ਵਿੱਚ ਜਿਹਦੇ ਵਿੱਚ ਪੇਸ਼ੈਂਟ ਦੀ ਪਲਸ ਹਾਈ ਹੈਗੀ ਆ, ਬਲੱਡ ਪ੍ਰੈਸ਼ਰ ਲੋ ਹੈਗਾ, ਸਭ ਤੋਂ ਪਹਿਲੀ ਚੀਜ਼ ਇਹ ਸੋਚਣੀ ਹੈ ਕਿ ਮੇ ਬੀ ਹੀ ਇਜ਼ ਹੈਵਿੰਗ ਬਲੀਡਿੰਗ। ਜੇ ਤੁਹਾਨੂੰ ਆਪਸ਼ਨ ਦੇ ਵਿੱਚੋਂ ਕੁਝ ਵੀ ਨਹੀਂ ਮਿਲਿਆ ਬਲੀਡਿੰਗ ਦੇ ਨਾਲ ਰਿਲੇਟਡ, ਦੈਨ ਮੂਵ ਔਨ ਟੂ ਅਨਦਰ ਸਟਫ। ਫਰਸਟ ਵਿਲ ਆਲਵੇਜ਼ ਬੀ ਦਿਸ। ਪੇਸ਼ੈਂਟ ਪੋਸਟ ਆਪ ਹੈਗਾ, ਇਹ ਸਾਈਨ ਐਂਡ ਸਿੰਪਟਮਸ ਨੇ, ਫॉर श्योर 100% ਇਟਸ ਅ ਬਲੀਡਿੰਗ ਥਿੰਗ। ਸੋ ਉਸ ਤੋਂ ਬਾਅਦ ਵਿੱਚ ਇਜ਼ ਦੇयर ਐਨੀ ਸਾਈਨਸ ਆਫ ਇਨਫੈਕਸ਼ਨ। ਪਹਿਲੀ ਚੀਜ਼ ABC ਹੁੰਦੀ ਆ, ਤਾਂ ਕਰਕੇ ਆਪਾਂ ਬਲੀਡਿੰਗ ਡਿਸਕਸ ਕੀਤੀ। ਦੂਸਰੀ ਚੀਜ਼ ਸੈਪਸਿਸ, ਰਿਮੈਂਬਰ ABCs ਦੇ ਵਿੱਚ ਪ੍ਰਾਇਰਟੀਜ਼ ਦੇ ਵਿੱਚ ਦੇਖਿਆ ਸੀਗਾ। ਫਿਰ ਸਾਈਨਸ ਆਫ ਇਨਫੈਕਸ਼ਨ, ਕੋਈ ਪਿਊਰੂਲੈਂਟ ਡਿਸਚਾਰਜ ਤਾਂ ਨਹੀਂ ਹੋ ਰਿਹਾ, ਉਹਦੀ ਜਿਹੜੀ ਡਰੈਸਿੰਗ ਕੀਤੀ ਹੋਈ ਆ ਉੱਥੇ ਕੋਈ ਯੈਲੋ ਡਿਸਚਾਰਜ ਤਾਂ ਨਹੀਂ ਹੋ ਰਿਹਾ, ਕੋਈ ਆਰਡਰ ਤਾਂ ਨਹੀਂ ਆ ਰਹੀ, ਬੈਡ ਆਰਡਰ ਤਾਂ ਨਹੀਂ ਆ ਰਹੀ ਹੈਗੀ। ਸੋ ਇਨਸਿਜਨ ਸਾਈਟ ਦੀ ਜਿਹੜੀ ਇਨਫੈਕਸ਼ਨ ਹੁੰਦੀ ਆ, ਕੋਈ ਸਾਈਨਸ ਲਾਈਕ ਫੀਵਰ, ਪੇਸ਼ੈਂਟ ਦੀ ਸਰਜਰੀ ਹੋਈ ਸੀ ਬਟ ਨਾਓ ਪੇਸ਼ੈਂਟ ਇਜ਼ ਸੇਇੰਗ ਕਿ ਉਹਨੂੰ ਹੈਡੇਕ ਹੋ ਰਹੀ ਆ, ਉਹਦਾ ਫੀਵਰ ਹੈਗਾ 38.3 ਡਿਗਰੀ ਸੈਲਸੀਅਸ, ਹੈ ਨਾ। ਅਤੇ ਇਹ ਸਾਰੀਆਂ ਚੀਜ਼ਾਂ 'ਤੇ ਜਿਹੜਾ ਉਹਦੀ ਇਨਸਿਜਨ ਹੈਗਾ ਪਿਊਰੂਲੈਂਟ ਡਰੇਨੇਜ ਹੋ ਰਹੀ ਆ ਉਹਦੇ 'ਤੇ। ਸੋ ਦੀਜ਼ ਆਰ ਆਲ ਸਾਈਨਸ ਆਫ ਇਨਫੈਕਸ਼ਨ। ਹੁਣ ਕੋਈ ਜ਼ਰੂਰੀ ਨਹੀਂ ਕਿ ਤੁਹਾਨੂੰ ਇਹ ਦੇਣ, ਹੋ ਸਕਦਾ ਤੁਹਾਨੂੰ ਕੁਐਸਚਨ ਦੇ ਵਿੱਚ ਉਹ ਫੀਵਰ ਦੇ ਦੇਣ ਅਤੇ ਉਹਦੇ ਵਿੱਚ ਤੁਹਾਨੂੰ ਉਹਦੇ WBC ਕਾਊਂਟ ਦੱਸ ਦੇਣ ਕਿ ਉਹਦਾ WBC ਜਿਹੜਾ ਕਾਊਂਟ ਹੈਗਾ ਇਟਸ ਲਾਈਕ 18,000, ਰਾਈਟ। ਸੋ ਦੈਟ ਮੀਨਸ ਉਹਦਾ WBC ਕਾਊਂਟ ਵਧਿਆ ਹੋਇਆ ਅਤੇ ਉਹਨੂੰ ਫੀਵਰ ਵੀ ਹੈਗਾ, ਸੋ ਉਹਨੂੰ ਇਨਫੈਕਸ਼ਨ ਹੈਗੀ ਆ। ਅਤੇ ਵਟ ਵੁੱਡ ਯੂ ਬੀ ਵਰਿਡ ਆਫ ਐਜ਼ ਅ ਨਰਸ। ਐਂਡ ਜਿਹੜੀ ਪੁਰੂਲੈਂਟ ਡਰੇਨੇਜ ਹੈਗੀ ਆ, ਇਹ ਆਪਸ਼ਨਸ ਦੇ ਵਿੱਚ ਦਿੱਤੀ ਹੋਈ ਆ। ਸੋ ਤੁਸੀਂ ਕਨੈਕਟ ਕਰਨਾ ਚੀਜ਼ਾਂ ਨੂੰ ਐਜ਼ ਅ ਨਰਸ ਕਿ ਕਿਹੜੀਆਂ ਚੀਜ਼ਾਂ ਨਾਲ ਮੇਰੀ ਜਿਹੜੀ ਪ੍ਰੋਬਲਮ ਹੈ ਉਹ ਕਨੈਕਟ ਹੋ ਰਹੀ ਹੈ। ਮੋਨੀਟਰ ਦ ਵਾਈਟਲ ਸਾਈਨਸ, ਬਿਕਾਜ਼ ਆਬਵੀਅਸਲੀ ਵਾਈਟਲ ਸਾਈਨਸ ਆਰ ਦ ਵਨਸ। ਟੈਂਪਰੇਚਰ ਚੈੱਕ ਕਰੋਗੇ, ਟੈਂਪਰੇਚਰ ਹਾਈ ਹੋਏਗਾ, ਸਾਈਨਸ ਆਫ ਇਨਫੈਕਸ਼ਨ, ਬਲੱਡ ਪ੍ਰੈਸ਼ਰ ਲੋ, ਪਲਸ ਹਾਈ, ਸਾਈਨ ਆਫ ਬਲੀਡਿੰਗ। ਸੋ ਵਾਈਟਲ ਸਾਈਨਸ ਆਰ ਯੋਰ ਗੋ ਟੂ। ਪੇਨ ਮੈਨੇਜਮੈਂਟ, ਮਤਲਬ ਪੇਨ ਇਜ਼ ਨੈਵਰ ਕਿਲ ਐਨੀ ਵਨਸ, ਬਟ ਸਟਿਲ ਪੇਨ ਮੈਨੇਜਮੈਂਟ ਆਪਾਂ ਕਰਦੇ ਹਾਂ। ਫਾਰਮਾਕੋਲੋਜੀਕਲ ਐਂਡ ਨੋਨ ਫਾਰਮਾਕੋਲੋਜੀਕਲ ਮੈਜਰਸ ਸ਼ੁੱਡ ਬੀ ਯੂਜ਼ਡ। ਵੂੰਡ ਕੇਅਰ ਕਰਦੇ ਹਾਂ, ਡਰੈਸਿੰਗ ਚੇਂਜਸ, ਆਲਵੇਜ਼ ਡੂ ਸਟੇਰਾਈਲ ਡਰੈਸਿੰਗ ਚੇਂਜਸ। ਜਿਹੜੀ ਸੋਇਲਡ ਡਰੈਸਿੰਗ ਹੁੰਦੀ ਆ ਉਹ ਆਪਾਂ ਕਲੀਨ ਗਲਵਸ ਦੇ ਨਾਲ ਟੇਕ ਆਫ ਕਰ ਸਕਦੇ ਹਾਂ, ਬਟ ਜਿਹੜੀ ਨਵੀਂ ਲਾਉਣੀ ਆ ਆਲਵੇਜ਼ ਸਟੇਰਾਈਲ ਗਲਵਸ ਯੂਜ਼ ਕਰਨੇ ਆ। ਬਟ ਜਿਹੜਾ ਪ੍ਰੋਵਾਈਡਰ ਹੁੰਦਾ ਵਿਲ ਲਾਈਕਲੀ ਵਾਂਟ ਟੂ ਡੂ ਦਾ ਫਸਟ ਡਰੈਸਿੰਗ ਚੇਂਜ ਆਫਟਰ ਸਰਜਰੀ। ਸੋ ਜਿਹੜੇ ਪ੍ਰੋਵਾਈਡਰਸ, ਹੈਲਥ ਕੇਅਰ ਪ੍ਰੋਵਾਈਡਰਸ ਹੁੰਦੇ ਨੇ ਜਿਹੜੇ ਸਰਜਰੀ ਕਰਦੇ ਨੇ, ਫਰੈਸ਼ ਪੋਸਟ ਆਪ ਪੇਸ਼ੈਂਟ ਹੈਗਾ, ਬਿਕਾਜ਼ ਦੇ ਐਕਚੁਅਲੀ ਵਾਂਟਡ ਟੂ ਸੀ ਦਾ ਇਨਸਿਜਨ। ਸੋ ਜਿਹੜੀ ਫਸਟ ਡਰੈਸਿੰਗ ਹੁੰਦੀ ਆ ਦੇ ਵਿਲ ਆਲਵੇਜ਼ ਸੇ ਕਿ ਕੈਨ ਯੂ ਪਲੀਜ਼ ਕਾਲ ਮੀ ਵੈਨ ਯੂ ਡੂ ਦ ਡਰੈਸਿੰਗ। ਉਹਨਾਂ ਦਾ ਮਤਲਬ ਇਹੀ ਹੁੰਦਾ ਕਿ ਦੇ ਐਕਚੁਅਲੀ ਵਾਂਟਡ ਟੂ ਸੀ ਇਟ, ਬਿਕਾਜ਼ ਵੈਨ ਇਟਸ ਕਲੋਜ਼ਡ ਫਿਜ਼ੀਸ਼ੀਅਨ ਵਿਲ ਨਾਟ ਗੈਟ ਦ ਚਾਂਸ ਟੂ ਸੀ ਇਟ। ਚਾਹੇ ਉਹ ਫਿਜ਼ੀਸ਼ੀਅਨ ਹੈਗਾ, ਜੇ ਉਹ ਬੈੱਡ ਸਾਈਡ 'ਤੇ ਆਇਆ ਅਤੇ ਐਂਡ ਯੂ ਨੋ ਯੂ ਆਰ ਦ ਨਰਸ, physician cannot actually say you to take the dressing off because he actually want to see the wound, because you, let's say ਤੁਸੀਂ ਹੁਣੀ dressing ਕੀਤੀ ਆ, you will not go ahead and disturb the patient again and again. So this is the best to ਜਿਹੜੀ ਪਹਿਲੀ dressing ਹੈਗੀ ਆ, always physician wanted to change himself, ਜਾਂ change maybe ਤੁਸੀਂ ਕਰੋਗੇ but physician will say you to call him. ਮੋਬਿਲਿਟੀ ਬਹੁਤ ਜ਼ਰੂਰੀ ਹੁੰਦੀ ਆ, ਬਿਕਾਜ਼ ਕੋਈ ਵੀ ਜਿਹੜੀ ਪੋਸਟ ਆਪਰੇਟਿਵ ਸਰਜਰੀ ਹੋਈ ਹੁੰਦੀ ਆ ਉਸ ਤੋਂ ਬਾਅਦ ਵਿੱਚ DVTs, ਡੀਪ ਵੇਨ ਥ੍ਰੋਮਬੋਸਿਸ, ਲੈਗਸ ਦੇ ਵਿੱਚ ਚਾਂਸਸ ਬਹੁਤ ਜ਼ਿਆਦਾ ਹੁੰਦੇ ਨੇ ਕਿਸੇ ਵੀ ਸਰਜਰੀ ਦੇ ਵਿੱਚ ਜਿਹਦੇ ਵਿੱਚ ਜਨਰਲ ਐਨਸਥੀਸੀਆ ਯੂਜ਼ ਕਰਦੇ ਨੇ। ਜਨਰਲ ਐਨਸਥੀਸੀਆ, ਮੇਰਾ ਕਹਿਣ ਦਾ ਮਤਲਬ ਇਹ ਹੈਗਾ ਕਿ ਜਿਹੜਾ ਲੋਕਲ ਐਨਸਥੈਟਿਕ ਹੁੰਦਾ ਉਸ ਤੋਂ ਬਾਅਦ ਵਿੱਚ ਤੁਸੀਂ ਕੰਪਲੀਟਲੀ ਇੰਡੀਪੈਂਡੈਂਟ ਹੁੰਦੇ ਹੋ, ਯੂ ਕੈਨ ਵਾਕ। ਬਟ ਜਿਹੜਾ ਜਨਰਲ ਐਨਸਥੀਸੀਆ ਹੁੰਦਾ ਉਹਦੇ ਵਿੱਚ ਕੁਛ ਕੁ ਟਾਈਮ ਹੁੰਦਾ, ਤੁਹਾਡਾ ਡਾਊਨ ਟਾਈਮ ਹੁੰਦਾ ਜਿਹਦੇ ਵਿੱਚ ਤੁਸੀਂ ਵਾਕ ਨਹੀਂ ਕਰ ਸਕਦੇ, ਯੂ ਆਰ ਔਨ ਦ ਬੈਡ। ਅਤੇ ਇਹਦੇ ਵਿੱਚ ਮੋਬਿਲਿਟੀ ਇਜ਼ ਰੀਲੀ ਇੰਪੋਰਟੈਂਟ। ਅਤੇ ਇਸ ਕਰਕੇ ਹੀ ਇੱਥੋਂ ਦੇ ਹਸਪੀਟਲਸ ਦੇ ਵਿੱਚ ਦੇ ਇਨਕਰੇਜ ਅਰਲੀ ਐਂਬੂਲੇਸ਼ਨ, ਬਿਕਾਜ਼ ਦੇ ਵਾਂਟ ਟੂ ਅਵੋਇਡ ਆਲ ਦੋਜ਼ ਕੰਪਲੀਕੇਸ਼ਨਸ। ਰੈਸਪੀਰੇਟਰੀ ਕੇਅਰ ਇਜ਼ ਰੀਲੀ ਇੰਪੋਰਟੈਂਟ। ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਕਿ ਕੋਈ ਵੀ ਸਰਜਰੀ ਹੋਵੇ, ਸਪਾਇਰੋਮੈਟਰੀ ਇਜ਼ ਰੀਲੀ ਗੁੱਡ, ਹੈ ਨਾ। ਅਤੇ ਟਰਨ, ਕਾਫ ਐਂਡ ਡੀਪ ਬਰੀਥਿੰਗ ਆਪਾਂ ਡਿਸਕਸ ਕੀਤਾ ਸੀ। ਸੋ ਜੇ ਤੁਹਾਨੂੰ ਕਿਸੇ ਵੀ ਸਰਜਰੀ ਦਾ ਸਿਲੈਕਟ ਆਲ ਦੈਟ ਅਪਲਾਈ, ਗੁੱਡ ਚੋਇਸ ਜਾਂ ਕਰੈਕਟ ਆਪਸ਼ਨ, ਟਰੂ ਸਟੇਟਮੈਂਟ ਵਾਲਾ ਆਉਂਦਾ ਆ, ਡੋਂਟ ਫੋਰਗੈਟ ਟੂ ਚੂਜ਼ ਦੀਜ਼ ਥਿੰਗਸ। ਸੋ ਗੁੱਡ ਲੰਗ ਹੈਲਥ ਦਾ ਮਤਲਬ ਕੀ ਹੁੰਦਾ, ਇਨਸੈਂਟਿਵ ਸਪਾਇਰੋਮੈਟਰੀ, ਟਰਨ, ਕਾਫ ਐਂਡ ਡੀਪ ਬਰੀਥ। ਇਹ ਵਾਲੀਆਂ ਐਕਸਰਸਾਈਜ਼ਸ ਜਿਹੜੀਆਂ ਹੁੰਦੀਆਂ ਨੇ, coughing and deep breathing exercises, they are actually good. ਤੇ ਐਂਬੂਲੇਸ਼ਨ ਵੀ ਆਪਾਂ ਕਦੇ ਵੀ ਐਂਬੂਲੇਸ਼ਨ ਜਿਹੜੀ ਹੈਗੀ ਆ ਉਹ ਅਵੋਇਡ ਨਹੀਂ ਕਰਨੀ ਜਾਂ ਡੀਲੇ ਨਹੀਂ ਕਰਨੀ ਹੈਗੀ। ਟਰਾਈ ਟੂ ਜਾਂ ਇਨਕਰੇਜ ਕਰੋ ਆਪਣੇ ਪੇਸ਼ੈਂਟ ਨੂੰ ਕਿ ਜਲਦੀ ਤੋਂ ਜਲਦੀ ਐਂਬੂਲੇਟ ਕਰੇ। ਕੋਈ ਟਾਈਮ ਹੁੰਦਾ ਲਾਈਕ 48 hours or 24 hours, ਲਾਈਕ ਦੇ ਯੂਜੂਲੀ
have you moving like within 24 hours. Nutrition is really important because ਜਿਹੜਾ incision ਹੈਗਾ, let's say it wasn't in the diet, I believe it was, but ਤੁਹਾਨੂੰ abdominal surgery ਵਾਲਾ ਪੇਸ਼ੈਂਟ ਆ, ਉਹਦੇ ਵਾਸਤੇ ਡਾਈਟ ਦੱਸੀ ਹੋਈ ਆ, ਉਹਦੇ ਵਿੱਚ ਇੱਕ ਆਪਸ਼ਨ ਹੈਗੀ ਆ grilled chicken with orange, oh my god, it will keep rubbing it off, with orange and something like fresh vegetables or kuch bhi. And one is fries with hamburger, one is fried chicken with fruit salad. ਕਿਹੜੀ ਆਪਸ਼ਨ ਚੂਜ਼ ਕਰੋਗੇ? ਸੋ these questions ਮੈਂ ਤਾਂ ਪੁੱਛ ਰਹੀ ਹਾਂ, they are actually ਕੋਈ ਤੁਹਾਨੂੰ ਟੀਚ ਨਹੀਂ ਕਰ ਸਕਦਾ ਇਹ ਚੀਜ਼ਾਂ। grilled chicken with orange ਹਾਂਜੀ, ਤੇ ਆਪਾਂ orange ਕਿਉਂ ਚੂਜ਼ ਕੀਤਾ ਇਹਦੇ ਵਿੱਚ? grilled fried now ਹਾਂਜੀ, ਆਪਾਂ orange ਕਿਉਂ ਚੂਜ਼ ਕੀਤਾ? ਬਟ ਹੋ ਸਕਦਾ ਇੱਥੇ ਆਪਾਂ ਇੱਥੇ ਵੀ grilled vitamin C ਹਾਂਜੀ, because Vitamin vitamin C C, actually ਹਾਂਜੀ। help with the healing. ਠੀਕ ਹੈ ਸੋ ਆਪਾਂ ਹਾਈ ਪ੍ਰੋਟੀਨ ਦੇਤਾ ਪੇਸ਼ੈਂਟ ਨੂੰ which is grilled chicken, ਆਪਾਂ ਉਹਨੂੰ ਵਿਟਾਮਿਨ ਸੀ ਵੀ ਦੇਤਾ ਤੇ ਫਰੂਟਸ ਵੀ ਦੇਤੇ ਜਿਹਦੇ ਵਿੱਚ ਵਿਟਾਮਿਨ ਕੇ ਐਂਡ ਸਟਫ ਹੋਏਗਾ। ਸੋ encourage diet with high protein, zinc, iron, vitamins A, B, C and D and K. ਸੋ ਇਹਦੇ ਵਿੱਚ ਤੁਹਾਡੀ ਜਸਟ ਪਿਓਰਲੀ 100% ਜਨਰਲ ਨੌਲੇਜ ਕੰਮ ਕਰਦੀ ਆ ਇਸ ਟਾਈਪ ਦੇ ਕੁਐਸਚਨਸ ਦੇ ਵਿੱਚ। ਜਿੱਦਾਂ ਕਿ ਮੈਂ ਤੁਹਾਨੂੰ ਆਲਵੇਜ਼ ਕਹਿੰਦੀ ਹਾਂ ਕਿ ਕਈ ਵਾਰੀ ਆਪਾਂ ਕੋਈ ਹੋਰ ਟੌਪਿਕ ਡਿਸਕਸ ਕਰਦੇ ਹੁੰਦੇ ਆ ਬਟ ਮੈਂ ਕਿਤੇ ਹੋਰ ਹੀ ਚਲੀ ਜਾਂਦੀ ਹਾਂ, ਉਹਦਾ ਰੀਜ਼ਨ ਇਹ ਹੁੰਦਾ ਕਿ ਮੈਨੂੰ ਉਹ ਚੀਜ਼ ਯਾਦ ਆ ਜਾਂਦੀ, ਉਹ ਚੀਜ਼ ਡਿਸਕਸ ਕਰਕੇ, ਬਿਕੋਜ਼ ਆਈ ਨੋ ਦਿਸ ਫੈਕਟ ਕਿ ਇਨ ਦਾ ਐਗਜ਼ਾਮ ਆਈ ਵਿਲ ਨਾਟ ਬੀ ਵਿਦ ਯੂ ਗਾਈਜ਼, ਐਂਡ ਉੱਥੇ ਤੁਹਾਡੀ ਆਪਣੀ ਜਿਹੜੀ ਇਨਸਟਿੰਕਟ ਹੈਗੀ ਆ, ਤੁਹਾਡੀ ਜਿਹੜੀ ਆਪਣੀ ਤੁਹਾਨੂੰ ਜੋ ਲੱਗ ਰਿਹਾ ਕਿ ਵੀ ਇਹ ਆਨਸਰ ਮੈਨੂੰ ਸਹੀ ਲੱਗ ਰਿਹਾ, ਉਹਦੇ ਬੇਸਿਸ 'ਤੇ ਤੁਸੀਂ ਪਾਸ ਹੋਣਾ ਆ। ਆਈ ਕੈਨ ਨਾਟ ਗਿਵ ਯੂ ਅ ਡਿਊਪ ਕਿ ਇਹ ਵਾਲਾ ਕੁਐਸਚਨ ਇਹ ਵਾਲਾ ਇੱਦਾਂ ਦਾ ਤੁਹਾਨੂੰ ਆਉਣਾ ਆ, ਬਿਕੋਜ਼ ਟਰਸਟ ਮੀ ਕਦੀ ਵੀ ਕਿਸੇ ਨੇ ਆ ਕੇ ਐਗਜ਼ਾਮ ਤੋਂ ਆ ਕੇ ਇੱਦਾਂ ਨਹੀਂ ਕਿਹਾ ਕਿ ਮੈਮ ਮੈਨੂੰ ਸਾਰੇ ਕੁਐਸਚਨ ਆਉਂਦੇ ਸੀਗੇ ਐਗਜ਼ਾਮ ਦੇ ਵਿੱਚ ਅਤੇ ਮੇਰਾ ਪੇਪਰ ਬਹੁਤ ਵਧੀਆ ਹੋਇਆ। ਚਾਹੇ ਜੇ ਕਿਸੇ ਦਾ ਐਗਜ਼ਾਮ ਪਾਸ ਵੀ ਹੋਇਆ ਆ, ਉਹਨੇ ਵੀ ਕਦੀ ਆ ਕੇ ਇਹ ਵਰਡ ਯੂਜ਼ ਕੀਤਾ ਹੀ ਨਹੀਂ ਕਿ ਮੇਰਾ ਐਗਜ਼ਾਮ ਬਹੁਤ ਵੰਡਰਫੁਲ ਸੀਗਾ, ਲਾਈਕ ਆਈ ਨੋ ਈਚ ਐਂਡ ਐਵਰੀ ਵਰਡ ਆਫ ਦਾ ਐਗਜ਼ਾਮ। ਨੋ, ਤੁਹਾਨੂੰ ਰਿਜ਼ਲਟ ਤੱਕ ਪਤਾ ਹੀ ਨਹੀਂ ਹੁੰਦਾ ਕਿ ਮੈਂ ਸਹੀ ਕਰਕੇ ਆਈ ਹਾਂ ਕਿ ਨਹੀਂ ਕਰਕੇ ਆਈ, ਕਿਉਂਕਿ ਐਗਜ਼ਾਮ ਦੇ ਕੁਐਸਚਨਸ ਇੱਦਾਂ ਦੇ ਹੁੰਦੇ ਆ, ਐਂਡ ਇੱਥੇ ਤੁਹਾਡੀ ਇੰਡੀਪੈਂਡੈਂਸੀ ਕੰਮ ਕਰੇਗੀ। ਜੋ ਤੁਸੀਂ ਇੱਥੇ ਆਪਾਂ ਛੋਟੀਆਂ ਚੀਜ਼ਾਂ ਲਰਨ ਕਰਦੇ ਹਾਂ ਕਿ ਗ੍ਰਿਲਡ ਚਿਕਨ ਦੇਣਾ, ਫਰਾਈਡ ਨਹੀਂ ਦੇਣਾ, ਵਿਟਾਮਿਨ ਸੀ, ਸੋ ਹਰ ਇੱਕ ਚੀਜ਼ ਨੂੰ ਬੈਕ 'ਤੇ ਕਨੈਕਟ ਕਰਕੇ ਦੇਖੋ ਕਿ ਵਾਈ ਐਮ ਗਿਵਿੰਗ ਔਰੇਂਜ, ਫਰੈਸ਼ ਫਰੂਟ ਸੈਲਡ। ਹੁਣ ਇੱਥੇ ਕਿਤੇ ਜੂਸ ਦਿੱਤਾ ਹੋਵੇ, ਜੂਸ ਦੀ ਆਪਸ਼ਨ ਹੋਵੇ, ਕਿੱਥੇ ਫਰੂਟ ਸੈਲਡ ਦੀ ਹੋਵੇ, ਹੈ ਨਾ, ਅਤੇ ਆਪਾਂ ਫਰੂਟ ਸੈਲਡ ਵੀ ਵਿਲ ਚੂਜ਼ ਫਰੂਟ ਸੈਲਡ ਓਵਰ ਦਾ ਜੂਸ ਬਿਕੋਜ਼ ਵੀ ਨੋ ਜੂਸ ਇਜ਼ ਸ਼ੂਗਰ। ਅਤੇ ਜੇ ਇਹੀ ਆਪਸ਼ਨ ਆਪਾਂ ਨੂੰ ਹਾਈਪੋਗਲਾਈਸੈਮਿਕ ਪੇਸ਼ੈਂਟ ਦੀ ਆਈ ਹੋਵੇ ਕਿ ਪੇਸ਼ੈਂਟ ਦੀ ਬਲੱਡ ਸ਼ੂਗਰ ਇਜ਼ ਐਕਸਟ੍ਰੀਮਲੀ ਲੋ, ਦੈਨ ਆਪਣੀ ਜਿਹੜੀ ਚੋਇਸ ਹੈਗੀ ਆ ਫਰੂਟ ਜੂਸ ਵਿਲ ਬੀ ਦਾ ਚੋਇਸ ਟੂ ਗੋ। ਇਹਦੇ ਵਿੱਚ ਆਪਾਂ ਫਰੈਸ਼ ਫਰੂਟਸ ਨਹੀਂ ਉਹਨੂੰ ਕਵਾਂਗੇ ਕਿ ਤੂੰ ਖਾ, ਕਿਉਂਕਿ ਫਰੈਸ਼ ਫਰੂਟਸ ਜਿਹੜੇ ਨੇ ਆਪਣੇ ਸਟਮਕ ਨੂੰ ਬ੍ਰੇਕ ਡਾਊਨ ਕਰਕੇ ਉਹਨਾਂ ਦੀ ਸ਼ੂਗਰ ਪੁੱਲ ਕਰਨ 'ਚ ਟਾਈਮ ਲੱਗਣਾ ਆ, ਅਤੇ ਜਿਹੜਾ ਜੂਸ ਹੈਗਾ ਇਟਸ ਆਲ ਕੰਸਨਟ੍ਰੇਟਡ ਸ਼ੂਗਰ। ਸੋ ਇਹ ਸਿਰਫ ਡਿਪੈਂਡ ਕਰਦਾ ਕਿ ਉਸ ਟਾਈਮ ਕੁਐਸਚਨ ਕੀ ਹੈਗਾ ਅਤੇ ਸਿਚੁਏਸ਼ਨ ਕੀ ਆ, ਅਤੇ ਕਿਹੜੇ ਉਹ ਜਿਹੜੇ ਆਪਸ਼ਨਸ ਦਿੱਤੇ ਹੋਏ ਨੇ ਉਹਨਾਂ ਦੇ ਵਿੱਚੋਂ ਬੈਸਟ ਆਪਸ਼ਨ ਕਿਹੜੀ ਆ ਚੂਜ਼ ਕਰਨ ਵਾਲੀ। ਕਲਾਇੰਟ ਐਡਵੋਕੇਸੀ ਇਜ਼ ਰੀਅਲੀ ਇੰਪੋਰਟੈਂਟ। ਆਪਾਂ ਕਲਾਇੰਟ ਨੂੰ ਇਨਫੋਰਮੇਸ਼ਨ ਦੇਣੀ ਹੁੰਦੀ ਆ ਡਾਇਟ 'ਤੇ, ਐਕਸਰਸਾਈਜ਼ਸ 'ਤੇ, ਮੈਡੀਕੇਸ਼ਨ ਕੰਪਲਾਇੰਸ, ਇਮੋਸ਼ਨਲ ਸਪੋਰਟ, discharge planning ਕਰਨੀ ਹੁੰਦੀ ਆ, ਐਂਡ ਰਿਮੈਂਬਰ discharge ਐਂਡ post op, ਲਾਈਕ ਇਨ ਜਨਰਲ post op patient fresh post op, ਐਂਡ discharge ਜਿਹੜਾ ਹੁੰਦਾ ਉਹ RN ਲੈਂਦੀ ਆ, ਬਿਕੋਜ਼ discharge education that's something that RN will do. ਹਾਂਜੀ, ਇੱਕ ਹੋਰ ਚੀਜ਼ ਜਿਹੜੀ ਰਹਿ ਗਈ, ਐਬਡੋਮੀਨਲ ਸਰਜਰੀਜ਼ ਜਿਹੜੀਆਂ ਹੁੰਦੀਆਂ ਨੇ ਆਪਾਂ ਡਿਸਕਸ ਕੀਤਾ ਹੈ ਨਾ, ਲੈਟ ਮੀ ਰਬ ਦਿਸ ਆਫ। ਹਾਂਜੀ, ਜਿੱਦਾਂ ਆਪਾਂ ਡਿਸਕਸ ਕੀਤਾ ਸੀਗਾ ਕਿ ਐਬਡੋਮੀਨਲ ਸਰਜਰੀ ਦੇ ਵਿੱਚ ਆਪਾਂ ਵਟ ਵੀ ਅਵੋਇਡ, ਬਿਕੋਜ਼ ਆਪਾਂ ਨੇ ਕੀ ਕਰਨਾ ਹੁੰਦਾ, ਸਟਿਚਸ 'ਤੇ ਪ੍ਰੈਸ਼ਰ ਨਹੀਂ ਪੈਣ ਦੇਣਾ ਹੁੰਦਾ ਕਿਸੇ ਵੀ ਤਰੀਕੇ ਦੇ ਨਾਲ। ਸੋ ਵੀ ਵਿਲ ਅਵੋਇਡ ਨੋਜ਼ੀਆ, constipation, ਵੋਮਿਟਿੰਗ, ਹਾਂਜੀ, ਕੌਨਸਟੀਪੇਸ਼ਨ, ਐਂਡ ਉਸ ਤੋਂ ਇਲਾਵਾ ਜਿੱਦਾਂ ਆਪਾਂ ਕਿਹਾ ਕਿ ਹੁਣ ਕੋਈ ਸਟੂਡੈਂਟਸ ਇਹ ਚੀਜ਼ ਨੂੰ ਕਨਫਿਊਜ਼ ਕਰ ਲੈਂਦੇ ਨੇ, ਇਹ ਚੀਜ਼ ਨੂੰ, ਜਿੱਦਾਂ ਮੈਂ ਤੁਹਾਨੂੰ ਇੱਥੇ ਬੋਲ ਕੇ ਕਿਹਾ ਕਿ ਕਾਫ ਐਂਡ ਡੀਪ ਬਰੀਥ ਕਰਨਾ ਹੈ ਨਾ, ਸੋ ਦਿਸ ਇਜ਼ ਵੀ ਵਿਲ
this is something we will avoid. And let's say cough and deep breathe. That's something that we will promote. Okay, let's say patient ਨੂੰ cough ਹੋਈ ਆ, ਪੇਸ਼ੈਂਟ ਪੁੱਛ ਰਿਹਾ ਕਿ ਕਿਉਂਕਿ ਨਾਰਮਲ ਕਾਫ ਆਪਾਂ ਨੂੰ ਕਦੇ ਵੀ ਹੋ ਸਕਦੀ ਹੈ, ਇੱਦਾਂ ਨਹੀਂ ਕਿ ਤੁਹਾਨੂੰ ਖੰਘ ਲੱਗੀ ਹੋਈ ਆ, ਮੇਬੀ ਯੂ ਆਰ ਜਸਟ ਕਾਫਿੰਗ ਓਕੇਜਨਲੀ। ਜਦੋਂ ਤੁਸੀਂ ਕਾਫ ਕਰਦੇ ਹੋ, ਯੂ ਨੀਡ ਟੂ ਯੂਜ਼ ਅ ਸਪਲਿੰਟ on your abdomen when coughing. Why? ਜਦੋਂ ਤੁਸੀਂ ਕਾਫ ਕਰਦੇ ਹੋ ਤੁਹਾਡੇ ਸਟਮਕ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਹੈ। ਸੋ ਜਿਹੜੀਆਂ ਐਕਸਰਸਾਈਜ਼ਸ ਆਪਾਂ ਇੰਟੈਂਸ਼ਨਲੀ ਕਰਦੇ ਹਾਂ, ਕਾਫ ਐਂਡ ਡੀਪ ਬਰੀਥਿੰਗ, ਉਹ ਆਪਾਂ ਇੰਟੈਂਸ਼ਨਲੀ ਕਰਦੇ ਹਾਂ, ਉਹਦੇ 'ਚ ਆਪਾਂ ਇੰਨਾ ਜ਼ੋਰ ਲਗਾ ਕੇ ਕਾਫ ਨਹੀਂ ਕਰਦੇ ਹੈਗੇ। ਇਟਸ ਜਸਟ ਲਾਈਕ ਸੌਫਟ ਐਕਸਰਸਾਈਜ਼ਸ, ਹੈ ਨਾ। ਬਟ ਜੇ ਪੇਸ਼ੈਂਟ ਨੂੰ ਨੈਚੁਰਲੀ ਕਾਫ ਆਉਂਦੀ ਹੈ, ਮੈਂ ਇਹ ਚੀਜ਼ਾਂ ਡਿਸਕਸ ਤਾਂ ਕਰ ਰਹੀ ਹਾਂ ਤਾਂ ਕਿ ਤੁਹਾਨੂੰ ਸਿਲੈਕਟ ਆਲ ਦੈਟ ਅਪਲਾਈ ਆਵੇ। ਪੋਸਟ ਆਪ ਪੇਸ਼ੈਂਟ ਹੈਗਾ, what are the good or true or accurate statements, ਤੁਸੀਂ ਉਹਦੇ 'ਚ ਕਨਫਿਊਜ਼ ਨਾ ਹੋਵੋ। ਦਿਸ ਵਿਲ ਬੀ ਦਾ ਆਪਸ਼ਨ ਟੂ ਚੂਜ਼। ਜਦੋਂ ਵੀ ਪੇਸ਼ੈਂਟ ਨੇ ਨਾਰਮਲੀ ਕਾਫ ਕਰਨੀ ਆ, ਆਪਾਂ ਵੈਸੇ ਅਵੋਇਡ ਕਰਨੀ ਆ ਕਾਫ, ਬਟ ਹਾਂਜੀ ਇੱਥੇ ਨਾ ਇੱਕ ਮੈਡੀਕੇਸ਼ਨ ਜਿਵੇਂ ਜਿਹਨੂੰ ਆਪਾਂ ਐਂਟੀਟੂਸਿਵਸ ਕਹਿੰਦੇ ਆ, ਜਿਹੜੀਆਂ ਕਿ ਕਾਫ ਮੈਡੀਕੇਸ਼ਨਸ ਹੁੰਦੀਆਂ ਨੇ, ਜੇ ਤੁਸੀਂ ਨੋਟਿਸ ਕੀਤਾ ਹੋਣਾ ਇਫ ਯੂ ਆਰ ਅ ਮਮ, ਕਿ ਇੱਥੇ ਕਾਫ ਮੈਡੀਕੇਸ਼ਨਸ ਜਿਹੜੀਆਂ ਉਹਨੂੰ ਬਿਲਕੁਲ ਨਹੀਂ ਦਿੰਦੇ ਹੈਗੇ। ਲਾਈਕ ਡਾਕਟਰ ਸੇ ਡੋਂਟ ਟੇਕ ਕਾਫ ਮੈਡੀਕੇਸ਼ਨਸ, ਹੈ ਨਾ, ਉਹ ਇੱਥੇ ਪ੍ਰਮੋਟ ਨਹੀਂ ਕੀਤੀਆਂ ਜਾਂਦੀਆਂ ਹੈਗੀਆਂ। ਸੋ ਜੇ ਤੁਹਾਨੂੰ ਇੱਦਾਂ ਦੀ ਕੋਈ ਆਪਸ਼ਨ ਵੀ ਆਉਂਦੀ ਹੈ, ਪੇਸ਼ੈਂਟ ਨੂੰ ਕਾਫ ਹੋਈ ਆ, ਉਹਨੂੰ ਐਂਟੀਟੂਸਿਵ ਜਿਹੜੀਆਂ ਮੈਡੀਕੇਸ਼ਨਸ ਨੇ ਆਪਾਂ ਦਿੰਦੇ ਨਹੀਂ, ਆਪਾਂ ਵੀ ਕੈਨੋਟ ਈਵਨ ਸੇ ਕਿ ਤੁਸੀਂ ਇਹ ਲਵੋ, ਬਿਕਾਜ਼ ਦੇ ਆਰ ਲਾਈਕ ਜਨਰਲੀ ਨਾਟ ਗੁੱਡ। ਬਟ ਆਪਾਂ ਉਹਨੂੰ ਕਹਿਣਾ ਕਿ ਉਹਨੇ ਸਪਲਿੰਟ ਕਰਨਾ ਉਹਦਾ ਜਿਹੜਾ ਐਬਡਮਨ ਹੈਗਾ ਜਦੋਂ ਕਾਫ ਕਰਨੀ ਆ। ਈਦਰ ਇਟ ਕੁਡ ਬੀ ਅ ਪਿਲੋ ਲੈ ਸਕਦਾ ਆ, ਜਾਂ ਇੱਕ ਸਪਲਿੰਟ ਆਉਂਦਾ ਹੈਗਾ ਜਿਹਦੇ ਨਾਲ ਆਪਾਂ ਉੱਥੇ ਜਿਹਨੂੰ ਆਪਾਂ ਸਟਮਕ 'ਤੇ ਲਾ ਕੇ ਕਾਫ ਕਰ ਸਕਦੇ ਹਾਂ। ਸੋ ਉਹ ਵੀ ਯੂਜ਼ ਕਰ ਸਕਦੇ ਹਾਂ। ਐਂਡ ਪਿਲੋ ਇਜ਼ ਆਲਵੇਜ਼ as good as the other splint is. So never ever forget these options, okay? ਤੁਸੀਂ ਮੈਨੂੰ ਯਾਦ ਕਰੋਗੇ ਜਦੋਂ ਤੁਹਾਨੂੰ ਕੁਐਸਚਨ ਆਏਗਾ ਇਹਦੇ ਤੇ NCLEX 'ਚ। ਸੋ ਇਨਫੋਰਮਡ ਕੌਨਸੈਂਟ ਕੀ ਸੀਗਾ? ਵੀ ਆਲਵੇਜ਼ ਐਜ਼ ਅ ਨਰਸ ਵਿਟਨੈਸ ਇਨਫੋਰਮਡ ਕੌਨਸੈਂਟ। ਇਹ ਚੀਜ਼ 'ਚ ਬਿਲਕੁਲ ਕਨਫਿਊਜ਼ ਨਹੀਂ ਹੋਣਾ। ਤੁਹਾਡੇ ਕੋਲ ਪੇਸ਼ੈਂਟ ਆਇਆ ਐਂਡ ਉਹਦੀ ਸਰਜਰੀ ਹੈਗੀ ਆ, ਪੇਸ਼ੈਂਟ ਤੁਹਾਨੂੰ ਕਹਿ ਰਿਹਾ ਹੈਵ ਸਮ ਕੁਐਸਚਨਸ ਅਬਾਊਟ ਦ ਸਰਜਰੀ, you are not going to go and educate the patient about the surgery itself. You need to call the doctor, because doctor is the one who will explain the procedure and obtain the consent. ਤੁਸੀਂ just as a nurse witness ਕਰਦੇ ਹੋ, obtain ਨਹੀਂ ਕਰਦੇ ਹੈਗੇ। But if a patient is having general questions like what would be my diet will be, like ਮੈਂ ਕਿਹੜੀਆਂ exercises ਕਰ ਸਕਦਾ ਹਾਂ, stuff like that, just general questions, as a registered nurse you are educated enough to answer those questions. So if abdominal surgery, brain surgery provides stool softeners or laxatives to prevent constipation, ਪਹਿਲਾਂ ਹੀ ਜੇ ਇਹ ਨਹੀਂ ਸੋਚਣਾ ਕਿ ਪਤਾ ਨਹੀਂ ਕਿਉਂ stool softeners ਕਹੇ ਹੋਏ ਆ, ਸਰਜਰੀ ਤਾਂ ਐਬਡਾਮਨ ਦੀ ਹੋਈ ਆ, ਜਾਂ ਉਹਨੂੰ ਉਹਦਾ ICP ਇਨਕਰੀਜ਼ ਹੋਇਆ stool softener ਉਹਨੂੰ ਕਿਉਂ ਦੇਣੇ ਆ? We need to give the stool softeners to prevent the cough. ਕਿਉਂਕਿ pain medication ਦਿੰਦੇ ਨੇ, patient can go to constipated. ਹਾਂਜੀ, ਜਿਨ੍ਹਾਂ ਨੂੰ ਓਪੀਓਇਡਸ ਚੱਲਦੇ ਹੁੰਦੇ ਨੇ, ਓਪੀਓਇਡਸ ਲਾਈਕ ਮੋਰਫੀਨ, ਹਾਈਡਰੋਮੋਰਫੋਨ, oxycodone, oxycodone, and ਇਹ ਸਾਰੀਆਂ ਜਿਨ੍ਹਾਂ ਨੂੰ ਮੈਡੀਕੇਸ਼ਨਸ ਚੱਲਦੀਆਂ ਹੁੰਦੀਆਂ ਨੇ, these patients actually get constipation because opioids ਕੀ ਕਰਦੇ ਨੇ in general, they slow your body down. ਸੋ ਜੇ ਸਾਰੀ ਬੋਡੀ ਸਲੋ ਹੋ ਜਾਂਦੀ ਆ, ਦੈਟ ਮੀਨਸ ਇਹਨਾਂ ਦਾ ਰੈਸਪੀਰੇਟਰੀ ਸਿਸਟਮ ਵੀ ਸਲੋ ਹੋ ਜਾਂਦਾ, ਅਤੇ ਇਹਨਾਂ ਦੀਆਂ ਪੈਰਿਸਟਾਲਸਿਸ ਵੀ ਸਲੋ ਹੋ ਜਾਂਦੀਆਂ ਨੇ, ਜਿਹਦੇ ਨਾਲ ਇਹਨਾਂ ਨੂੰ ਕੌਨਸਟੀਪੇਸ਼ਨ ਹੋ ਜਾਂਦੀ ਆ। ਸੋ ਇਹ ਵਾਲੇ ਪੇਸ਼ੈਂਟਸ ਨੂੰ ਵੀ ਜੇ ਤੁਹਾਨੂੰ ਕੋਈ ਕੁਐਸਚਨ ਆਉਂਦਾ ਜਿਹਦੇ ਵਿੱਚ ਕਿਸੇ ਨੂੰ ਓਪੀਓਇਡਸ ਚੱਲ ਰਹੀਆਂ ਨੇ, ਦੇ ਵਿਲ ਆਲਸੋ ਗੈਟ ਦ ਲੈਗਜ਼ੇਟਿਵਸ ਔਰ ਸਟੂਲ ਸੌਫਟਨਰਸ। Always teach to avoid Valsalva maneuvers or bearing down, cough by splinting abdomen with a pillowcase. No heavy weights, normal ਚੀਜ਼ਾਂ ਹੈਗੀਆਂ ਨੇ, heavy weight ਨਹੀਂ ਚੱਕਣੇ ਹੈਗੇ। deep breathing and coughing exercises are good. Just splint abdomen with pillow if painful. ਜਦੋਂ coughing exercises ਕਰਦੇ ਨੇ ਤਾਂ pillow use ਕਰ ਸਕਦੇ ਨੇ splint ਕਰਨ ਵਾਸਤੇ। Post-op NGN case study. Okay, it's gonna be fun. Let's do it. ਤੁਸੀਂ ਸਾਰਿਆਂ ਨੇ ਆਨਸਰ ਕਰਨੇ ਨੇ questions. Let me see what it is. Okay.
ਓਕੇ ਕੁਐਸਚਨ ਇੱਥੇ ਹੈਗਾ ਐਕਚੁਅਲ ਦੇ ਵਿੱਚ। ਸੋ ਪਹਿਲਾਂ ਆਪਾਂ ਰੀਡ ਹੀ ਕਰਨਾ ਹੈ ਸਾਰਾ ਕੁਝ। ਚਲੋ ਆਪਾਂ ਇਕੱਠੇ ਰੀਡ ਕਰ ਲੈਂਦੇ ਹਾਂ। ਸੋ ਮੇਕ ਸ਼ੋਰ ਸਾਰੇ ਮੇਰੇ ਨਾਲ ਰੀਡ ਕਰ ਲੈਣ ਬਿਕਾਜ਼ ਦੈਟਸ ਵੈਨ ਯੂ ਵਿਲ ਐਕਚੁਅਲੀ ਨੋ ਕਿ ਆਨਸਰ ਕਿੱਦਾਂ ਲੱਭਣਾ ਆ। ਸੋ ਦ ਨਰਸ ਕੇਅਰਸ ਫॉर ਅ ਕਲਾਇੰਟ ਇਨ ਦ ਆਊਟ ਪੇਸ਼ੈਂਟ। ਸੋ ਜਿਹੜੀ ਕੇਸ ਸਟੱਡੀਜ਼ ਹੁੰਦੀਆਂ ਨੇ ਇਹਦੇ ਵਿੱਚ ਤੁਸੀਂ ਨਾ ਫਿਲਟਰ ਆਊਟ ਕਰ ਲੈਣੀ ਹੁੰਦੀ ਹੈ ਇਨਫੋਰਮੇਸ਼ਨ ਮੇਨ ਕਿ ਕਿਹੜੀ ਚੀਜ਼ਾਂ ਦੇ ਕਨੈਕਸ਼ਨ ਬਣ ਰਹੇ ਹੈਗੇ ਨੇ, ਹੈ ਨਾ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਦ ਨਰਸ ਕੇਅਰਸ ਫॉर ਅ ਕਲਾਇੰਟ ਇਨ ਆਊਟ ਪੇਸ਼ੈਂਟ ਸਰਜੀਕਲ ਸੈਂਟਰ ਹੂ ਇਜ਼ ਸਕੈਡਿਊਲਡ ਫॉर ਅ ਕੋਲੋਸਿਸਟੈਕਟਮੀ। ਸੋ ਜਸਟ ਫੋਰਗੇਟ ਅਬਾਊਟ ਇਟ। ਕੁਛ ਵੀ ਹੈਗਾ ਉਹਦੀ ਸਰਜਰੀ ਹੋ ਰਹੀ ਹੈ ਕੋਲੋਸਿਸਟੈਕਟਮੀ। ਨਰਸਿਸ ਨੋਟ ਕੀ ਹੈਗਾ 7:30 client arrives at the preoperative area with his family ਦੇ ਨਾਲ ਆਇਆ ਉਹ। he reports that he is anxious। ਸੋ ਪਹਿਲਾਂ ਉਹ anxious ਹੈਗਾ that means ਉਹਨੂੰ ਐਂਟੀ ਐਨਜ਼ਾਈਟੀ ਮੈਡੀਕੇਸ਼ਨਸ ਦੇਣੀਆਂ ਪੈਣਗੀਆਂ। ਸੋ ਆਪਾਂ ਨੂੰ ਡਾਕਟਰ ਨੂੰ ਕਹਿਣੀ ਪੈਣੀ ਹੈ ਨਾ। ਪਹਿਲਾਂ ਹੀ ਆਪਣੇ ਮਾਈਂਡ ਦੇ ਵਿੱਚ ਸੋਚ ਲੈਣਾ about the procedure। okay preoperative checklist was completed at this time। so ਜੋ ਵੀ ਚੈੱਕਲਿਸਟ ਹੁੰਦੀ ਹੈ ਨਰਸ ਨੇ ਕੰਪਲੀਟ ਕਰ ਲਈ। ਉਹਨੂੰ 20 ਗੇਜ ਦਾ ਪੈਰੀਫਰਲ ਵੈਸਕੂਲਰ ਐਕਸੈਸ ਸੋ IV ਲਗਾ ਦਿੱਤਾ in the right antecubital space। so see I talk about always extra details, don't focus on it। 20 gauge ਦਾ ਲਾਇਆ ਕਿੱਥੇ ਲਾਇਆ right antecubital space, you don't need to worry about this। ਜਿੱਥੇ ਮਰਜ਼ੀ ਲਾਇਆ ਉਹਨੇ IV ਲਗਾ ਦਿੱਤਾ 20 ਦਾ। ਬਲੱਡ ਰਿਟਰਨ ਐਂਡ ਫਲਸ਼ਸ ਵਿਦਾਊਟ ਰੈਜ਼ਿਸਟੈਂਸ। ਇਹਦੇ ਵਿੱਚ ਸਿਰਫ ਮੇਨ ਗੱਲ ਇਹ ਦੇਖਣ ਵਾਲੀ ਹੈਗੀ ਆ ਜਦੋਂ ਤੁਸੀਂ ਇਹ ਚੀਜ਼ ਪੜ੍ਹ ਲਈ ਕਿ ਬਲੱਡ ਰਿਟਰਨ ਐਂਡ ਫਲਸ਼ਸ ਵਿਦਾਊਟ ਰੈਜ਼ਿਸਟੈਂਸ ਕਿ ਦਿਸ ਇਜ਼ ਨਾਟ ਦ ਪ੍ਰੋਬਲਮ, ਦੇਰ ਇਜ਼ ਨੋ ਪ੍ਰੋਬਲਮ ਵਿਦ ਦੈਟ। IV ਪ੍ਰੋਪਰਲੀ ਗੁੱਡ ਚੱਲ ਰਿਹਾ। ਦ ਕਲਾਇੰਟ ਰਿਪੋਰਟਸ ਨੋ ਪੇਨ ਐਟ ਇਨਸਰਸ਼ਨ ਸਾਈਟ। ਸੋ ਹੋਰ ਵੀ ਪੱਕੀ ਹੋ ਗਈ ਚੀਜ਼। ਇਹਦੇ ਵਿੱਚ ਸਿਰਫ ਇੱਕੋ ਹੀ ਚੀਜ਼ ਦੇਖਣ ਵਾਲੀ ਸੀਗੀ ਕਿ ਪੇਸ਼ੈਂਟ ਹਜੇ ਫਿਲਹਾਲ ਸਾਡਾ ਐਨਸ਼ੀਅਸ ਹੈਗਾ, ਇਹੀ ਚੀਜ਼, ਤੇ ਉਹਦੀ ਸਰਜਰੀ ਹੋ ਰਹੀ ਆ। ਆਹ ਦੋ ਚੀਜ਼ਾਂ ਇਹਦੇ 'ਚ ਫਿਲਟਰ ਆਊਟ ਕਰਨ ਵਾਲੀਆਂ ਸੀਗੀਆਂ ਪੂਰੀ ਇਨਫੋਰਮੇਸ਼ਨ ਦੇ ਵਿੱਚ। ਓਕੇ ਲੈਟਸ ਗੋ ਨੈਕਸਟ। ਹੁਣ ਸਾਡਾ ਜਿਹੜਾ ਪ੍ਰੀ ਆਪਰੇਟਿਵ ਚੈੱਕਲਿਸਟ ਆ ਜਿਹੜੀ ਨਰਸ ਨੇ ਸਾਈਨ ਕੀਤੀ ਆ ਜੋ ਕਿ ਉਹਨਾਂ ਨੇ ਉੱਪਰ ਦੱਸਿਆ, ਉਹਦੇ ਵਿੱਚ ਡੈਮੋਗ੍ਰਾਫਿਕ ਦੇ ਵਿੱਚ ਉਹਨੇ ਦੱਸਿਆ ਕਿ ID ਵੈਰੀਫਾਈਡ, ID ਬੈਂਡ ਅਪਲਾਈਡ, ਹਾਈਟ ਐਂਡ weight obtained। ਲੀਗਲ ਦੇ ਵਿੱਚ ਉਹਨੇ ਕਿਹਾ ਦ ਸਰਜਨ ਹੈਜ਼ ਨਾਟ obtained consent। ਵਾਓ ਦੈਟਸ ਅ ਰੈਡ ਫਲੈਗ। ਸੋ this is something wrong। okay client indicates he has no advanced directives। that's okay ਜੇ ਉਹਦਾ ਕੋਈ advanced directive ਨਹੀਂ ਹੈਗਾ, client is completely alert and oriented, so this is not a problem। and ਉਸ ਤੋਂ ਬਾਅਦ ਵਿੱਚ medications, client took his prescribed phenytoin with a sip of water this morning। that's fine, sip of water ਦੇ ਨਾਲ ਲਈ ਆ, phenytoin ਉਹਨੂੰ ਲੈਣੀ ਹੀ ਪੈਣੀ ਸੀਗੀ। so this is good if he took it with sip of water। client stopped his prescribed warfarin 5 days ago। this is also good because ਜਿਹੜੀ warfarin ਹੁੰਦੀ ਆ ਉਹ blood thinner ਹੁੰਦੀ ਆ। ਸਰਜਰੀ ਤੋਂ ਪਹਿਲਾਂ ਆਪਾਂ blood thinner ਜਿਹੜਾ ਹੁੰਦਾ ਸਟਾਪ ਕਰਨਾ ਹੁੰਦਾ ਤਾਂ ਕਿ bleeding ਨਾ ਹੋਣ ਲੱਗ ਜੇ ਪੇਸ਼ੈਂਟ ਨੂੰ। so it is good। ਡਾਈਟ ਕੀ ਹੈਗੀ ਆ, ਉਹਨੇ ਲਾਸਟ ਮੀਲ ਰਿਪੋਰਟ ਕੀਤਾ ਕਿ ਪ੍ਰੀਵੀਅਸ ਡੇ 10 PM ਤੇ ਉਹਨੇ ਮੀਲ ਲਿਆ ਸੀਗਾ। that's good। he has not consumed any food or water since that time। this is okay। this is okay too and this is okay too। ਇਹ ਸਾਰਾ ਕੁਝ okay ਹੈਗਾ ਆਪਣਾ। ਲੈਬੋਰਟਰੀ CBC ਲਾ ਲਿਆ, CMP, I think I just misspelled it, something else, but anyways PTINR, type and screen, US specimens and results are pending। so this is normal too, this is okay because the results pending ne, we cannot do anything about it। personal belongings, client has no jewelry, no denture, no partial plates, so that's okay। discharge planning, the client stated that he was going to drive himself home after the procedure। that's an alert sign। ਉਹਦੀ surgery ਹੋਣੀ ਆ cholecystectomy, he cannot drive himself home। so ਉਹਦੀ discharge planning ਦੇ ਵਿੱਚ problem ਹੈਗੀ ਆ। right, do you think he can drive back home? No। yeah okay education, client was educated on postoperative pain। ਉਹਨੂੰ educate ਵੀ ਕਰਤਾ ਆਪਾਂ, management, VT like venous thrombosis, DVT prevention, successful return demonstration provided। okay so ਉਹਨੂੰ educate ਵੀ ਕਰਤਾ ਤੇ ਉਹਨੇ return demonstration ਵੀ provide ਕਰਤੀ। that means he understand fully well ਕਿ ਕੀ ਚੀਜ਼ ਹੈਗੀ ਆ venous thromboembolism ਜਿਹੜੀ ਹੈਗੀ ਆ ਉਹਨੂੰ prevent ਕਰਨ ਲਈ ਕੀ ਕਰਨਾ ਹੈ। obviously patient needs to keep moving, ਜਿੱਦਾਂ ਆਪਾਂ ਪਹਿਲਾਂ ਕਿਹਾ ਸੀਗਾ ਕਿ DVTs ਦੇ chances ਹੋ ਸਕਦੇ ਨੇ ਤਾਂ ਉਹਨੂੰ ambulation, early ambulation ਬਹੁਤ ਜ਼ਰੂਰੀ ਹੈ। ਹੁਣ ਤੁਹਾਨੂੰ ਕਿੱਥੇ ਪ੍ਰੋਬਲਮ ਨਜ਼ਰ ਆ ਰਹੀ ਹੈ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਜਿੰਨਾ ਆਪਾਂ ਹੁਣ ਤੱਕ ਪੜ੍ਹਿਆ? ਮੈਨੂੰ ਸਿਰਫ ਇਹ ਚੀਜ਼ ਲੱਗੀ ਕਿ ਸਰਜਰੀ, ਓ ਮਾਈ ਗॉड I erased it। so anxious ਹੈਗਾ ਇੱਕ ਤਾਂ ਆਪਣਾ ਪੇਸ਼ੈਂਟ, ਪਹਿਲੀ ਗੱਲ। ਦੂਸਰੀ ਗੱਲ ਉਹਦਾ ਇਨਫੋਰਮਡ ਕਨਸੈਂਟ ਨਹੀਂ ਸਾਈਨ ਹੈਗਾ। ਤੀਸਰੀ ਗੱਲ
ਡਿਸਚਾਰਜ ਹਾਂ। ਪਲੈਨਿੰਗ ਦੇ ਵਿੱਚ ਪ੍ਰੋਬਲਮ। Discharge planning. ਸੋ ਹਜੇ ਤੱਕ ਆਪਣੇ ਸਿਰਫ 3 ਕੰਸਰਨਸ ਨੇ। ਲੈਟਸ ਸੀ what comes next. The nurse reviews the pre-operative checklist. Which 2 areas of the checklist require follow-up by the nurse? So ਹੁਣ ਆ ਗਈ ਨਾ ਉਹੀ ਚੀਜ਼। ਹਾਂਜੀ Adaptation, discharge. Discharge planning and discharge planning. B and E. ਹਾਂਜੀ B absolutely right. and E. Yes. Did anybody learn today कि case studies ਕਿੱਦਾਂ ਕਰਨੀਆਂ ਨੇ? Yes. ਬਹੁਤ easy. ਹਾਂਜੀ ਐਕਚੁਅਲ ਦੇ ਵਿੱਚ ਜਿਹੜੇ ਬੱਚੇ ਕਹਿੰਦੇ ਆ ਵੀ ਕੇਸ ਸਟੱਡੀਜ਼ ਮੁਸ਼ਕਿਲ ਨੇ, ਕੇਸ ਸਟੱਡੀਜ਼ ਮੁਸ਼ਕਿਲ ਨਹੀਂ ਹੈਗੀਆਂ, ਐਕਚੁਅਲ ਚ ਰੀਲੀ ਈਜ਼ੀ ਨੇ। ਤੁਹਾਨੂੰ It's just ਸਿਰਫ reading. ਕਰਨੀਆਂ ਆਉਣੀਆਂ ਚਾਹੀਦੀਆਂ ਕਿ ਕਿਸ ਤਰ੍ਹਾਂ ਕਰਨਾ ਤੇ ਕਿਸ ਤਰ੍ਹਾਂ ਜਿਹੜੀ ਬੇਕਾਰ ਇਨਫੋਰਮੇਸ਼ਨ ਆ ਯੂ ਜਸਟ ਕੈਨ ਪੁੱਟ ਇਟ ਆਊਟ ਆਫ ਯੋਰ ਵੇ। ਦੈਟਸ ਇਟ। ਓਕੇ Just too ਨੈਕਸਟ। much reading. ਸੋ ਇਹੀ ਆਨਸਰ ਸੀਗਾ, ਆਪਾਂ ਨੂੰ ਦੇਖਣ ਦੀ ਜ਼ਰੂਰਤ ਨਹੀਂ ਬਿਕਾਜ਼ ਵੀ ਨਿਊ ਇਟ। ਓਕੇ ਹੁਣ ਆਪਾਂ ਕੀ ਕਰਨਾ ਆ, ਕੰਪਲੀਟ ਦ ਸੈਂਟੈਂਸਸ ਬਿਲੋ ਯੂਜ਼ਿੰਗ ਦ ਆਪਸ਼ਨਸ। ਸੋ ਫਸਟ ਦੇ ਵਿੱਚ ਕੀ ਹੈਗਾ, ਦ ਨਰਸ ਸ਼ੁਡ ਨੋਟੀਫਾਈ ਦ ਪ੍ਰਾਇਮਰੀ ਹੈਲਥ ਕੇਅਰ ਪ੍ਰੋਵਾਈਡਰ ਅਬਾਊਟ ਦ select Incomplete informed consent. ਹਾਂਜੀ ਦਿਸ ਇਜ਼ ਦ ਰਾਈਟ ਆਪਸ਼ਨ ਬਿਕਾਜ਼ ਉਹਨੇ ਵਾਰਫਰਿਨ ਸਟਾਪ ਕੀਤੀ ਆ ਵਿਚ ਇਜ਼ ਗੁੱਡ। ਇਹ ਤਾਂ ਗੁੱਡ ਸਾਈਨ ਹੈਗਾ। ਤੇ ਫੈਨਟੋਇਨ ਉਹਨੇ ਲਈ ਆ ਵਿਚ ਇਜ਼ ਆਲਸੋ ਗੁੱਡ। ਉਹਨੇ ਸਿਰਫ ਸਿਪ ਆਫ ਵਾਟਰ ਦੇ ਨਾਲ ਲਈ ਆ। ਹੁਣ ਇਹਦੇ ਤੋਂ ਤੁਸੀਂ ਹੋਰ ਚੀਜ਼ ਕੀ ਲਰਨ ਕਰ ਸਕਦੇ ਹੋ, ਜਿਹੜੀਆਂ ਮੈਡੀਕੇਸ਼ਨਸ ਇੰਪੋਰਟੈਂਟ ਨੇ ਪੇਸ਼ੈਂਟ ਨੇ ਉਹ ਲੈਣੀਆਂ ਹੀ ਲੈਣੀਆਂ ਨੇ, ਬਟ ਪੇਸ਼ੈਂਟ ਕੈਨ ਟੇਕ ਇਟ ਵਿਦ ਅ ਸਿਪ ਆਫ ਵਾਟਰ। Sip of water. ਹਾਂਜੀ ਤੇ ਇੱਕ ਹੋਰ ਚੀਜ਼ ਆਪਾਂ ਕੀ ਲਰਨ ਕੀਤੀ ਇਹਦੇ ਤੋਂ ਕਿ ਸਰਜਰੀ ਤੋਂ ਪਹਿਲਾਂ ਵਾਰਫਰਿਨ ਜਾਂ ਐਨੀ ਬਲੱਡ ਥਿਨਰਸ ਜਿਹੜੇ ਨੇ ਉਹ ਆਪਾਂ ਸਟਾਪ ਕਰਨੇ ਹੁੰਦੇ ਨੇ। 5 days ਬਿਫੋਰ। ਜੇ ਤੁਹਾਨੂੰ ਕੋਈ ਕਲਾਇੰਟ ਇੱਥੇ ਆ ਕੇ ਕਲਾਇੰਟ ਕਹਿ ਦਿੰਦਾ ਕਿ ਮੈਨੂੰ ਮੈਂ ਯੈਸਟਰਡੇ ਹੀ ਲਈ ਸੀਗੀ, ਤਾਂ ਇਹ ਵੀ ਇੱਕ ਪ੍ਰੋਬਲਮੈਟਿਕ ਸਿਚੁਏਸ਼ਨ ਹੋਣੀ ਸੀਗੀ ਆਪਣੀ। we would have to hold the surgery. So next is because the client has a risk of what? ਜੇ ਉਹਦਾ ਹਾਂਜੀ ਸੋ ਇਹ ਦੋਨੇ ਚੀਜ਼ਾਂ ਕਨੈਕਟਡ ਹੈਗੀਆਂ ਨੇ। ਉਹਨੂੰ ਇਨਫੋਰਮਡ ਕੌਨਸੈਂਟ ਹੀ ਨਹੀਂ ਹੈਗਾ ਉਹਦੇ ਕੋਲ, ਦੈਟ ਮੀਨਸ ਫਿਜ਼ੀਸ਼ੀਅਨ ਨੇ ਉਹਨੂੰ ਐਜੂਕੇਟ ਹੀ ਨਹੀਂ ਕੀਤਾ, ਸੋ ਉਹਨੂੰ ਨੌਲੇਜ ਡੈਫਿਸਿਟ ਦਾ ਰਿਸਕ ਹੈਗਾ। ਸੋ ਦਿਸ ਇਜ਼ ਦ ਆਪਸ਼ਨ ਟੂ ਗੋ। ਸੋ ਦੋ ਵੀ ਡੋਂਟ ਇਵਨ ਨੀਡ ਟੂ ਚੈੱਕ, ਦੈਟਸ ਦ ਆਨਸਰ। ਸੋ ਨੈਕਸਟ ਇਜ਼ ਜਿਹੜੀ ਨਰਸ ਆ ਉਹਨੇ ਕੰਟੈਕਟ ਕੀਤਾ ਫਿਜ਼ੀਸ਼ੀਅਨ ਨੂੰ ਰਿਗਾਰਡਿੰਗ ਦ ਇਨਕੰਪਲੀਟ ਇਨਫੋਰਮਡ ਕੌਨਸੈਂਟ। ਨਰਸ ਕੀ ਪ੍ਰਮੋਟ ਕਰ ਰਹੀ ਹੈ ਇੱਥੇ? Autonomy. autonomy, fidelity or veracity? ਕੀ ਕਰ ਰਹੀ ਹੈ? autonomy correct because patient have a right to patient ਦਾ right ਆ ਇਹ ਕਿ ਉਹ ਇਨਫੋਰਮਡ ਕੌਨਸੈਂਟ ਹੈ ਜਿਹੜਾ ਉਹਨੂੰ ਮਿਲੇ ਐਂਡ ਉਹ ਉਹਨੂੰ ਸਾਈਨ ਕਰੇ, ਰੀਡ ਕਰੇ। ਸੋ autonomy ਜਿਹੜੀ ਹੈਗੀ ਆ ਉਹ ਪ੍ਰਮੋਟ ਕਰ ਰਹੀ ਹੈ। ਫਿਜ਼ੀਸ਼ੀਅਨ ਹੁਣ ਉਹਦੀ ਸਰਜਰੀ ਮਤਲਬ ਪਤਾ ਨਹੀਂ ਹੋਈ ਹੈ, ਪਤਾ ਨਹੀਂ ਹੋਈ, ਬਟ ਐਨੀਵੇਜ਼ ਦੇ ਹੈਵਨਟ ਟੋਲਡ ਅਸ, ਬਟ ਫਿਜ਼ੀਸ਼ੀਅਨ ਨੇ ਆਰਡਰ ਕੀਤੀਆਂ 3 ਮੈਡੀਕੇਸ਼ਨਸ। ਸੋ ਰਿਮੈਂਬਰ ਆਈ ਟੋਲਡ ਯੂ ਕਿ ਉਹਨੂੰ ਐਨਜ਼ਾਈਟੀ ਹੋ ਰਹੀ ਸੀਗੀ। ਹੁਣ ਇੱਥੇ ਇਹਨਾਂ ਨੇ ਆਪਾਂ ਨੂੰ ਦਿੱਤਾ ਨਹੀਂ, ਬਟ ਸੀ ਫਿਜ਼ੀਸ਼ੀਅਨ ਨੇ ਲੋਰਾਜ਼ੇਪੈਮ ਆਰਡਰ ਕਰ ਦਿੱਤੀ ਉਹਨੂੰ, ਰਾਈਟ? ਆਪਾਂ ਪਹਿਲਾਂ ਪੜ੍ਹਿਆ ਸੀ ਕਿ ਪੇਸ਼ੈਂਟ ਐਂਸ਼ੀਅਸ ਹੈਗਾ। ਸੋ 1 mg Ativan is nothing. It does so sorry I shouldn't even use the word Ativan use ਨਹੀਂ ਕਰਦੇ ਹੈਗੇ, just brand name ਹੈਗਾ। so lorazepam ਕੁਛ ਵੀ ਨਹੀਂ ਹੁੰਦੀ। so 1 mg ਇਹ ਆਰਡਰ ਕੀਤੀ। ਸੈਫਾਜ਼ੋਲਿਨ ਉਹਨੇ ਐਂਟੀਬਾਇਓਟਿਕ ਆਰਡਰ ਕੀਤਾ 2 grams IVPB ਮਤਲਬ IV ਦੇਣਾ ਉਹਨੂੰ, ਤੇ 1 ਡੋਜ਼ ਦੇਣੀ ਆ, ਤੇ ਸੇਲਿਨ ਐਟ 70 ml per hour 1 ਲੀਟਰ ਦੇਣਾ ਆ। ਸੋ 70 ml per hour ਦੇਣਾ ਤੇ 1 ਲੀਟਰ ਟੋਟਲ ਫਲੂਇਡ ਉਹਨੂੰ ਦੇਣਾ ਹੈਗਾ। ਹੁਣ ਇਹਦੇ ਵਿੱਚ ਕੀ ਦੇਖਣਾ ਆਪਾਂ, ਕੰਪਲੀਟ ਦ ਟੇਬਲ ਬਿਲੋ ਐਂਡ ਸਪੈਸੀਫਾਈ ਦ ਐਪਰੋਪਰੀਏਟ ਨਰਸਿੰਗ ਇੰਟਰਵੈਂਸ਼ਨ ਫॉर ਈਚ ਮੈਡੀਕੇਸ਼ਨ। ਈਚ ਕੈਟੇਗਰੀ ਮਸਟ ਹੈਵ ਐਟ ਲੀਸਟ 1 ਰਿਸਪੌਂਸ ਆਪਸ਼ਨ ਸਿਲੈਕਟਡ। ਸੋ ਇਹਨਾਂ ਨੇ ਜੇ ਇੱਦਾਂ ਕਿਹਾ ਹੋਇਆ ਕਿ ਐਟ ਲੀਸਟ 1 ਰਿਸਪੌਂਸ ਆਪਸ਼ਨ ਸਿਲੈਕਟਡ, ਇਹਦਾ ਮਤਲਬ ਇਹ ਹੈਗਾ ਕਿ ਇਟ ਕੁਡ ਬੀ ਮੋਰ ਦੈਨ 1। ਸੋ ਸਿਲੈਕਟ ਆਲ ਦੈਟ ਅਪਲਾਈ ਕਾਈਂਡ ਆਫ ਚੀਜ਼ ਹੈਗੀ ਆ ਇਹ। ਸੋ ਆਪਾਂ ਦੇਖਦੇ ਹਾਂ ਕਿ ਲੋਰਾਜ਼ੇਪੈਮ ਦੇ ਵਿੱਚ ਉਹਨੇ ਕੀ ਕਰਨਾ। ਪੋਟੈਂਸ਼ੀਅਲ ਨਰਸਿੰਗ ਇੰਟਰਵੈਂਸ਼ਨਸ ਕਿਹੜੀਆਂ ਹੋ ਸਕਦੀਆਂ ਨੇ? Raise citrates. ਹਾਂਜੀ and obtain vital signs. ਹਾਂਜੀ ਆਈ ਬਿਲੀਵ ਕਿ ਇਹ ਦੋਨੇ ਚੀਜ਼ਾਂ ਕਰੇਗੀ। ਆਈ ਬਿਲੀਵ Yes. ਕਿਉਂਕਿ ਵਾਈਟਲ ਸਾਈਨਸ ਚੈੱਕ ਕਰਨੇ ਇਟਸ ਅ ਗੁੱਡ ਥਿੰਗ। ਜੇ ਉਹਨੇ ਐਂਟੀਬਾਇਓਟਿਕ ਦੇਣਾ ਹੁੰਦਾ ਉਦੋਂ ਪਹਿਲਾਂ ਵਾਈਟਲਸ ਚੈੱਕ ਕਰਦੀ, ਇਟ ਵੁੱਡ ਬੀ ਸਮਥਿੰਗ ਡਿਫਰੈਂਟ। ਲਾਈਕ ਆਪਾਂ ਕਰਦੇ ਨਹੀਂ ਹੈਗੇ ਐਂਟੀਬਾਇਓਟਿਕਸ ਦਾ ਵਾਈਟਲਸ ਦੇ ਨਾਲ ਕੁਝ ਵੀ ਲਿੰਕ ਨਹੀਂ ਹੈਗਾ। ਬਟ ਲੈਟਸ ਸੇ ਜੇ ਇਹਦੇ ਜਿੱਦਾਂ ਆਪਾਂ ਪੜ੍ਹੀਆਂ ਸੀਗੀਆਂ ਪ੍ਰਿਲਸ ਵਗੈਰਾ ਮੈਡੀਕੇਸ਼ਨਸ ਹੈ ਨਾ, ਪ੍ਰਿਲਸ, ਸਾਰਟਨਸ,
BP ਵਾਲੀਆਂ ਮੈਡੀਕੇਸ਼ਨ ਸੀਗੀਆਂ ਤੇ ਜੇ ਉਹ ਲੈਟਸ ਸੇ ਕੈਪਟੋਪ੍ਰਿਲ ਦੇਣੀ ਆ ਤਾਂ ਆਪਾਂ ਉਹਦਾ ਬਲੱਡ ਪ੍ਰੈਸ਼ਰ ਆਲਵੇਜ਼ ਚੈੱਕ ਕਰਾਂਗੇ ਮੈਡੀਕੇਸ਼ਨ ਦੇਣ ਤੋਂ ਪਹਿਲਾਂ, ਹੈ ਨਾ। ਬਟ ਇਫ ਦਿਸ ਇਜ਼ ਰਿਲੇਟਡ ਟੂ ਲੋਰਾਜ਼ੇਪੈਮ ਇਹ ਚੀਜ਼ ਕਰਾਂਗੇ। ਸੈਫਾਜ਼ੋਲਿਨ ਦੇ ਵਿੱਚ ਕੀ ਕਰਾਂਗੇ? ਜੇ ਆਪਾਂ Assess ਸੈਫਾਜ਼ੋਲਿਨ the client for an allergic to penicillin. Assess the client for any allergies. White tubing, white ਹਾਂਜੀ, ਇਹ ਦੋਨੇ ਆਪਸ਼ਨ ਸਹੀ ਹੈਗੀਆਂ ਨੇ। ਇੱਕ ਤਾਂ ਦੇਖਾਂਗੇ ਕਿ ਉਹਨੂੰ ਪੈਨਸਿਲਿਨ ਤੋਂ ਅਲਰਜੀ ਤਾਂ ਨਹੀਂ ਹੈਗੀ। ਇਹ ਚੀਜ਼ ਆਪਾਂ ਡੀਪ ਦੇ ਵਿੱਚ ਆਈ ਡੋਂਟ ਨੋ ਮੈਂ ਇੱਥੇ ਸਲਾਈਡ ਪਾਈ ਹੈ ਕਿ ਨਹੀਂ ਪਾਈ, ਆਮ ਨਾਟ ਸ਼ੋਰ, ਵੀ ਵਿਲ ਚੈੱਕ। ਤੇ ਬਟ ਓ ਮਾਈ ਗॉड ਇਟਸ 7 ਮਿੰਟ। ਓਕੇ ਆਪਾਂ ਫਿਨਿਸ਼ ਕਰਦੇ ਹਾਂ ਬਸ ਇਹ ਕੁਐਸਚਨ ਫਿਨਿਸ਼ ਕਰਕੇ। ਤੇ ਵਾਈਟ ਟਿਊਬਿੰਗ ਤਾਂ ਆਪਾਂ ਡਿਸਕਸ ਕੀਤਾ ਸੀਗਾ ਕਿ ਕੋਈ ਵੀ ਮੈਡੀਕੇਸ਼ਨ ਦੇਣੀ ਆ ਵਾਈਟ ਟਿਊਬਿੰਗ ਦੇ ਨਾਲ 100 ml ਦਾ ਬੈਗ ਤੇ ਉਹਦੇ ਵਿੱਚ ਦੇਣੀ ਆ। ਸੋ ਨੈਕਸਟ ਇਜ਼ ਸੇਲਿਨ ਐਟ 70 ml। ਇਹਦੇ ਵਿੱਚ ਕੀ ਕਰਨਾ ਹੈਗਾ? ਪੀਟੈਂਸੀ ਆਫ ਆਈਵੀ ਕੈਥੇਟਰ। ਹਾਂਜੀ, ਹੋਰ ਕੋਈ ਆਪਸ਼ਨ ਐਪਰੋਪਰੀਏਟ ਨਹੀਂ ਲੱਗ ਰਹੀ ਹੈਗੀ, ਕੋਈ ਵੀ ਆਪਸ਼ਨ ਐਪਰੋਪਰੀਏਟ ਨਹੀਂ ਲੱਗ ਰਹੀ। ਸੋ ਆਪਾਂ ਪੀਟੈਂਸੀ ਚੈੱਕ ਕਰਾਂਗੇ। ਸੋ ਇਹਦੇ ਵਿੱਚ ਸਿਰਫ ਇੱਕੋ ਹੀ ਆਪਸ਼ਨ ਆਏਗੀ। ਸੋ ਸੀ ਐਂਡ ਇੱਥੇ ਮੈਂ ਪਾਇਆ ਹੋਇਆ ਤੁਹਾਡੇ ਵਾਸਤੇ, ਤੁਸੀਂ ਪੜ੍ਹ ਲਿਓ। ਐਲਰਜਿਕ ਟੂ ਪੈਨਸਿਲਿਨ ਜਿਹੜੇ ਹੁੰਦੇ ਨੇ ਉਹਨਾਂ ਨੇ ਕਿਹੜੇ ਜਿਹੜੇ ਹੋਰ ਐਂਟੀਬਾਇਓਟਿਕਸ, ਕਿਉਂਕਿ ਇਹ ਕੁਐਸਚਨ ਆਉਂਦੇ ਹੁੰਦੇ NCLEX ਦੇ ਵਿੱਚ ਕਿ ਜਿਨ੍ਹਾਂ ਨੂੰ ਪੈਨਸਿਲਿਨ ਤੋਂ ਅਲਰਜੀ ਉਹਨਾਂ ਨੇ ਹੋਰ ਕਿਹੜੇ ਐਂਟੀਬਾਇਓਟਿਕਸ ਅਵੋਇਡ ਕਰਨੇ ਨੇ। ਸੋ ਆਲ ਪੈਨਸਿਲਿਨ ਫੈਮਿਲੀ ਜਿਵੇਂ ਕਿ ਐਮੋਕਸੀਸਿਲਿਨ, ਐਂਪੀਸਿਲਿਨ, ਡਿਕਲੋਕੋਕਸਾਸਿਨ, ਪਿਪਰਾਸਿਲਿਨ, ਟੈਜ਼ੋਬੈਕਟਮ ਤੇ ਸਮ ਸਿਫੈਲੋਸਪੋਰਿਨਸ ਵੀ ਅਵੋਇਡ ਕਰਨੇ ਹੁੰਦੇ ਨੇ। ਓਕੇ ਗਾਇਜ਼, ਹੁਣ ਆਪਣਾ ਹੀ ਫਿਨਿਸ਼ ਹੋ ਗਿਆ। ਪਰ ਉਹਦੇ ਚ ਦੂਜਾ ਆਪਸ਼ਨ ਤਾਂ ਗਲਤ ਸੀ। ਹਾਂਜੀ ਮੈਮ, ਉਹੀ ਮੈਂ ਵੀ ਪੁੱਛਣਾ 60 ਮਿੰਟਸ ਵਾਲਾ ਆਨਸਰ ਸੀ।